ਆਉਂਦਾ ਆ ਜਾ ਆ ਜਾ ਐਕਟਰ ਬੇਟਾ ਆ ਨਹੀਂ ਯੂਜ਼ ਕਰਨਾ ਆਇਆ ਮੇਜ ਕਰ ਲਾ ਚੱਲ ਕਰ Okay. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Okay. Is it okay now? Okay. ਆਪ ਜੀ ਦਾ ਸਾਰਿਆਂ ਨੂੰ ਹਿਊਮਨ ਰਾਈਟ ਯੂਥ ਕਨਵੈਨਸ਼ਨ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਜੀ ਆਇਆਂ ਨੂੰ। ਤੇ ਹੁਣ ਭਾਈ ਜਰਨੈਲ ਸਿੰਘ ਤੇ ਭਾਈ ਹਰਦਿਆਲ ਸਿੰਘ ਇੱਕ ਕਵਿਤਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਗੇ ਤੇ ਇਸ ਇਵੈਂਟ ਦਾ ਆਰੰਭ ਕਰਨਗੇ। सारे सारे मैच सेम ही है। सारे मेन ही है। कबहू ना छाड़ खेत कबीर मोह मरने का चौ है मरे तो हर के द्वार मत हर पूछे कौन है परा हमारे द्वार। ਉਹ ਜਦੋਂ ਵੇਖੀ ਦਾ ਤੇਰੇ ਇਤਿਹਾਸ ਤਾਈ ਵੱਖ ਜਿਉਣ ਤੇ ਮਰਨ ਦਾ ਟੰਗ ਤੇਰਾ ਬਹਿ ਕੇ ਸਿਦਕ ਦੀ ਭੱਠੀ ਵਿੱਚ ਸੂਰਬੀਰਾ ਸਦੋਂ ਹੋਰ ਹੋਇਆ ਉਹ ਗੂੜਾ ਰੰਗ ਤੇਰਾ। ਕੌਮ ਨੂੰ ਖੂਨ ਦੀ ਲੋੜ ਪਈ ਖੂਨ ਵਾਂਗ ਦਰਿਆਵਾਂ ਦੇ ਰੋੜਦਾ ਤੂੰ ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ। ਵੇਖੀ ਦਾ ਤੇਰੇ ਇਤਿਹਾਸ ਤਾਈ ਵੱਖ ਜੂਣ ਤੇ ਮਰਨ ਦਾ ਠੰਗ ਤੇਰਾ ਬਹਿ ਕੇ ਸਿਦਕ ਦੀ ਭੱਠੀ ਵਿੱਚ ਸੂਰਬੀਰਾ ਸਗੋਂ ਹੋਰ ਹੋਇਆ ਉਹ ਗੂੜਾ ਰੰਗ ਤੇਰਾ। ਜਦ ਵੀ ਕੌਮ ਨੂੰ ਖੂਨ ਦੀ ਲੋੜ ਹੋਵੇ ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ ਲੋਕ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ। ਜੁਗਾਂ ਦੀ ਕਰਿਆ ਇਤਿਹਾਸ ਨੇ ਭੁੱਲਣਾ ਨਹੀਂ ਜਿਹੜੀਆਂ ਦੇਸ਼ ਬਦਲੇ ਤੂੰ ਕਾਲਾਂ ਕਾਲੀਆਂ ਨੇ ਤੇਰੇ ਪੁੱਤਾਂ ਦੇ ਖੂਨ ਦਾ ਸਿਰ ਸਦਕਾ ਭਾਰਤ ਮਾਂ ਦੇ ਚਿਹਰੇ ਤੇ ਲਾਲੀਆਂ ਨੇ। ਅਜੀਬ ਹੈ ਬਾਦਸ਼ਾਹ ਤੂੰ ਦਿਲ ਕਿਸੇ ਗਰੀਬ ਦਾ ਤੋੜਦਾ ਨਹੀਂ ਡਰ ਆਇਆ ਸਵਾਲੀ ਤਾਂ ਮੋੜਨਾ ਕੀ ਡਰ ਮੌਤ ਆਵੇ ਉਹ ਖੱਲੀ ਮੋੜਦਾ ਨਹੀਂ। ਉਹ ਤੇਰੇ ਭਾਈ ਕਨਈਏ ਨੇ ਦੱਸਿਆ ਏ ਤੇਰੇ ਭਾਈ ਕਨਈਏ ਨੇ ਦੱਸਿਆ ਹੈ ਜਾਤ ਪਾਤ ਦਾ ਫਰਕ ਮਿਟਾਈ ਜਾਣਾ ਦੁਸ਼ਮਣ ਨਾਲ ਵੀ ਦੁਸ਼ਮਣੀ ਭੁੱਲ ਕੇ ਤੇ ਪਾਣੀ ਸਭਨਾਂ ਦੇ ਮੁਖ ਵਿੱਚ ਪਾਈ ਜਾਣਾ। ਮੀਰ ਮੰਨੂ ਲਾਹੌਰ ਦਰਬਾਰ ਅੰਦਰ ਤੇਰੇ ਬੱਚੇ ਨੇਜਿਆਂ ਤੇ ਟੰਗਦੇ ਰਹੇ ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ ਭਲਾ ਫਿਰ ਵੀ ਸਰਬੱਤ ਦਾ ਮੰਗਦੇ ਰਹੇ। ਉਹ ਜਦੋਂ ਵੇਖਿਆ ਗੁਰੂ ਕੇ ਬਾਗ ਅੰਦਰ ਤੇਰੀਆਂ ਛਾਤੀਆਂ ਤੇ ਉਹ ਘੋੜੇ ਨੱਚਦੇ ਰਹੇ ਜ਼ੁਲਮ ਕਰਨ ਵਾਲੇ ਹੋ ਗਏ ਰੋਣ ਹਾਕੇ ਜ਼ੁਲਮ ਕਰਨ ਵਾਲੇ ਉਹ ਹੋ ਗਏ ਰੋਣ ਹਾਕੇ ਤੇਰੇ ਵੀਰ ਬੰਕੇ ਉਹ ਖਿੜਖਿੜ ਹੱਸਦੇ ਰਹੇ। ਜ਼ਿਲ੍ਹਿਆਂ ਵਾਲੇ ਦੇ ਬਾਗ ਅੰਦਰ ਹੱਸ ਹੱਸ ਸ਼ਹੀਦੀ ਦਾ ਜਾਮ ਪੀਤਾ ਪਰ ਦਿੱਲੀ ਦਰਬਾਰ ਦੇ ਹਾਕਮਾਂ ਨੇ
ਗੁਲਜਰ ਬਾਣਿਆ ਲੈ, ਤੇਰਾ ਦਿਲ ਹਰਮੰਦਰ ਦੇ ਇੱਜ਼ਤ ਕੀਤਾ, ਆਪਣੇ ਗੁਰੂ ਦੀ ਖੁਸ਼ੀ ਅਪਣਾਉਣ ਦੇ ਲਈ ਉਸ ਜ਼ਾਲਮ ਦੇ ਖੂਨ ਨਾਲ ਉਜੂ ਕੀਤਾ। ਕਦੇ ਮੈਦਾਨ ਵਿੱਚ ਟਹਿਣ ਵਾਲਾ, ਹੋ ਤੂੰ ਨਹੀਂ ਕਦੇ ਮੈਦਾਨ ਚ ਟਹਿਣ ਵਾਲਾ, ਤੈਨੂੰ ਢਾਲਿਆ ਸਾਧਾਂ ਪਖੰਡੀਆਂ ਨੇ, ਤੇਰੇ ਧਰਮ ਚੋਂ ਲੱਖਾਂ ਹੀ ਧਰਮ ਬਣ ਗਏ, ਹੋ ਪਾਈਆਂ ਅਕਲ ਨਾਲ ਤੇਰੀਆਂ ਵੰਡੀਆਂ ਨੇ। ਹੁਣ ਵੀ ਸੰਭਲ ਜਾ ਸਮੇਂ ਦਿਆ ਸੂਰਬੀਰਾ, ਕਿਤੇ ਵਟਿਆ ਜਾਵੇ ਨਾ ਮੁੱਲ ਤੇਰਾ, ਕਦਮ ਕਦਮ ਕੇ ਸੰਭਲ ਕੇ ਪੈਰ ਧਰਨਾ, ਕਿਤੇ ਖੂਨ ਜਾਈ ਨਾ ਜਾਵੇ ਡੁੱਲ ਤੇਰਾ। ਉਹ ਹੁਣ ਵੀ ਸੰਭਲ ਜਾ ਸਮੇਂ ਦਿਆ ਸੂਰਬੀਰਾ, ਕਿਤੇ ਵਟਿਆ ਜਾਵੇ ਨਾ ਮੁੱਲ ਤੇਰਾ, ਕਦਮ ਕਦਮ ਕੇ ਸੰਭਲ ਕੇ ਪੈਰ ਧਰਨਾ, ਕਿ ਖੂਨ ਜਾਏ ਨਾ ਜਾਈ ਨਾ ਡੁੱਲ ਤੇਰਾ। ਕਰਦਾ ਹਰਦਿਆਲ ਜਰਨੈਲ ਅਰਦਾਸ ਇਹੋ, ਪੰਥ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਰਾਜ ਖਾਲਸੇ ਦਾ ਉਹ ਤੇਰਾ ਹੋਵੇ ਨੀਚਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ। ਜੁਗੋ ਜੁਗਾ ਟਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦਾ ਸਦਕਾ ਅੱਜ ਸਮੁੱਚੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਦੀਆਂ ਗੁਰੂ ਪਿਆਰੀਆਂ ਸੰਗਤਾਂ, ਗੁਰੂ ਕੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਜੀ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦੀ ਆਵਾਜ਼ ਢਿੱਲੀ ਆਵਾਜ਼ ਦੇ ਵਿੱਚ ਨਹੀਂ ਆਉਣੀ ਚਾਹੀਦੀ। ਆਪਾਂ ਕੌਮ ਦੀ ਚੜ੍ਹਦੀ ਕਲਾ ਦੇ ਵਾਸਤੇ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਜੋ ਕਨਵੈਨਸ਼ਨ ਆਪਣੇ ਵਿਚਾਰ ਇੱਕ ਦੂਸਰੇ ਦੇ ਨਾਲ ਸਾਂਝੇ ਕਰਨ ਦੇ ਵਾਸਤੇ, ਪੰਥ ਦੀ ਆਜ਼ਾਦੀ ਦੇ ਵਾਸਤੇ ਆਪਾਂ ਵਿਚਾਰਾਂ ਕਰਨ ਦੇ ਵਾਸਤੇ ਇਕੱਠੇ ਹੋਏ ਹਾਂ। ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਸਾਰੀਆਂ ਸੰਗਤਾਂ ਪਹੁੰਚੀਆਂ ਹਨ। ਸਮੁੱਚੀਆਂ ਸੰਗਤਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਸਮੁੱਚੇ ਗੁਰਦੁਆਰਾ ਸਾਹਿਬਾਨ ਵੱਲੋਂ ਆਈਆਂ ਹੋਈਆਂ ਬਾਹਰੋਂ ਜਿਹੜੇ ਗੁਰਮੁਖ ਪਿਆਰੇ ਜਿਨ੍ਹਾਂ ਨੇ ਸਾਰੇ ਪ੍ਰੋਗਰਾਮ ਨੂੰ ਉਲੀਕਿਆ ਹੈ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਕੋਲ ਸ਼ਬਦ ਨਹੀਂ ਕਿ ਉਹਨਾਂ ਨੇ ਬਾਹਰੋਂ ਆ ਕੇ ਐਡਾ ਪ੍ਰੋਗਰਾਮ ਇੱਥੇ ਉਲੀਕਿਆ, ਤੇ ਸਮੁੱਚੀਆਂ ਸੰਗਤਾਂ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਆਪਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਜੋ ਮੋਰਚਾ ਆਰੰਭਿਆ ਗਿਆ ਸੀ ਸਿੱਖ ਕੌਮ ਦੀ ਆਜ਼ਾਦੀ ਦੇ ਵਾਸਤੇ, ਉਹਨਾਂ ਸਮਿਆਂ ਦੇ ਵਿੱਚੋਂ ਆਪਾਂ ਨਿਕਲ ਕੇ ਅੱਜ ਤੱਕ ਇੱਥੇ ਤੱਕ ਪਹੁੰਚੇ ਹਾਂ। ਲੰਮੇ ਸਮੇਂ ਤੋਂ ਜਿਹੜੇ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਹਨ, ਸਿੰਘ ਸਾਹਿਬ ਜੀ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ, ਉਹਨਾਂ ਦੇ ਨਾਲ ਦੇ ਸਾਥੀ, ਤੇ ਭਾਈ ਦਿਲਾਵਰ ਸਿੰਘ ਜੀ, ਸ਼ਹੀਦ ਭਾਈ ਦਿਲਾਵਰ ਸਿੰਘ ਜੀ, ਜਿਨ੍ਹਾਂ ਨੇ कबीर मोहे मरने का चाव है, मरो तो हर के द्वार, मत हर पूछे कौन है परा हमारे द्वार। सो उन्हां सिंघां ने जिस वेले बेअंते बुचड़दे सिख कौम की नस्ल कुशी करने दे वास्ते तहिया कर दिता, ते खालसा जी नहक्के मावां दे पुत घरां तो चक चक के किवें शहीद कीते, किवें बीबियां दीयां पत्तां थाणियां दे विच लिजा के रोलियां गईयां। ये सारा सीन भाई दिलावर सिंह जी जिन्हां दी अखां दे विच दी ये लंघदा सी। समुची कौम इस गल तो चिंतित सी कि इस पापी तो किस तरह बदल लिया जाए। सतगुरु ने कृपा की, शहीद भाई दिलावर सिंह जी अपने साथियों के नाल ब्योता मनाउंदा होया किवें इस पापी तक पहुंचा, किवें नूं नरकां नूं बचाया, उस वेले दी कविता आप जी दे नाल साझी कर रही, बेनती की जा रही है। कलंगी वालिया तेरिया करनिया ने साडा संगल गुलामी दा तोड़ दिता, जोड़ मेल के चौहां शरैणियां नूं कौम नूं वखरे मोड़ वल मोड़ दिता। हो ऐसी मुर्दियां दिलां विच जान पाइयो
ਚਿੜੀ ਨੇ ਬਾਜ ਮਰੋੜ ਦਿੱਤਾ, ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ, ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ। ਤੂੰ ਆ ਜ਼ੁਲਮ ਹਨੇਰੀ ਤੂੰ ਜਿਹੜੀ ਰੋਜ਼ ਪਾਪੀਆ ਕਰਦਾ, ਨਿਤ ਪੁੱਤਰ ਮਾਵਾਂ ਦੇ ਜਿਹੜੇ ਘਰ ਘਰ ਜਾ ਕੇ ਫੜਦਾ, ਜਿਹੜੇ ਘਰ ਘਰ ਜਾ ਕੇ ਫੜਦਾ। ਫਿਰ ਖੁਸ਼ੀ ਮਨਾਵੇਂ ਤੂੰ ਜਿਉਂ ਜਿਉਂਦੇ ਜਿੱਤ ਜੁੜਾ ਕੇ, ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ ਪਾਪੀਆ, ਆਪ ਮਿਲੂ ਕਰ ਆ ਕੇ। ਜ਼ੁਲਮ ਹਨੇਰੀ ਤੂੰ ਜਿਹੜੀ ਰੋਜ਼ ਪਾਪੀਆ ਕਰਦਾ, ਨਿਤ ਪੁੱਤਰ ਮਾਵਾਂ ਦੇ ਜਿਹੜੇ ਘਰ ਘਰ ਜਾ ਕੇ ਫੜਦਾ, ਜਿਹੜੇ ਘਰ ਘਰ ਜਾ ਕੇ ਫੜਦਾ। ਖੁਸ਼ੀ ਮਨਾਵੇਂ ਤੂੰ ਜੀ ਜਿੰਦੇ ਦਿੱਤ ਜਲਾ ਕੇ, ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਘਰ ਆ ਕੇ, ਬੇਅੰਤਿਆ ਆਪ ਮਿਲੂ ਘਰ ਆ ਕੇ। ਤੇਰੀ ਚੌਧਰ ਕੁਰਸੀ ਦੀ ਇਹ ਤਾਂ ਤੇਰੇ ਮਨ ਭੁਲੇਖਾ, ਇਹ ਤਾਂ ਤੇਰੇ ਮਨ ਭੁਲੇਖਾ, ਸਭ ਦੇਣਾ ਪੈਣਾ ਏ ਤੈਨੂੰ ਤੇਰੇ ਪਾਪ ਦਾ ਲੇਖਾ, ਤੇਰੇ ਪਾਪ ਦਾ ਲੇਖਾ। ਉਹ ਬੰਬ ਬਣ ਕੇ ਉੜ ਜੂ ਮੈਂ, ਹੋ ਬੰਬ ਬਣ ਕੇ ਉੜ ਜੂ ਮੈਂ, ਤੇਰਾ ਸਭੇ ਕੁਝ ਉਡਾ ਕੇ ਪਾਪੀਆ, ਸਭੇ ਕੁਝ ਉਡਾ ਕੇ। ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ, ਆਪ ਮਿਲੂ ਕਰ ਆ ਕੇ। ਸਿੱਖ ਕੌਮ ਦਾ ਸੇਵਕ ਮੈਂ, ਮੈਨੂੰ ਆਪਣਾ ਪੰਥ ਪਿਆਰਾ, ਆਪਣਾ ਪੰਥ ਪਿਆਰਾ, ਮੈਨੂੰ ਹੋਰ ਸਰੂਰ ਚੜੇ, ਮੇਰੇ ਸਿਰ ਤੇ ਚੱਲਿਆ ਯਾਰਾ, ਮੇਰੇ ਸਿਰ ਤੇ ਚੱਲਿਆ ਯਾਰਾ। ਮੈਂ ਗਦਗਦ ਹੋ ਜਾਵਾਂ, ਮੈਂ ਗਦਗਦ ਹੋ ਜਾਵਾਂ, ਹੋ ਤੈਨੂੰ ਨਰਕਾਂ ਵਿੱਚ ਪਹੁੰਚਾ ਕੇ ਬਿਆੰਤਿਆ, ਨਰਕਾਂ ਵਿੱਚ ਪਹੁੰਚਾ ਕੇ। ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ, ਆਪ ਮਿਲੂ ਕਰ ਆ ਕੇ। ਨਿਤ ਦੇਵੇਂ ਤਰੱਕੀਆਂ ਤੂੰ, ਨਿਤ ਦੇਵੇਂ ਤਰੱਕੀਆਂ ਤੂੰ, ਜਿਹੜੇ ਨਿਰਦੋਸ਼ਾਂ ਨੂੰ ਮਾਰਨ, ਜਿਹੜੇ ਨਿਰਦੋਸ਼ਾਂ ਨੂੰ ਮਾਰਨ, ਉਹ ਵੀ ਪੁੱਤਰ ਮਾਵਾਂ ਦੇ ਜਿਹੜੇ ਕੌਮ ਤੋਂ ਆਪਾ ਵਾਰਨ, ਜਿਹੜੇ ਕੌਮ ਤੋਂ ਆਪਾ ਵਾਰਨ। ਉਹ ਫਿਰ ਭਾਜੀ ਤੇਰੀ ਮੈਂ, ਉਹ ਫਿਰ ਭਾਜੀ ਤੇਰੀ ਮੈਂ, ਉਹ ਮੋੜੂ ਹੋ ਸ਼ਗਨਾਂ ਵਿੱਚ ਪਾ ਕੇ, ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ, ਆਪ ਮਿਲੂ ਕਰ ਆ ਕੇ। ਅੱਜ ਹਰਨਾਕਸ਼ ਬਣਦਾ ਤੂੰ, ਮੈਂ ਵੀ ਨਰਸਿੰਘ ਬਣ ਕੇ ਆਊਂ, ਨਰਸਿੰਘ ਬਣ ਕੇ ਆਊਂ। ਉਹ ਤੇਰਾ ਤੂੰਬਾ ਤੂੰਬਾ ਮੈਂ ਇੱਕ ਦਬ ਕੇ ਬਟਨ ਦਬਾਉ, ਇੱਕ ਦਬ ਕੇ ਬਟਨ ਦਬਾਉ। ਉਹ ਫਿਰ ਝੂਠੇ ਕਾਰਾਂ ਦੇ, ਉਹ ਫਿਰ ਝੂਠੇ ਕਾਰਾਂ ਦੇ, ਉਹ ਲੈ ਲਈ ਨਰਕਾਂ ਦੇ ਵਿੱਚ ਜਾ ਕੇ ਬਿਆੰਤਿਆ, ਨਰਕਾਂ ਦੇ ਵਿੱਚ ਜਾ ਕੇ। ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ, ਆਪ ਮਿਲੂ ਕਰ ਆ ਕੇ। ਉਹ ਤੈਨੂੰ ਕਾਰਾਂ ਉਡੀਕਦੀਆਂ, ਤੈਨੂੰ ਕਾਰਾਂ ਉਡੀਕਦੀਆਂ, ਤੇਰੇ ਦਫ਼ਤਰ ਮੂਰੇ ਖੜੀਆਂ, ਤੇਰੇ ਦਫ਼ਤਰ ਮੂਰੇ ਖੜੀਆਂ। ਤੇਰੇ ਦਿਲ ਵਿੱਚ ਸਦਰਾਂ ਵੀ ਅੱਜ ਤੇ ਦੂਰ ਜਾਣ ਦੀਆਂ ਬੜੀਆਂ, ਅੱਜ ਤੇ ਦੂਰ ਜਾਣ ਦੀਆਂ ਬੜੀਆਂ। ਹਰਦਿਆਲ ਉਡੀਕ ਰਿਹਾ, ਉਹ ਹਰਦਿਆਲ ਉਡੀਕ ਰਿਹਾ, ਦਿਲਾਵਰ ਸਿੰਘ ਨੂੰ ਕੋਲ ਬੁਲਾ ਕੇ, ਦਿਲਾਵਰ ਸਿੰਘ ਨੂੰ ਕੋਲ ਬੁਲਾ ਕੇ। ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮੈਨੂੰ ਕਰ ਆ ਕੇ, ਆਪ ਮੈਨੂੰ ਕਰ ਆ ਕੇ। ਤੈਨੂੰ ਮਾਣ ਪੁਲਸੀਆਂ ਤੇ, ਤੈਨੂੰ ਮਾਣ ਪੁਲਸੀਆਂ ਤੇ, ਉਹ ਵੀ ਤੇਰੇ ਨਾਲ ਉੱਡ ਜਾਣੇ,
ਛੱਡ ਜਸ਼ਨ ਮਨਾਉਣੇ ਤੂੰ, ਉਹ ਤੇਰੇ ਤਾਂ ਫੁੱਲ ਚੁਗੇ ਨਹੀਂ ਜਾਣੇ, ਤੇਰੇ ਤਾਂ ਫੁੱਲ ਚੁਗੇ ਨਹੀਂ ਜਾਣੇ। ਕੀ ਸੁਖ ਤੇਜ ਕਰੂ ਤੇਰੇ ਮਰੇ ਦੇ ਗੀਤ ਬਣਾ ਕੇ, ਪਾਪੀਆ ਮਰੇ ਦੇ ਗੀਤ ਬਣਾ ਕੇ, ਉਹ ਲੱਖ ਲਾਲ ਪੈਰੇ ਤੂੰ, ਹੋ ਤੈਨੂੰ ਆਪ ਮੈਨੂੰ ਕਰ ਆ ਕੇ, ਆਪ ਮੈਨੂੰ ਕਰ ਆ ਕੇ। ਸੁਖ ਕੇ ਮੁੰਡਾ ਸੇਵਕ ਮੈਂ, ਮੈਨੂੰ ਆਪਣਾ ਪੰਥ ਪਿਆਰਾ, ਮੈਨੂੰ ਆਪਣਾ ਪੰਥ ਪਿਆਰਾ। ਸਿੱਖ ਕੌਮ ਨਾਲ ਜਿਹਨੇ ਵੀ ਹੈ ਅੱਜ ਤੱਕ ਬੈਰ ਕਮਾਇਆ, ਲੈ ਬਦਲੇ ਸਿੰਘਾਂ ਨੇ ਚਾਹੇ ਕੋਈ ਲੰਡਨੋਂ ਆਇਆ। ਇਹਨੂੰ ਰੰਗਤ ਸ਼ੇਰਾਂ ਦੀ, ਇਹਨੂੰ ਰੰਗਤ ਸ਼ੇਰਾਂ ਦੀ, ਦਿੱਤੀ ਕਲਗੀ ਧਰਨੇ ਆਪ ਸਜਾ ਕੇ, ਉਹ ਲੱਖ ਲਾਲ ਪੈਰੇ ਤੂੰ, ਤੈਨੂੰ ਆਪ ਮੈਨੂੰ ਕਰਿਆ ਕੇ, ਆਪ ਮੈਨੂੰ ਕਰਿਆ ਕੇ। ਇਹ ਸਿੱਖੀ ਦਾ ਬਾਗ ਹਰਾ, ਇਹਨੇ ਹਰਿਆ ਭਰਿਆ ਰਹਿਣਾ, ਇਸਨੇ ਹਰਿਆ ਭਰਿਆ ਰਹਿਣਾ। ਇਹਨੂੰ ਖੂਨ ਸ਼ਹੀਦਾਂ ਦਾ ਸਿੰਜਦਾ ਆਇਆ ਤੇ ਸਿੰਜਦਾ ਰਹਿਣਾ, ਸਿੰਜਦਾ ਆਇਆ ਤੇ ਸਿੰਜਦਾ ਰਹਿਣਾ। ਹੋਏ ਪੂਰਾ ਬਚਨਾਂ ਦਾ ਸਿੰਘ, ਪੂਰਾ ਬਚਨਾਂ ਦਾ, ਉਹਨੇ ਕੀਤਾ ਬਚਨ ਨਿਭਾਇਆ। ਨਿਰਦੋਸ਼ੀਆਂ ਦੇ ਕਾਤਲ ਨੂੰ ਸਿੰਘ ਨੇ ਬੰਬ ਦੇ ਨਾਲ ਉਡਾਇਆ, ਸਿੰਘ ਨੇ ਬੰਬ ਦੇ ਨਾਲ ਉਡਾਇਆ। ਸੋ ਖਾਲਸਾ ਜੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀਆਂ, ਕਿਉਂਕਿ ਬਾਹਰੋਂ ਆਏ ਹੋਏ ਬੁਲਾਰਿਆਂ ਦੇ ਆਪਾਂ ਵਿਚਾਰ ਸਰਵਣ ਕਰਨੇ ਹਨ। ਹੋਈ ਹਰ ਇੱਕ ਭੁੱਲ ਚੁੱਕ ਦੀ ਖਿਮਾ, ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਹੈ, ਇਹ ਜਿਹੜੇ ਸਾਂਝੇ ਪ੍ਰੋਗਰਾਮ ਹੁੰਦੇ ਹਨ, ਇਹ ਕਿਸੇ ਪਰਸਨਲ ਕਿਸੇ ਵੀਰ ਦੇ ਨਹੀਂ, ਆਪਾਂ ਸਾਰਿਆਂ ਨੇ ਇਹਦੇ ਵਿੱਚ ਯੋਗਦਾਨ ਪਾਉਣਾ ਹੈ। ਸੋ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਵੀ ਸੱਜਣਾ ਨੇ ਮਾਇਆ ਰਾਹੀਂ ਸੇਵਾ ਕਰਨੀ ਹੈ, ਪਿੱਛੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਭਾਈ ਸੁਰਿੰਦਰ ਸਿੰਘ ਜੀ ਖਾਲਸਾ ਤੇ ਭਾਈ ਸੁਖਦੇਵ ਸਿੰਘ ਜੀ ਨਾਗਰਾ ਬੈਠੇ ਹਨ। ਸੋ ਆਪ ਜੀ ਕਿਰਪਾ ਕਰਕੇ ਇਸ ਪ੍ਰੋਗਰਾਮ ਦੇ ਹਿੱਸਾ ਪਾਉਣ ਵਾਸਤੇ ਉਹਨਾਂ ਕੋਲ ਮਾਇਆ ਜਿਹੜੀ ਹੈ ਆਪਣੀ ਜ਼ਰੂਰ ਦਿਓ ਜੀ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਸਿੱਖ ਆਰਗੇਨਾਈਜੇਸ਼ਨ ਪਾਰਲੀਮੈਂਟ, ਜਿਨ੍ਹਾਂ ਨੂੰ ਸਾਰੇ ਹੀ ਗੁਰੂ ਘਰਾਂ ਨੇ ਤੇ ਇੱਥੇ ਦੀ ਸਿਆਟਲ ਦੀ ਸੰਗਤ ਨੇ ਸਪਾਂਸਰ ਕੀਤਾ ਹੈ, ਦਾਸ ਵਰਲਡ ਸਿੱਖ ਪਾਰਲੀਮੈਂਟ ਨੂੰ ਜੀ ਆਇਆਂ ਕਹਿੰਦਾ ਹੈ। ਸੋ ਸਾਰੀ ਹੀ ਸੰਗਤ ਦੇ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਦੇ ਵਿੱਚ ਯੋਗਦਾਨ ਪਾਇਆ ਔਰ ਇੱਥੇ ਆਪਣੇ ਕੀਮਤੀ ਸਮੇਂ ਨੂੰ ਕੱਢ ਕੇ ਇੱਥੇ ਪਹੁੰਚੇ ਹੋ। ਤਿੰਨਾਂ ਹੀ ਗੁਰੂ ਘਰਾਂ ਨੇ ਗੁਰਦੁਆਰਾ ਸਿੰਘ ਸਭਾ ਆਫ ਵਾਸ਼ਿੰਗਟਨ ਰੈਂਟਨ, ਗੁਰੂ ਤੇਗ ਬਹਾਦਰ ਗੁਰਦੁਆਰਾ ਕੈਂਟ ਤੇ ਸੱਚਾ ਮਾਰਗ ਓਬਰਨ, ਇਹਨਾਂ ਨੇ ਇਸ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਹੈ। ਸੋ ਯੂਥ ਕਨਵੈਨਸ਼ਨ ਜੋ ਕਿ ਪਾਰਲੀਮੈਂਟ ਦੇ ਵੱਲੋਂ ਸਪਾਂਸਰ ਕੀਤੀ ਗਈ ਹੈ, ਸੋ ਇਹ ਹੁਣ ਸ਼ੁਰੂ ਕਰਨ ਜਾ ਰਹੇ ਹੁਣ। ਅਸੀਂ ਇਹਨਾਂ ਦੇ ਅਤੀ ਧੰਨਵਾਦੀ ਹਾਂ, ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਹਿਊਮਨ ਰਾਈਟ ਯੂਥ ਕਨਵੈਨਸ਼ਨ ਦੇ ਵਿੱਚ ਸਮੁੱਚੀਆਂ ਜੋ ਸ਼ਾਟਲ ਸਟੇਟ ਤੋਂ ਸੰਗਤਾਂ ਪਹੁੰਚੀਆਂ, ਸਾਰੀਆਂ ਨੂੰ ਫਤਿਹ ਅਰਜ਼ ਕਰਦਾ ਜੀ। ਸਾਰੇ ਜਾਣੇ ਗੱਜ ਵੱਜ ਕੇ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ ਜੀ। ਬੁਲਾਓ ਗੱਜ ਵੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਮੁੱਚੀ ਸੰਗਤ ਦਾ ਧੰਨਵਾਦ ਆ ਜੋ ਅੱਜ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਇਹ ਹਿਊਮਨ ਰਾਈਟ ਯੂਥ ਕਨਵੈਨਸ਼ਨ ਦੇ ਵਿੱਚ ਤੁਸੀਂ ਪਹੁੰਚੇ ਹੋ।
ਇਹ ਜੋ ਦਿਨ ਆ ਮਨੁੱਖੀ ਅਧਿਕਾਰਾਂ ਦਾ ਦਿਨ 10 ਦਸੰਬਰ, ਇਹ ਵੱਡੀਆਂ ਵੱਡੀਆਂ ਕੰਟਰੀਆਂ ਜਿੱਥੇ ਜਿੱਥੇ ਵੀ ਹਕੂਮਤਾਂ ਜਿਹੜੀਆਂ ਆਪਣੇ ਵਾਸ਼ਨਿਕ ਲੋਕਾਂ 'ਤੇ ਅਤਿਆਚਾਰ ਕਰਦੀਆਂ ਹਨ, ਉਹ ਆਪਣੇ ਹੱਕ ਕਿਵੇਂ ਮੰਗਣੇ ਹਨ। ਯੂਨਾਈਟਿਡ ਨੇਸ਼ਨ ਦੇ ਅੱਗੇ ਅਸੀਂ ਨਿਊਯਾਰਕ ਦੇ ਵਿੱਚ ਰਹਿੰਦੇ ਹਾਂ, ਹਰ ਸਾਲ ਪ੍ਰੋਟੈਸਟ ਵੀ ਕਰੀਦਾ ਇਸ ਦਿਨ ਦੇ ਉੱਤੇ। ਤੇ ਇਸ ਵਾਰੀ ਇਹ ਸਮਝਿਆ ਕਿ ਆਪਣੀ ਕੌਮ ਦੇ ਵਿੱਚ ਸਾਡੇ ਹੱਕ ਕੀ ਹਨ, ਲੈਣੇ ਕਿਵੇਂ ਹਨ। ਸੋ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਜਾ ਕੇ ਜਿੱਥੇ ਵੀ ਤੁਹਾਨੂੰ ਕੋਈ ਮਨੁੱਖੀ ਅਧਿਕਾਰਾਂ ਦੀਆਂ ਉਲੰਘਣਾਵਾਂ ਹੋ ਰਹੀਆਂ, ਖਾਸ ਕਰਕੇ ਸਾਡੇ ਸਿੱਖਾਂ ਨਾਲ, ਸਾਡੇ ਜੋ ਪੰਜਾਬ ਦੀ ਧਰਤੀ ਜਿਹੜੀ ਆਕੂਪਾਈਡ ਬਾਈ ਇੰਡੀਆ, ਉਹ ਮਸਲੇ, ਸਾਡੇ ਕਿਸਾਨੀ ਦੇ ਹੱਕ ਖੁਦਕੁਸ਼ੀਆਂ ਕਰ ਰਹੇ ਹਨ, ਬੰਦੀ ਸਿੰਘਾਂ ਦੀਆਂ ਜਿਹੜੀਆਂ ਗੱਲਾਂ ਆ, 1984 ਦੇ ਵਿੱਚ ਜੋ ਭਾਰਤੀ ਹਕੂਮਤ ਨੇ ਸਿੱਖ ਜੈਨੋਸਾਈਡ ਕੀਤੀ, ਉਹ ਸਾਰਾ ਹੀ ਕੁਛ ਅੱਜ ਡਿਸਕਸ਼ਨ ਜਿਹੜੀ ਆ ਸਾਡੇ ਨੌਜਵਾਨ ਯੂਥ, ਜਿਹੜੇ ਬੱਚੇ ਸਾਡੇ ਕੌਮ ਦੀ ਪਨੀਰੀ, ਸਾਡਾ ਮਕਸਦ ਆ ਇਹਨਾਂ ਨੂੰ ਅੱਗੇ ਲਿਆ ਕੇ ਇਹਨਾਂ ਤੋਂ ਸੁਣੀਏ। ਇਹਨਾਂ ਕੋਲ ਇਸ ਕੰਟਰੀ ਦੀ ਐਜੂਕੇਸ਼ਨ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਸਾਡੀ US ਰੀਜਨ ਦੀ ਜਿਹੜੀ ਬੇਟੀ ਸਾਡੀ ਹਰਮਨ ਕੌਰ ਜਿਹੜੀ ਜਨਰਲ ਸੈਕਟਰੀ ਆ, ਸੋ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਥੋੜ੍ਹਾ ਜਿਹੜਾ ਬੱਚਿਆਂ ਨੂੰ ਅੱਗੇ ਕਿਵੇਂ ਲਾਉਣਾ। ਤਾਂ ਉਹ ਕਹਿੰਦੀ ਅੰਕਲ ਨਹੀਂ ਤੁਸੀਂ ਰਨ ਕਰੋ। ਮੈਂ ਕਿਹਾ ਨਹੀਂ, ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਨੂੰ, ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ, ਨੌਜਵਾਨ ਬੱਚੇ ਬੱਚੀਆਂ, ਉਹਨਾਂ ਨੂੰ ਵਰਲਡ ਸਿੱਖ ਪਾਰਲੀਮੈਂਟ ਦਾ ਮਕਸਦ ਆ ਕਿ ਜਿਹੜੇ ਵੀਰਾਂ ਨੇ ਹਥਿਆਰਬੰਦ ਸੰਘਰਸ਼ ਵੀ ਲੜਿਆ, ਉਹਨਾਂ ਦੀਆਂ ਉਮਰਾਂ ਜਿਹੜੀਆਂ ਵਡੇਰੀਆਂ ਹੋ ਗਈਆਂ, ਅੱਗੇ ਸਾਡੀ ਪਨੀਰੀ ਤਿਆਰ ਹੋਵੇ, ਜਿਹੜੀ ਕੌਮੀ ਕਰ ਖਾਲਿਸਤਾਨ ਦਾ ਜਿਹੜਾ ਸੰਘਰਸ਼ ਚੱਲ ਰਿਹਾ ਉਹਦੇ ਵਿੱਚ ਯੋਗਦਾਨ ਪਾਵੇ। ਸੋ ਉਹ ਉਹਨਾਂ ਕੋਲ ਇਸ ਕੰਟਰੀ ਦੀ ਐਜੂਕੇਸ਼ਨ ਆ, ਉਹਨਾਂ ਨੂੰ ਪਤਾ ਆ ਕਿ ਸਕੂਲਾਂ ਦੇ ਵਿੱਚ ਫੇਸ ਕਰਦੇ ਆ, ਇੱਥੇ ਹੇਟ ਕ੍ਰਾਈਮ ਜਿਹੜੇ ਆ, ਸਾਰੀਆਂ ਚੀਜ਼ਾਂ ਉਹਦੇ ਵਿੱਚ ਆਉਂਦੀਆਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਜੋ ਸਾਡੇ ਪਹਿਲੇ ਬੁਲਾਰੇ ਆ ਸਰਦਾਰ ਜਗਦੀਪ ਸਿੰਘ ਜੀ, ਸੋ ਉਹਨਾਂ ਦਾ ਜਿਹੜਾ ਸਬਜੈਕਟ ਹੈਗਾ, ਜਿਹੜੇ ਬੋਲਣਾ ਆ, ਚੇਤਨਤਾ, ਸੋ ਉਹਨਾਂ ਨੂੰ ਬੇਨਤੀ ਆ ਉਹ 35 ਕੁ ਮਿੰਟ ਦੇ ਵਾਸਤੇ ਆਪ ਜੀ ਦੇ ਨਾਲ ਜਿਹੜਾ ਉਹਨਾਂ ਦੀ ਪ੍ਰੈਜੈਂਟੇਸ਼ਨ ਆ, ਇੱਧਰਲਾ ਪ੍ਰੋਜੈਕਟਰ ਵੀ ਜੇ ਚੱਲਦਾ, ਵੀਰਾਂ ਨੂੰ ਮੇਰੀ ਬੇਨਤੀ ਹੈ, ਨੌਜਵਾਨਾਂ ਨੂੰ, ਤੁਸੀਂ ਵਰਕਆਊਟ ਕਰ ਰਹੇ ਸੀ, ਇਹ ਵੀ ਜੇ ਚੱਲਦਾ ਚਲਾ ਦਿਓ, ਤੁਸੀਂ ਨਾਲ ਨਾਲ ਦੇਖਣਾ ਆ ਤੇ ਸਰਵਣ ਕਰਨਾ ਆ। ਸੋ ਅਸੀਂ ਵਿੱਚ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਸਾਡੇ ਪਾਸ ਪ੍ਰਭ ਸਿੰਘ ਜੀ ਉਹ ਵੀ ਆਏ ਹੋਏ ਆ, ਗੁਰਪ੍ਰੀਤ ਸਿੰਘ ਜੀ, ਸੋ ਹੋਰ ਵੀ ਨੌਜਵਾਨ ਜਿਹੜੇ ਆ, ਬੱਚੀ ਹਰਮਨ ਕੌਰ, ਉਹਨਾਂ ਨੇ ਵੀ ਤਿਆਰ ਕੀਤੀ ਹੋਈ ਆ। ਆਪਾਂ ਨੇ ਇਹਨਾਂ ਨੌਜਵਾਨਾਂ ਪਾਸੋਂ ਅੱਜ ਸੁਣਨਾ ਆ ਤੇ ਸਾਰੇ ਹੀ ਸੰਗਤ ਨੂੰ ਬੇਨਤੀ ਆ ਕਿ ਆਪ ਜੀ ਨੇ ਸਾਰਿਆਂ ਨੇ ਸਹਿਯੋਗ ਬਖਸ਼ਣਾ। ਸੋ ਅਸੀਂ ਅੱਗੇ ਅੱਗੇ ਫਿਰ ਥੋੜ੍ਹਾ ਜਿਹਾ ਵਰਲਡ ਸਿੱਖ ਪਾਰਲੀਮੈਂਟ ਬਾਰੇ ਵੀ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ, ਚਾਨਣਾ ਪਾਵਾਂਗੇ ਜੀ। ਉਹਨਾਂ ਚੁੱਕਾਂ ਲਈ ਖਿਮਾ ਜੀ। ਸੋ ਮੈਂ ਭਾਈ ਜਗਦੀਪ ਸਿੰਘ ਉਹਨਾਂ ਨੂੰ ਬੇਨਤੀ ਕਰਾਂਗਾ, ਬੈਟਰ ਫਿਊਚਰ ਤੇ ਚੇਤਨਤਾ ਜਿਹੜੀ ਆ ਉਹ ਆਪਾਂ ਸਾਰੇ ਜਾਣ, ਤੇ ਚੇਤਨਤਾ ਕਿਸ ਗੱਲ ਦੀ ਆ ਉਹ ਆਪਣੇ ਇਸ ਜਿਹੜੇ ਸਬਜੈਕਟ ਦੇ ਵਿੱਚ ਸਮਝਾਉਣਗੇ। ਧੰਨਵਾਦ ਜੀ, ਤੁਹਾਡਾ ਜੀ ਆਇਆਂ ਨੂੰ ਵੀ ਆ, ਤੇ ਤੁਸੀਂ ਸੰਗਤ ਦੇ ਨਾਲ ਜਿਹੜੇ ਆ ਉਹ 35 ਮਿੰਟ ਵਾਸਤੇ ਜੀ ਆਪਣੇ ਵਿਚਾਰ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਵਾਲੇ ਸਾਰੇ ਹੀ ਜਿਹੜੇ ਮਨੁੱਖੀ ਅਧਿਕਾਰਾਂ ਨਾਲ ਪਿਆਰ ਕਰਨ ਵਾਲੇ ਸੰਗਤ ਰੂਪ ਇਕੱਤਰ ਹੋਏ, ਆਪ ਸਾਰੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਊਸਕੀਪਿੰਗ ਇਸ਼ੂ ਹੈ, ਆਪਾਂ ਸਾਰੇ ਪੰਜਾਬੀ ਸਮਝਦੇ ਹਾਂ। ਐਨੀਬਡੀ ਇੰਗਲਿਸ਼? ਠੀਕ ਹੈ ਜੀ।
ਚੇਤਨਤਾ ਦੀ ਅਸੀਂ ਗੱਲ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੇਰਾ ਜਿਹੜਾ ਆਡੀਅנס ਲਈ ਇੱਕ ਸੱਦਾ ਹੈ ਕਿ ਕੋਈ ਵੀ ਕੁਐਸਚਨ ਹੋਵੇ ਆਪ ਜੀ ਮੈਨੂੰ ਪੁੱਛ ਸਕਦੇ ਹੋ। ਮੇਰਾ ਇੱਕ ਕੁਐਸਚਨ ਹੈ ਵੀ ਆਪਣੇ ਕੋਲ ਸਾਰਿਆਂ ਦੇ ਵਿੱਚੋਂ ਸਮਾਰਟਫੋਨਸ ਕਿਹਦੇ ਕਿਹਦੇ ਕੋਲ ਨੇ ਜਿਨ੍ਹਾਂ ਤੇ ਐਪਸ ਡਾਊਨਲੋਡ ਹੁੰਦੀਆਂ? ਆਲਮੋਸਟ ਸਾਰਿਆਂ ਕੋਲ ਹੋਣੇ ਚਾਹੀਦੇ ਆ ਮੋਸਟਲੀ। ਜਿਨ੍ਹਾਂ ਕੋਲ ਵੀ ਸਮਾਰਟਫੋਨਸ ਨੇ ਉਹ ਆਪਣੇ ਆਪ ਨੂੰ ਸਵਾਲ ਪੁੱਛੋ ਜਾਂ ਹੱਥ ਖੜਾ ਕਰਕੇ ਜੇ ਦੱਸਣਾ ਚਾਹੋ ਤਾਂ ਦੱਸ ਸਕਦੇ ਹੋ ਵੀ ਉਹਨਾਂ ਸਮਾਰਟਫੋਨਸ ਦੇ ਉੱਤੇ ਗੁਰਬਾਣੀ ਦੀ ਐਪ ਕਿਹਦੇ ਕਿਹਦੇ ਫੋਨ ਤੇ ਲੋਡਡ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਸੋ ਜਿੰਨੇ ਸਮਾਰਟਫੋਨ ਨੇ ਉਦੋਂ ਵੱਧ ਗੁਰਬਾਣੀ ਦੀਆਂ ਐਪਸ ਡਾਊਨਲੋਡਡ ਹੋਣੀਆਂ ਚਾਹੀਦੀਆਂ। ਕੱਲੇ ਕੱਲੇ ਫੋਨ ਤੇ 3-3 4-4 ਐਪਸ ਜੇ ਹੋਣਗੀਆਂ ਤਦੇ ਹੀ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਕੇ ਜੋ ਸਾਡੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰ ਸਕਦੇ ਹਾਂ। ਬਿਹਾਗੜੇ ਦੀ ਵਾਰ ਦੇ ਵਿੱਚ ਗੁਰੂ ਅਮਰਦਾਸ ਜੀ ਹੁਕਮ ਕਰਦੇ ਨੇ, ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ। ਸੋ ਜਿੱਥੇ ਚੇਤਨਤਾ ਦੀ ਗੱਲ ਹੈ ਉਹਦਾ ਇੱਕ, ਜੇ ਮੈਂ ਜਦੋਂ ਇਹ ਪ੍ਰੈਜੈਂਟੇਸ਼ਨ ਬਣਾ ਰਿਹਾ ਸੀਗਾ ਕੋਈ 2 ਦਿਨ ਪਹਿਲਾਂ, ਤਾਂ ਮੈਂ ਉਹਦੇ ਬਾਰੇ ਇੰਟਰਨੈਟ ਤੇ ਜਦੋਂ ਸਰਚ ਕੀਤੀ ਤਾਂ ਇੱਕ ਉਹਦਾ ਅਰਥ ਇਹ ਨਿਕਲ ਕੇ ਆਇਆ, ਗਿਆਨ ਮੂਲਕ ਮਨੋਵਿਰਤੀ। ਗਿਆਨ ਮੂਲਕ ਬੇਸਿਕਲੀ ਜਦੋਂ ਆਪਾਂ ਇਹਦਾ ਉਦਾਂ ਅਰਥ ਕਰਦੇ ਹਾਂ ਸੁਚੇਤ ਰਹਿਣਾ, ਮਾਈਂਡਫੁਲ, ਵਿਜੀਲੈਂਟ, ਵਾਚਫੁਲ, ਅਵੇਅਰ, ਅਟੈਂਟਿਵ। ਗਿਆਨ ਮੂਲਕ ਦਾ ਮਤਲਬ ਹੈ ਵੀ ਨੌਲੇਜ ਬੇਸਡ। ਜਿਹੜਾ ਗਿਆਨ ਹੈਗਾ ਸਾਡੇ ਕੋਲ ਉਹਨੂੰ ਮੂਲ ਬਣਾ ਕੇ ਮਨੋਵਿਰਤੀ। ਤੇ ਜਦੋਂ ਤੁਸੀਂ ਮਨੋਵਿਰਤੀ ਦਾ ਅਰਥ ਦੇਖੋਗੇ ਤਾਂ ਤੁਹਾਨੂੰ ਉਹਦਾ ਅਰਥ ਨਜ਼ਰ ਆਏਗਾ ਮਨ ਦੀ ਫਾਊਂਡੇਸ਼ਨਲ ਸਟੇਟ, ਬੁਨਿਆਦੀ ਜਿਹੜੀ ਉਹਦੀ ਬਣਤਰ ਹੈ, ਤਾਂ ਕਿ ਤੁਹਾਨੂੰ ਕੋਲ ਸੁਤੇ ਸਿੱਧ ਵੀ, ਈਵਨ ਇਫ ਯੂ ਆਰ ਇਨ ਅ ਸਟੇਟ ਆਫ ਰਿਐਕਟਿੰਗ, ਉਦੋਂ ਵੀ ਤੁਹਾਡੇ ਜਿਹੜੇ ਅੰਦਰ ਵਿਚਾਰ ਉਤਪੰਨ ਹੋਵੇ ਉਹ ਵਿਚਾਰ ਕਿਸੇ ਗਿਆਨ ਅਧੀਨ ਉਤਪੰਨ ਹੋਵੇ। ਹੁਣ ਇੱਥੋਂ ਆਪਣਾ ਅੱਗੇ ਮੂਲ ਚੱਲਣਾ ਹੈ, ਜਿੱਥੇ ਮੈਂ ਗੱਲ ਆ ਕੇ ਜਿਹੜਾ ਸਾਡਾ ਘਰ ਹੈ ਉਹਦੇ ਤੇ ਖਤਮ ਕਰਨੀ ਹੈ। ਸੋ ਇਹ ਬਹੁਤ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਗਜ਼ਾਮਪਲ ਨੇ। ਦੁਨੀਆ ਹੁਸ਼ਿਆਰ, ਬੇਦਾਰ, ਜਾਗਤ ਮੁਸੀਅਤ ਹੌਰੇ ਭਾਈ। ਜਿਹੜਾ ਬੇਦਾਰ ਦਾ ਲਫ਼ਜ਼ ਹੈ ਫਾਰਸੀ ਦਾ, ਉਹਦਾ ਮਤਲਬ ਚੇਤਨਤਾ ਜਾਂ ਅਵੇਅਰਨੈਸ ਹੈਗਾ। ਹੁਣ ਆਪਾਂ ਅੱਗੇ ਤੁਰੀਏ। ਨੈਕਸਟ ਸਲਾਈਡ, ਥੈਂਕ ਯੂ ਜੀ। ਸਾਡੇ ਕੋਲ 3 ਚੀਜ਼ਾਂ ਨੇ, ਫੈਕਟ ਵਰਸਸ ਰਿਐਲਿਟੀ ਵਰਸਸ ਪਰਸੈਪਸ਼ਨ। ਆਮ ਤੌਰ ਤੇ ਜਦੋਂ ਜਿੱਥੇ ਕਿਤੇ ਵੀ ਮੈਂ ਗਿਆ, ਜਿੱਥੇ ਕਿਤੇ ਮੈਂ ਗੱਲ ਕੀਤੀ ਹੈ, ਨਾਟ ਸਟੇਜਸ ਦੇ ਉੱਤੇ, ਨਾ ਇਸ ਅਦਾਰੇ ਦੇ ਵਿੱਚ ਨਹੀਂ, ਜਦੋਂ ਆਪਾਂ ਬਾਹਰ ਕਮਿਊਨਿਟੀ ਦੇ ਵਿੱਚ ਵਿਚਰਦੇ ਹੋਏ ਗਰੋਸਰੀ ਲੈਣ ਗਏ, ਨੇਬਰਹੁੱਡ ਦੇ ਵਿੱਚ ਆਪਣੇ ਕਿਸੇ ਰਿਸ਼ਤੇਦਾਰ ਦੇ ਜਾਂ ਉੱਦਾਂ ਗੁਆਂਢੀ ਦੇ ਘਰ ਗਏ, ਜਦੋਂ ਖਾਲਿਸਤਾਨ ਦੀ ਗੱਲ ਕਰਦੇ ਆ, ਉਦੋਂ ਕਿਸ ਤਰ੍ਹਾਂ ਦਾ ਰਿਐਕਸ਼ਨ ਦੇਖਣ ਨੂੰ ਮਿਲਦਾ ਹੈ। ਇੱਕ ਪਰਸੈਪਸ਼ਨ ਜਿਹੜੀ ਸਾਡੀ ਬਣੀ ਹੋਈ ਹੈ, ਕਿਉਂਕਿ ਉਹ ਚੇਤਨਤਾ ਦੇ ਵਿੱਚੋਂ ਨਹੀਂ ਉਪਜ ਰਹੀ। ਸਾਡੇ ਕੋਲ ਇੱਕ ਵਰਨੈਕੂਲਰ, ਇੱਕ ਨੈਰੇਟਿਵ ਜਿਹੜਾ ਦੇ ਦਿੱਤਾ ਗਿਆ, ਜਿਹੜਾ ਸਾਡਾ ਨੈਰੇਟਿਵ ਨਹੀਂ ਹੈ, ਉਹ ਦੁਸ਼ਮਣ ਦਾ ਨੈਰੇਟਿਵ ਹੈ। ਉਹ ਸਾਡੇ ਖਿਲਾਫ ਜਿਹੜੀਆਂ ਸ਼ਖਸੀਅਤਾਂ ਕੰਮ ਕਰ ਰਹੀਆਂ ਨੇ ਉਹਨਾਂ ਦਾ ਨੈਰੇਟਿਵ ਹੈ। ਜਦੋਂ ਅਸੀਂ ਸਾਡੇ ਖਿਲਾਫ ਦੀ ਗੱਲ ਕਰਦੇ ਹਾਂ ਉਦੋਂ ਇਹ ਧਿਆਨ ਦੇ ਵਿੱਚ ਰੱਖੀਏ, ਆਪਣੇ ਜਿਹੜੇ ਸਾਡਾ ਸੋਚ ਕੇਂਦਰ ਹੈ, ਜਿਹੜਾ ਮਨ ਹੈ ਸਾਡਾ, ਉਹਦੇ ਜਿਹੜਾ ਸਾਡਾ ਫੁਰਨਿਆਂ ਦਾ ਘਰ ਹੈ, ਉਹਦੇ ਵਿੱਚ ਫੋਰ ਫਰੰਟ ਤੇ ਰੱਖੀਏ ਕਿ ਦੁਨੀਆ ਦੇ ਵਿੱਚ ਸਿਰਫ ਇੱਕੋ ਇੱਕ ਸੰਸਥਾ ਹੈ ਜਿਹਦਾ ਹਰ ਕੇਂਦਰ ਦਿਹਾੜੀ ਦੇ ਵਿੱਚ ਕਮ ਸੇ ਕਮ 2 ਵਾਰੀ ਕਹਿੰਦਾ ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਜਦੋਂ ਕਾਮਨ ਗੁੱਡ ਦੀ ਗੱਲ ਕਰਦੇ ਹਾਂ, ਉਦੋਂ ਕੱਲੀ ਸਿੱਖ ਦੀ ਗੱਲ ਨਹੀਂ ਕਰ ਰਹੇ ਹੁੰਦੇ, ਉਦੋਂ ਅਸੀਂ ਹਰੇਕ ਬੰਦੇ ਦੀ ਗੱਲ ਕਰ ਰਹੇ ਹੁੰਦੇ ਹਾਂ, ਭਾਵੇਂ ਉਹ ਕਿਸੇ ਵੀ ਓਰੀਐਂਟੇਸ਼ਨ ਦਾ ਹੋਵੇ, ਕਿਸੇ ਵੀ ਰੰਗ, ਨਸਲ, ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਉਹਦੀ ਗੱਲ ਹੋ ਰਹੀ ਹੁੰਦੀ ਹੈ। ਤੇ ਜਦੋਂ ਅਸੀਂ ਸਾਡੇ ਖਿਲਾਫ ਦੀ ਗੱਲ ਕਰਦੇ ਹਾਂ ਉਦੋਂ ਮੇਰਾ ਇਹ ਕਹਿਣ ਦਾ ਮਤਲਬ ਹੁੰਦਾ ਕਿ ਉਸ ਸੋਚ ਦੇ ਬਰਖਲਾਫ, ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਦੇ ਬਰਖਲਾਫ ਜਦੋਂ ਗੱਲ ਕੀਤੀ ਜਾਂਦੀ ਹੈ ਉਹ ਦੁਸ਼ਮਣ ਹੈ, ਜਿਹਨੂੰ ਆਪਾਂ ਇਦਾਂ ਸਮਝ ਲਈਏ ਕਿ ਨੈਰੇਟਿਵ ਜਿਹੜਾ ਸਾਨੂੰ ਦਿੱਤਾ ਜਾਂਦਾ ਉਹਦੇ ਕੀ ਐਗਜ਼ਾਮਪਲ ਨੇ। ਇੱਕ ਮੈਂ ਐਗਜ਼ਾਮਪਲ ਇੱਥੇ ਸ਼ੋਅ ਕੀਤਾ ਸਲਾਈਡ ਦੇ ਵਿੱਚ ਕਿ ਨਵੰਬਰ 1984 ਦੇ ਜਿਹੜੇ
ਜੋ ਘਟਨਾਵਾਂ ਸੀਗੀਆਂ ਉਹਨੂੰ ਕਿਸ ਤਰ੍ਹਾਂ ਐਂਟੀ ਸਿੱਖ ਰਾਈਟ ਜਾਂ ਹੋਰ ਗੱਲਾਂ ਕੀਤੀਆਂ ਗਈਆਂ। ਪਰ ਮੇਰੀ ਆਮ ਤੌਰ ਤੇ ਜਦੋਂ ਵੀ ਗੱਲ ਹੁੰਦੀ ਆ ਉਦੋਂ ਕੁਛ ਇੱਕ ਚੀਜ਼ਾਂ ਨੇ ਜਿਹੜੀਆਂ ਸਾਡੇ ਸਾਹਮਣੇ ਆਉਂਦੀਆਂ। ਫੋਰ ਐਗਜ਼ਾਮਪਲ ਪਾਰਟੀਸ਼ਨ ਆਫ ਇੰਡੀਆ, ਅਸੀਂ ਆਮ ਤੌਰ ਤੇ ਸੁਣਦੇ ਹਾਂ 1947 ਵਿੱਚ ਇੰਡੀਆ ਦਾ ਪਾਰਟੀਸ਼ਨ ਨਹੀਂ ਹੋਇਆ। ਹੁਣ ਮੈਨੂੰ ਖੁਸ਼ੀ ਹੁੰਦੀ ਹੈ ਕਿ ਬਹੁਤ ਜਗ੍ਹਾ ਮੈਨੂੰ ਇਹ ਸੁਣਨ ਨੂੰ ਮਿਲਦਾ ਹੈ ਕਿ 1947 ਦੇ ਵਿੱਚ ਇੰਡੀਆ ਦਾ ਪਾਰਟੀਸ਼ਨ ਨਹੀਂ ਹੋਇਆ, 1947 ਦੇ ਵਿੱਚ ਪੰਜਾਬ ਦਾ ਪਾਰਟੀਸ਼ਨ ਹੋਇਆ ਜਾਂ ਬੰਗਾਲ ਦਾ ਪਾਰਟੀਸ਼ਨ ਹੋਇਆ। ਅਗਰ ਤੁਸੀਂ ਸੋਚੋ ਔਰ ਜੇ ਤੁਸੀਂ ਹਿਸਟਰੀ ਪੜ੍ਹੋ ਤਾਂ 1947 ਤੋਂ ਪਹਿਲਾਂ ਜੋ ਅੱਜ ਦਾ ਮੌਜੂਦਾ ਇੰਡੀਆ ਹੈ ਉਹ ਐਗਜ਼ਿਸਟ ਨਹੀਂ ਸੀ ਕਰਦਾ। ਇਹ ਨਹੀਂ ਕਿ 200 ਸਾਲ ਪਹਿਲਾਂ ਐਗਜ਼ਿਸਟ ਨਹੀਂ ਸੀ ਕਰਦਾ, ਕਦੀ ਵੀ ਐਗਜ਼ਿਸਟ ਨਹੀਂ ਸੀ ਕਰਦਾ, ਕਿਉਂਕਿ ਮਰਾਠਾ ਰਾਜ ਹੁੰਦਾ ਸੀਗਾ। ਹੁਣ ਵੀ ਜਿਹੜੀ ਤੇਲੰਗਾਨਾ ਦੀ ਸਟੇਟ ਬਣੀ ਹੈ ਉਹ ਬੇਸਿਕਲੀ ਨਿਜ਼ਾਮ ਦੀ ਬਾਉਂਡਰੀ ਦੇ ਹਿਸਾਬ ਨਾਲ ਬਣੀ ਹੈ। ਸੋ ਜਿਹੜਾ ਪ੍ਰੈਜ਼ੈਂਟ ਡੇ ਇੰਡੀਆ ਦਾ ਕਨਸੈਪਟ ਹੈ that was non-existent before 1947 ਔਰ 1947 ਦੇ ਵਿੱਚ ਦੋ ਮੁਲਕ ਹੋਂਦ ਦੇ ਵਿੱਚ ਆਏ, ਪਾਕਿਸਤਾਨ ਔਰ ਇੰਡੀਆ, ਜਿਹਦੇ ਵਿੱਚੋਂ ਪਾਕਿਸਤਾਨ ਇੰਡੀਆ ਦੇ ਫੋਰਸਿਸ ਵੱਲੋਂ ਦਖਲਅੰਦਾਜ਼ੀ ਕਰਕੇ ਬੰਗਲਾਦੇਸ਼ ਔਰ ਪਾਕਿਸਤਾਨ ਦੇ ਵਿੱਚ ਵੰਡ ਦਿੱਤਾ ਗਿਆ। ਸੋ ਇੱਕ ਤਾਂ ਜਦੋਂ ਅਸੀਂ ਚੇਤਨਤਾ ਦੀ ਗੱਲ ਕਰਦੇ ਹਾਂ ਉਦੋਂ ਅਸੀਂ ਇਹ ਜ਼ਰੂਰ ਗੱਲ ਕਰਨ ਲੱਗੇ ਖਿਆਲ ਕਰੀਏ ਕਿ ਅਸੀਂ ਸ਼ਬਦਾਵਲੀ ਕਿਹੜੀ ਵਰਤ ਰਹੇ ਹਾਂ, ਕਿਹੜੀ ਟਰਮੀਨੋਲੋਜੀ ਵਰਤ ਰਹੇ ਹਾਂ ਔਰ ਉਸ ਟਰਮੀਨੋਲੋਜੀ ਦਾ ਸਾਡੇ ਸਾਈਕੀ ਦੇ ਉੱਤੇ, ਸਾਡੀ ਗੱਲਬਾਤ ਦੇ ਉੱਤੇ ਉਹਦਾ ਅਸਰ ਕੀ ਹੈ। ਜਦੋਂ ਗੁਰੂ ਨਾਨਕ ਸਾਹਿਬ ਨੂੰ ਗੁਰੂ ਨਾਨਕ ਦੇਵ ਕਿਹਾ ਜਾਂਦਾ ਹੈ ਤਾਂ ਉਹਦਾ ਜਿਹੜਾ ਅਸਰ ਹੈ, ਜਦੋਂ ਉਹਨੂੰ ਹਿੰਦੂਤਾ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬਈ ਸਿੱਖ ਹਿੰਦੂਆਂ ਚੋਂ ਪੈਦਾ ਹੋਏ ਆ, ਉਹ ਵੀ ਤੁਸੀਂ ਖਿਆਲ ਰੱਖਣਾ। ਜਦੋਂ ਭਾਈ ਗੁਰਦਾਸ ਜੀ ਲਿਖਦੇ ਆ ਸਤਿਗੁਰੂ ਨਾਨਕ ਦੇਵ ਹੈ ਪਰਮੇਸ਼ਰ ਸੋਈ, ਗੁਰੂ ਅੰਗ ਤੇ ਜੋਤੀ ਜੋਤ ਸਮੋਈ, ਉਦੋਂ ਉਹ ਦੇਵ ਦੇਵਤਾ ਰੂਪ ਗੁਣਾ ਦੀ ਗੱਲ ਕਰ ਰਹੇ ਨੇ, ਨਾ ਕਿ ਉਹਨਾਂ ਨੂੰ ਸਫਿਕਸ ਦੇ ਰਹੇ ਨੇ। ਰਾਮਦਾਸ, ਅਰਜਨ ਸਾਹਿਬ, ਗੁਰੂ ਅਰਜਨ ਸਾਹਿਬ, ਗੁਰੂ ਨਾਨਕ ਸਾਹਿਬ, ਇਹ ਸਾਡੇ ਗੁਰੂਆਂ ਦੇ ਨਾਮ ਨੇ। ਸੋ ਇਸੇ ਤਰੀਕੇ ਨਾਲ ਜਦੋਂ ਅਸੀਂ ਨਾਰਮਲੀ ਗੱਲ ਕਰਦੇ ਹਾਂ ਅਸੀਂ ਕਹਿੰਦੇ ਹਾਂ ਜੀ ਅਸੀਂ ਇੰਡੀਆ ਜਾ ਰਹੇ ਹਾਂ, ਮੈਂ ਇਹ ਲਫ਼ਜ਼ ਨਹੀਂ ਕਦੀ ਵਰਤਦਾ, ਮੈਂ ਇਹ ਕਹਿੰਦਾ ਮੈਂ ਪੰਜਾਬ ਜਾ ਰਿਹਾ ਜਾਂ ਮੈਂ ਦਿੱਲੀ ਜਾ ਰਿਹਾ। ਇੰਡੀਅਨ ਸਿੱਖ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। there are Sikhs in India but there is no such thing as an Indian Sikh। ਜੇ ਤੁਸੀਂ ਇੰਡੀਅਨ ਕਨਸਟੀਟਿਊਸ਼ਨ ਫੋਲੋ ਕਰੋ ਤੇ ਆਵਾਜ਼ ਆ ਰਹੀ ਹੈ ਜੀ ਪਿੱਛੇ ਮੇਰੀ? ਠੀਕ ਹੈ, ਆਵਾਜ਼ ਪਹੁੰਚਣੀ ਚਾਹੀਦੀ ਹੈ, ਕੋਈ ਨਹੀਂ, ਸਮਥਿੰਗ ਇਜ਼ ਰੋਂਗ। ਤੇ ਜਿਹੜੀ ਇੰਡੀਅਨ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਤੁਸੀਂ ਡੈਫੀਨੇਸ਼ਨ ਦੇਖੋਗੇ ਤਾਂ ਕੋਈ ਥੋੜੀ ਆਵਾਜ਼ ਵੀ ਚੱਲ ਜਾਏਗੀ। ਅੱਛਾ, ਕੋਈ ਗੱਲ ਨਹੀਂ। ਉਹ there is no such thing as an Indian Sikh। so basically there are Sikhs in India but there is no such thing as an Indian Sikh। ਇਹ ਆਪਾਂ ਨੂੰ ਧਿਆਨ 'ਚ ਰੱਖਣ ਦੀ ਲੋੜ ਹੈ। ਜਦੋਂ ਅਸੀਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਗੱਲ ਅਸੀਂ ਸਿਰਫ ਹਥਿਆਰਬੰਦ ਲੜਾਈ ਦੇ ਪੱਖੋਂ ਨਾ ਕਰਕੇ ਮੇਰਾ ਇਹ ਮੰਨਣਾ ਹੈ ਕਿ ਉਹਨਾਂ ਨੂੰ ਐਜ਼ ਅ ਹਿਊਮਨ ਰਾਈਟਸ ਐਕਟਿਵਿਸਟ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਇਨਸਾਨੀ ਕਦਰਾਂ ਕੀਮਤਾਂ ਨੂੰ ਅੱਗੇ ਵਧਾਉਣ ਦਾ ਜਿਹੜਾ ਮੇਨ ਮੁੱਦਾ ਉਹਨਾਂ ਦਾ ਸੀਗਾ। ਜਿਸ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਗੱਲ ਹੁੰਦੀ ਹੈ ਹਿਊਮਨ ਰਾਈਟ ਐਕਟਿਵਿਸਟ, ਮੇਰੇ ਲਈ ਉਹ ਵੀ ਹਿਊਮਨ ਰਾਈਟਸ ਐਕਟਿਵਿਸਟ ਨੇ। 1978 ਦੇ ਵਿੱਚ ਜਿਹੜੇ 13 ਸਿੰਘਾਂ ਦੀ ਸ਼ਹੀਦੀ ਹੋਈ ਉਹ ਵੀ ਹਿਊਮਨ ਰਾਈਟਸ ਐਕਟਿਵਿਸਟ ਸੀਗੇ। ਸੋ ਸਾਡੇ ਕੋਲ ਇਹ ਜਿਹੜਾ ਵਰਨੈਕੂਲਰ ਹੈ, ਜਿਹੜੀ ਸ਼ਬਦਾਵਲੀ ਹੈ, ਜਿਹੜਾ ਨੈਰੇਟਿਵ ਹੈ, ਉਹ ਸਾਡੀ ਆਪਣੀ ਚੇਤਨਤਾ ਦੇ ਵਿੱਚੋਂ ਨਿਕਲ ਕੇ ਆਉਣਾ ਚਾਹੀਦਾ। ਹੁਣ ਆਈਏ ਆਪਾਂ ਖਾਲਿਸਤਾਨ ਦੀ ਗੱਲ ਦੇ ਉੱਤੇ। ਕਿਉਂਕਿ ਮੈਂ ਕੈਨੇਡਾ ਤੋਂ ਆਇਆ, ਮੇਰੀ ਕੈਨੇਡਾ ਦੇ ਵਿੱਚ ਕਿਸੇ ਇੱਕ ਕੈਨੇਡੀਅਨ ਪਾਰਲੀਮੈਂਟੇਰੀਅਨ ਨਾਲ ਗੱਲ ਹੋ ਰਹੀ ਸੀ। ਉਹ ਪਾਰਲੀਮੈਂਟੇਰੀਅਨ ਭਾਰਤ ਦੇ ਸਿਸਟਮ ਤੋਂ ਥੋੜਾ ਵਾਕਿਫ ਸੀਗਾ, ਤਾਂ ਉਹ ਮੈਨੂੰ ਘਰ ਦੇ ਬਾਹਰ ਮੈਂ ਇਦਾਂ ਸੈਰ ਕਰ ਰਿਹਾ ਸੀਗਾ ਤਾਂ ਉਹ ਮੈਨੂੰ ਕਹਿਣ ਲੱਗਾ, ਕਹਿੰਦਾ ਜੀ ਖਾਲਿਸਤਾਨ ਦਾ ਇਸ਼ੂ ਕੀ ਹੈ, ਵਾਟ ਇਜ਼ ਇਟ ਦੈਟ ਯੂ ਵਾਂਟ ਟੂ ਟਾਕ ਅਬਾਊਟ। ਸੋ ਆਮ ਗੋਇੰ ਟੂ ਸਪੀਕ ਇਨ ਅ ਲਿਟਲ ਬਿਟ ਇੰਗਲਿਸ਼, ਜਿਸ ਤਰ੍ਹਾਂ ਹੀ ਮੈਂ ਉਹਨੂੰ ਕਿਹਾ। ਮੈਂ ਕਿਹਾ ਬਈ ਲੈਟ ਮੀ ਆਸਕ ਯੂ ਅ ਕੁਐਸਚਨ। ਇੱਕ ਸੰਵਿਧਾਨ ਦੀ ਜਿਹੜੀ ਕਾਨੂੰਨਨ ਤੌਰ ਦੇ ਉੱਤੇ ਜਿਹੜੀ ਜੋ ਲਾਗੂ ਕੀਤਾ ਜਾਂਦਾ ਹੈ ਉਹ ਦੇਸ਼ ਦੇ ਵਿੱਚ ਵੈਸੇ ਤਾਂ ਹਰ ਜਗ੍ਹਾ ਇੱਕੋ ਜਿਹਾ ਲਾਗੂ ਹੋਣਾ ਚਾਹੀਦਾ, ਲੇਕਿਨ ਤੁਸੀਂ ਇਹ ਮੰਨ ਕੇ ਦੇਖੋ ਵੀ ਜਿੱਥੇ ਪਾਰਲੀਮੈਂਟ ਹੈ, ਜਿਸ ਉਸ ਮੁਲਕ ਦੀ ਜਿੱਥੇ ਪਾਰਲੀਮੈਂਟ ਹੈ, ਜਿੱਥੇ ਲਾਅ ਮੇਕਰ ਬੈਠਦੇ ਨੇ, ਤੁਹਾਡੀ ਜਿਹੜੀ ਵਾਸ਼ਿੰਗਟਨ DC ਹੈ ਜਾਂ ਸਾਡਾ ਜਿਹੜਾ ਆਟਵਾ ontario ਹੈ, ਕਮ ਸੇ ਕਮ ਉਹਦੇ ਆਲੇ ਦੁਆਲੇ ਤਾਂ ਸੰਵਿਧਾਨ ਪ੍ਰੋਪਰ ਲਾਗੂ ਹੋਣਾ ਚਾਹੀਦਾ ਨਾ। ਤੇ ਜੇ ਦਿੱਲੀ ਦੇ ਵਿੱਚ ਪਾਰਲੀਮੈਂਟ ਦੀ ਬਿਲਡਿੰਗ ਦੇ ਲਾਗੇ ਤਾਗੇ ਜੇ ਇੱਕ ਉੱਚ
ਜਾਤੀ ਦੇ ਬਾਹਮਣ ਦਾ ਕਿਸੇ ਉੱਚ ਜਾਤੀ ਦੇ ਬਾਹਮਣ ਦੇ ਨਾਲ ਐਕਸੀਡੈਂਟ ਹੋ ਜਾਵੇ ਕਾਰ ਦਾ, ਔਰ ਉਹਦਾ ਇਨਵੈਸਟੀਗੇਟਿੰਗ ਆਫੀਸਰ ਵੀ ਇੱਕ ਉੱਚੀ ਜਾਤੀ ਦਾ ਬਾਹਮਣ ਹੀ ਹੋਵੇ, ਤਾਂ ਵਿਲ ਦ ਜਸਟਿਸ ਪ੍ਰਵੇਲ? ਕੀ ਕਾਨੂੰਨ ਪ੍ਰੋਪਰਲੀ ਲਾਗੂ ਹੋਏਗਾ? ਤੇ ਜਦੋਂ ਮੈਂ ਇਹ ਸਵਾਲ ਪੁੱਛਿਆ ਤਾਂ ਉਹ ਮੋਰੇ ਟੈਲੀਫੋਨ ਦੇ ਉੱਤੇ ਹੱਸ ਪਿਆ, ਕਹਿੰਦਾ ਯੂ ਐਂਡ ਆਈ ਬੋਥ ਨੋ ਇਟਸ ਗੋਇੰ ਟੂ ਮੇਕ ਅ ਡਿਫਰੈਂਸ ਔਨ ਹੂ ਨੋਜ਼ ਹੂ। ਕਿਹਨੂੰ ਕਿੰਨੇ ਲੋਕ ਜਾਣਦੇ ਨੇ ਉਹਦੇ ਹਿਸਾਬ ਨਾਲ ਫੈਸਲਾ ਹੋਏਗਾ। ਤੇ ਮੈਂ ਕਿਹਾ ਜੇ ਤੁਸੀਂ ਇਫ ਯੂ ਅੰਡਰਸਟੈਂਡ ਦਾ ਡਾਇਨਾਮਿਕ ਕਿ ਪਾਰਲੀਮੈਂਟ ਦੇ ਬਾਹਰ ਐਕਸੀਡੈਂਟ ਹੋ ਰਿਹਾ ਹੈ, ਇੱਕ ਪੰਡਤ ਨਾਲ ਐਕਸੀਡੈਂਟ ਹੋ ਗਿਆ, ਇਨਵੈਸਟੀਗੇਟਿੰਗ ਆਫੀਸਰ ਵੀ ਪੰਡਤ ਹੈ, ਉੱਥੇ ਵੀ ਜੇ ਕਾਨੂੰਨ ਨਹੀਂ ਲਾਗੂ ਹੋ ਰਿਹਾ, ਤੇ ਉਹਨਾਂ ਤਿੰਨਾਂ ਕਰੈਕਟਰ ਦੇ ਵਿੱਚੋਂ ਤੁਸੀਂ ਇੱਕ ਕੱਢ ਕੇ ਜੇ ਮੁਸਲਮਾਨ ਪਾ ਦਿਓ ਤੇ ਇੱਕ ਕੱਢ ਕੇ ਜੇ ਸਿੱਖ ਪਾ ਦਿਓ ਤਾਂ ਫਿਰ ਤਾਂ ਕਾਨੂੰਨ ਆਊਟ ਦਾ ਵਿੰਡੋ ਹੈ। ਤੇ ਜੇ ਤੁਸੀਂ 75 ਸਾਲ ਦੇ ਵਿੱਚ ਇੱਕ ਸਿੰਪਲ ਕਾਰ ਐਕਸੀਡੈਂਟ ਵਰਗੇ ਕੇਸ ਦੇ ਵਿੱਚ ਪ੍ਰੋਪਰ ਕਾਨੂੰਨ ਦੀ ਡਿਲੀਵਰੀ ਨਹੀਂ ਦੇ ਸਕਦੇ, ਤਾਂ ਤੁਹਾਨੂੰ ਕੀ ਹੱਕ ਹੈ ਇਹ ਕਹਿਣ ਦਾ ਕਿ ਖਾਲਿਸਤਾਨ ਨਹੀਂ ਬਣਨਾ ਚਾਹੀਦਾ? And he was speechless. He did not have an answer. ਦੂਸਰਾ ਮੈਂ ਤੁਹਾਨੂੰ ਵਾਕਿਆ ਦੱਸਦਾ, ਮੇਰੇ ਘਰ ਦੇ ਨਾਲ ਦੇ ਜਿਹੜੇ ਗੁਆਂਢੀ ਨੇ ਉਹ ਪੰਜਾਬ ਦੇ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੇ ਆ, ਐਲਡਰਲੀ ਕਪਲ ਹੈ। ਉਹ ਕਹਿਣ ਲੱਗੇ ਜੀ ਸਾਡਾ ਮੰਜਾ ਅਸੈਂਬਲ ਕਰਨਾ, ਵੀ ਕੋਈ ਬੰਦਾ ਜਾਣਦਾ? ਮੈਂ ਕਿਹਾ ਜੀ ਮੈਂ ਤਾਂ ਕਿਸੇ ਨੂੰ ਜਾਣਦਾ ਨਹੀਂ, ਮੈਂ ਆ ਜਾਊਂਗਾ। ਤਾਂ ਮੈਂ ਉਹਨਾਂ ਦੇ ਮੰਜਾ ਅਸੈਂਬਲ ਕਰਨ ਚਲਾ ਗਿਆ ਤੇ ਉਹ ਆਂਟੀ ਜੀ ਨੇ ਚਾਹ ਬਣਾ ਲਈ। ਮੈਨੂੰ ਕਹਿੰਦੇ ਵੀ ਦੇਖੋ ਲੋਕ ਐਵੇਂ ਹੀ ਕਰਦੇ ਆ ਜੀ, ਇਹ ਰੌਲਾ ਪਾਇਆ ਆ ਬਈ ਹਿੰਦੂ ਵੱਖਰੇ ਸਿੱਖ ਵੱਖਰੇ, ਅਸੀਂ ਤਾਂ ਇੱਕੋ ਹੀ ਆ। ਮੈਂ ਕਿਹਾ ਹਾਂਜੀ ਬਿਲਕੁਲ ਜੀ ਇੱਕੋ ਹੀ ਆ, ਇਕੱਲੇ ਹਿੰਦੂ ਸਿੱਖ ਨਹੀਂ, ਇੱਕੋ ਹੀ ਅਸੀਂ, ਮੁਸਲਮਾਨ ਸਾਰੇ ਅਸੀਂ ਇੱਕੋ ਹੀ ਆ। ਕਹਿੰਦੇ ਫਿਰ ਖਾਲਿਸਤਾਨ ਦੀ ਗੱਲ ਕਿਉਂ ਹੁੰਦੀ ਹੈ? ਇਹ ਐਕਚੁਅਲੀ ਟਰੂ ਸਟੋਰੀ ਹੈ। ਕਹਿੰਦੇ ਖਾਲਿਸਤਾਨ ਦੀ ਗੱਲ ਕਿਉਂ ਹੁੰਦੀ ਹੈ? ਮੈਂ ਕਿਹਾ ਤੁਸੀਂ ਪੰਜਾਬ ਜਾਂਦੇ ਹੋ? ਕਹਿੰਦੇ ਹਾਂਜੀ ਜਾਂਦੇ ਆ। ਮੈਂ ਕਿਹਾ ਤੁਹਾਨੂੰ ਕੋਈ ਉੱਥੇ ਪ੍ਰੋਬਲਮ ਆਉਂਦੀ ਹੈ? ਕਹਿੰਦੇ ਹਾਂਜੀ ਆਉਂਦੀ ਹੈ, ਕਈ ਵਾਰੀ ਸਾਨੂੰ ਮੁਸ਼ਕਲ ਆਉਂਦੀ ਹੈ, ਅਸੀਂ ਜਾਂਦੇ ਆ, ਸਾਡੀ ਉੱਥੇ ਪ੍ਰਾਪਰਟੀ ਹੈ, ਸਾਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ। ਮੈਂ ਕਿਹਾ ਬਸ ਇੰਨੀ ਗੱਲ ਹੀ ਹੈ, ਜਦੋਂ ਖਾਲਿਸਤਾਨ ਬਣ ਗਿਆ ਤੁਹਾਨੂੰ ਉਹ ਪ੍ਰੋਬਲਮਾਂ ਪੇਸ਼ ਆਉਣੀਆਂ ਬੰਦ ਹੋ ਜਾਣਗੀਆਂ, ਕਿਉਂਕਿ ਕਾਨੂੰਨ ਬਰਾਬਰ ਲਾਗੂ ਹੋਏਗਾ। ਕਦੀ ਸਿੱਖ ਰਾਜ ਦੇ ਵਿੱਚ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਦੇ ਵਿੱਚ ਕਦੀ ਵੀ ਕਿਸੇ ਸਿੱਖ ਨੂੰ ਇਜਾਜ਼ਤ ਨਹੀਂ ਦਿੱਤੀ, ਨਾ ਖਾਲਿਸਤਾਨ ਦੇ ਵਿੱਚ ਦੇਵਾਂਗੇ ਕਿ ਕੋਈ ਸਿੱਖ ਕਿਸੇ ਗੈਰ ਸਿੱਖ ਦੇ ਨਾਲ ਧੱਕਾ ਕਰ ਸਕੇ। ਇਹ ਤਾਂ ਸਾਡਾ ਮੁੱਦਾ ਹੀ ਨਹੀਂ ਹੈ। ਤਾਂ ਕਿਉਂ ਅਸੀਂ ਉਹ ਭਾਰਤ ਸਰਕਾਰ ਦਾ ਨੈਰੇਟਿਵ ਜਦੋਂ ਕੋਈ ਗੱਲ ਕਰਦਾ ਖਾਲਿਸਤਾਨ ਦੀ, ਤਾਂ ਕਿਉਂ ਅਸੀਂ ਡਰਦੇ ਆ? ਕਿਉਂ ਨਹੀਂ ਅਸੀਂ ਕਹਿ ਸਕਦੇ ਬਾਹਰ ਖੜੇ ਹੋ ਕੇ, ਆਪਣੇ ਇਸ ਅਦਾਰੇ ਦੇ ਵਿੱਚ ਨਹੀਂ, ਇਸ ਹਾਲ ਦੇ ਵਿੱਚ ਨਹੀਂ, ਇਦੋਂ ਬਾਹਰ ਜਾ ਕੇ, ਜਦੋਂ ਤੁਸੀਂ ਸਟਾਰਬਕਸ ਤੇ ਕਾਫੀ ਲੈਣ ਜਾਂਦੇ ਹੋ, ਜਦੋਂ ਤੁਸੀਂ ਆਪਣੇ ਆਫਿਸਿਸ ਦੇ ਵਿੱਚ ਜਾਂਦੇ ਹੋ, ਜਦੋਂ ਤੁਸੀਂ ਬੱਚਿਆਂ ਨਾਲ ਗੱਲ ਕਰਦੇ ਹੋ, ਦੂਜਿਆਂ ਦੇ ਬੱਚਿਆਂ ਨਾਲ ਨਹੀਂ, ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰਾਂ ਦੇ ਵਿੱਚ ਜਦੋਂ ਤੁਸੀਂ ਬੈਠ ਕੇ ਗੱਲ ਕਰਦੇ ਹੋ, ਉਦੋਂ ਇਸ ਕਨਸੈਪਟ ਨੂੰ ਓਨ ਕਰੋ। until the day we own this, every single instance of the day, and you can say it with conviction, no matter who sitting in the audience, doesn't matter to me कि इत्थे 200 हिंदू बैठा है ਜਾਂ 500 मुसलमान बैठा है ਜਾਂ 2000 सिख बैठा है। ਜੇ ਤੁਸੀਂ ਗੁਰੂ ਨਾਨਕ ਦੀ ਗੱਲ ਕਰੋਗੇ, ਜੇ ਆਪਾਂ ਸਿਧਾਂਤਕ ਗੱਲ ਕਰਾਂਗੇ, ਤਾਂ ਸਾਨੂੰ ਇਸ ਮੁਲਕ ਦੀ ਇਸ ਸਿਧਾਂਤ ਦੀ ਗੱਲ ਕਰਨ ਦੇ ਵਿੱਚ ਕੋਈ ਪ੍ਰੋਬਲਮ ਕਿਤੇ ਵੀ ਨਹੀਂ ਹੋਣੀ ਚਾਹੀਦੀ। ਸੋ ਇਹ ਜਿਹੜਾ ਚੇਤਨਤਾ ਦੇ ਵਿੱਚੋਂ ਜਿਹੜਾ ਵਰਨੈਕੂਲਰ, ਜਿਹੜਾ ਸਿਮੈਂਟਿਕਸ ਦਾ ਜਿਹੜਾ ਸਿਸਟਮ ਹੈ, ਉਹ ਆਪਾਂ ਕੱਢ ਕੇ ਲਿਆਈਏ। ਮੈਂ ਇੱਕ ਆਮ ਤੌਰ ਤੇ, ਔਰ ਇਹ ਇਕੱਲੇ ਨਹੀਂ ਕਿ ਇੰਡੀਅਨ ਸਟੇਟ ਦੇ ਨਾਲ ਹੀ ਸਾਡੇ ਇਸ਼ੂ ਨੇ, ਸਾਡੇ ਵਿੱਚ ਬਹੁਤ ਸਾਰੇ ਚੀਜ਼ਾਂ ਆ ਗਈਆਂ ਜਿਹੜੀਆਂ ਅਸੀਂ ਵੈਸਟਰਨ ਸੁਸਾਇਟੀ ਦੇ ਇਨਫਲੂਐਂਸ ਦੇ ਵਿੱਚ ਆ ਕੇ ਅਡਾਪਟ ਕਰ ਲਿਆ। ਮੈਨੂੰ ਕਿਸੇ ਨੇ ਇੱਕ ਵਾਰੀ ਪੁੱਛਿਆ ਸੀਗਾ ਕਿ ਸਿੱਖੀ ਬਾਰੇ ਥੋੜਾ ਜਿਹਾ ਦੱਸੋ, ਗੋਰੇ ਸੀਗੇ ਮੋਸਟਲੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ would you will be surprised to know that in our faith, in my faith, in Sikh faith, there is no such concept as donation. ਦਾਨ ਦੇਣ ਦਾ ਸਿੱਖੀ ਦੇ ਵਿੱਚ ਕੋਈ ਕਨਸੈਪਟ ਨਹੀਂ ਹੈ। ਜਦੋਂ ਮੈਂ ਇੰਨੀ ਗੱਲ ਕਹੀ ਤਾਂ ਉਹ ਥੋੜਾ ਜਿਹਾ ਅਟੈਂਸ਼ਨ ਉਹਨਾਂ ਦੀ ਗ੍ਰੈਬ ਹੋ ਗਈ। ਉਹ ਕਹਿੰਦੇ ਯਾਰ ਤੁਸੀਂ ਇਹ ਕਿੱਦਾਂ ਕਹਿ ਸਕਦੇ ਹੋ, ਵੀ ਤੁਸੀਂ ਤਾਂ ਕੰਮ ਹੀ ਬਹੁਤ ਕਰਦੇ ਹੋ, ਖਾਲਸਾ ਏਡ ਹੈ, ਯੂਨਾਈਟਿਡ ਸਿੱਖਸ ਹੈ, ਬਹੁਤ ਸਾਰੀਆਂ ਸੰਸਥਾਵਾਂ ਨੇ। ਮੈਂ ਕਿਹਾ ਸਾਡੇ ਵਿੱਚ ਦਾਨ ਦੇਣ ਦਾ ਕਨਸੈਪਟ ਨਹੀਂ ਹੈ, ਕਿਉਂਕਿ ਦਾਨ ਜਿਹੜਾ ਹੈ ਉਹ ਅਕਾਲ ਪੁਰਖ ਤੋਂ ਅਸੀਂ ਮੰਗਣਾ। ਸਾਨੂੰ ਗੁਰੂ ਸਾਹਿਬ ਦਾ ਹੁਕਮ ਹੈ, ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈ ਹੈ। ਦਾਨ ਦੇਣ ਦਾ ਬੇਸਿਕ ਕਨਸੈਪਟ ਹੈ ਕਿ ਮੈਂ ਉੱਚਾ ਆ ਤੇ ਲੈਣ ਵਾਲਾ ਨੀਵਾਂ ਹੈ। ਸਾਡੇ ਵਿੱਚ ਕਨਸੈਪਟ ਹੈ ਵੰਡ ਛਕਣ ਦਾ। ਦਾਣਾ ਪਾਣੀ ਗੁਰੂ ਦਾ ਹੈ ਤਾਂ ਟਹਿਲ ਸੇਵਾ ਸਿੱਖਾਂ ਦੀ ਹੈ। ਜਦੋਂ ਅਸੀਂ ਵੰਡ ਛਕਣ ਦੀ ਗੱਲ ਕਰਦੇ ਹਾਂ ਤਾਂ ਉਹ ਇਨਸਾਨੀਅਤ ਦੀ ਜਿਹੜੀ ਬਰਾਬਰਤਾ, ਜਿੱਥੋਂ ਸਾਨੂੰ ਸਿਧਾਂਤਕ ਇਕਸਾਰਤਾ ਮਿਲਦੀ ਹੈ, ਉਹ ਇਕਸਾਰਤਾ ਜਿਹਨੂੰ ਅਸੀਂ ਖਾਲਿਸਤਾਨ ਦੇ ਰੂਪ ਦੇ ਵਿੱਚ ਦੇਖਦੇ ਹਾਂ, ਉਹ ਇਕਸਾਰਤਾ ਦੀ ਗੱਲ ਕਰਨ ਦੀ ਸਾਨੂੰ ਲੋੜ ਹੈ। ਸੋ ਇਹ ਜ਼ਰੂਰੀ ਨਹੀਂ ਕਿ
ਸੋ ਚੇਤਨਤਾ ਦੀ ਜਦੋਂ ਗੱਲ ਹੁੰਦੀ ਹੈ, ਉਦੋਂ ਜਦੋਂ ਮੈਂ ਸ਼ੁਰੂ ਕੀਤੀ ਸੀ ਆਪਣੀ ਗੱਲਬਾਤ, ਉਹ ਗੱਲਬਾਤ ਇਸ ਤਰ੍ਹਾਂ ਸ਼ੁਰੂ ਕੀਤੀ ਸੀ ਕਿ ਚੇਤਨਤਾ ਆਪਾਂ ਗੁਰੂ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਅਧੀਨ ਰਹਿ ਕੇ ਚੇਤਨਤਾ ਰੱਖਣੀ ਹੈ। ਉਹ ਤਦੇ ਹੀ ਹੋਏਗੀ ਜੇ ਸਾਡੇ ਕੋਲ ਉਹਦੇ ਆਪਣੀ ਸਟੱਡੀ ਹੋਏਗੀ। ਆਪਾਂ ਇਹ ਗੱਲ ਬੜੀ ਕਾਮਨ ਜੀ ਗੱਲ ਹੈ ਕਿ ਜੇ ਮੈਨੂੰ ਪ੍ਰੋਬਲਮ ਹੈ weight lose ਕਰਨ ਦੀ, ਤਾਂ ਮੈਂ $15 ਜਾਂ $20 ਦੇ ਕੇ ਕਿਸੇ ਹੋਰ ਨੂੰ ਸੈਰ ਕਰਨ ਵਾਸਤੇ ਨਹੀਂ ਹਾਇਰ ਕਰ ਸਕਦਾ। ਮੈਨੂੰ ਆਪ ਨੂੰ ਹੀ ਸੈਰ ਕਰਨੀ ਪੈਣੀ ਹੈ, ਆਪ ਨੂੰ ਹੀ ਜਿਮ ਜਾਣਾ ਪੈਣਾ। ਸੋ ਸਾਨੂੰ ਆਪ ਹੀ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਪੈਣਾ, ਤਦੇ ਹੀ ਸਾਨੂੰ ਜਿਹੜਾ ਉਹ ਸਿਧਾਂਤ ਜਿਹੜਾ ਸਾਡੇ ਜੀਵਨ ਦੇ ਵਿੱਚ ਲਾਗੂ ਹੋਏਗਾ। ਇੱਕ ਆਮ ਤੌਰ ਤੇ ਅਸੀਂ ਗੱਲ ਕਰਦੇ ਹਾਂ ਰੈੱਡ ਕ੍ਰਾਸ ਦੀ ਜਾਂ ਰੈੱਡ ਕ੍ਰੈਸੈਂਟ ਦੀ। ਦੇਖੋ ਮੁਸਲਮਾਨਾਂ ਦੇ ਵਿੱਚ ਉਹਨਾਂ ਨੇ ਰੈੱਡ ਕ੍ਰਾਸ ਨੂੰ ਨਹੀਂ ਐਕਸੈਪਟ ਕੀਤਾ, ਰੈੱਡ ਕ੍ਰੈਸੈਂਟ ਨੂੰ ਐਕਸੈਪਟ ਕੀਤਾ ਆਪਣੇ। ਲੇਕਿਨ ਅਸੀਂ ਸ਼ਾਇਦ ਦੁਨੀਆ ਨੂੰ ਇਹ ਦੱਸਣ ਦੇ ਵਿੱਚ ਨਾਕਾਮਯਾਬ ਰਹੇ ਹਾਂ, ਜਾਂ ਹੋਪਫੁਲੀ ਅੱਜ ਤੋਂ ਬਾਅਦ ਨਹੀਂ ਰਹਾਂਗੇ, ਕਿ ਜਦੋਂ ਗੁਸਤਾਵ ਮੋਇਨੀਅਰ ਨੇ ਜਾਂ ਜੌਨ ਹੈਨਰੀ ਡਿਊਰੈਂਟ ਨੇ 1863 ਦੇ ਵਿੱਚ ਰੈੱਡ ਕ੍ਰਾਸ ਦੀ ਨੀਂਹ ਰੱਖੀ, ਤਾਂ ਉਸ ਤੋਂ ਤਕਰੀਬਨ 145 ਸਾਲ ਪਹਿਲਾਂ ਭਾਈ ਕਨ੍ਹਈਆ ਜੀ ਗੁਰੂ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਵਿਰਾਜੇ ਸੀ। ਜਿਹੜਾ ਭਾਈ ਕਨ੍ਹਈਆ ਜੀ ਦਾ ਸਾਡੇ ਕੋਲ ਕਨਸੈਪਟ 145 ਸਾਲ ਉਹਨਾਂ ਦੇ ਜੀਵਨ ਯਾਤਰਾ ਸੰਪੂਰਨ ਕਰਨ ਤੋਂ ਬਾਅਦ ਰੈੱਡ ਕ੍ਰਾਸ ਸ਼ੁਰੂ ਹੋਇਆ। ਲੇਕਿਨ ਰੈੱਡ ਕ੍ਰਾਸ ਨੂੰ ਬੱਚਾ ਬੱਚਾ ਜਾਣਦਾ, ਭਾਈ ਕਨ੍ਹਈਆ ਨੂੰ ਸਿੱਖ ਅਦਾਰੇ ਤੋਂ ਬਾਹਰ ਕੋਈ ਜਾਣਦਾ ਨਹੀਂ। ਸੋ ਜਿੰਨੇ ਆਪ ਜੀ ਆਏ ਹੋ, ਆਪ ਜੀ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਲੇਕਿਨ ਇਟ ਇਜ਼ ਆਵਰ ਫੰਡਾਮੈਂਟਲ ਡਿਊਟੀ ਟੂ ਟਾਕ ਅਬਾਊਟ ਦਿਸ, ਤਾਂ ਕਿ ਅਗਲੀ ਵਾਰੀ ਜਿਹੜਾ ਵੀ ਕੋਈ ਗੁਰਦੁਆਰਾ ਸਾਹਿਬ, ਜਿਹੜੀ ਵੀ ਕੋਈ ਸੰਸਥਾ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰ ਰਹੀ ਹੈ, ਉਹ ਪ੍ਰੋਗਰਾਮ ਉਹਨਾਂ ਨੂੰ ਐਡਵਰਟਾਈਜ਼ ਕਰਨ ਦੀ ਲੋੜ ਨਾ ਪਵੇ। ਤੁਹਾਡੀ ਆਪਣੀ ਹੀ ਵਰਡ ਆਫ ਮਾਊਥ ਦੀ ਗੱਲਬਾਤ ਇੰਨੀ ਚਲੀ ਜਾਵੇ, ਤੁਹਾਡੇ 'ਚ ਚੇਤਨਤਾ ਇੰਨੀ ਹੋਵੇ, ਮੇਰੇ 'ਚ ਚੇਤਨਤਾ ਇੰਨੀ ਹੋਵੇ ਕਿ ਮੈਂ ਉਹਦੇ ਬਾਰੇ ਗੱਲ ਕਰ ਸਕਾਂ, ਮੈਂ ਉਹਦੇ ਬਾਰੇ ਦੱਸ ਸਕਾਂ ਲੋਕਾਂ ਨੂੰ ਵੀ ਸਾਡੇ ਇਸ਼ੂਜ਼ ਕੀ ਨੇ। ਸਾਡੇ ਕੋਲ ਇਹਦਾ ਬਹੁਤ, ਇਸ ਸਲਾਈਡ ਤੋਂ ਮੈਂ ਹੁਣ ਅੱਗੇ ਜਾਣ ਤੋਂ ਪਹਿਲਾਂ ਸਾਡੇ ਕੋਲ ਇੱਕ ਬਹੁਤ ਵਧੀਆ ਇਹਦਾ ਐਗਜ਼ਾਮਪਲ ਹੈ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲੱਗਿਆ, ਉਸ ਵੇਲੇ ਦੀ ਸਰਕਾਰ ਨੇ ਕਿਹਾ ਕਿ ਸੱਪ ਦੇ ਬੱਚੇ ਨੇ, ਤੇ ਗੁਰੂ ਸਾਹਿਬ ਦੀ ਚੇਤਨਤਾ ਦੇ ਅਸ਼ਕੇ ਜਦੋਂ ਉਹਨਾਂ ਨੇ ਉਸ ਵਰਡ ਦਾ ਮੀਨਿੰਗ ਹੀ ਬਦਲ ਦਿੱਤਾ। ਉਹਨਾਂ ਨੇ ਕਿਹਾ ਕਿ ਹਾਂ ਇਹ ਸੱਪ ਦੇ ਹੀ ਬੱਚੇ ਨੇ, ਇਹ ਮੇਰਾ ਕੁੰਡਲੀਆ ਸੱਪ ਖਾਲਸਾ ਹੀ ਹੈ। ਉਹਨਾਂ ਨੇ ਉਸ ਨੈਗੇਟਿਵ ਦਿੱਤੇ ਹੋਏ ਵਰਡ ਨੂੰ ਪੋਜ਼ਿਟਿਵ ਚ ਕਨਵਰਟ ਕਰ ਦਿੱਤਾ ਕਿ ਜੇ ਤੁਸੀਂ ਜ਼ੁਲਮ ਕਰੋਗੇ ਤਾਂ ਫਿਰ ਇਹ ਕੁੰਡਲੀਆ ਸੱਪ ਹੀ ਹੈ। ਤੇ ਅਸੀਂ ਅੱਜ ਵੀ ਉਸ ਗੱਲ ਤੇ ਮਾਣ ਮਹਿਸੂਸ ਕਰਕੇ ਆਪਣੇ ਬੱਚਿਆਂ ਨੂੰ ਭੁਚੰਗੀ ਕਹਿ ਕੇ ਸੱਦਦੇ ਆ, ਬਈ ਆਹ ਮੇਰਾ ਸੱਪ ਦਾ ਬੱਚਾ ਹੈ ਜੀ, ਤੇ ਆਹ ਤੁਹਾਡੇ, ਤੁਸੀਂ ਸੱਪ ਹੋ, ਇਹ ਤੁਹਾਡਾ ਸੱਪ ਦਾ ਬੱਚਾ ਹੈ। ਬੇਸਿਕਲੀ ਅਸੀਂ ਇਹੀ ਕਹਿ ਰਹੇ ਹੁੰਦੇ ਆ। ਲੇਕਿਨ ਗੁਰੂ ਸਾਹਿਬ ਨੇ ਉਹ ਜਿਹੜੀ ਪ੍ਰਾਈਡ ਸਾਡੇ ਵਿੱਚ ਦਿੱਤੀ ਹੈ, ਜਿਹੜੀ ਸਾਨੂੰ ਸ਼ਬਦਾਵਲੀ ਦਿੱਤੀ ਹੈ, ਦੁਸ਼ਮਣ ਦੀ ਜਿੰਨੀ ਮਰਜ਼ੀ ਇਕੱਤਰਤਾ ਹੋਵੇ ਅਸੀਂ ਉਹਨੂੰ ਟਿੱਡੀ ਦਲ ਸੱਦਦੇ ਆ, ਤੇ ਖਾਲਸਾ ਜੇ ਇਕੱਲਾ ਵੀ ਖੜਾ ਹੋਵੇ ਤਾਂ ਕਹਿਣਾ 1.25 ਲੱਖ। ਸੋ ਇਹ ਜਿਹੜੀ ਸ਼ਬਦਾਵਲੀ ਸਾਨੂੰ ਜਿਹੜੀ ਦਿੱਤੀ ਹੈ, ਜਿਹੜੀ ਸਾਨੂੰ ਚੜ੍ਹਦੀ ਕਲਾ ਦਾ ਲਫ਼ਜ਼ ਦਿੱਤਾ ਹੈ, ਇਹ ਜਿਹੜੀ ਲੈਂਗੁਏਜ ਸਾਨੂੰ ਦਿੱਤੀ ਹੈ, ਉਹਨੂੰ ਅਸੀਂ ਮਾਡਰਨ ਕਨਸੈਪਟ ਦੇ ਵਿੱਚ, ਕੰਟੈਂਪਰਰੀ ਕੰਟੈਕਸਟ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ, ਵੀ ਸ਼ੁੱਡ ਮੇਕ ਸ਼ੋਰ ਕਿ when we are going to a grocery store, ਮੈਂ ਲੇਬਲ ਪੜ੍ਹਦਾ ਹੁੰਨਾ ਆਪ ਖੁਦ। ਹੁਣ ਕਈ ਲੋਕ ਹੱਸਦੇ ਆ, ਕਹਿਣਗੇ ਯਾਰ ਤੇਰੇ ਕਰਨ ਨਾਲ ਕੀ ਫਰਕ ਪੈਂਦਾ। ਇਟਸ ਨਾਟ ਦੈਟ ਕਿ ਮੇਰੇ ਕਰਨ ਨਾਲ ਕੀ ਫਰਕ ਪੈਂਦਾ, ਮੈਨੂੰ ਲੱਗਦਾ ਮੈਨੂੰ ਫਰਕ ਪੈਂਦਾ। ਮੇਡ ਇਨ ਇੰਡੀਆ ਲਿਖਿਆ, ਆਈ ਵਿਲ ਨਾਟ ਬਾਈ ਇਟ। ਇੱਥੇ ਇੱਕ ਸ਼ੂ ਬ੍ਰਾਂਡ ਆਉਂਦਾ ਕੋਲਹਾਨ ਦਾ, COLE ਹਾਨ, ਕੋਲਹਾਨ ਦਾ, ਮੈਂ ਉਹ ਸ਼ੂ ਪਾਉਣੇ ਬੰਦ ਕਰ ਦਿੱਤੇ ਬਿਕੋਜ਼ ਉਹ ਮੋਸਟਲੀ ਉਹਨਾਂ ਦੀ ਪ੍ਰੋਡਕਟ ਇੰਡੀਆ ਤੋਂ ਆਉਂਦੀ ਸੀ। ਔਰ ਮੈਂ ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ the day you stop getting it from this country, I will start buying it. They don't care, I'm just one guy, ਮੈਂ ਕਿੰਨੇ ਸ਼ੂ ਖਰੀਦ ਲੈਣੇ ਆ। ਲੇਕਿਨ ਗੱਲ ਹੈਗੀ ਹੈ ਤੁਹਾਡੇ ਅੰਦਰ ਕਿੰਨੀ ਇਸ ਕਾਜ਼ ਪ੍ਰਤੀ ਕਮਿਟਮੈਂਟ ਹੈ, that's what matters. ਤੁਸੀਂ ਜਦੋਂ ਮਸਾਲੇ ਖਰੀਦਦੇ ਹੋ, ਤੁਸੀਂ ਕਿਹੜੇ ਮੁਲਕ ਦੇ ਮਸਾਲੇ ਲੈਂਦੇ ਹੋ, ਕਿੱਥੋਂ ਤੁਹਾਡੀ ਸ਼ਾਪਿੰਗ ਹੁੰਦੀ ਹੈ, what is it that you do in your daily life, that is what's going to make a difference. ਮੇਰੇ ਦਫ਼ਤਰ ਦੇ ਵਿੱਚ ਮੇਰਾ ਕਲੀਗ ਮੈਨੂੰ ਇੱਕ ਵਾਰੀ ਪੁੱਛਣ ਲੱਗਾ, ਇਹ 3 ਸਾਲ ਪਹਿਲਾਂ ਦੀ ਗੱਲ ਹੈ, ਕਹਿੰਦਾ ਮੈਂ ਗੱਡੀ ਲੈਣੀ ਹੈ, ਵੇ ਕੋਈ ਗੱਡੀ ਦੱਸ। ਮੈਂ ਕਿਹਾ ਯਾਰ ਮੈਂ ਤਾਂ ਜੋ ਫੈਮੀਲੀਅਰ ਮੈਂ ਤੁਹਾਨੂੰ ਦੱਸ ਸਕਦਾ ਵੀ ਚੰਗੀ ਗੱਡੀ ਲੈਣੀ ਹੈ, ਤੂੰ BMW ਲੈ ਲਾ, ਮਰਸੀਡੀਜ਼ ਲੈ ਲਾ। ਉਹ ਕਹਿੰਦਾ ਨਹੀਂ, ਕੋਈ ਹੋਰ ਦੱਸ। ਉਸ ਬੰਦੇ ਨੇ, ਇਜ਼ਰਾਈਲ ਦੀ ਸਟੇਟ ਨੇ ਸਾਰੇ ਲੱਭ ਕੇ ਹੋਲੋਕਾਸਟ ਦੇ ਬੰਦੇ ਤਕਰੀਬਨ ਜਾਂ ਮਾਰ ਦਿੱਤੇ ਜਾਂ ਉਹਨਾਂ ਨੂੰ ਸਜ਼ਾਵਾਂ ਦਵਾਈਆਂ,
ਅੱਜ ਵੀ ਉਹ ਕੈਨੇਡਾ ਦੇ ਵਿੱਚ ਰਹਿੰਦਾ ਹੋਇਆ ਜਿਊ ਜਿਹੜਾ ਹੈਗਾ ਉਹ ਜਰਮਨ ਪ੍ਰੋਡਕਟ ਖਰੀਦਣ ਨੂੰ ਤਿਆਰ ਨਹੀਂ ਹੈ। ਕੈਨ ਯੂ ਬਿਲੀਵ ਇਟ? ਇਸ ਲੈਵਲ ਦੀ ਕਮਿਟਮੈਂਟ ਸਾਨੂੰ ਚਾਹੀਦੀ ਹੈ, ਇਸ ਲੈਵਲ ਦੀ ਚੇਤਨਤਾ ਸਾਨੂੰ ਚਾਹੀਦੀ ਹੈ। ਔਰ ਉਹਦੇ ਕੁੜਮ ਦੇ ਘਰ ਮੈਨੂੰ ਉਹਨਾਂ ਨੇ ਸੱਦਿਆ, ਮੇਰੀ ਜਿਹੜੀ ਮੈਂ ਪ੍ਰੈਜੈਂਟੇਸ਼ਨਸ ਕਰਦਾ ਉਹਦੇ ਕਰਕੇ, ਉਹ ਕਹਿੰਦਾ ਵੀ ਆ ਕੇ ਦੱਸੋ। ਸੋ ਲੈਟ ਮੀ ਗਿਵ ਯੂ ਐਨ ਐਗਜ਼ਾਮਪਲ। ਮੈਂ ਆਪਣੇ ਪਰਿਵਾਰ ਦੇ ਵਿੱਚ ਕੋਸ਼ਿਸ਼ ਕਰਕੇ ਚੇਂਜ ਲਿਆਂਦੀ ਹੈ। ਉਹ ਚੇਂਜ ਇਹ ਹੈ ਕਿ ਜਦੋਂ ਇਕੱਠੇ ਹੁੰਦੇ ਆ, ਤੁਸੀਂ ਮਾਮੇ ਚਾਚੇ ਭੂਆ ਫੁੱਫੜ ਜਦੋਂ ਇਕੱਠੇ ਹੁੰਦੇ ਆ, 12 15 20 ਜਣੇ ਪਰਿਵਾਰ ਦੇ ਇਕੱਠੇ ਹੁੰਦੇ ਆ ਜਾਂ ਫਰੈਂਡਸ ਇਕੱਠੇ ਹੁੰਦੇ ਆ, ਉਹ ਕੀ ਕਰਦੇ ਆ, ਉਹ ਕੋਈ ਬਾਹਰੋਂ ਸਬਜੈਕਟ ਮੈਟਰ ਐਕਸਪਰਟ ਸੱਦਦੇ ਆ। ਇੱਕ ਵਾਰੀ ਉਹਨਾਂ ਨੇ ਮੈਨੂੰ ਸੱਦਿਆ, ਉਹਨਾਂ ਨੇ ਕਿਹਾ ਜੀ ਆਓ ਆ ਕੇ ਸਾਡੇ ਘਰ ਡਿਨਰ ਕਰੋ ਤੇ ਤੁਸੀਂ ਸਾਨੂੰ ਸਾਡੇ ਇਸ਼ੂਜ਼ ਬਾਰੇ ਦੱਸੋ। ਸੋ ਪਰਿਵਾਰਾਂ ਦੇ ਵਿੱਚ ਉਹ ਬੈਠ ਕੇ ਗੱਪਾਂ ਮਾਰਦੇ ਆ, ਲੇਕਿਨ ਗੱਪਾਂ ਮਾਰਨ ਦੇ ਨਾਲ ਨਾਲ ਉਹ ਕੋਈ ਇੱਕ ਟੌਪਿਕ ਦੇ ਉੱਤੇ ਗੱਲਬਾਤ ਵੀ ਕਰਦੇ ਆ, ਅਵੇਅਰਨੈਸ ਵੀ ਆਪਣੀ ਫੈਮਿਲੀਜ਼ ਦੇ ਵਿੱਚ ਕ੍ਰੀਏਟ ਕਰਦੇ ਆ ਔਰ ਉਹਦੇ ਵਿੱਚੋਂ ਸਿਮਿਲੈਰਿਟੀਜ਼ ਲੱਭਣ ਦੀ ਕੋਸ਼ਿਸ਼ ਕਰਦੇ ਆ। ਨੈਕਸਟ ਸਲਾਈਡ ਪਲੀਜ਼। ਸੋ ਹੁਣ ਜਿਹੜੀ ਗੱਲ ਹੈਗੀ ਆ ਉਹ ਕੰਟਰੋਲਿੰਗ ਦਾ ਨੈਰੇਟਿਵ ਦੀ ਮੈਂ ਗੱਲ ਕਰ ਚੁੱਕਾ ਤੇ ਇਹ ਐਕਚੁਅਲੀ ਸ਼ਾਇਦ ਤੁਸੀਂ ਅੱਛਾ ਇਹ ਕਲੀਅਰ ਨਹੀਂ ਨਜ਼ਰ ਆ ਰਹੀ, ਕੋਈ ਨਹੀਂ, ਨੈਕਸਟ ਸਲਾਈਡ ਕਰ ਦਿਓ ਜੀ। ਸੋ ਬੇਸਿਕਲੀ ਜਿਹੜੀ ਪਿਛਲੀ ਸਲਾਈਡ ਦੀ ਮੈਂ ਗੱਲ ਕਰਨੀ ਸੀ ਉਹ ਇਹ ਕਰਨੀ ਸੀ ਕਿ ਜਦੋਂ ਸਾਡੇ ਵਿੱਚ ਆਪਸ ਦੇ ਵਿੱਚ ਵਰਤਣ ਦਾ ਜਿਹੜਾ ਤਰੀਕਾ ਹੈ ਨਾ ਜੀ, ਉਹ ਵੀ ਇੱਕ ਸਾਨੂੰ ਵਿਚਾਰਨ ਦੀ ਲੋੜ ਹੈ। ਮੈਂ ਇੱਥੇ ਭਾਈ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਹੁਣੇ ਥੋੜੀ ਦੇਰ ਪਹਿਲਾਂ। ਸਾਡੇ ਕੋਲ ਆਮ ਤੌਰ ਤੇ ਬ੍ਰਾਂਡਿੰਗ ਹੋ ਜਾਂਦੀ ਹੈ ਕਿ ਜੀ ਫਲਾਣੀ ਸੰਸਥਾ ਦਾ ਬੰਦਾ ਹੈ ਜਾਂ ਇਹ ਫਲਾਣਾ ਹੈ ਨਾ। ਮੇਰਾ ਇੱਕੋ ਹੀ ਮੁੱਦਾ ਹੈ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹੋ, ਮੈਂ ਤੁਹਾਡੀ ਸੰਸਥਾ ਦਾ ਹਾਂ। ਮੈਨੂੰ ਨਹੀਂ ਫਰਕ ਪੈਂਦਾ ਤੁਸੀਂ ਅੰਮ੍ਰਿਤ ਛਕਿਆ ਨਹੀਂ ਛਕਿਆ, ਤੁਸੀਂ ਕੇਸ ਕਤਲ ਕੀਤੇ ਆ ਰੱਖੇ ਆ, ਨਹੀਂ। ਉਹ ਤੁਹਾਡੀ ਆਪਣੀ ਧਾਰਮਿਕ ਜਿਹੜੀ ਤੁਹਾਡੀ ਜਰਨੀ ਹੈ, ਜੋ ਤੁਹਾਡੇ ਵਿੱਚ ਐਡਵਾਂਸਮੈਂਟ ਹੈ ਰਿਲੀਜੀਅਸਲੀ, ਉਹ ਤੁਹਾਡਾ ਤੇ ਤੁਹਾਡੇ ਗੁਰੂ ਦਾ ਮੁੱਦਾ ਹੈ। ਮੈਂ ਤੁਹਾਡੀ ਨਾ ਗਵਾਹੀ ਭਰਨੀ ਹੈ ਤਾਂ ਨਾ ਹੀ ਮੇਰੀ ਚੱਲਣੀ ਹੈ। ਸੋ ਉਹ ਦੈਟ ਇਜ਼ योर स्पिरिचुअल ਜਰਨੀ ਇਜ਼ योर ਟੌਪਿਕ। ਮੇਰਾ ਇਸ਼ੂ ਇਹ ਹੈ ਕਿ ਅਸੀਂ ਕਾਮਨੈਲਿਟੀ ਐਜ਼ ਅ ਕਮਿਊਨਿਟੀ ਦੇ ਵਿੱਚ ਅਸੀਂ ਕਿੱਦਾਂ ਵਰਤਣਾ ਹੈ। ਸੋ ਜਦੋਂ ਸਾਨੂੰ ਗੁਰੂ ਸਾਹਿਬ ਸਿਧਾਂਤ ਦਿੰਦੇ ਆ, ਸਾਂਝ ਕਰੀਜੈ ਗੁਨਾਹ ਕੇਰੀ ਛੋੜ ਅਵਗੁਣ ਚੱਲੀਐ, ਮੈਂ ਇੱਥੇ ਖੜਾ, ਠੀਕ ਹੈ ਨਾ। ਜਦੋਂ ਕਬੀਰ ਸਾਹਿਬ ਕਹਿੰਦੇ ਅਜੋ ਸੋ ਨਾਓ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ, ਹਜੇ ਤਾਂ ਕੋਈ ਪਤਾ ਨਹੀਂ, ਮੈਂ ਟਪਲਾ ਖਾ ਕੇ ਗਿਰ ਸਕਦਾ। ਤੁਸੀਂ ਕਹਿਣਾ ਯਾਰ ਇਹ ਤਾਂ ਉੱਥੇ ਬੜਾ ਤਾਂ ਬੋਲਦਾ ਸੀ ਵਰਲਡ ਸਿੱਖ ਪਾਰਲੀਮੈਂਟ ਦੀ ਕਨਵੈਨਸ਼ਨ ਦੇ ਉੱਤੇ, ਆ ਪੌਣੇ ਘੰਟੇ ਬਾਅਦ ਬਾਹਰ ਦੇਖੋ ਸਟਾਰਬਕਸ ਦੇ ਵਿੱਚੋਂ ਪੈਸੇ ਦੇ ਕੇ ਬਗੈਰ ਹੀ ਕਾਫੀ ਉਦਾਂ ਹੀ ਲੈ ਕੇ ਦੌੜ ਗਿਆ ਬਾਹਰ ਨੂੰ। ਮੇਰੇ ਨਾਲ ਤੁਹਾਡਾ ਉਨੀ ਦੇਰ ਹੀ ਵਾਸਤਾ ਜਿੰਨੀ ਦੇਰ ਮੇਰੀ ਗੱਲ ਸਿਧਾਂਤਕ ਹੈ। ਜਦੋਂ ਮੇਰੀ ਗੱਲ ਗੈਰ ਸਿਧਾਂਤਕ ਹੈ ਉਦੋਂ ਮੇਰੇ ਨਾਲ ਕੋਈ ਵਾਸਤਾ ਨਹੀਂ। ਜਦੋਂ ਮੇਰੀ ਗੱਲ ਫਿਰ ਦੁਬਾਰਾ ਸਿਧਾਂਤਕ ਹੈ ਉਦੋਂ ਮੇਰੇ ਨਾਲ ਫਿਰ ਵਾਸਤਾ ਹੈ, ਕਿਉਂਕਿ ਸਾਂਝ ਕਰੀਜਾ ਗੁਨਾਹ ਕੇਰੀ ਛੋੜ ਅਵਗਣ ਚੱਲੀ ਹੈ। ਜਦੋਂ ਸਾਡੀ ਇਕੁਏਸ਼ਨ ਹੈ ਆਪਸ ਦੇ ਵਿੱਚ ਜਦੋਂ ਗੱਲਬਾਤ ਕਰਨ ਦੀ ਹੈ, ਉਹ ਜਦੋਂ ਗੁਰੂ ਸਾਹਿਬ ਕਹਿੰਦੇ ਆ ਹੰਸ ਹੀਰਾ ਮੋਤੀ ਚੁਗਣਾ ਬੱਗ ਡੱਡਾ ਭਾਲਣ ਜਾਵੇ, ਦੋ ਕਨਸੈਪਟ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਹੰਸ ਬਿਰਤੀ ਤੇ ਬਗਲਾ ਬਿਰਤੀ। ਤੁਸੀਂ ਜੇ ਬਗਲਾ ਬਿਰਤੀ ਲੈ ਕੇ ਆਪਾਂ ਜੇ ਚੱਲਾਂਗੇ, ਜੇ ਮੇਰੇ ਵਰਗਾ ਬੰਦਾ ਬਗਲਾ ਬਿਰਤੀ ਲੈ ਕੇ ਚੱਲੇਗਾ ਤਾਂ ਉਹ ਬਗਲਾ ਬਿਰਤੀ ਕੀ ਹੋਏਗੀ, ਤੁਸੀਂ ਚੰਗੀ ਚੀਜ਼ ਚੋਂ ਵੀ ਮਾੜੀ ਲੱਭੋਗੇ। ਜੇ ਤੁਹਾਡੇ 'ਚ ਹੰਸ ਬਿਰਤੀ ਆ, ਤੁਸੀਂ ਮਾੜੀ ਸਿਚੁਏਸ਼ਨ ਚੋਂ ਵੀ ਚੰਗੀ ਲੱਭਣ ਦੀ ਕੋਸ਼ਿਸ਼ ਕਰੋਗੇ। ਸੋ ਸਾਡੀ ਜਿਹੜੀ ਆਪਸ ਦੇ ਵਿੱਚ ਇੰਟਰੈਕਟਿਵਿਟੀ ਹੈ, ਇਹ ਵੀ ਮੈਂ ਇੱਕ ਟੌਪਿਕ ਟੱਚ ਕਰਨਾ ਚਾਹੁੰਦਾ ਸੀਗਾ ਕਿ ਚੇਤਨਤਾ ਦੇ ਵਿੱਚੋਂ ਜੇ ਅਸੀਂ ਅਵੇਅਰ ਰਹਿਣਾ ਤਾਂ ਸਾਨੂੰ ਟਾਈਮ ਬਾਉਂਡ ਵੀ ਹੋਣਾ ਪੈਣਾ, ਸਾਨੂੰ ਇੱਕ ਦੂਜੇ ਦੇ ਵਕਤ ਦੀ ਕਦਰ ਵੀ ਕਰਨੀ ਪੈਣੀ ਹੈ, ਸਾਨੂੰ ਆਪਣੇ ਹਿਸਾਬ ਨਾਲ ਇਹ ਵੀ ਦੇਖਣਾ ਪੈਣਾ ਕਿ ਕੀ ਅਸੀਂ ਇੱਕ ਦੂਜੇ ਨਾਲ ਪ੍ਰੋਪਰ ਦੱਸੇ ਹੋਏ ਤਰੀਕੇ ਦੇ ਨਾਲ ਵਰਤ ਰਹੇ ਹਾਂ ਕਿ ਨਹੀਂ ਵਰਤ ਰਹੇ। ਸੋ ਮੇਰਾ ਕਾਊਂਟਰ ਜੇ ਠੀਕ ਚੱਲ ਰਿਹਾ ਤਾਂ ਮੇਰੇ 25 ਮਿੰਟ ਹੋ ਚੁੱਕੇ ਨੇ, 35 ਮਿੰਟ ਦਿੱਤੇ ਸੀ। ਮੈਂ ਥੋੜੇ ਜਿਹੇ ਟੌਪਿਕ ਹੋਰ ਕਵਰ ਕਰਨੇ ਆ। ਆਹ ਜਿਹੜੀ ਸਲਾਈਡ ਤੁਸੀਂ ਦੇਖ ਰਹੇ ਹੋ, ਜਿਹੜੇ ਭਾਈ ਸਾਹਿਬ ਦੀ ਮੈਂ ਤੁਹਾਨੂੰ ਗੱਲ ਦੱਸੀ ਸੀ, ਜਿਨ੍ਹਾਂ ਦੇ ਮੈਂ ਗਿਆ ਸੀਗਾ ਘਰ ਪ੍ਰੈਜੈਂਟੇਸ਼ਨ ਦੇਣ ਵਾਸਤੇ, ਜਿਹੜੀ ਮੈਂ ਜਿਊ ਫੈਮਿਲੀ ਦੀ ਗੱਲ ਕਰ ਰਿਹਾ, ਇਹ ਉਹਨਾਂ ਦੀ ਸਕੀ ਭੈਣ ਨੇ ਮੈਕਸੀਕੋ ਸਿਟੀ ਦੇ ਵਿੱਚ ਇੱਕ ਮਿਊਜ਼ੀਅਮ ਬਣਾਇਆ ਹੋਇਆ, ਮਿਊਜ਼ੀਓ ਦੇ ਵੋਲੈਂਸੀਆ ਏ ਟੋਲਰੈਂਸੀਆ, ਬੇਸਿਕਲੀ memory of ਆਪਣਾ ਮਿਊਜ਼ੀਅਮ ਆਫ ਮੈਮਰੀਜ਼ ਐਂਡ ਟੋਲਰੈਂਸ, ਬੇਸਿਕਲੀ ਦੀ ਇੰਗਲਿਸ਼ ਟ੍ਰਾਂਸਲੇਸ਼ਨ ਬਣਦੀ ਆ। ਸੋ ਉਹਨਾਂ ਨੇ, ਔਰ ਇਹ ਵੀ ਸਾਨੂੰ ਕੋਈ ਨਮੋਸ਼ੀ ਦੀ ਲੋੜ ਨਹੀਂ ਹੈ ਕਿ ਯਾਰ ਸਿੱਖਾਂ ਦੇ ਵਿੱਚ ਇਦਾਂ ਹੁੰਦਾ ਉਦਾਂ ਹੁੰਦਾ, ਉਹਨਾਂ 'ਚ ਵੀ ਹੁੰਦਾ। ਇਜ਼ਰਾਈਲ ਮੁਸ਼ਕਲਾਂ ਉਹਨਾਂ ਨੂੰ ਵੀ ਆਉਂਦੀਆਂ ਨੇ। ਮੈਂ ਉਹਨੂੰ ਪੁੱਛਿਆ ਲੇਡੀ ਨੂੰ, ਉਹਨੇ ਆਪਣੇ ਪਾਰਟਨਰ ਨਾਲ ਮੇਰੀ ਗੱਲ ਕਰਾਈ, 2-3 ਲੇਡੀ ਸੀਗੀਆਂ, ਉਹਨਾਂ ਨੇ ਬਹੁਤ ਸੋਹਣਾ ਮੈਨੂੰ ਦਿਖਾਇਆ, ਇਹ ਕੋਵਿਡ ਤੋਂ ਪਹਿਲਾਂ ਦੀ ਗੱਲ ਹੈ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਮੈਂ ਮੈਕਸੀਕੋ ਸਿਟੀ ਦੇ ਵਿੱਚ ਐਗਜ਼ੀਬਿਸ਼ਨ ਲਗਾਉਣਾ ਚਾਹੁੰਦਾ ਖਾਲਿਸਤਾਨ ਦੇ ਮੁੱਦੇ ਬਾਰੇ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਦੁਨੀਆ ਦੇ ਵਿੱਚ 8 ਬਿਲੀਅਨ ਦੀ ਆਬਾਦੀ ਹੈ,
1.4 ਬਿਲੀਅਨ ਹਿੰਦੁਸਤਾਨ ਦੀ ਆਬਾਦੀ ਹੈ। ਆਪਾਂ ਇਹ ਮੰਨ ਲਈਏ ਕਿ 1.4 ਬਿਲੀਅਨ ਬਾਹਰ ਹਜੇ ਹੋਰ ਤੁਰਿਆ ਫਿਰਦਾ ਜਿਨ੍ਹਾਂ ਨੂੰ ਸ਼ਾਇਦ ਸਿੱਖਾਂ ਬਾਰੇ ਪਤਾ, ਮੋਟਾ ਹਿਸਾਬ ਲਗਾ ਲਈਏ, ਠੀਕ ਹੈ ਜੀ। ਸੋ ਹਜੇ ਵੀ 4.5 ਬਿਲੀਅਨ ਦਿਮਾਗ ਐਸਾ ਹੈਗਾ ਬਾਹਰ ਜਿਨ੍ਹਾਂ ਨੂੰ ਸਿੱਖਾਂ ਦੇ ਇਸ਼ੂਜ਼ ਦੇ ਬਾਰੇ ਜਾਂ ਸਿੱਖਾਂ ਬਾਰੇ ਕੁਝ ਨਹੀਂ ਪਤਾ। ਤੇ ਜੇ ਨਹੀਂ ਪਤਾ ਤਾਂ ਵਾਈ ਕੈਨੋਟ ਵੀ ਇੰਪੈਕਟ देयर ਬ੍ਰੇਨ ਵਿਦ ਦ ਨੈਰੇਟਿਵ ਵੀ ਵਾਂਟ ਟੂ ਪ੍ਰੋਵਾਈਡ them। ਅਸੀਂ ਉਹਨਾਂ ਨੂੰ ਜੋ ਦੱਸਣਾ ਚਾਹੁੰਦੇ ਆ ਉਹਦੇ ਬਾਰੇ ਅਸੀਂ ਉਹਨਾਂ ਨੂੰ ਇਹ ਇਨਫੋਰਮੇਸ਼ਨ ਆਪ ਪਹੁੰਚਦੀ ਕਰੀਏ। ਸੋ ਇਸ ਤਹਿਤ ਜਦੋਂ ਮੈਂ ਉਹਨਾਂ ਨੂੰ ਮਿਲਣ ਗਿਆ ਤਾਂ ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਵੀ ਤੁਸੀਂ ਇਹ ਮਿਊਜ਼ੀਅਮ ਬਣਾਇਆ ਵੀ ਸ਼ਾਬਾਸ਼ ਤੁਹਾਡੇ, ਤੁਹਾਨੂੰ ਫਾਇਦਾ ਹੈ, ਤੁਹਾਡੇ ਕੋਲ ਇਜ਼ਰਾਈਲ ਦੀ ਸਟੇਟ ਹੈ ਤੇ ਤੁਹਾਨੂੰ ਇਹ ਪੈਸੇ ਮਿਲ ਜਾਂਦੇ ਨੇ, ਤੁਸੀਂ ਬਣਾ ਲੈਂਦੇ ਹੋ। ਤਾਂ ਉਹ ਮੋਰੇ ਹੱਸਣ ਲੱਗ ਪਈ। ਮੈਨੂੰ ਕਹਿੰਦੀ ਰੀਅਲੀ ਯੂ ਥਿੰਕ ਸੋ? ਮੈਂ ਕਿਹਾ ਯਾ ਦੈਟਸ ਵਾਟ ਆਈ ਥਿੰਕ। ਕਹਿੰਦੀ ਵੈਲ ਯੂ ਕੁਡਨਟ ਬੀ ਮੋਰ ਰੋਂਗ। ਕਹਿੰਦੀ ਵਨ ਵੀ ਵੈਂਟ ਟੂ ਦੀ ਸਟੇਟ ਆਫ ਇਜ਼ਰਾਈਲ, ਇਹ ਉਹਦੇ ਆਪਣੇ ਲਫ਼ਜ਼ ਨੇ, ਮੇਰੇ ਕੋਲ ਦਾ ਸੈੱਲ ਫੋਨ ਨੰਬਰ ਹੈ, ਮੈਂ ਉਹਨੂੰ ਮਿਲਿਆ, ਮੈਂ ਉਹਨੂੰ ਦੁਬਾਰਾ ਵੀ ਜਾ ਕੇ ਮਿਲਣਾ। ਉਹ ਕਹਿੰਦੀ ਵੀ ਜਦੋਂ ਅਸੀਂ ਸਟੇਟ ਆਫ ਇਜ਼ਰਾਈਲ ਦੇ ਵਿੱਚ ਜਾ ਕੇ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਨਾ ਮੈਕਸੀਕੋ ਸਿਟੀ ਵਿੱਚ ਮਿਊਜ਼ੀਅਮ ਬਣਾਉਣ ਵਾਸਤੇ, ਤਾਂ ਲੋਕ ਕਹਿੰਦੇ ਤੁਹਾਨੂੰ ਕੰਮ ਨਹੀਂ ਕੋਈ, ਤੁਸੀਂ ਹਰ ਜਗ੍ਹਾ ਮਿਊਜ਼ੀਅਮ ਹੀ ਬਣਾਈ ਜਾਂਦੇ ਹੋ। ਕਹਿੰਦੀ ਬਿਲਕੁਲ ਕੋਈ ਹੈਲਪ ਸਾਨੂੰ ਇਜ਼ਰਾਈਲ ਦੀ ਸਟੇਟ ਚੋਂ ਨਹੀਂ ਮਿਲੀ, ਅਸੀਂ ਮੈਕਸੀਕੋ ਦੇ ਵਿੱਚੋਂ ਹੀ ਪੈਸੇ ਇਕੱਠੇ ਕਰਕੇ ਮੈਕਸੀਕੋ ਦੇ ਵਿੱਚ ਮਿਊਜ਼ੀਅਮ ਬਣਾਇਆ। ਮੈਨੂੰ ਇਹ ਗੱਲ ਸੁਣ ਕੇ ਹੈਰਾਨੀ ਤਾਂ ਜਿਹੜੀ ਹੋਈ, ਪਰ ਮੈਨੂੰ ਇਹ ਖੁਸ਼ੀ ਵੀ ਹੋਈ ਕਿ ਸਾਨੂੰ ਜਦੋਂ ਅਸੀਂ ਕੰਮ ਕਰਦੇ ਹਾਂ ਉਦੋਂ ਸਾਨੂੰ ਕੰਮ ਕਰਨ ਦਾ ਤਰੀਕਾ ਥੋੜਾ ਜਿਹਾ ਤਬਦੀਲ ਕਰਨ ਦੀ ਹੋਰ ਲੋੜ ਹੈ ਕਿ ਸਾਡੇ ਕੋਲ ਜਿਹੜੇ ਸਿਸਟਮਸ ਦਿੱਤੇ ਹੋਏ ਨੇ ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਉਹਨਾਂ ਨੂੰ ਯੂਜ਼ ਕਰੀਏ। ਮੈਂ ਹੁਣੇ 20,000 ਕਿਲੋਮੀਟਰ ਸਮਰ ਦੇ ਵਿੱਚ ਰਾਈਡ ਕੀਤੀ। ਅਸੀਂ ਮੇਰੇ ਨਾਲ 8-9 ਜਣੇ ਹੋਰ ਸੀਗੇ। ਅਸੀਂ ਟੋਰਾਂਟੋ ਤੋਂ ਚੱਲੇ, ਸਾਰਾ ਕੈਨੇਡਾ ਕ੍ਰਾਸ ਕਰਕੇ ਅਲਾਸਕਾ ਨੂੰ ਗਏ, ਰਾਈਡ ਕੀਤੀ 20,000 ਕਿਲੋਮੀਟਰ 36 ਦਿਨਾਂ ਵਾਸਤੇ। ਰਾਈਡ ਅਗੇਂਸਟ ਡਾਇਬੀਟੀਜ਼, ਮੋਟਰਸਾਈਕਲ ਰਾਈਡ ਸੀਗੀ ਤੇ ਬੱਚਿਆਂ, ਡਾਇਬੀਟੀਜ਼ ਦੇ ਬੱਚਿਆਂ ਲਈ ਪੈਸੇ ਰੇਜ਼ ਕੀਤੇ। ਤਾਂ ਯੂਕਾਨ ਯੂਕਾਨ ਦੇ ਵਿੱਚ ਜਿਹੜੀ ਕੈਪੀਟਲ ਹੈ ਕੈਨੇਡਾ ਦੀ ਯੂਕਾਨ ਸਟੇਟ ਦੀ ਜਿਹੜੀ ਰਾਜਧਾਨੀ ਹੈ ਉਹ ਟੈਰੀਟਰੀ ਦੀ, ਉਹ ਹੈਗੀ ਹੈ ਵਾਈਟ ਹਾਰਸ। ਵਾਈਟ ਹਾਰਸ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਇਨਫਰਾਸਟ੍ਰਕਚਰ ਦਾ, ਸੀਵਰ ਦਾ ਕੰਮ ਕਰਨਾ ਸੀਗਾ ਤੇ ਉਹਦੀ ਤਕਰੀਬਨ $8 ਲੱਖ ਕਾਸਟ ਸੀਗੀ, ਜਿਹਦੇ ਚੋਂ ਉਹਨਾਂ ਨੇ ਐਪਲੀਕੇਸ਼ਨਾਂ ਪਾ ਕੇ $7 ਲੱਖ ਗਵਰਨਮੈਂਟ ਤੋਂ ਲਿਆ। ਮੈਨੂੰ ਬੜੀ ਖੁਸ਼ੀ ਹੋਈ ਸੁਣ ਕੇ। ਅਸੀਂ ਉਹਨਾਂ ਨੂੰ $30,000 ਅੰਟੇਰੀਓ ਤੋਂ, ਟੋਰਾਂਟੋ ਤੋਂ ਇਕੱਠਾ ਕਰਕੇ ਦਿੱਤਾ, ਕੁਛ ਉਹਨਾਂ ਨੇ ਲੋਕਲ ਇਕੱਠਾ ਕੀਤਾ ਤੇ 8 ਲੱਖ ਦਾ ਪ੍ਰੋਜੈਕਟ ਉਹਨਾਂ ਨੇ ਸਰਕਾਰੀ ਪੈਸੇ ਦੇ ਨਾਲ ਗੁਰਦੁਆਰੇ ਦਾ ਕੰਮ ਕੀਤਾ। ਇਸ ਤਰ੍ਹਾਂ ਕੰਮ ਕਰਨ ਦੀ ਲੋੜ ਹੈ। ਅਸੀਂ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਹਾਂ, ਕਿਤੇ ਵੀ ਕੋਈ ਮਿਊਜ਼ੀਅਮ ਦੀ ਗੱਲ ਕਰਦੇ ਹਾਂ, ਦੇयर ਆਰ ਗ੍ਰਾਂਟਸ ਅਵੇਲੇਬਲ ਜਿਹਨੂੰ ਅਸੀਂ ਅਪਲਾਈ ਕਰੀਏ। ਜ਼ਰੂਰੀ ਨਹੀਂ ਕਿ ਸੇਵਾ ਲੰਗਰ ਦੇ ਵਿੱਚ ਪ੍ਰਸ਼ਾਦੇ ਬਣਾ ਕੇ ਕੀਤੀ ਜਾ ਸਕਦੀ ਹੈ। ਜੇ ਕੋਈ ਮੇਰਾ ਭਰਾ ਅਕਾਊਂਟੈਂਟ ਹੈ, ਜਿਹੜਾ ਕੋਈ ਮੇਰਾ ਭਰਾ IT ਵਾਲਾ ਬੰਦਾ ਹੈ, ਉਹਨੂੰ ਉਸ ਤਰ੍ਹਾਂ ਦੀ ਸੇਵਾ ਦਿਓ ਜਿਹੜੀ ਉਹ ਕਰ ਸਕਦਾ, ਜਿਹੜੀ ਉਹਦੇ ਰੈਗੂਲਰ ਪ੍ਰੋਫੈਸ਼ਨ 'ਚ ਹੈ, ਜਿਹੜਾ ਉਹ ਆਪਣੇ ਰੈਜ਼ਿਊਮੇ ਤੇ ਪਾ ਸਕਦਾ ਹੈ, ਉਹਦੇ ਤੋਂ ਫਾਇਦਾ ਲਓ। ਆਪਣੇ ਆਲੇ ਦੁਆਲੇ ਨਿਗਾਹ ਮਾਰੀਏ, ਜਿਹੜੇ ਵੀ ਤੁਸੀਂ ਬਿਜ਼ਨਸਮੈਨ ਹੋ, ਨੌਕਰੀਆਂ ਕਰਦੇ ਹੋ, ਟੈਕਸ ਫਾਈਲ ਕਰਦੇ ਹੋ, ਤੁਸੀਂ ਇਹ ਨਾ ਦੇਖੋ ਕਿ ਉਹ ਬੰਦਾ ਜੀ ਇਹ ਕਿਹੜੀ ਸੰਸਥਾ ਦਾ ਹੈ, ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਜੇ ਤੁਹਾਡਾ ਅਕਾਊਂਟੈਂਟ ਨਾਨ ਸਿੱਖ ਹੈ ਤਾਂ ਤੁਸੀਂ ਉਹਨੂੰ ਚੇਂਜ ਕਰਕੇ ਉਸ ਬੰਦੇ ਨੂੰ ਦਿਓ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਜਿਹੜਾ ਤੁਹਾਨੂੰ ਗੁਰਦੁਆਰੇ ਮਿਲਦਾ। ਯੂ ਸ਼ੁੱਡ। ਜੇ ਕੋਈ IT ਦਾ ਬੰਦੇ ਸਿੰਘ ਸਾਹਿਬ ਬੈਠੇ ਨੇ, ਮੈਂ ਉਹਨਾਂ ਨੂੰ ਪਹਿਲੀ ਵਾਰੀ ਮਿਲਿਆ, IT ਦਾ ਬਿਜ਼ਨਸ ਤੁਸੀਂ ਦੇਣਾ, ਇਹਨਾਂ ਨੂੰ ਦਿਓ। ਉਹ ਮੀਡੀਆ ਵਾਲੇ ਬੈਠੇ ਨੇ, ਉਹਨਾਂ ਨੂੰ ਬੁਲਾਓ, ਐਡ ਉਹਨਾਂ ਨੂੰ ਦਿਓ। ਆਪਣੇ ਆਪ ਨੂੰ ਜਦ ਤੱਕ ਅਸੀਂ ਐਮਪਾਵਰ ਨਹੀਂ ਕਰਾਂਗੇ ਨਾ, ਸਾਡੇ ਕੋਲ ਬਹੁਤ ਥੋੜੀ ਸਾਡੀ ਆਬਾਦੀ ਹੈ। ਵੀ ਨੀਡ ਟੂ ਹੈਲਪ ਈਚ ਅਦਰ। ਲਾਈਫ ਗਾਰਡ ਨੂੰ ਪਹਿਲਾਂ ਇਹ ਸਿਖਾਇਆ ਜਾਂਦਾ ਹੈ ਕਿ ਲਾਈਫ ਗਾਰਡ ਜਦੋਂ ਪਾਣੀ ਦੇ ਵਿੱਚ ਛਲਾਂਗ ਮਾਰਦਾ ਹੈ ਤਾਂ ਉਹਨੂੰ ਇਹ ਦੱਸਿਆ ਜਾਂਦਾ ਕਿ ਜੇ ਕੋਈ ਬੰਦਾ ਡੁੱਬ ਰਿਹਾ ਹੈ, ਪਾਣੀ ਰਫ ਹੈ, ਤੂੰ ਵੀ ਭਾਈ ਪਾਣੀ 'ਚ ਛਲਾਂਗ ਮਾਰੀ ਹੈ, ਤਾਂ ਪਹਿਲਾਂ ਕਿਹਨੂੰ ਬਚਾਉਣਾ ਹੈ? ਆਪਣੇ ਆਪ ਨੂੰ। ਕਿਉਂਕਿ ਜੇ ਤੂੰ ਡੁੱਬ ਗਿਆ ਤਾਂ ਉਹ ਤਾਂ ਡੈਫੀਨਿਟਲੀ ਡੁੱਬ ਗਿਆ ਨਾ। ਸੋ ਪਹਿਲਾਂ ਤੁਸੀਂ ਆਪਣੇ ਆਪ ਨੂੰ ਬਚਾਓਗੇ ਤੇ ਤਾਂ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਰਹੇਗੀ ਦੁਨੀਆ ਤੇ। ਇਹ ਬਹੁਤ ਜ਼ਰੂਰੀ ਮੈਂ ਬੇਨਤੀ ਕਰਨੀ ਚਾਹੁੰਦਾ ਸੀਗਾ। ਇਹ ਵੀ ਚੇਤਨਤਾ ਦੇ ਟੌਪਿਕ ਦੇ ਵਿੱਚ ਹੀ ਆਉਂਦੀ ਹੈ। ਸੋ ਇਹ ਜਿਹੜੇ ਕਨਸੈਪਟ ਨੇ ਜੀ, ਮੈਨੀਪੂਲੇਸ਼ਨ ਆਫ ਇਲੈਕਟੋਰਲ ਸਿਸਟਮ ਟੂ ਸੀਜ਼ ਪਾਵਰ, ਕੰਟਰੋਲ ਆਫ ਮੀਡੀਆ, ਨਿਊਜ਼, ਰੇਡੀਓ, ਟੈਲੀਵਿਜ਼ਨ, ਇਹ ਲਿਸਟ ਲਿਖੀ ਹੋਈ ਹੈ। ਜੇ ਕਿਸੇ ਨੇ ਇਹ ਪ੍ਰੈਜੈਂਟੇਸ਼ਨ ਦੀ ਕਾਪੀ ਲੈਣੀ ਹੈ, ਮੈਂ ਤੁਹਾਨੂੰ ਆਪਣਾ ਉਹ ਲਿੰਕ ਵੀ ਭੇਜ ਦਊਂਗਾ। 35 ਮਿੰਟਾਂ 'ਚੋਂ ਤਕਰੀਬਨ 5 ਮਿੰਟ ਰਹਿ ਗਏ, ਸੋ ਆਈ ਨੀਡ ਟੂ ਗੈਟ ਥਰੂ ਦਿਸ। ਤੁਸੀਂ ਇਹ ਲਿਸਟ ਜਿਹੜੀ ਬਣੀ ਹੋਈ ਹੈ, ਇਹ ਮਿਊਜ਼ੀਅਮ ਆਫ ਮੈਕਸੀਕੋ ਦੇ ਵਿੱਚੋਂ ਮੇਰੀ ਇਹ ਲਿਸਟ ਨੋਟ ਕੀਤੀ ਹੋਈ ਹੈ। ਇਹ ਨਾਜ਼ੀ ਹਿਟਲਰ ਦੀਆਂ ਪਾਲਿਸੀਜ਼ ਸੀਗੀਆਂ। ਤੁਸੀਂ ਇਹਨਾਂ ਨੂੰ ਪੜ੍ਹ ਕੇ ਦੇਖ ਲਓ। ਸੇਮ ਪਾਲਿਸੀਜ਼ ਅੱਜ ਹਿੰਦੁਸਤਾਨ ਦੇ ਵਿੱਚ ਲਾਗੂ ਹੋ ਰਹੀਆਂ। ਜਦੋਂ ਮੈਨੀਪੂਲੇਸ਼ਨ ਆਫ ਪਾਵਰ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਦੋਂ 2019 ਦੀ ਇਲੈਕਸ਼ਨ ਜਦੋਂ ਮੋਦੀ ਸਰਕਾਰ ਨੇ ਜਿੱਤੀ ਹੈ, ਉਦੋਂ
ਸਬਿਆਸ਼ੀ ਦਾਸ ਅਸਿਸਟੈਂਟ ਪ੍ਰੋਫੈਸਰ ਆਫ ਇਕਨੋਮਿਕਸ ਐਟ ਅਸ਼ੋਕਾ ਯੂਨੀਵਰਸਿਟੀ ਨੇ ਇੱਕ ਪੇਪਰ ਪਬਲਿਸ਼ ਕੀਤਾ ਸੀਗਾ ਜਿਹੜਾ ਬਲੂਮਬਰਗ ਵਾਲਿਆਂ ਨੇ ਕੱਢਿਆ ਸੀਗਾ, ਔਰ ਉਹਦੇ 'ਚ ਉਹਨਾਂ ਨੇ ਲਿਖਿਆ ਸੀਗਾ ਕਿ ਕਿਸ ਤਰ੍ਹਾਂ ਲਿਸਟਾਂ ਦੇ ਵਿੱਚੋਂ ਮੁਸਲਿਮ ਨਾਮ ਕੱਢ ਦਿੱਤੇ ਗਏ ਇਲੈਕਸ਼ਨ ਲਿਸਟ ਦੇ ਵਿੱਚੋਂ ਤਾਂ ਕਿ ਉਹਨਾਂ ਦੀ ਵੋਟ ਨਾ ਵੈਲੀਡੇਟ ਹੋ ਸਕੇ, ਤੇ ਜਦੋਂ ਵੋਟ ਪਾਉਣ ਜਾਣ ਤਾਂ ਬੀਜੇਪੀ ਦੇ ਖਿਲਾਫ ਵੋਟ ਨਾ ਪੈ ਸਕੇ। ਇਲੈਕਟੋਰਲ ਸਿਸਟਮ ਨੂੰ ਕਿਸ ਤਰ੍ਹਾਂ ਮੈਨੀਪੂਲੇਟ ਕੀਤਾ ਗਿਆ ਔਰ ਕੀਤਾ ਜਾ ਰਿਹਾ ਹਜੇ ਵੀ। ਸੋ ਇਹ ਬਿਲਕੁਲ ਮੋਡਸ ਆਪਰੈਂਡੀ ਉਹਦੀ ਹੈ। ਮੈਂ ਇਹ ਗੱਲ ਕਿਉਂ ਕਰ ਰਿਹਾ, ਕਿਉਂਕਿ ਤੁਸੀਂ ਇਹ ਕੰਪੈਰੀਟਿਵ ਸਟੱਡੀ ਕਰਕੇ ਆਪਣੇ ਇਲੈਕਟਿਡ ਰੈਪਰੈਜ਼ੈਂਟੇਟਿਵ ਨੂੰ ਜਦੋਂ ਵੋਟ ਮੰਗਣ ਆਉਂਦਾ ਨਾ ਡੋਰ ਤੇ, ਉਹਨੂੰ ਇਹ ਗੱਲ ਕਰੋ। ਤੁਹਾਡੇ ਮੈਨੂੰ ਤਾਂ US ਦਾ ਪਤਾ ਸਿਸਟਮ ਪਤਾ ਨਹੀਂ, ਪਰ ਆਈ ਥਿੰਕ ਸੈਨੇਟਰ ਹੁੰਦਾ, ਇੱਕ ਹੋਰ ਹੁੰਦਾ ਕਾਂਗਰਸਮੈਨ ਹੁੰਦਾ ਸ਼ਾਇਦ, ਹੈ ਨਾ। ਹਾਂ, ਜੋ ਵੀ ਤੁਹਾਡੇ ਲੋਕਲ ਜਿੰਨੇ ਵੀ ਮਿਊਨਿਸਪਲ ਸਟੇਟ ਔਰ ਫੈਡਰਲ ਪੋਲੀਟੀਸ਼ੀਅਨਸ ਨੇ, ਉਹਨਾਂ ਨਾਲ ਗੱਲ ਕਰੋ। ਜੇ ਕਿਸੇ ਨੂੰ ਲੈਂਗੁਏਜ ਇਸ਼ੂ ਆ, ਆਪਣੇ ਬੱਚਿਆਂ ਨੂੰ ਕਹੋ, ਉਹਨਾਂ ਨੂੰ ਕਹੋ ਵੀ ਟਾਕ ਟੂ ਹਿਮ ਐਟ ਦ ਡੋਰ, 5 ਮਿੰਟ ਉਹਨੂੰ ਦੱਸੋ ਤਾਂ ਸਹੀ ਵੀ ਸਾਡੇ ਇਸ਼ੂਸ ਕੀ ਨੇ, ਦਿਸ ਇਜ਼ ਵਾਟ ਇਜ਼ ਗੋਇੰਗ ਔਨ। ਜੇ ਉਹ ਚੇਤਨਤਾ ਸਾਡੇ 'ਚ ਹੋਏਗੀ, ਜੇ ਸਾਨੂੰ ਅਵੇਅਰਨੈਸ ਹੋਏਗੀ ਕਿ ਅਸੀਂ ਕੀ ਕਰਨਾ, ਦੈਨ ਵੀ ਵਿਲ ਬੀ ਏਬਲ ਟੂ ਡੂ ਇਟ। ਕਿਸ ਤਰ੍ਹਾਂ NGOs ਦਾ ਗਲ ਘੁੱਟਿਆ ਜਾ ਰਿਹਾ, ਕਿਸ ਤਰ੍ਹਾਂ ਐਮਨੈਸਟੀ ਇੰਨੀ ਗੱਲ ਤਾਂ ਆਪਾਂ ਕਰ ਹੀ ਸਕਦੇ ਹਾਂ ਵੀ ਐਮਨੈਸਟੀ ਇੰਟਰਨੈਸ਼ਨਲ ਨੂੰ ਭਾਰਤ ਦੇ ਵਿੱਚੋਂ ਕੱਢ ਦਿੱਤਾ ਗਿਆ, ਉਹਨਾਂ ਦੀ ਫੰਡਿੰਗ ਬੰਦ ਕਰਕੇ। ਇੱਕ ਐਮਨੈਸਟੀ ਇੰਟਰਨੈਸ਼ਨਲ ਨਹੀਂ, ਹੋਰ ਬਹੁਤ ਨੇ। ਆਕਸਫੈਮ ਨਾਂ ਦੀ ਇੱਕ ਆਰਗੇਨਾਈਜੇਸ਼ਨ ਹੈ, ਉਹਨੂੰ ਕੱਢ ਦਿੱਤਾ ਗਿਆ। ਕਿਸ ਤਰ੍ਹਾਂ ਪੋਪੂਲਰ ਫਰੰਟ ਆਫ ਇੰਡੀਆ ਪ੍ਰੈਸ ਜਿਹੜਾ ਹੈਗਾ ਉੱਥੇ ਦਾ, ਉਹਨਾਂ ਨੂੰ ਕਿਸ ਤਰ੍ਹਾਂ ਬੋਦਰ ਆਪਣਾ ਹਰਾਸ ਕੀਤਾ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਇਹਨਾਂ ਦੀ ਸਭ ਦੀ ਗੱਲ ਕਰਨ ਦੀ ਲੋੜ ਹੈਗੀ ਹੈ, ਨੋ ਡਾਊਟ ਅਬਾਊਟ ਇਟ। ਲੇਕਿਨ ਆਪਾਂ ਕਹਿੰਦੇ ਨਾ ਕਿਸੇ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈਏ, ਅਸੀਂ ਉਹਨਾਂ ਦੀ ਗੱਲ ਕਰੀਏ ਜਿਹੜੇ ਜਰਨਲਿਸਟ ਨੇ, ਜਿਨ੍ਹਾਂ ਨੂੰ ਨੌਨ ਸਿੱਖਾਂ ਨੂੰ ਵੀ ਬੋਦਰ ਕੀਤਾ ਜਾ ਰਿਹਾ, ਤਾਂ ਕਿ ਸਾਡੀ ਗੱਲਬਾਤ ਤੋਂ ਵੀ ਇਹ ਪਤਾ ਲੱਗੇ ਕਿ ਸਾਡੀ ਗੱਲ ਸਾਡੀ ਤਾਂ ਹੈ ਹੀ ਹੈ, ਲੇਕਿਨ ਅਸੀਂ ਸਾਰਿਆਂ ਦੀ ਗੱਲ ਨਾਲ ਦੀ ਨਾਲ ਕਰ ਰਹੇ ਹਾਂ। ਬਾਬਰੀ ਮਸਜਿਦ ਦੀ ਜਦੋਂ ਰੀਐਨੈਕਟਮੈਂਟ ਕੀਤੀ ਗਈ, ਇਹ ਗੱਲ ਬਹੁਤ ਧਿਆਨ ਦੇਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਐਜੂਕੇਸ਼ਨ ਸਿਸਟਮ ਨੂੰ ਕੰਟਰੋਲ ਕੀਤਾ ਜਾ ਰਿਹਾ। ਇੱਥੇ ਕਿਤੇ ਲਿਖਿਆ ਹੋਇਆ ਕੰਟਰੋਲ ਆਫ ਐਜੂਕੇਸ਼ਨ, ਬਾਕੀ ਪੁਆਇੰਟ ਸਾਨੂੰ ਪਤਾ ਨੇ। ਮਾਸ ਕ੍ਰਿਮੇਸ਼ਨ, ਕਿੱਦਾਂ ਜੰਗਲਾਂ ਦੇ ਵਿੱਚ ਜਾ ਕੇ ਖੇਤਾਂ ਦੇ ਵਿੱਚ ਲਿਜਾ ਕੇ ਮੁਕਾਬਲੇ ਬਣਾਏ ਗਏ, ਟੌਰਚਰ ਕੀਤਾ ਗਿਆ। ਜਦੋਂ ਐਜੂਕੇਸ਼ਨ ਦੀ ਗੱਲ ਹੁੰਦੀ ਹੈ ਤਾਂ ਕੱਲਾ ਬਾਬਰੀ ਮਸਜਿਦ ਨੂੰ ਢਾਇਆ ਨਹੀਂ ਗਿਆ, ਪਰ ਬਾਬਰੀ ਮਸਜਿਦ ਦੀ ਡੈਮੋਲੀਸ਼ਨ ਬਾਰੇ ਪਲੇ ਕੀਤਾ ਗਿਆ, ਜਿਹਦੇ ਵਿੱਚ ਪੌਂਡੀਚੇਰੀ ਦੀ ਉਸ ਵੇਲੇ ਦੀ ਗਵਰਨਰ ਕਿਰਨ ਬੇਦੀ, ਦਸੰਬਰ 16 2019 ਦੀ ਗੱਲ ਹੈ, ਔਰ ਯੂਨੀਅਨ ਮਿਨਿਸਟਰ DV ਸਦਾਨੰਦ ਗੌੜਾ ਉੱਥੇ ਇਵੈਂਟ ਦੇ ਵਿੱਚ ਬੈਠੇ ਸੀਗੇ, ਔਰ ਇਹ ਖਬਰ ਆਈ ਹੈ। ਤੇ ਜੇ ਇਸ ਚੀਜ਼ ਨੂੰ ਐਜੂਕੇਸ਼ਨ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਨਾਟਕ ਕਰਾਇਆ ਜਾ ਰਿਹਾ, ਦੈਨ ਆਈ ਥਿੰਕ ਇਸ ਤੋਂ ਵੱਧ ਕੰਸਰਨ ਦੀ ਗੱਲ ਕੋਈ ਨਹੀਂ ਹੋ ਸਕਦੀ। ਕਾਨੂੰਨ ਨੇ ਇਹ ਸਾਰੀਆਂ ਚੀਜ਼ਾਂ, ਤੁਹਾਨੂੰ ਪਤਾ ਹੈ ਵੀ ਕਿਸ ਤਰ੍ਹਾਂ ਸਾਡੇ ਨਾਲ ਜੋ ਕੀਤਾ ਗਿਆ ਕਾਨੂੰਨਾਂ ਦੇ ਥਰੂ, UPA, ਸੈਡੀਸ਼ਨ ਦੇ ਚਾਰजेस ਨੇ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸਾਡੇ ਸਾਹਮਣੇ ਨੇ। ਸੋ ਤੁਸੀਂ ਪਲੀਜ਼ ਇਹਨਾਂ ਨੂੰ ਸਟੱਡੀ ਕਰੋ, ਆਪ ਰਿਸਰਚ ਕਰੋ ਤੇ ਇਹਨਾਂ ਨੂੰ ਫੋਲੋ ਕਰੋ। ਨੈਕਸਟ ਸਲਾਈਡ ਪਲੀਜ਼। ਇਹ ਫੋਟੋ ਹੈ ਇਨਵੀਟੇਸ਼ਨ। ਮੈਂ ਇਹ ਪ੍ਰੈਜੈਂਟੇਸ਼ਨ ਤਕਰੀਬਨ 70 ਪੈਨਲਾਂ ਦੀ ਹਰੇਕ ਸਿਟੀ ਹਾਲ ਦੇ ਵਿੱਚ, ਹਰੇਕ ਮਿਊਨਿਸਪਲ ਬਿਲਡਿੰਗ ਦੇ ਵਿੱਚ, ਹਰੇਕ ਗਵਰਨਮੈਂਟ ਬਿਲਡਿੰਗ ਦੇ ਵਿੱਚ, ਟੋਰਾਂਟੋ ਕੈਨੇਡਾ ਦੇ ਵਿੱਚ ਲਗਾਉਣਾ ਹੁੰਦਾ। ਹਰ ਸਾਲ ਆ ਕੋਵਿਡ ਕਰਕੇ ਨਹੀਂ ਲੱਗ ਸਕੀ, ਲੇਕਿਨ ਉਹਦਾ ਪਰਪਸ ਇਹੀ ਹੈ ਕਿ ਸਾਡੀ ਗੱਲਬਾਤ ਨੂੰ ਅਫੀਸ਼ੀਅਲ ਬੈਕਡ੍ਰੌਪ ਦੇ ਕੇ, ਗਵਰਨਮੈਂਟ ਦਾ ਬੈਕਡ੍ਰੌਪ ਦੇ ਕੇ ਗੱਲ ਕੀਤੀ ਜਾ ਸਕੇ, ਅੱਗੇ ਲਿਜਾਇਆ ਜਾ ਸਕੇ। ਇਹ ਪ੍ਰੈਜੈਂਟੇਸ਼ਨ ਦੇ ਥੱਲੇ ਪੈਨਲਾਂ ਦੇ ਉੱਤੇ ਕਿਸੇ ਕੁਝ ਨਹੀਂ ਲਿਖਿਆ ਹੋਇਆ, ਸਿਰਫ ਆਈ ਪੰਥੀ ਸਗਲ ਜਮਾਤੀ ਲਿਖਿਆ ਹੋਇਆ। ਸਭ ਤੋਂ ਉੱਚਾ ਪੰਥ ਉਹ ਹੈ ਜਿਹਦੇ ਵਿੱਚ ਸਾਰੇ ਇੱਕੋ ਤਰੀਕੇ ਦੇ ਨਾਲ ਵੈਲਕਮ ਕੀਤੇ ਜਾਂਦੇ ਨੇ। ਦੁਨੀਆ ਦੀ ਲੋਕਾਈ ਸਾਰੀ ਇੱਕੋ ਤਰੀਕੇ ਨਾਲ ਵੈਲਕਮ ਕੀਤੀ ਜਾਂਦੀ ਹੈ। ਇਹੀ ਲਾਈਨ ਸਿਰਫ ਲਿਖੀ ਹੋਈ ਹੈ। ਇਹਦੀ ਡਰਾਈਵ ਦੇ ਵਿੱਚ ਪੈਨਲਸ ਅਵੇਲੇਬਲ ਨੇ। ਮੇਰਾ ਕਿਤੇ ਨਾਂ ਨਹੀਂ ਹੈ, ਤੁਹਾਨੂੰ ਆਪਣਾ ਨਾਂ ਲਗਾਉਣਾ ਹੈ, ਤੁਸੀਂ ਉਹ ਪ੍ਰੈਜੈਂਟੇਸ਼ਨ ਨੂੰ ਡਾਊਨਲੋਡ ਕਰਕੇ, ਪੈਨਲਸ ਨੂੰ ਡਾਊਨਲੋਡ ਕਰਕੇ, ਪ੍ਰਿੰਟ ਕਰਕੇ ਆਸਟ੍ਰੇਲੀਆ, ਕਿਤੇ ਦੁਨੀਆ ਦੇ ਵਿੱਚ ਕਿਤੇ ਲਗਾਉਣਾ ਚਾਹੋ, ਡੈਫੀਨਿਟਲੀ ਲਗਾਓ। ਆਪ ਕ੍ਰੈਡਿਟ ਲਓ, ਆਪਣੇ ਲੋਕਲ ਗੁਰਦੁਆਰਿਆਂ ਨੂੰ ਕ੍ਰੈਡਿਟ ਦਿਓ, ਔਰ ਮਿਊਨਿਸਪਲ ਬਿਲਡਿੰਗਸ ਦੇ ਵਿੱਚ ਜਾ ਕੇ ਆਪਣੀ ਸਿਟੀਜ਼ ਦੇ ਵਿੱਚ ਗੱਲ ਕਰੋ, ਤਾਂ ਕਿ ਜਿਹੜੀ ਚੇਤਨਤਾ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਗੱਲ ਅੱਗੇ ਕੀਤੀ ਜਾ ਸਕੇ। ਸੋ ਇਹ ਕੁਝ ਪੈਨਲਾਂ ਦੇ ਸਕਰੀਨਸ਼ਾਟ ਨੇ ਉਹਦੇ ਵਿੱਚੋਂ ਕਿ ਕਿਸ ਤਰ੍ਹਾਂ ਸਿੱਖ ਪ੍ਰਾਪਰਟੀ ਨੂੰ ਕਨਫਿਸਕੇਟ ਕੀਤਾ ਜਾ ਰਿਹਾ, ਸਾਡੇ ਲੈਂਡ ਲਈ ਜਾ ਰਹੀ ਹੈ। ਸਾਡੇ ਗੁਰਦੁਆਰਾ ਸਾਹਿਬ ਗਿਆਨ ਗੋਦੜੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਪਾਣੀ ਦਿੱਤਾ ਸੀਗਾ ਆਪਣੇ ਖੇਤਾਂ ਵੱਲੋਂ, ਉਹ ਗੁਰਦੁਆਰਾ 1984 ਦੇ ਵਿੱਚ ਤੋੜ ਕੇ ਉੱਥੇ ਸ਼ਾਪਿੰਗ ਮਾਲ ਬਣਾ ਦਿੱਤਾ ਗਿਆ।
ਹਾਲਾਂਕਿ ਉਹਦੇ ਟੈਕਸ ਪੇਪਰਸ ਅੱਜ ਤੱਕ ਸਾਡੇ ਕੋਲ ਹੈਗੇ ਆ। ਇਲੀਗਲ ਕਨਫਿਸਕੇਸ਼ਨ ਆਫ ਪ੍ਰਾਪਰਟੀਜ਼ ਹੋ ਰਹੀ ਹੈ। ਕੱਲਾ ਪਾਣੀਆਂ ਦਾ ਮੁੱਦਾ ਨਹੀਂ ਪੰਜਾਬ ਦਾ, ਹੋਰ ਬਹੁਤ ਸਾਰੀ ਸਿੱਖਾਂ ਦੀ ਪ੍ਰਾਪਰਟੀ ਜਿਹੜੀ ਉਹ ਦਬਾਈ ਜਾ ਰਹੀ ਹੈ। ਸੋ ਇਹ ਸਾਡੇ ਇਤਿਹਾਸਕ ਚਿੰਨ੍ਹ ਨੇ। ਇੰਡੀਅਨ ਸਟੇਟ, ਨੋ ਸੱਚ ਥਿੰਗ। ਨੈਕਸਟ ਸਲਾਈਡ ਪਲੀਜ਼। ਇਹਦੇ ਵਿੱਚ ਤੁਸੀਂ ਦੇਖੋਗੇ ਲਿਖੀ ਹੋਈ ਹੈ ਡੈਫੀਨੇਸ਼ਨ, ਇਹ ਵੀ ਉਸੇ ਪੈਨਲ ਦਾ ਹਿੱਸਾ ਹੈ। ਅਸੀਂ ਕਿਉਂ ਨਹੀਂ ਇਹ ਲਫ਼ਜ਼ ਯੂਜ਼ ਕਰਦੇ ਇੰਡੀਅਨ ਆਕੂਪਾਈਡ ਪੰਜਾਬ? ਕਿਉਂ ਨਹੀਂ ਕਹਿੰਦੇ ਇਹ? ਅਸੀਂ ਪੰਜਾਬ ਕਹਿੰਦੇ ਹਾਂ, ਅਸੀਂ ਕਹੀਏ ਇੰਡੀਅਨ ਆਕੂਪਾਈਡ ਪੰਜਾਬ। ਜਦੋਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਕਹਿ ਸਕਦੇ ਆ POK, ਤੇ ਨਕਸ਼ਾ ਵੀ ਆਪਣਾ ਉਹ ਲਾਉਂਦੇ ਆ ਜਿੱਥੇ ਉਹਨਾਂ ਦਾ ਕੋਈ ਕੰਟਰੋਲ ਨਹੀਂ, ਉਹ ਐ ਕਰਕੇ ਉੱਪਰ ਨੂੰ ਜਾ ਕੇ, ਜਦ ਕਿ ਜੇ ਤੁਸੀਂ ਭਾਰਤ ਦਾ ਨਕਸ਼ਾ ਦੇਖੋ ਲਾਈਨ ਆਫ ਕੰਟਰੋਲ ਦੇ ਹਿਸਾਬ ਨਾਲ ਤਾਂ ਉੱਪਰੋਂ ਟੋਪੀ ਜੀ ਕੱਟੀ ਹੋਈ ਆ। ਅਸੀਂ ਕਹੀਏ ਇੰਡੀਅਨ ਆਕੂਪਾਈਡ ਪੰਜਾਬ? ਮੈਂ ਤਾਂ ਕਹਿੰਦਾ। ਸੋ ਵੀ ਹੈਵ ਟੂ ਡੂ ਦਿਸ। ਨੈਕਸਟ ਸਲਾਈਡ ਪਲੀਜ਼। ਪਾਣੀਆਂ ਦਾ ਮੁੱਦਾ ਹੈਗਾ, ਪਾਣੀ ਕਿਸ ਤਰ੍ਹਾਂ ਹੋ ਰਿਹਾ। ਉਹ ਵੀਰ ਜੀ ਬੈਠੇ ਨੇ, ਪੰਜਾਬ ਇਸ਼ੂਜ਼ ਤੇ ਇਹਨਾਂ ਨੇ ਗੱਲ ਕਰਨੀ ਹੈ। ਮੈਂ ਇਹਨਾਂ ਦੀ ਸਪੀਚ, ਬਹੁਤ ਕਮਾਲ ਦੀ ਸਪੀਚ ਦਿੰਦੇ ਨੇ ਇਹ, ਵਧੀਆ ਇਹਨਾਂ ਦੀ ਰਿਸਰਚ ਹੈ। ਸੋ ਵੀ ਗੋਇੰ ਟੂ ਸਕਿਪ ਦਿਸ ਪਾਰਟ। ਨੈਕਸਟ ਸਲਾਈਡ ਪਲੀਜ਼। ਇਹ ਮੈਂ ਜਿਸ ਤਰ੍ਹਾਂ ਗੱਲ ਕਰ ਹਟਿਆ ਹਿਊਮਨ ਰਾਈਟਸ ਦੀ। ਅਗਲਾ ਪੈਨਲ। ਇੱਕ ਅੱਧਾ ਮਿੰਟ ਮੈਂ ਇੱਥੇ ਰੁਕਣਾ ਚਾਹੁੰਦਾ। ਟਾਈਮਲਾਈਨ ਆਫ ਅਟਰੋਸਿਟੀਜ਼ ਐਕਚੁਅਲੀ ਪੈਨਲ ਜਦੋਂ ਐਕਚੁਅਲੀ ਲੱਗਦਾ ਤਾਂ ਇਹ ਲੰਬਾ ਲੱਗਦਾ। ਜਿੱਦਾਂ ਤੁਸੀਂ ਇਦਾਂ ਸਮਝੋ ਬਈ ਇਹ ਰੈਕਟੈਂਗੂਲਰ ਲੰਬਾ ਪੈਨਲ ਹੁੰਦਾ ਹੈ, ਕਿਉਂਕਿ ਟਾਈਮਲਾਈਨ ਹੈ। ਔਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਸਿੱਖ ਰਾਜ ਸੀਗਾ ਉਦੋਂ ਸਾਡੇ ਤੇ ਕੋਈ ਮੁਸ਼ਕਲਾਂ ਨਹੀਂ ਆਈਆਂ, ਕਿਸੇ ਹੋਰ ਧਰਮ ਦੇ ਕਿਸੇ ਬੰਦੇ ਤੇ ਕੋਈ ਮੁਸ਼ਕਲਾਂ ਨਹੀਂ ਆਈਆਂ। ਲੇਕਿਨ ਜਦੋਂ ਅਸੀਂ ਆਪਣਾ ਰਾਜ ਗਵਾ ਲਿਆ ਧੋਖੇ ਨਾਲ, ਅਸੀਂ ਉਹ ਰਾਜ ਸਾਡੇ ਤੋਂ ਖੁੱਸ ਗਿਆ, ਤਾਂ ਬਾਕੀ ਤੁਸੀਂ ਫਿਰ ਦੇਖ ਲਓ ਵੀ ਕੀ ਹੋਇਆ। ਅਜੇ ਬਹੁਤ ਸਾਰਾ ਇਹ ਹੁਣ ਅਪਡੇਟ ਨਹੀਂ ਹੋਇਆ, ਪ੍ਰੀ ਕੋਵਿਡ ਇਨਫੋਰਮੇਸ਼ਨ ਹੈ। ਪਰ ਅਨਫੋਰਚੂਨੇਟਲੀ ਅਫਸੋਸ ਨਾਲ ਕਹਿਣਾ ਪੈਂਦਾ ਕਿ ਹਰ ਸਾਲ ਇਹ ਪੈਨਲ ਅਪਡੇਟ ਕਰਨਾ ਪੈਂਦਾ, ਕਿਉਂਕਿ ਨਵੀਆਂ ਘਟਨਾਵਾਂ ਜੁੜ ਜਾਂਦੀਆਂ ਨੇ। ਸੋ ਇਹ ਇੱਕ ਸੈਂਸ ਆਫ ਅਰਜੈਂਸੀ ਹੈ ਕਿ ਸਾਨੂੰ ਇੱਥੇ ਹੋਰ ਜ਼ਿਆਦਾ ਕੰਮ ਕਰਨ ਦੀ ਲੋੜ ਹੈ। ਨੈਕਸਟ ਸਲਾਈਡ ਪਲੀਜ਼। ਇਹ ਇੱਕ ਮੇਰਾ ਮੈਗਜ਼ੀਨ ਉੱਥੇ ਜੀ ਛਪਦਾ ਹੁੰਦਾ ਸੀ ਗੁਰਦੁਆਰਾ ਸਾਹਿਬ ਤੋਂ, ਉਹਦੇ ਲਈ ਮੈਂ ਤਿਆਰ ਕੀਤਾ ਸੀਗਾ ਕਿ ਸਿੱਖਾਂ ਲਈ, ਸਿੱਖਾਂ ਤੇ ਕਿੱਥੋਂ ਇਹ ਆ ਰਹੇ ਨੇ, ਕਿੱਦਾਂ ਸਾਨੂੰ ਘੇਰਾ ਪਾਇਆ ਜਾ ਰਿਹਾ। ਸੋ ਮੇਰੀ ਸਮਝ 'ਚ ਨਹੀਂ ਸੀ ਆ ਰਿਹਾ ਖੁਦ ਦੀ। ਸੋ ਇੱਕ ਮੈਂ ਗ੍ਰਾਫਿਕ ਬਣਾਇਆ ਸੀਗਾ ਕਿਸੇ ਗ੍ਰਾਫਿਕ ਡਿਜ਼ਾਈਨਰ ਦੀ ਹੈਲਪ ਲੈ ਕੇ, ਕਿ ਸਾਡੇ ਤੇ ਫਿਜ਼ੀਕਲ ਵਾਰ ਹੋ ਰਹੀ ਹੈ, ਸਾਡੇ ਤੇ ਇੰਟੈਲੈਕਚੁਅਲ ਵਾਰ ਹੋ ਰਹੀ ਹੈ, ਜਿੱਥੇ ਸਾਡੇ ਸਿਧਾਂਤਕ ਰੌਲਾ ਪਾਇਆ ਜਾ ਰਿਹਾ, ਸਾਡੇ ਤੇ ਕਲਚਰਲ ਔਰ ਡੈਮੋਗ੍ਰਾਫਿਕ ਵਾਰ ਹੋ ਰਹੀ ਹੈ। ਜਦੋਂ ਅਸੀਂ ਪਪੂਲਰ ਗਾਣੇ ਸੁਣਦੇ ਆ ਕਿ ਜੇਬ ਵਿੱਚੋਂ ਫੀਮ ਲੱਭੀ ਆ, ਮਿੱਤਰਾਂ ਤੇ ਕੇਸ ਚੱਲਦਾ, ਇਹ ਕੋਈ ਸਾਡਾ ਸਿਧਾਂਤ ਹੈ? ਇਹ ਸਾਡੀ ਵੈਲਿਊਜ਼ ਨੇ ਕਿ ਜੇਬ ਚੋਂ ਫੀਮ ਲੱਭੀ ਆ? ਜਾਂ ਆਪਣਾ ਪੰਜਾਬ ਹੋਵੇ ਤਾਂ ਘਰ ਦੀ ਸ਼ਰਾਬ ਹੋਵੇ? ਇਹ ਸਾਰਾ ਕਿਸੇ ਨਾ ਕਿਸੇ ਸਾਜ਼ਿਸ਼ ਦੇ ਤਹਿਤ ਹੈ। ਸਾਡੇ ਦਾ ਕੋਈ ਸਿਧਾਂਤ ਨਹੀਂ ਹੈ, ਸਾਡੀ ਤਾਂ ਕੋਈ ਮੈਂ ਤਾਂ ਰਿਲੇਟ ਹੀ ਨਹੀਂ ਕਰ ਸਕਦਾ ਨਾ ਗੱਲਾਂ ਦੇ ਨਾਲ। ਔਰ ਇਹ ਸਾਨੂੰ ਦੇਖਣਾ ਪੈਣਾ, ਚੇਤਨਤਾ ਲਿਆਉਣੀ ਪੈਣੀ ਹੈ ਕਿ ਜਦੋਂ ਸਾਡੇ ਪਰਿਵਾਰਾਂ ਦੇ ਵਿੱਚ ਕਿਸੇ ਦਾ ਆਨੰਦ ਕਾਰਜ ਹੁੰਦਾ ਹੈ, ਸਵੇਰੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਵੇਲੇ ਅਸੀਂ ਕੀ ਕਰਦੇ ਹਾਂ ਤੇ ਸ਼ਾਮ ਨੂੰ ਅਸੀਂ ਕੀ ਕਰਦੇ ਹਾਂ। ਇਹ ਸਾਨੂੰ, ਜਦੋਂ ਚੇਤਨਤਾ ਦੀ ਗੱਲ ਹੈ ਨਾ, ਉਦੋਂ ਮੇਰੀ ਗੱਲ ਮੇਰੇ ਤੋਂ ਸ਼ੁਰੂ ਹੋਣੀ ਪਹਿਲਾਂ, ਉਦੋਂ ਬਾਅਦ ਕਿਸੇ ਹੋਰ ਤੇ ਲਾਗੂ ਹੋਣੀ ਹੈ। ਸੋ ਇਹ ਪੈਨਲ ਸੀਗਾ। ਨੈਕਸਟ ਸਲਾਈਡ ਪਲੀਜ਼। ਔਰ ਇਹਦੇ ਵਿੱਚ ਤੁਸੀਂ ਅੱਗੇ ਦੇਖ ਰਹੇ ਹੋ ਜਿਸ ਤਰ੍ਹਾਂ ਕਿ you can skip a few of them. Basically that's the end of the presentation. ਕਿ ਇਹ ਜਿਹੜੀਆਂ ਫੋਟੋਜ਼ ਨੇ ਡਿਫਰੈਂਟ ਜਿੱਥੇ ਐਗਜ਼ੀਬਿਸ਼ਨਸ ਲੱਗੀਆਂ, ਉੱਥੇ ਜਿਹੜੇ ਸਿੱਖ ਨੇ ਉਹਨਾਂ ਨੇ ਪ੍ਰੈਜੈਂਟੇਸ਼ਨਸ ਦੇਖੀਆਂ। ਔਰ ਲਾਸਟ ਪੈਨਲ ਦੇ ਵਿੱਚ ਜਦੋਂ ਅਸੀਂ, ਜਿੱਥੇ ਤੁਸੀਂ ਉਹ ਆਡੀਅנס ਦੇਖਿਆ ਬੈਠਾ, ਅਸੀਂ ਇੱਕ ਨਾਨ ਸਿੱਖ ਪੋਲੀਟੀਸ਼ੀਅਨਸ ਨੂੰ ਇਨਵਾਈਟ ਕਰਕੇ ਉਹਨਾਂ ਨੂੰ ਐਗਜ਼ੀਬਿਸ਼ਨ ਦਿਖਾਲ ਕੇ ਉਹਨਾਂ ਤੋਂ ਬੁਲਵਾਉਣੇ ਆ ਕਿ ਤੁਸੀਂ ਦੱਸੋ ਜੀ ਹੁਣ ਤੁਹਾਡਾ ਕੀ ਵਿਚਾਰ ਹੈ ਇਹ ਪ੍ਰੈਜੈਂਟੇਸ਼ਨ ਬਾਰੇ, ਤਾਂ ਕਿ ਉਹਨਾਂ ਨੂੰ ਇੱਕ ਤਰੀਕੇ ਦਾ ਯਾਦ ਹੋ ਜਾਵੇ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਜਾਣ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਜਦੋਂ ਸਿੱਖਾਂ ਦੀ ਗੱਲ ਕਰਨੀ ਹੈ ਤਾਂ ਇਹਨਾਂ ਦੇ ਇਸ਼ੂਜ਼ ਕੀ ਨੇ। ਡਿਫਰੈਂਟ ਪਾਰਟੀਜ਼, ਡੈਮੋਕ੍ਰੈਟ, ਰਿਪਬਲਿਕਨ, ਡਜ਼ਨਟ ਮੈਟਰ ਕਿਹੜੀ ਪਾਰਟੀ ਦਾ, ਸਾਡੇ ਸਾਰੀਆਂ ਪਾਰਟੀਆਂ ਦੇ ਵਿੱਚ ਬੰਦੇ ਹੋਣੇ ਚਾਹੀਦੇ ਆ। ਪੋਲੀਟੀਸ਼ੀਅਨ ਜਦੋਂ ਕੋਈ ਬਣਦਾ ਉਹਨੂੰ ਇਹ ਨਾ ਪੁੱਛੋ ਕਿ ਉਹਨੂੰ ਕਹੇ ਤੂੰ ਜਿੱਤ, ਸ਼ਾਬਾਸ਼ ਤੇਰੇ, ਜਿੱਤੋ ਇਲੈਕਸ਼ਨ। ਇਹ ਦੱਸੋ ਵੀ ਸਾਡੇ ਮੁੰਡੇ ਕੁੜੀਆਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਫਸਟ ਲੈਵਲ, ਸੈਕੰਡ ਲੈਵਲ, ਥਰਡ ਲੈਵਲ ਟੀਅਰ ਬਿਊਰੋਕ੍ਰੇਸੀ ਦੇ ਵਿੱਚ ਕਿੰਨੇ ਭਰਤੀ ਕਰੇਗਾ? ਸਰਕਾਰੀ ਜੌਬਾਂ, ਪਾਲਿਸੀ ਮੇਕਰਸ ਟੇਬਲ ਦੇ ਉੱਤੇ ਸਾਡੇ ਕਿੰਨੇ ਹੋਣਗੇ ਜਿਨ੍ਹਾਂ ਨੂੰ ਸਿੱਖ ਇਸ਼ੂਜ਼ ਨਾਲ ਵਾਕਫੀਅਤ ਹੋਏਗੀ?
क्योंकि जे गोरा मैंबर ऑफ पार्लीमेंट होएगा, जे गोरा कांग्रेसमैन होएगा, कोई फर्क नहीं पैंदा। जे उहदा स्टाफर सिख होएगा ना, जे उहदा PA, जे उहदा पॉलिसी मेकर सिख होएगा, तो वह प्रॉपर ये बारे गल कर सकता है। चलो जी, मैं 5 मिनट वध लै गया। सिख संघर्ष की गल, लास्ट पैनल, ये साडा विजन हैगी है। विजन विदाउट मिशन, विजन विदाउट एक्शन इज मेयरली अ ड्रीम। सो ये आपां याद रखिए, विजन विदाउट एक्शन इज मेयरली अ ड्रीम। जे तुसी आपां अपनी लाइफ दे विचों, जरूरी नहीं कोई एडा वड्डा प्रोग्राम करके ही किया जाना है, तुसी अपने एक इंडिविजुअल लाइफ दे विच भी एक्शन लै सकते हो। प्लीज़ ये ते अपने कल्ले कल्ले जीवन दे विच, कल्ली कल्ली गलबात दे विच चेतनता आपां लेके आइए। उहदे विचों जे कुछ असी सचेत होवांगे तो गल निकल के आएगी। बोलदियां जे कोई थानू मेरी गल ना चंगी लगी होवे तो प्लीज़ तुसी उहनूं नज़रअंदाज करके जिहड़ी गल पसंद आई, जो गुरु के सिद्धांत मुताबिक लगी होए, उहदे ते चलण दी कृपालता करनी। फतेह बुलाओ। वाहिगुरू जी का खालसा, वाहिगुरू जी की फतेह। सत श्री अकाल। वाहिगुरू जी का खालसा, वाहिगुरू जी की फतेह। थैंक यू टू जगदीप सिंह फ्रॉम टोरंटो। इन्होंने बड़ी वधिया गल की है कि जी कि आप शब्दावली यूज़ करते अपने लाइफ टू लाइफ, वह अपने ते केड़ा इफैक्ट आता है। मैं भी एक बुक पढ़ी सी जिहड़ा कि मैं एक छोटी जी लाइन शेयर करना चाहूँगी कि जिवें पहले जिहड़े सिंह होंदे सी वो कहंदे सीगे कि ये असीं कड़ाके च, पर अज आपां कहने कि सानूं भुख लगी आ। सो ਜਿਹੜੇ ਖਾਲਸੇ ਦੇ ਜਿਹੜੇ ਬੋਲ ਵਾਲੇ ਸੀਗੇ ਉਹਨਾਂ ਦੇ ਵਿੱਚ ਡਿਫਰੈਂਸ ਹੁੰਦਾ ਸੀ ਤੇ ਉਹ ਤੋਂ ਪਤਾ ਚੱਲਦਾ ਸੀ ਕਿ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿੰਦੇ ਸੀਗੇ। So it was a really good presentation. Thank you to Jagdeep Singh, and he has made great contributions, like you see, to the World Sikh Parliament and United Sikhs. ਤੇ ਜੇ ਆਪਾਂ ਨੂੰ ਕੋਈ ਵੀ ਕੁਐਸਚਨ ਆ ਤੇ ਆਪਾਂ ਨੂੰ ਪ੍ਰੈਜੈਂਟੇਸ਼ਨ ਚਾਹੀਦੀ ਆ ਤੇ ਆਪਾਂ ਐਟ ਦੀ ਐਂਡ ਆਫ ਦੀ ਇਵੈਂਟ ਯੂ ਕੈਨ ਆਸਕ ਦ ਕੁਐਸਚਨ। ਆਪਾਂ ਸਾਰੇ ਬੁਲਾਰੇ ਇੱਥੇ ਬੁਲਾਵਾਂਗੇ ਆਪਣੇ ਸਟੇਜ ਤੇ ਜੇ ਤੁਸੀਂ ਆਲਸੋ ਸਾਈਨ ਅਪ ਕੀਤਾ ਆ ਇਨਟੂ ਆਰ WhatsApp groups, ਅਸੀਂ ਉੱਥੇ ਵੀ ਸ਼ੇਅਰ ਕਰ ਦਾਂਗੇ ਪ੍ਰੈਜੈਂਟੇਸ਼ਨ ਤੁਹਾਡੇ ਨਾਲ। So now for 15 minutes we will have Jasveer Singh, and he will be covering the topic media challenges from the Panth. And Jasveer Singh works in Sikh Press Association and BBC. So we want to welcome Jasveer Singh from World Sikh Parliament. Vaheguru Ji Ka Khalsa, Vaheguru Ji Ki Fateh. संगत जी, वाहेगुरु जी का खालसा, वाहेगुरु जी की फतेह। हाँ जी, ठीक है। हाँ जी, संगत जी, सब तो पहला जिन्होंने नहीं अंग्रेजी आती पुलचक माफ संगत जी, अज मेरा प्रेजेंटेशन मैं अंग्रेजी च करूँगा। My Punjabi skills do not extend into public speaking yet, but let's see how it goes for next year. I'd also like to say thank you to the World Sikh Parliament. It is a complete honor to be asked to speak at such an event for an organization with such vision and ambition for the Panth. So thanks for having me here to speak to you all today. Just waiting for the slides to come up and we'll begin the presentation. No problem. So my name is Jasveer Singh. I have been the senior press officer for the Sikh Press Association since 2015. This is an employed role. I was hired by the charity Everything's 13. You may know Everything's 13 for their project Basics of Sikhi, the most popular project that they're known for. They run 4 projects. We are one of those 4. That's Basics of Sikhi, the Sikh Press Association, Mighty Khalsa, Children's Resource Creation Group, and Kiddie Sangat, a Sikh children's play group.
A little bit more about myself. So my background is in journalism. I graduated from Kingston University as a journalist in 2008. I spent approximately 7 years freelancing, working in regional news, working in sports news, and all types of different roles until 2014. In 2014, as you will all be aware, it was the 30th anniversary since the 1984 Sikh genocide. And I was working in some way, shape or form with the BBC Asian Network. I saw that they were covering a lot to do with the Sikh genocide because of the 30th anniversary. And I started campaigning for them to have appropriate Sikh speakers on, one of which was the late Bhai Jugraj Singh. And upon seeing this, someone who was working with Bhai Jugraj Singh reached out to me and said, I'm working with him right now, and he's actually trying to do something similar to what you're doing in terms of getting the right Sikhs speaking to the media in spaces important for us. So ever since 2014, I've been working with the organization. After approximately 6 months to a year of seva, Bhai Jugraj Singh Ji asked me to come on board full-time to work as a senior press officer for the Sikh Press Association, and I've been doing it ever since. It's a role that I'm very passionate about, and I do want to share my experiences, which are very vast. It includes working with politicians, political groups. It involves working with media across the world, from Australia to Germany to Japan, Sweden, and of course with all different types of Sangat groups of all kinds. Oh, there we go. Okay, so with that introduction, the first thing I wanted to say is that you might not be getting the best version of me today, because recently I've had a new roommate move in. The new roommate is the loudest, messiest person that I've ever had to live with, and he's impacted my sleep greatly. Next slide. And that's my newborn son, Anok Singh. So just a little joke there, but I just wanted to share that in the sense that we're always trying to work around life experiences, and that requires a lot of effort, and that means there needs to be more of us that are working in such positions. And I'm also cheating. I wanted to stand out from the other speakers, so I thought I'd use my cute son. Next slide, please. Getting on to who the Sikh PA are, if you could click, please. I've explained myself and my role. I'm Jasveer Singh Gill. Click, please. I'm the Senior Press Officer of the Sikh Press Association. We have Harai Kaur. That's not her real picture. Hopefully you guys can tell. We've just had her employed recently in the last month. She's assisting myself. She is a master's student of a very high academic background. My last employee was also an Oxford graduate as well. The Sikh Press Association, we're looking for the best and the brightest to come and work with us from the Sikh community. Those that are achieving high academically, we provide them with a space where they'll have a vast range of learning with us and get to build up a lot of skills that they can take forward or keep with the Sikh Press Association. And finally, we have Rupinder Kaur, who's the co-founder, giving us overseeing and guidance. Next slide, please. So as mentioned already, Everything's 13 is the charity which is behind the Sikh Press Association. They're a UK-based charity, Sav Goshtena. They fund 4 different projects which I've named: Basics of Sikhi, the Sikh Press Association, Mighty Khalsa, and Kiddie Sangat. We are one of those 4 projects. They're based in the UK. Next slide, please. We have an advisory board that are of diverse skills and different backgrounds that give us guidance as well. Next slide, please. And of course, we are founded by the late, great Bhai Jugraj Singh Ji. And this is his last statement on the Sikh Press Association before he passed away. I'll just quickly read it out. What the Sikh Press Association started off trying to do, I can see it working. If Sikh PA is to grow, it needs to do more, not just here, but abroad as well. The Sikh community is a global community. So for that larger organization, we need more personnel. The growth is only going to come from Sangat support. Please do support us so we can carry on growing. Next slide, please.
So our aims, this is what we were founded to do. Click please. So firstly is to raise the public profile of Sikhs. If you ask the average person what do they know about Sikhs, a few years ago, if they knew anything at all, it would be the very basics. They might say they have beards and turbans. They might tell you that they fought in World War I and World War II for the British, for the Western Allies. They might also say stuff like, we know that they have big weddings and they like to do Bhangra. These are all very limited at best or complete misinformation at worst when it comes to understanding the Sikh community. So we have been working since 2015, 2014 actually, to raise the public profile of Sikhs and create a greater understanding. And to my mind, that has worked. If you ask people about the Sikh community now, one of the first things they'll tell you about is seva. They say, we have seen them help with the floods. We've seen them help with the forest fires. We've seen them help with various other things. They're serving langar to the homeless in our local area. And that's something that we've tried to do. We've tried to shine a spotlight on that. Number two is empowering Sikhs by developing skills in media. Very simply, I'm a trained journalist. Those working with us as well are media professionals. And we try and impart those skills in the Sangat we're working with, whether that means preparation for interviews, whether that means how to write a press release, or whether that means how can we actually get a story in the media in the first place. And finally, simply providing a media source for facts, resources, and promoting articulate Sikh speakers. One of the most important things we do is, as I've said earlier, promote articulate Sikh speakers to speak to the media. Too often, we have seen the media go out and they want to know something about the Sikh community. So who do they speak to? They speak to a random politician who probably hasn't been mixing with Sangat for years. Ujjal Dosanjh in Canada, for example. They'll go and they'll speak to someone. Maybe here they'll speak to Nikki Haley to find out more about the Punjabi Sikh community. And that's inappropriate. So one of the most important things we do is direct media towards speaking to the right people. Next slide, please. Examples of what we do. Anyone shout out, who's that person in the picture? Yogi Bhajan, Hanji. So about 18 months ago, we found out that HBO, probably the world's biggest production company, TV production company of documentaries and films, they're doing a documentary on Yogi Bhajan. There's been great concern for a long time within certain Sangat circles about Yogi Bhajan's reputation impinging on the Sikh Qawm because of his disguise as a practicing Sikh. Even at times he's been described as a Sikh guru. So we've been in touch with HBO and we've been come on board as advisors for this documentary, and we've been advising them of how to avoid making these mistakes of conflating Yogi Bhajan with the Sikh Qawm and with being a Sikh, and making sure that everything that he did is understood that it was not part of the ways of the Sikh community. Next slide, please. Another example of what we do. We organize events where people can come and hear from Sikh communities figures in important spaces, in public spaces. So if anyone wants to understand anything about us, they know that we're completely accessible. We're open to speaking about things publicly. This is an event we did just a couple of weeks ago. We're an official supporter of this event with CBC, Canada's biggest media organization, and various other Sikh organizations, including the World Sikh Organization of Canada. Next slide, please. Another example of what we do, like I said, we get the right people speaking to the media. Here's an interview we arranged for Pai Maninder Singh to speak with Sky News of the UK, and this was after the revelations by Justin Trudeau about the assassination of Pai Hardeep Singh Nijjar. Pai Maninder Singh is the head of the Khalistan Centre in BC, Surrey. Next slide, please. We have a website. On this website you'll find various informational pages. You'll find an informational page about 1984, media-friendly page where media can go, and it's not complex. It's not 3, 4, 5 pages of information that they have to go through. No, it's one page with sufficient information that media would need and links for further reading. Along with that, we've got our own stories, our own articles. When media aren't covering something sufficiently, when stories aren't making the media as we want them to, we'll write our own stories and we'll put them up on our website. Next slide, please. And of course, we're very active on social media. Altogether, we have approximately 70,000 followers across three different platforms. We engage with the public in what is now the world's biggest platform of social media, and that is a very important way to engage with the general public and also the media themselves. They're constantly
using social media to find out more about certain topics. Next slide, please. Now, I'm here today to talk about media challenges for the Panth. Why so? I feel this quote from Malcolm X, a respected civil rights activist from the US of A, he put it perfectly. He said, if you're not careful, the newspapers will have you hating the people who are being oppressed and loving the people who are doing the oppressing. Again, the newspapers will have you hating the people who are being oppressed, but loving the people who are doing the oppressing. And I think that summarizes the biggest crux of the issue we face when it comes to information in the media about the Sikh community. Next slide, please. And here we see exactly what we're facing. If you can't see the picture too clearly, it's a clever way to show that the media can show a story at a different angle and the narrative changes completely. You can see one side attacking the other, but the way the camera angle is shown, that's not what the people at home are seeing. They're seeing the other side attacking the other side, and that for me really reflects the relationship with the Sikh community and the media, and of course what we face from India right now. Next slide, please. So here are some examples of that disinformation we face from India. This anti-Sikh disinformation campaign that's been ongoing for decades. All of these examples are just from this year. This is a press release from the World Sikh Organization. Earlier this year, in March, there were protests after the Punjab under siege situation, when there was the biggest manhunt in history in Punjab fought by Amritpal Singh. In covering those protests, Indian media claimed, can you believe, they claimed that grenades were thrown at the Ottawa India High Commission. Grenades. The ridiculousness of what the Indian media will say about the Sikh community has no bounds. Next slide, please. UK-based Khalistani activists arrested for pulling down Indian flag at embassy in London. Headline from an Indian news outlet. Except this accusation made towards Bhai Avtar Singh, Shaheed Bhai Avtar Singh Kanda, was completely false. There's video footage which shows the person that pulled down the flag, only momentarily by the way, it was not at all Avtar Singh Kanda. He was not arrested. I'm not even sure if he was even there at the protest on the day. Nevertheless, Indian media ran with this. They wanted to demonize a specific person, Shaheed Bhai Avtar Singh Kanda, and they went ahead and did it through this. They inflamed their general public. Because one thing we need to remember, next slide please. The Indian public, the general Indian public, in a country of 1.6 billion people, they have hundreds of millions of people that do not care to research about things. They don't go out of their way to learn more by reading from Saving Punjab on Instagram or reading the Sikh PA website. So whatever they are fed by the general media in India, whatever the general public are fed there, they believe, they digest. So Indian media have a free rein to do whatever they want and say whatever they want, unfortunately. And as you can see here, they even claimed that radicals, so Sikh activists, tried to burn down the San Francisco consulate earlier this year. Now, whilst there was some incidents at the Indian consulate in San Francisco, the claim that there was an attempt to burn it down is beyond ridiculous, and if it was true, the US media would be covering it even more than Indian media is. But once again, just examples of the disinformation. Next slide, please. So here's a question to you, Sangatji. Can we stop them? Can we stop India can we stop India doing this anti-Sikh disinformation campaign? Anyone? Yes or no? Who thinks yes? Who thinks no? Click, please. No, back, click. No, click. Okay. There we go. No. So in my experience doing this for the last 9 years, it is impossible to stop India doing what they're going to do. The Indian media are going to carry on doing what they're going to do, at least for the foreseeable future. To my mind, that's at least 10 years. There's nothing we can do to stop newspapers, the Hindustan Times, WION, Times of India, all of these outlets. There's nothing we can do to stop that misinformation coming towards us. Next slide, please. So what can we do? That's the question. What shall we do? Next slide, please. What we need to do is challenge
the West's cognitive dissonance. Now, you might not be able to see these slides because the projection's a bit small, but this is a fantastic example of the cognitive dissonance of Western media. What cognitive dissonance means is that on certain occasions, the brain doesn't seem to be working. It just stops working. They're not following a pattern. Their brain just switches off, doesn't engage at a certain point. And here's a great example with the two news articles side by side. In April, Washington Post released an article which claimed supporters of Indian separatists, aka Khalistanis in other words, they're using Twitter bots to provoke violence. This was based on a research study by, guess what? An Indian nationalist body, an Indian nationalist research group. A few months later, what is the same newspaper writing? What are they putting out on their webpage, Washington Post? Now they're writing about India is running a vast digital campaign by Hindu nationalists to inflame tensions. So on one side, they're making accusations about Khalistanis using the internet in a certain way. Then they're coming back a few months later and saying the source of that information is also noted as running a disinformation campaign on social media. So this is like saying, I heard you're a liar. Who told you that? This other person. Which other person? This other person that's known to lie a lot. It doesn't make sense. And this is how we actually hold Western media to account. And it's begun to happen this year, Sangataji. Organically, through Maharaj's Kirpa, this year, circumstances have made Western media take a step back and realize if they're taking information from Indian media, if they're taking any information from India at all, whether it's from the police, whether it's from their own sources, that information is tainted. Next slide, please. How is it tainted? Here's an example of how. Reporters Without Borders is a largely European-based organization of reporters that go around the world trying to encourage press freedom, either doing that job themselves or doing rankings of how free press is around the world. For the last at least 2 or 3 years, Indian media press freedom rankings have continually dropped. This year, 2023, Indian media is ranked 161st of 180 countries for press freedom. Even the Taliban of Afghanistan are considered to be giving the press more press freedom than India. Next slide, please. So, sorry, previous slide, if you can go back one. So these are the type of things we need to be raising with Western media, when it comes to that disinformation. We can't stop the disinformation coming from India, but what we can do is when it lands here, we can challenge it immediately. We can say, here's proof of issues of disinformation campaigns. We have various studies. The Sikh Press Association, we did a research study with a group called the Center for Information Resilience. They found a vast network of fake Sikh profiles using Twitter. We've done another study, an article on an app called Bully Bhai, which was out in India, where this is a quote from an Indian journalist. Upper caste, higher educated Hindus were running fake Sikh profiles, calling themselves things like Khalsa supremacist, things of that nature, and they were saying the horrible things about like Muslim women and the kind to denigrate the Sikh community. And we need to raise things like this. When we know press, if tomorrow Seattle Times are going to write something about India, if tomorrow an article comes out about information about something that's happening in Punjab to do with the Khalistan movement, we need to challenge them and say, are you aware of how press freedom is ranked in India? Have you double checked your sources? Have you spoken to your local Sikh community about how this is taken in? That's what we need to be doing. Next slide, please. The next challenge, social media censorship. We all know there's social media censorship that we face. Just a couple of weeks ago, I sent Gurpreet Singh of Saving Punjab a video. I showed him that his tag of Saving Punjab, it doesn't come up when searched on my laptop and Twitter. Next slide, please. Couple of examples of the social media censorship. Did you know that the word Shaheed is the most moderated term on Instagram and Facebook? Shaheed, it's written there that this is an Arabic term. We know better. We know who's going to be using that word more frequently than any other group. Maybe not as much because we're outnumbered by the Muslim community by about 1,000,000 to 1.
but we would be using it more prominently. And that word being moderated more than any others says a lot about where the focus of Instagram and Facebook is. The next picture talks about censorship on Twitter, and finally the article at the bottom highlights how in 2020 the hashtag Sikh, the very word Sikh, was censored itself on Facebook and Instagram in 2020. Next slide, please. Can we do anything about it? This one's a bit different. This one's yes, but no. Next slide, please. Okay, so here's how it is yes. Yes, because what do these entities care about? Only their reputation. In 2020, when the Sangat found out, when Sikhs around the world found out that the word Sikh was censored off Facebook and Instagram, there was such an uproar that for the first time, these massive corporations, some of the biggest corporations to have ever existed, the most influential corporations arguably ever, they came to us suddenly. Suddenly they were running to the Sikh community when their reputation got smashed, and they were saying, we want to talk to you now. Can we organize an event where we sit together and we're going to learn from you? Why did they do that? It wasn't because Sikh PA was sending them email after email talking about their censorship, which we still do to this day. It was because publicly their reputation was tarnished. Once their reputations get damaged, that's when we see them jump up. Because make no mistake, Sangatji, it's not that they want to do the right thing, but they want to be seen to do the right thing. Again, they don't want to do the right thing, they don't care, but they want to be seen to be doing the right thing. We can attack their reputations about this censorship, and we can make them jump up and react for us. Next slide, please. Next slide, please. What else do we do? When I also said no, there's actually not much we can do about it. In 2020, after that censorship occurred, Facebook invited the Sikh Press Association and several other organizations, maybe some representatives in this room today, to speak to them directly. We've had a relationship ever since with some of Facebook's most senior people when it comes to policy about the censorship issue. I would say 95% of what we have raised with them, they've ignored. But like I said, when we attack their reputation, they jump up for us. Now, what we need to know is if we validate our own spaces, if we say the information the Sikh community holds most valuable is on savingpunjab.com, it's on the World Sikh Parliament website, that's where it is, then they're going to have to come to us. So we can influence them, but it's not by directly, it's by our own action. Next slide, please. I'm wrapping, okay, no problem. Final point. I just mentioned 2 points. I could go on forever about the media challenges we face. What's the answer to taking that on? It's about challenging ourselves. Next slide, please. We don't have a Bantik English news channel on YouTube. There are studies now that say the majority of people, when they find out about a news story, their next step is to go on social media, which includes YouTube and TikTok, and they search that story on those platforms. We do not have an English language Bantik news channel on YouTube yet. We are desperate for that. The amount of misinformation about the Khalsa Panth that's on YouTube is incredible. We need to challenge that. We need to penetrate feature columns. We need writers. We have skilled, educated people, as we know. We need them churning out articles regularly and reaching out to your New York Times, your Washington Post. All of these outlets, they have opinion columns. Our opinions matter too. Our opinions matter too, Sangatji. We should have no hesitancy to step forward and say, take forward our opinion. Have our opinion featured in your column. But what does that require? That requires work. That requires people to be actually writing those articles quickly and efficiently as possible. Last thing, we need full-time staff doing this. People can't do it in their breaks. Media moves quick. If a news story breaks right now, if something happens in this very hall, by tomorrow afternoon it might not be a news story. So if we haven't given the media everything they want from it, they won't want to hear from us. So Sangatji, I'll wrap up there. I got through this as quick as I could. My contact information is there, Jasveer Singh. Of course, the main thing that we can all do to step forward and challenge issues, including the media, is with our own Bani, is with our own Naam, and is with joining with the Khalsa Panth. If you do have any questions, please do reach out. I'll be hanging around for a while. Sangat ji, Vaheguru ji ka Khalsa, Vaheguru ji ki Fateh.
fourth debate that you would be voted in the first 20 minutes as the most obnoxious blowhard in America. So shut up for a little while. We're now 25 minutes into this debate, and he has insulted Nikki Haley's basic intelligence, not her positions, her basic intelligence. This is a smart, accomplished woman, and you should stop insulting her. If you ever got another Donald Trump term, he's letting you know, I am your retribution. He will only be, Elizabeth, he will only be his own retribution. He doesn't care for the American people. It's Donald Trump first. So do I think he was kidding when he said he was a dictator? All you have to do is look at the history. Let me make it clear. His conduct is unacceptable. He's unfit. Former New Jersey Governor Chris Christie, as you just saw there, did not shy away from criticizing his opponents, both on stage and off the stage at the fourth Republican presidential debate. It was a fiery night, and he joins us this morning from Tuscaloosa, Alabama. Governor, thanks very much for being with us, as always. I want to start with your defense of Nikki Haley. You know it's getting a lot of headlines. Is an alliance beginning to form between the two of you? Stop. You know, you guys are so cynical. Stop? How about That's not you know cynical. what broke out last night? Yeah. I called it civilized in the last hour. I said it was civil and important. No, you're what the intentions you read into it are cynical. How about basic human decency? Yeah. And that's all I displayed on the stage last night with Nikki Haley. Look, I disagree with Nikki on a lot of things, and I don't think she's strong enough to take on Donald Trump. I think she is absolutely avoiding doing it. She's playing prevent defense on the stage last night, trying to protect a lead she doesn't have. So I have plenty of problems with Nikki, but her basic intelligence is not one of them. In fact, I think she's a really bright, accomplished woman, and she belongs on that stage. But, you know, I'm not going to let Vivek Ramaswamy sit there and take broadside shots and say his 3-year-old son knows more than her. Look, Vivek Ramaswamy is a misogynist. I think that's the only thing we can conclude when you hear all of his comments about women. And he goes at women's basic intelligence. And I think a lot of women watching that last night felt like that's exactly what he was doing. That's what I felt, being the husband of a strong, accomplished wife who worked in a very male-dominated business on Wall Street. And I was not going to let it go on anymore. So I don't think Nikki Haley should be our nominee, and I don't think she should be president of the United States. But I'll tell you this, she's certainly a very smart and accomplished woman, and she deserves credit for what she's done in her career. And I'm not going to stand there as a good person. My mother taught me better than that, and allow someone like that to take those kind of ridiculous shots at her. And you're very right. Mary Pat is all of those things as well, Governor. Hey, Governor, I know how you feel about somebody on the debate stage based on kind of the intensity of your response. It's one of your tells. It's not a bad one, by the way. The intensity of your responses to Vivek Ramaswamy are at another level. Why? Because he's like a drunk driver on the debate stage, and he doesn't belong there. Guy hasn't voted in a Republican primary till the last Republican primary, and he's up there critiquing everybody else and calling us all thieves and liars and corrupt and all the rest of it. When meantime, what this guy did was make his fortune off of an Alzheimer's drug that didn't work and gave people false hope. He's nothing but a patent troll and a bad person, and he doesn't belong on the stage. Not because of any RNC criteria, it's because of basic decency. And you saw it last night. And now he's calling January 6th an inside job. I mean, this guy, there is nothing that he won't stoop to. But I will tell you this, too. Ron DeSantis last night proved himself to be a coward. He won't answer whether he would send troops to Taiwan to defend if China invaded. He won't say whether he would send troops for a credible plan to try to save American hostages in Gaza. And he won't say whether Donald Trump is fit for office or not, even though he got all three of those questions directly. I got those questions directly. I answered them directly. Voters can agree or disagree with the position I take. That's absolutely fair. But he is like evading every question up there because he's afraid of offending. And in very much the same way, Nikki won't offend on Donald Trump either. It seems to me like both of them are warming up for the 2028 primary and trying to get Trump voters in 2028 rather than try to prevent the train wreck that a Trump presidency would be in 2024.
Governor, the debate last night was just hours after yet another mass shooting in America. 3 people murdered on the UNLV campus, and yet the issue of guns did not come up except one question to Ramaswamy on his call for AR-15s in Taiwan. So for our viewers who want to know your position on guns and mass shootings in America, what would combating this wretched gun violence in America look like in a Christie administration? Previously, you have been supportive of an assault weapons ban. It actually motivated your run in the state of New Jersey in 1993. Well, let me just say this. I think that it's very, very important for us to enforce the laws that we already have in the books. That's what I did as governor of New Jersey. I very aggressively enforced those laws. If the recent mass shooting we had in Maine, if the laws have been enforced regarding someone who showed clear signs of mental disturbance and violent conduct and violent speaking, we would have prevented those deaths. And so I want to see exactly what happened in UNLV last night. But I will say to you that at the end of this, if we don't deal with the mental health crisis in this country and provide much more mental health treatment for folks and make it easier to involuntarily commit people who have obvious mental health issues and are speaking violently, we're going to continue to see this violence, whether we ban a type of weapon or not. We have 350 million guns in circulation, Poppy, and banning certain weapons, unless you're going to confiscate them too, which I would never do, you're not going to change the problem unless you get to the root cause, which is the mental health of the people who engage in these mass shootings. Does that mean you no longer would sign as president an assault weapons ban? Just want to be clear here. Oh, yeah, no. All right, Governor Chris Christie, unequivocally attacking the former president when others wouldn't last night. Once again, we appreciate your time, sir. Thank you. Yeah. Oh, but Phil, by the way, would you remind Jeff Zeleny that I actually was doing that? I listened to Jeff this morning who said no one laid a glove on Donald Trump. I wondered whether Jeff was like watching a basketball game. Oh, no, he was watching during very the debate closely. last night and then providing commentary. But if you want to have somebody who's going to lay a glove on Donald Trump, go to chrischristie.com and donate. Governor, I'm the one who's going to tell the truth, and I'll even tell it to Jeff Zeleny. First off, I think Jeff Zeleny would happily have that discussion with you. I think you know that well, too. I think Jeff was talking about the bigger picture, things where they stand right now. I like you, man, but I will defend Jeff Zeleny against anybody and his journalistic talent and observations. And integrity. Yep. Yeah. Well, I didn't question his integrity. I just questioned whether he actually watched the debate. And even somebody like Jeff Zeleny can be wrong every once in a while, guys. I disagree, sir. But I know he's there, so I'm sure you guys will run in. Respectfully. You guys should go have a cup of coffee, Governor. He will give you a readout of his views, and I hope he passes them along to us as well. Governor Chris Christie, we always appreciate it, my friend. Thank you. Thank you. Welcome to the Huberman Lab Guest Series, where I and an expert guest discuss science and science-based tools for everyday life. I'm Andrew Huberman, and I'm a professor of neurobiology and ophthalmology at Stanford School of Medicine. Today's episode marks the first in a 4-episode series all about mental health. The expert guest for this series is Dr. Paul Conti. Dr. Paul Conti is a medical doctor and psychiatrist who completed his medical training at Stanford University School of Medicine and then went on to become chief resident of psychiatry at Harvard Medical School. He then went on to found the Pacific Premier Group, which is a collection of psychiatrists and therapists who are expert in treating all types of psychiatric disorders and life stressors. Across the 4 episodes of this series on mental health, Dr. Conti teaches us about the structure of our own minds and how to think about our own minds as a way to enhance our mental health. He explains how our subconscious mind and our conscious mind interact to drive our emotions, our decision-making, and our behavior. And while any series about mental health requires that from time to time we discuss personality disorders and psychiatric challenges, the main discussion in today's episode, and in fact, all 4 episodes in this series, are about what it means to be mentally healthy and how to build one's mental health through specific practices, either done alone or with a therapist. Today's episode addresses several key questions as well as provides protocols for you to address questions about your own mental health. For instance, you will learn what constitutes the most mentally healthy version of yourself. You will learn to assess, and indeed, you will learn protocols for addressing levels of anxiety, levels of your confidence, how to think about your beliefs and internal narratives, how to think about your self-talk and restructure your self-talk.
We discuss common challenges such as overthinking. We talk about the role of defense mechanisms and other aspects of the conscious and unconscious mind interactions that can lead us toward or away from the healthiest versions of ourselves. You'll notice that during the first 5 minutes or so of today's discussion, Dr. Conti describes a framework of what he refers to as the structure of self and the function of self, and he describes several pillars for understanding what those are. I'd like to highlight that while that short portion of our discussion does bring up a number of terms that are likely to be novel to you, they certainly were novel to me, that as our conversation proceeds, you will really come to appreciate just how simple and yet powerful that framework is. It will help you understand, for instance, the relationship between your conscious mind and your subconscious mind in ways that you can really apply toward enhancing your mental health. In addition to that, Dr. Conti has generously provided a few PDFs which illustrate that framework for you and that are available completely zero cost by going to the links in the show note captions. So you have the option to download those PDFs and to look them over either prior to or during or perhaps after you listen to these 4 podcast episodes. As a final note before beginning today's discussion, just want to emphasize my sentiment, which I'm confident will soon be your sentiment as well, which is that Dr. Paul Conti shares with us immensely powerful tools for enhancing mental health that, at least to my knowledge, have never been shared publicly before. In fact, as somebody who has done more than 3 decades of therapy, I've never before been exposed to a conversation about the structure of the mind and the subconscious mind, as well as tools and protocols for enhancing mental health, as powerful as these. For me, the information was absolutely transformative in terms of reshaping my thought patterns, my emotional patterns, and indeed several of my behavioral patterns. And I'm confident that the information that you'll glean from today's episode and throughout the series will be positively transformative for you as well. Before we begin, I'd like to emphasize that this podcast is separate from my teaching and research roles at Stanford. It is, however, part of my desire and effort to bring zero cost to consumer information about science and science-related tools to the general public. In keeping with that theme, I'd like to thank the sponsors of today's podcast. Our first sponsor is BetterHelp. BetterHelp offers professional therapy with a licensed therapist carried out online. I personally have been doing weekly therapy for more than 30 years. And while that weekly therapy was initiated not by my own request, it was in fact a requirement for me to remain in high school, over time I really came to appreciate just how valuable doing quality therapy is. In fact, I look at doing quality therapy much in the same way that I look at going to the gym or doing cardiovascular training, such as running, as ways to enhance my physical health. I see therapy as a vital way to enhance one's mental health. The beauty of BetterHelp is that they make it very easy to find an excellent therapist. An excellent therapist can be defined as somebody who is going to be very supportive of you in an objective way, with whom you have excellent rapport with, and who can help you arrive at key insights that you wouldn't have otherwise been able to find. And because BetterHelp therapy is conducted entirely online, it's extremely convenient and easy to incorporate into the rest of your life. So if you're interested in BetterHelp, go to betterhelp.com/Huberman to get 10% off your first month. That's BetterHelp, spelled HELP.com/Huberman. Today's episode is also brought to us by Waking Up. Waking Up is a meditation app that offers dozens of guided meditation sessions, mindfulness trainings, yoga nidra sessions, and more. By now, there's an abundance of data showing that even short daily meditations can greatly improve our mood, reduce anxiety, improve our ability to focus, and can improve our memory. And while there are many different forms of meditation, most people find it difficult to find and stick to a meditation practice in a way that is most beneficial for them. The Waking Up app makes it extremely easy to learn how to meditate and to carry out your daily meditation practice in a way that's going to be most effective and efficient for you. It includes a variety of different types of meditations of different duration, as well as things like yoga nidra, which place the brain and body into a sort of pseudo sleep that allows you to emerge feeling incredibly mentally refreshed. In fact, the science around yoga nidra is really impressive, showing that after a yoga nidra session, levels of dopamine in certain areas of the brain are enhanced by up to 60%, which places the brain and body into a state of enhanced readiness for mental work and for physical work. Another thing I really like about the Waking Up app is that it provides a 30-day introduction course. So for those of you that have not meditated before or are getting back to a meditation practice, that's fantastic. Or if you're somebody who's already a skilled and regular meditator, Waking Up has more advanced meditations and yoga nidra sessions for you as well.
If you'd like to try the Waking Up app, you can go to wakingup.com/Huberman and access a free 30-day trial. Again, that's wakingup.com/Huberman. And now for my discussion about how to understand and assess your level of mental health with Dr. Paul Kahn. So ਪਹਿਲੀ ਜਿਹੜੀ convention ਆ, what is it? It's a treatment of the wounded and sick armed forces. ਹੁਣ ਸਰਦਾਰ ਜਗਦੀਪ ਸਿੰਘ ਨੇ ਗੱਲ ਕੀਤੀ ਸੀ ਰੈੱਡ ਕਰਾਸ ਦੀ. I'm really thankful for that ਕਿਉਂਕਿ ਇਹਨਾਂ ਨੇ already stage ਜਿਹੜੀ set ਕਰਤੀ. So it's making my job a little bit easier. ਹੁਣ ਜਨੀਵਾ ਕਨਵੈਨਸ਼ਨ ਜਿਹੜੀ ਆ ਇਹ 1949 ਚ ਹੋਈ ਆ. ਆਹ ਸੇਮ ਕਨਵੈਨਸ਼ਨ ਜਿਹੜੀ ਆ ਭਾਈ ਕਨ੍ਹਈਆ ਜੀ ਸਾਬਤ ਕਰਦੇ ਆ. You think about it. ਜਿਹੜਾ ਸਿੱਖ ਪੰਥ ਆ, ਜਿਹੜਾ ਖਾਲਸਾ ਆ, beyond that. ਉਹਨੇ ਇਕੱਲਾ ਇੱਕ ਧਰਤੀ ਦੀ ਗੱਲ ਨਹੀਂ ਕੀਤੀ, ਉਹਨੇ ਸਰਬ ਸਾਂਝੀ ਗੱਲ ਕੀਤੀ ਆ. So this is the very reason that we deserve the Raj, not only the Raj, we know how to do the Raj. So that's a proof of that. Second, convention is for the religious and personal of sea going ships. ਜਿਹੜੇ ਬਾਹਰ travel ਕਰਦੇ ਸੀ ਲੋਕ ਉਹਨਾਂ ਸਮਿਆਂ ਦੇ ਵਿੱਚ ਸਮੁੰਦਰੀ ਜਹਾਜ਼ਾਂ ਜਾਂ
internationally, that's to protect them. So I had 4 conventions ne, but ਇਹਦੇ ਵਿੱਚ ਜਿਹੜੀ ਚੌਥੀ convention ਹੈ, I want you to read that carefully. It talks about civilians, including in occupied territories. Indian occupied Punjab. The 4th convention ਜਿਹੜੀ ਹੈ ਨਾ, that's direct relation to the Sikh atrocities and Sikh civil and human rights violation. ਭਾਰਤੀ ਸਟੇਟ ਨੇ ਇਹ ਚੌਥੀ ਕਨਵੈਨਸ਼ਨ ਇੱਕ ਵਾਰ ਨਹੀਂ ਉਹਨਾਂ ਨੇ violate ਕੀਤੀ, over and over. And there are additional protocols for that, which a broader definition of combat and the protection of civilians from the efforts of hostilities. So these conventions were put together for a purpose. So let's talk about this a little bit in detail. On rights of political descendants and refugees, 1951 Refugee Convention. ਇਹਦੇ ਆਧਾਰ ਤੇ ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਈ ਆ, that's a direct violation. Refugee status ਜਿਹੜਾ ਆ ਖਾਲਸਾ ਜੀ, ਉਹ ਉਹਨੂੰ ਮਿਲਦਾ ਆ ਜਿਹਦੀ ਜਾਨ ਉਹਦੇ ਮੁਲਕ ਵਿੱਚ ਸੇਫ ਨਹੀਂ ਹੁੰਦੀ, ਤੇ ਜਦੋਂ ਉਹ ਬਸ਼ਿੰਦਾ ਖਾਸ ਕਰਕੇ ਵੈਸਟਰਨ ਜਿਹੜੀਆਂ ਕੰਟਰੀਜ਼ 'ਚ ਆਉਂਦਾ ਆ, ਸੋ ਅੰਡਰ ਜਿਹੜਾ ਕੈਨੇਡੀਅਨ ਇਮੀਗ੍ਰੇਸ਼ਨ ਜਿਹੜਾ ਲਾਅ ਆ, ਉਹਦੀ ਤੁਸੀਂ ਆਬਲੀਗੇਸ਼ਨ ਪੜ੍ਹੋਗੇ ਨਾ ਇਮੀਗ੍ਰੇਸ਼ਨ ਲਾਅ ਦੀ, the purpose and objectives, ਉੱਥੇ ਖਾਸ ਕਰਕੇ ਲਿਖਿਆ ਆ ਕਿ ਕੋਈ ਵੀ ਉਹ ਇਨਸਾਨ, ਚਾਹੇ ਉਹ ਰਿਫਿਊਜੀ ਆ, ਚਾਹੇ ਉਹ ਵਿਜ਼ਟਰ ਆ, ਸਟੂਡੈਂਟ ਆ, ਪਰਮਾਨੈਂਟ ਰੈਜ਼ੀਡੈਂਟ ਆ, ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦੇ ਪਾਲਿਸੀ ਦੇ ਅਧੀਨ ਹਿਊਮੈਨਿਟੇਰੀਅਨ ਟ੍ਰੀਟਮੈਂਟ ਦਿੱਤੀ ਜਾਂਦੀ ਆ, ਤੇ ਉਹਨਾਂ ਨੂੰ ਹੱਕ ਦਿੱਤਾ ਜਾਂਦਾ ਆ ਇੱਥੇ ਰਿਫਿਊਜ ਲੈਣ ਦਾ, even though they have to satisfy the authorities. ਪਰ ਹੁਣ ਇਸ਼ੂ ਕੀ ਆ, ਕੱਲਾ ਭਾਰਤੀ ਸਟੇਟ ਨੇ ਇਹਨੂੰ ਵਾਇਲੇਟ ਹੀ ਨਹੀਂ ਕੀਤਾ, ਉਹਨਾਂ ਦੀ ਯੂਰਤ ਵੇਖੋ ਕਿ ਉਹ ਕੁਐਸਚਨ ਕਰ ਰਹੇ ਨੇ ਔਨ ਟਾਪ ਆਫ ਦੈਟ ਕਿ ਜਿਹੜੇ ਸਿੱਖ ਇੱਥੇ ਬੈਠੇ ਨੇ ਉਹ ਸਾਡੇ ਬਸ਼ਿੰਦੇ ਨੇ, ਤੇ ਸਾਡਾ ਉਹ ਹੱਕ ਬਣਦਾ ਹੈ ਕਿ ਅਸੀਂ ਉਹਨਾਂ ਤੇ ਇਹ ਗੱਲ ਕਰ ਸਕਦੇ ਹਾਂ. ਸੋ ਹੇਅਰਸ ਅ ਕੰਟਰਡਿਕਟਰੀ, ਉਹ ਆਪਣੇ ਹੀ ਪੈਰ ਤੇ ਕੁਹਾੜੀ ਕਿੱਦਾਂ ਮਾਰਦੇ ਨੇ. ਦੈਟਸ ਵਾਈ ਆਈ ਵਾਂਟ ਯੂ ਟੂ ਅੰਡਰਸਟੈਂਡ ਦਿਸ. ਕੋਈ ਵੀ ਸਟੇਟਮੈਂਟ ਆਉਂਦੀ ਆ, ਤੁਸੀਂ ਇਹਨਾਂ ਚੀਜ਼ਾਂ ਧਿਆਨ 'ਚ ਰੱਖੋ. ਜਦੋਂ ਉਹ ਹੁਣ ਇੱਕ ਪਾਸੇ ਇਹ ਗੱਲ ਕਹਿੰਦੇ ਨੇ ਕਿ ਜਿਹੜੇ ਭਾਰਤੀ ਉੱਥੇ ਬੈਠੇ ਨੇ, once they were our citizen, ਕਿਉਂਕਿ ਇੱਥੋਂ ਦੀ ਸਿਟੀਜ਼ਨ ਸਭ ਨੂੰ ਨਿਊਟਰਲਿਜ਼ਮ ਹਿਸਾਬ ਨਾਲ ਮਿਲੀ ਆ. You understand this? But the problem is that Indian state is oppressor. ਤੇ ਉਹ ਆਪਣਾ ਹੱਕ ਖੋ ਬੈਂਦੇ ਨੇ, ਚਾਹੇ ਉਹ ਉਹਨਾਂ ਦਾ ਜਮਾਂਦਰੂ ਹੀ ਸਿਟੀਜ਼ਨ ਕਿਉਂ ਨਹੀਂ ਸੀਗਾ, ਜਦੋਂ ਉਹ ਅਪਰੈਸਰ ਬਣ ਜਾਂਦੇ ਨੇ. And that's what this article A12 means. ਉਸ ਇਨਸਾਨ ਤੋਂ ਉਹ ਆਪਣਾ ਹੱਕ ਖੋ ਬੈਂਦੇ ਨੇ, ਉਹ ਇਨਸਾਨ ਉਹਨਾਂ ਦੇ ਬਿਲੋਂਗਿੰਗ ਨਹੀਂ ਰਹਿੰਦਾ. ਸੋ ਇਹ ਜਿਹੜਾ ਐਕਟ ਆ ਤੁਹਾਨੂੰ 100% ਛੋਟੀ ਤੋਂ ਆਉਂਦਾ ਆ. You can advocate for your brother and sister who has sought refuge within North America. And moving on to the next one. So next slide is non-refoulement. ਹੁਣ ਜਿਹੜੇ ਤੇ ਇੰਟਰਨੈਸ਼ਨਲੀ ਪਨਾਹ ਲੈਂਦੇ ਨੇ, ਹੁਣ ਜਿਹੜੇ ਭਾਰਤ ਵਿੱਚ ਆਪਣੇ ਆਪ ਨੂੰ ਫੀਲ ਸੇਫ ਨਹੀਂ ਕਰਦੇ ਜਾਂ ਸੰਘਰਸ਼ ਉੱਥੇ ਕਰ ਰਹੇ ਨੇ ਜਾਂ ਉਹਨਾਂ ਨੇ ਸ਼ਹੀਦ ਕਰ ਦਿੱਤੇ, ਯੂਨਾਈਟਿਡ ਨੇਸ਼ਨ ਤਾਂ ਵੀ ਤੁਹਾਨੂੰ ਹੱਕ ਦਿੰਦੀ ਆ, you can file a claim against them within their own country under this act, Article 33. These are for you to use to defend your own faith. ਹੁਣ ਇਹਦਾ ਸਾਡੇ ਨਾਲ ਕੀ ਰਿਸ਼ਤਾ ਆ? So it resonates
with the Sikh community ਸਾਡੇ ਇਹ ਧਰਮ ਦੇ ਨਾਲ ਸਾਡੀਆਂ ਕੁਆਲਿਟੀਜ਼ ਦੇ ਨਾਲ ਅੱਜ ਦਾ ਦਿਨ ਮੈਚ ਕਰਦਾ ਆ ਬਿਕਾਜ਼ ਜਿਹੜਾ ਸਿੱਖ ਧਰਮ ਆ is the religion of human rights ਇਹ ਗੱਲ ਤੁਸੀਂ ਆਪਣੇ ਜ਼ਿਹਨ 'ਚ ਪਾ ਲਓ ਕਿਉਂਕਿ ਸਾਨੂੰ ਸਿੱਖ ਧਰਮ ਦੇ ਜਿਹੜੇ ਪਿਲਰ ਦੱਸੇ ਗਏ ਆ ਡੇ 1 ਤੋਂ ਕੀ ਸੀਗਾ ਨਾਮ ਜਪਣਾ ਵੰਡ ਛਕਣਾ ਕਿਰਤ ਕਰਨੀ ਇੱਕ ਪਿਲਰ ਤੁਹਾਨੂੰ ਦੱਸਿਆ ਨਹੀਂ ਗਿਆ ਪ੍ਰਚਾਰਕ ਪ੍ਰਣਾਲੀ ਨੇ ਉਹ ਪਿਲਰ ਨਹੀਂ ਦੱਸਿਆ ਉਹਦੇ ਵਿੱਚ ਅਸੀਂ ਗਾਂ ਵੀ ਗੱਲ ਕਰਾਂਗੇ ਇਟਸ ਕਾਲਡ ਮੈਨੀਪੂਲੇਸ਼ਨਸ ਤੁਹਾਨੂੰ ਕਿਉਂ ਵਾਂਝੇ ਰੱਖਿਆ ਗਿਆ ਇਸ ਪਿਲਰਸ ਤੋਂ ਜਿਹੜਾ ਮੇਨ ਪਿਲਰ ਸੀ ਮੇਨ ਅੰਬਰੇਲਾ ਜਿਹੜੀ ਆਪਾਂ ਨਹੀਂ ਕਹਿ ਦਿੰਦੇ ਆ ਫਾਊਂਡੇਸ਼ਨ ਉਹ ਮਨੁੱਖੀ ਅਧਿਕਾਰ ਸੀਗੇ ਉਸ ਫਾਊਂਡੇਸ਼ਨ ਤੇ ਜਿਹੜੀ ਆ ਮਹਿਲ ਉਸਰਿਆ ਉਹ ਕਿਰਤ ਕਰਨੀ ਨਾਮ ਜਪਣਾ ਤੇ ਵੰਡ ਛਕਣੀ ਔਨ ਦੈਟ ਫਾਊਂਡੇਸ਼ਨ ਜਦੋਂ ਖਾਲਸਾ ਜੀ ਮਨੁੱਖੀ ਅਧਿਕਾਰ ਹੀ ਨਹੀਂ ਰਹਿਣਗੇ ਜਦੋਂ ਮਨੁੱਖਤਾ ਦੀਆਂ ਕਦਰਾਂ ਕੀਮਤਾਂ ਨਹੀਂ ਰਹਿਣਗੀਆਂ ਹਾਊ ਆਰ ਯੂ ਗੋਇੰਗ ਟੂ ਪ੍ਰਵੇਲ ਜਸਟਿਸ ਕਿਹਦੀ ਸੇਵਾ ਕਰੋਗੇ ਕਿਹਨਾਂ ਵੰਡ ਛਕੋਗੇ ਯੂ ਹੈਵ ਟੂ ਅੰਡਰਸਟੈਂਡ ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਸੀਗੀ ਭਾਰਤੀ ਸਰਕਾਰ ਦੀ ਐਂਡ ਬਿਯੋਂਡ ਦੈਟ ਇਹ ਮਨੂਵਾਦੀ ਜਿਹੜੀ ਮਨੂ ਸਮ੍ਰਿਤੀ ਸੋਚ ਸੀ ਨਾ ਉਹਦੇ ਪਿੱਛੇ ਕੰਮ ਕਰਦੇ ਸੀ ਸੋ ਦਿਸ ਇਜ਼ ਨਾਟ ਅ ਨਿਊ ਇਹ ਬਹੁਤ ਲੰਮੇ ਅਰਸੇ ਤੋਂ ਕੰਮ ਚੱਲਦਾ ਆ ਰਿਹਾ ਆ ਸੋ ਨਾਓ ਅੱਗੇ ਵਧਣ ਤੋਂ ਪਹਿਲਾਂ ਮੈਨੂੰ ਸੰਗਤ ਦੀ ਜਿਹੜੀ ਹੈ ਨਾ ਉਹ ਇੰਗੇਜਮੈਂਟ ਦੀ ਲੋੜ ਆ ਬਿਕਾਜ਼ ਵੀ ਕੈਨੋਟ ਗੋ ਫੋਰਵਰਡ ਕੋਈ ਜਿਹੜਾ ਖਾਲਿਸਤਾਨ ਨਿਸ਼ਾਨਾ ਹੈ ਨਾ ਏਦਾਂ ਉਹ ਹੱਲ ਨਹੀਂ ਹੋਣਾ ਜਿੰਨਾ ਚਿਰ ਤੱਕ ਅਸੀਂ ਸਾਡਾ ਆਪਣਾ ਵਜੂਦ ਨਹੀਂ ਸਮਝਦੇ ਸਾਡਾ ਵਜੂਦ ਕੀ ਆ ਅਸੀਂ ਹੈ ਕੌਣ ਆ ਕਿਉਂਕਿ ਕਨਵੈਨਸ਼ਨਸ ਹੁੰਦੀਆਂ ਐ ਅੱਜ ਦੀਆਂ ਨਹੀਂ ਹੋ ਰਹੀਆਂ ਬਹੁਤ ਲੰਮੇ ਸਮੇਂ ਤੋਂ ਕਨਵੈਨਸ਼ਨਸ ਹੁੰਦੀਆਂ ਨੇ ਅਸੀਂ ਹਰ ਸਾਲ ਸ਼ਹੀਦੀ ਦਿਹਾੜੇ ਵੀ ਮਨਾਉਣੇ ਆ ਅਸੀਂ ਇਕੱਠੇ ਹੋ ਕੇ ਚਰਚਾ ਵੀ ਕਰਦੇ ਆ ਚਿੰਤਨ ਵੀ ਕਰਦੇ ਆ ਪਰ ਹੱਲ ਕਿਉਂ ਨਹੀਂ ਲੱਭਦਾ ਸੋ ਪਹਿਲਾ ਸਵਾਲ ਸਾਨੂੰ ਇਹ ਕਰਨਾ ਵੀ ਹੂ ਐਮ ਆਈ ਇਹ ਮੇਰੇ ਤੇ ਵੀ ਲਾਗੂ ਹੁੰਦਾ ਆ ਮੈਂ ਹੈ ਕੌਣ ਆ ਅਸਲ 'ਚ ਜੇ ਤੇ ਮੈਂ ਸਿੱਖ ਆ ਫਿਰ ਤੇ ਮਸਲਾ ਹੱਲ ਆ ਤੇ ਜੇ ਮੈਂ ਕਹਾਂ ਮੈਂ ਸਿੱਖ ਆ ਸੈਲਫ ਇੰਟਰਪ੍ਰੀਟੇਸ਼ਨ ਦੇ ਹਿਸਾਬ ਨਾਲ ਹੈ ਮੈਂ ਸਿੱਖ ਪਰ ਇੰਟਰਪ੍ਰੀਟੇਸ਼ਨ ਜਿਹੜੀ ਹੈ ਨਾ ਉਹ ਮੇਰੀ ਆ ਸਿੱਖੀ ਵੀ ਮੈਂ ਆਪਣੇ ਵਾਲੀ ਲਾਗੂ ਕਰਨੀ ਆ ਜਿਸ ਹਿਸਾਬ ਨਾਲ ਮੈਨੂੰ ਚੰਗੀ ਲੱਗਦੀ ਆ ਪਰ ਜੇ ਤੁਸੀਂ ਗੁਰਮਤਿ ਦੇ ਧਾਰਨੀ ਹੋ ਤੇ ਫਿਰ ਤੇ ਅਸੀਂ ਗਾਂ ਵੱਧ ਸਕਦੇ ਆ ਜਿਹਦੇ ਤੁਹਾਡਾ ਨਿਸ਼ਾਨਾ ਇੱਕ ਆ ਜਿੱਦਾਂ ਸਰਦਾਰ ਜਗਦੀਪ ਸਿੰਘ ਨੇ ਕਿਹਾ ਕਿ ਆਰਗੇਨਾਈਜੇਸ਼ਨਲੀ ਜਿਹੜੇ ਨੇ ਉਹ ਦੈਟਸ ਫਾਈਨ ਆਪੋ ਆਪਣੇ ਪਰਸਨਲ ਵਿਸ਼ੇ ਹੋ ਸਕਦੇ ਪਰ ਜੇ ਸਿਧਾਂਤਕ ਵਿਸ਼ਾ ਸਾਡਾ ਇੱਕ ਨਹੀਂ ਨਾ then we cannot move on that is the biggest problem and you will see this will implement further down ਸਿੱਖ ਰਾਜ ਕਿੱਦਾਂ ਕਾਇਮ ਹੋਇਆ ਸੀਗਾ ਉਹਨਾਂ ਨੂੰ ਪਤਾ ਸੀ ਉਹ ਕੌਣ ਆ ਉਹਨੂੰ ਪਤਾ ਸੀਗਾ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਆ ਅਸੀਂ ਸ਼ਬਦ ਦੇ ਉਪਾਸਕ ਆ ਅਸੀਂ ਦੀਦਾਰ ਖਾਲਸੇ ਦਾ ਕਰਨਾ ਹੈ ਤੇ ਪਰਚਾ ਸ਼ਬਦ ਦੇ ਦੇਣਾ they knew it that was the very reason that ਉਹ ਫੇਲ ਨਹੀਂ ਹੋ ਸਕੇ ਕਿਸੇ ਵੀ ਮਨਸੂਬੇ ਵਿੱਚ and then the second role is what's my role ਇਹਦੇ ਚ ਇਹ ਸਾਰੇ ਸੰਘਰਸ਼ ਚ ਮੇਰਾ ਕੀ ਕੰਟਰੀਬਿਊਸ਼ਨ ਆ ਜਾਂ ਗਾਂ ਮੈਂ ਕੀ ਕੰਟਰੀਬਿਊਸ਼ਨ ਕਰਨੀ ਆ you have to understand this ਕਿਉਂਕਿ ਕੱਲਾ ਲਿਖ ਕੇ ਸੁਣ ਕੇ ਗੱਲ ਨਹੀਂ ਬਣਨੀ ਜਿੰਨਾ ਚਿਰ ਤੱਕ ਇੰਪਲੀਮੈਂਟ ਨਹੀਂ ਕਰਦੇ ਆਪਾਂ ਸਿਧਾਂਤ ਨੂੰ you cannot achieve anything so you have to assign yourself a role ਜੇ ਕੋਈ ਵੀ ਸਿੱਖ ਕਿਸੇ ਵੀ ਪ੍ਰੋਫੈਸ਼ਨ 'ਚ ਆ ਉਸ ਪ੍ਰੋਫੈਸ਼ਨ ਨੂੰ ਆਪਣਾ ਪੈਸ਼ਨ ਬਣਾ ਕੇ ਉਹਦੇ ਵਿੱਚ ਸਿੱਖੀ ਵੈਲਿਊ ਲੈ ਕੇ ਆਓ ਤੁਹਾਡਾ ਅਲਟੀਮੇਟ ਜਿਹੜਾ ਨਿਸ਼ਾਨਾ ਹੈ ਉਹ ਸਿੱਖ ਰਾਜ ਹੋਣਾ ਚਾਹੀਦਾ ਓਨਲੀ ਸਿੱਖ ਰਾਜ ਨਥਿੰਗ ਐਲਸ ਯੂ ਹੈਵ ਟੂ ਅੰਡਰਸਟੈਂਡ ਦਿਸ ਇਹ ਤੁਹਾਨੂੰ ਬੜੀ ਬੇਬਾਕੀ ਨਾਲ ਕਹਿਣਾ ਪੈਣਾ ਫੀਅਰਲੈਸਲੀ ਕਹਿਣਾ ਪੈਣਾ ਆ ਕਿ ਸਿੱਖ ਸਿੱਖਿਆ ਸਿੱਖ ਰਾਜ ਸੀਗਾ ਪੰਜਾਬੀ ਰਾਜ ਨਹੀਂ ਸੀਗਾ ਉਹਦੇ ਬਾਰੇ ਅਸੀਂ ਗਾਂ ਗੱਲ ਕਰਾਂਗੇ my purpose ਮੇਰਾ objective ਕੀ ਆ not only to this ਸੰਘਰਸ਼ ਇੱਥੇ ਆਉਂਦਾ ਮੇਰਾ ਕੀ ਅੱਜ ਦਾ ਕੀ ਮੇਰਾ objective ਆ purpose ਕੀ ਮੇਰਾ ਅੱਜ ਦਾ ਇੱਥੋਂ ਮੈਂ ਕੀ ਇਕੱਠਾ ਕਰਕੇ ਲੈ ਕੇ ਜਾਣਾ ਆ
मैं क्रांति लैके जानी है कि मैं जस्ट टू शो दैट भी मैं वर्ल्ड सिख पार्लीमेंट के कन्वेंशन से गए सीगे उत्थे शिरकत की असीं रोल अदा करता and perhaps take few pictures, post it on social media and call ourselves Khalistanis. Perhaps show our friends and families that, hey, we were there and that's a proof we assi Khalse hain. Is that it? Aj da jehड़ा साडा purpose है ना has to be unified. इत्थों force multiply होनी चाहिदी आ जदों अगली वारी आउणा आ इत्थे कुर्सी रखण नूं थां नहीं होनी चाहिदी. That's the point. You have to go outside and preach beyond these walls. भी असी साडा purpose सीगा असी होरां नूं गांह लैके आउणा. And my commitment, what is my commitment? साडी commitment साडे नाल नहीं पंथ दे नाल आ. एक गल याद रखियो जेड़ा पंथ दा वाली नहीं हो सकिया ना वो किसे दा वाली नहीं. You have to understand this. ये ਜਿਹੜੇ ਸਾਡੇ ਪਾਇਨੀਅਰਸ ਨੇ ਉਹਨਾਂ ਸਿੱਧ ਕਰਕੇ ਦੱਸਿਆ ਆ ਉਹਨਾਂ ਦੇ ਆਪਣੇ ਕੋਈ ਸਾਫ ਮੋਟਿਵ ਨਹੀਂ ਸੀਗੇ. ਖਾਲਸਾ ਜੀ ਉਹਨਾਂ ਦੇ ਨਵਾਬੀਆਂ ਵੀ ਠਕਰਾਤੀਆਂ ਮਿਲਦੀਆਂ ਸੀਗੀਆਂ. ਸਿੱਖਾਂ ਦਾ ਮੁਗਲ ਰਾਜ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ ਸਗੋਂ ਮੁਗਲ ਚਾਹੁੰਦੇ ਸੀਗੇ ਕਿ ਸਿੱਖ ਪੈਰਲਲ ਹੋ ਕੇ ਚੱਲਣ ਉਹਨਾਂ ਨਾਲ. ਉਹਨਾਂ ਦੀ ਤਾਕਤ ਵੱਧਦੀ ਸੀਗੀ. ਕਿਉਂ ਨਹੀਂ ਚੱਲੇ? ਕਿਉਂਕਿ ਉਹ ਅਪਰੈਸਰ ਸੀਗੇ. ਹੁਣ ਇਹ ਧਰਮ ਨਹੀਂ ਹੈ ਇੱਥੇ ਪਾਲਿਸੀ ਦੀ ਗੱਲ ਕਰਦਾ ਮੈਂ. ਉਹਨਾਂ ਨੂੰ ਪਤਾ ਸੀਗਾ ਕਿ ਸਿੱਖਾਂ ਨੂੰ ਪਤਾ ਸੀਗਾ ਓਪਰੈਸਰਸ ਨੇ ਅਸੀਂ ਅਪਰੈਸਰ ਦਾ ਸਾਥ ਨਹੀਂ ਦੇਣਾ. ਹਾਲਾਂਕਿ they were given many opportunities to alliance with the Mughal Raj but they denied because they had one commitment that was ek panth ek granth. That was it and that should be our commitment. So now let's talk about Sikh revolution. As we spoke about the rise of human rights, next slide. So, why are we mentioning rise of human rights? There's a purpose behind it. क्योंकि ਜਿਹੜੀ ਮਨੁੱਖੀ ਅਧਿਕਾਰਾਂ ਦੀ ਫਾਊਂਡੇਸ਼ਨ ਆ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੁੰਦੀ ਆ. And there's a proof for that. ਉਹਦਾ ਮੈਂ ਤੁਹਾਨੂੰ ਜਾਗਦਾ ਜਿਉਂਦਾ ਪ੍ਰਮਾਣ ਦੱਸਦਾ ਆ. ਕਿਉਂਕਿ ਬਿਫੋਰ ਅੰਡਰਸਟੈਂਡਿੰਗ ਦਾ ਹੋਲ ਕਨਸੈਪਟ ਮੈਂ ਬਹੁਤ ਖੋਜ ਕੀਤੀ ਕਿ ਸਿੱਖ ਧਰਮ ਇੱਕੋ ਧਰਮ ਆ ਪੂਰੀ ਦੁਨੀਆ ਦੇ ਵਿੱਚ ਜਿਹੜਾ ਕਿ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਆ. I studied, I read, I compared other scriptures. ਉਹ ਸਿਰਫ ਤੇ ਸਿਰਫ ਆਪਣੀ ਗੱਲ ਕਰਦੇ ਆ ਜਾਂ ਆਪਣੀ ਗਿਣਤੀ ਵਧਾਉਣ ਦੀ ਗੱਲ ਕਰਦੇ ਆ ਜਾਂ ਆਪਣੀ ਪ੍ਰੇਜ਼ ਕਰਦੇ ਆ. ਪਰ ਸਿੱਖ ਇਕਲੌਤਾ ਪੰਥ ਸੀਗਾ ਜਿਨੇ ਫਾਊਂਡੇਸ਼ਨ ਹੀ ਮਨੁੱਖੀ ਅਧਿਕਾਰ ਨੂੰ ਰੱਖੀ. ਸੋ ਭਾਈ ਗੁਰਦਾਸ ਜੀ ਉਹਦੀ ਗਵਾਹੀ ਭਰਦੇ ਆ 24 ਵਾਰ ਦੇ ਵਿੱਚ ਜਦੋਂ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਉਹਦੇ ਮੁੱਢਲੇ ਉਹਨਾਂ ਦੇ ਪ੍ਰੋਜੈਕਟ ਸੀਗੇ ਜਾਂ ਉਹਨਾਂ ਦੇ ਕਦਮ ਸੀਗੇ ਸੁਸਾਇਟੀ ਨੂੰ ਸੁਧਾਰਨ ਲਈ. ਉਹ ਪਹਿਲੀ ਪ੍ਰਸੰਗ ਜਿਹੜਾ ਹੈ ਉਹਨਾਂ ਦਾ ਬਾਬਾ ਦੇਖੇ ਧਿਆਨ ਧਰ. ਅੰਡਰਸਟੈਂਡ this line, ਬਾਬਾ ਦੇਖੇ ਧਿਆਨ ਧਰ. So there's a concern right there. ਇਹ concern ਕੌਣ ਸ਼ੋਰ ਕਰਦਾ ਆ? ਜਾਲਤੀ ਸਭ ਪ੍ਰithvi ਦੇ ਸਿਆਈ. So Guru Nanak Sahib, he observed with concern ਪੂਰੀ ਜਿਹੜੀ ਦੁਨੀਆ ਨਾ ਉਹਦੀ ਅੱਗ ਕਾਹਦੀ ਲੱਗੀ ਆ. atrocities, social and religious loot. ਨੀਵੇਂ ਨੂੰ ਸਮਝਿਆ ਨਹੀਂ ਜਾਂਦਾ. ਆਵਾਜ਼ ਜਿਹੜੀ ਆ ਉਹ ਸਪਰੈਸ ਕੀਤੀ ਜਾਂਦੀ ਆ. So what he did, ਬਾਜੋ ਗੁਰੂ ਗਵਾਰ ਹੈ. ਇਹਦੇ ਚ ਵੀ ਖਾਲਸਾ ਜੀ ਦੋ ਐਸਪੈਕਟਸ ਨੇ. ਬਾਜੋ ਗੁਰੂ ਗਵਾਰ ਹੈ. ਇੱਕ ਤਾਂ ਨੌਲੇਜ ਐਸਪੈਕਟ ਆ ਜਿਹਨੂੰ ਆਪਾਂ ਸ਼ਬਦ ਕਹਿੰਦੇ ਆ. ਪਰ ਇਹਨੂੰ ਤੁਸੀਂ ਡੰਗਿਆਈ ਨਾ ਹੋਰ ਸੋਚੋ
ਵੀ ਗੁਰੂ ਕੌਣ ਹੈ ਇਹਦੇ ਚ? ਐਨ ਐਡਵੋਕੇਟ, ਆਵਾਜ਼। ਉਸ ਸਮੇਂ ਦੀ ਜੋ ਸਥਿਤੀ ਸੀ ਨਾ, ਉਹਦੇ ਵਿੱਚ ਇੱਕ ਆਵਾਜ਼ ਦੀ ਕਮੀ ਸੀ। ਕੋਈ ਵੀ ਕਿਸੇ ਦੀ ਹੱਕ ਦੀ ਆਵਾਜ਼ ਬਣੋ ਰਾਜੀ ਨਹੀਂ ਸੀਗਾ। ਹੈ ਕਰਦੇ ਸੁਣੀ ਲਕਾਈ। So there was violations, atrocities and genocides. That's the whole concept of that. ਬਾਬੇ ਭੇਖ ਬਣਾਇਆ, ਉਦਾਸੀਗੀਰੀ ਚਲਾਈ। ਹੁਣ ਭੇਖ ਕਿਹੜਾ ਬਣਾਇਆ? So what does ਭੇਖ mean? It's a commitment. That's what the ਭੇਖ means. It's a commitment. ਉਦਾਸੀਗੀਰੀ ਚਲਾਈ। ਹੁਣ what does ਉਦਾਸੀ means? ਉਦਾਸੀ ਦਾ ਮਤਲਬ ਕੋਈ ਪ੍ਰਚਾਰਕ ਕਹਿ ਜਾਂਦਾ ਆ, ਕੋਈ ਮੈਸੇਂਜਰ ਕਹਿੰਦਾ ਆ। To my analysis, udasi means an advocate, a voice for the weak, who committed to walk an extra mile for others. Unna dera nahi banaya koi. He went to individuals. He went to the weak. Above all, he went to the scholars. ਸਮੇਰ ਪਰਬਤ ਜਾ ਕੇ ਵੀ ਉਹਨਾਂ ਨੇ ਲਲਕਾਰ ਮਾਰੀ ਸੀਗੀ, ਜਿਹੜੇ ਉੱਥੇ ਸਾਧੂ ਬੈਠੇ ਸੀਗੇ, ਵੀ ਤੁਸੀਂ ਪਰਬਤਾਂ ਚੜ੍ਹ ਕੇ ਬੈਠੇ ਹੋ ਤੇ ਆਪਣੇ ਨੂੰ ਸਾਧੂ ਦੇ ਇੰਟੈਲੈਕਚੁਅਲ ਕਹਿੰਦੇ ਹੋ, ਤੇ ਜਗਤ ਨੂੰ ਕੌਣ ਪਾਰ ਉਤਾਰੂਗਾ? ਸੋ ਦੈਟਸ ਅ ਰੈਵੋਲੂਸ਼ਨ। ਇਹੋ ਜਿਹਾ ਰੈਵੋਲੂਸ਼ਨ ਕਿਸੇ ਨੇ ਨਹੀਂ ਦੇਖਿਆ ਸੀਗਾ। ਟੂ ਫਰਦਰ ਸਪੋਰਟ ਮਾਈ ਕਮੈਂਟ, ਬਾਬਾ ਕਬੀਰ, ਬਾਬਾ ਫਰੀਦ ਉਹਨਾਂ ਤੋਂ ਪਹਿਲਾਂ ਹੋਏ ਆ, ਪਰ ਜਦੋਂ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਕੰਪਾਈਲ ਕੀਤਾ, ਆਪਣਾ ਸੰਗੀ ਬਣਾਇਆ, ਲੋਕਾਂ ਨੂੰ ਉਹਨਾਂ ਦੀ ਬਾਣੀ ਸਮਝ ਲੱਗੀ ਤੇ ਕ੍ਰਾਂਤੀ ਪੈਦਾ ਹੋਈ। ਉਸ ਤੋਂ ਪਹਿਲਾਂ ਵੀ ਬਾਬਾ ਕਬੀਰ ਹੋਂਦ ਸੀਗਾ। ਵਾਈ ਵਾਜ਼ ਦੈਟ? ਇਹ ਗੁਰੂ ਨਾਨਕ ਦਾ ਹੀ ਕਮਾਲ ਸੀਗਾ ਕਿ ਜਿਹੜੇ ਕ੍ਰਾਂਤੀਕਾਰੀ ਅਲੋਪ ਹੋ ਚੁੱਕੇ ਸੀਗੇ ਉਸ ਮੁਲਕ ਦੀ ਧਰਤੀ ਤੋਂ, ਜਿਹੜਾ ਆਵਾਜ਼ ਉਹਨਾਂ ਕ੍ਰਾਂਤੀਕਾਰੀ ਦਬਾ ਦਿੱਤੀ ਗਈ, ਗੁਰੂ ਨਾਨਕ brought that revolution back. And that's why it was a rise of human rights. ਹੁਣ here's another thing. ਜੇ ਆਪਾਂ ਗੁਰਬਾਣੀ ਦੇ ਐਸਪੈਕਟ ਤੋਂ ਗੱਲ ਕਰਦੇ ਹਾਂ, ਗੁਰੂ ਨਾਨਕ ਸਾਹਿਬ ਸਿਰ ਰਾਗ ਵਿੱਚ ਬਹੁਤ ਖੂਬਸੂਰਤੀ ਦੇ ਨਾਲ ਸੰਸਾਰ ਨੂੰ ਨਾ ਸਿੱਧੇ ਪੱਧਰੇ ਲਫ਼ਜ਼ਾਂ 'ਚ ਹਿੱਕ ਠੋਕ ਕੇ ਗੱਲ ਕਰਦੇ ਆ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂ ਅਤ ਨੀਚ, ਨਾਨਕ ਤਿਨਕੇ ਸੰਗ ਸਾਥ ਵੱਡਿਆਂ ਸਿਓ ਕਿਆ ਰੀਸ। ਜਿੱਥੇ ਨੀਚ ਸੰਭਾਲੀਏ ਤਿੱਥੇ ਨਦਰ ਤੇਰੀ ਬਖਸ਼ੀਸ। ਹੁਣ ਨੀਚ ਦਾ ਕੀ ਐਨਾਲਿਸਿਸ ਕਰੋਗੇ ਤੁਸੀਂ? ਨੀਵੀਂ ਜਾਤ। ਪਰ ਇਫ ਆਈ ਲੁੱਕ ਬਿਯੋਂਡ ਦੈਟ, ਜਿਹਦੀ ਕੋਈ ਆਵਾਜ਼ ਹੀ ਹੈ ਨਹੀਂ ਗੀ, ਜਿਹਦੀ ਆਵਾਜ਼ ਹੀ ਕੋਈ ਹੈ ਨਹੀਂ, ਜਿਹੜਾ ਦਲਿਆ ਮਲਿਆ ਆ, ਗੁਰੂ ਨਾਨਕ ਉਹਨਾਂ ਦੀ ਆਵਾਜ਼ ਬਣਿਆ, ਜਿਨ੍ਹਾਂ ਨੂੰ ਕੋਈ ਆਪਣੇ ਨਾਲ ਨਹੀਂ ਸੀ ਬਿਠਾਉਂਦਾ। ਗੁਰੂ ਨਾਨਕ ਸਾਹਿਬ ਨੇ ਉਹਨਾਂ ਦੇ ਸਿਰਾਂ ਤੇ ਦਸਤਾਰਾਂ ਬਣਾਤੀਆਂ। ਉਸ ਸਮੇਂ ਦਾ ਜਿਹੜਾ ਕਲਚਰ ਸੀ ਖਾਲਸਾ ਜੀ, ਜਦੋਂ ਕੋਈ ਅਹਿਲਕਾਰ ਕਿਸੇ ਦੇ ਲਾਗੋਂ ਲੰਘਦਾ ਸੀ ਨਾ, ਤੇ ਉਸ ਸਮੇਂ ਦੀ ਜਿਹੜੀ ਲੋਕਾਈ ਸੀਗੀ ਜਾਂ ਜਨਤਾ ਸੀਗੀ, ਉਹ ਪੱਗ ਲਾ ਕੇ ਕਸ਼ਾਂ 'ਚ ਮਾਰ ਲੈਂਦੀ ਸੀ ਤੇ ਜੁੱਤੀਆਂ ਸਿਰਾਂ ਤੇ ਰੱਖ ਲੈਂਦੇ ਸੀਗੇ। ਆਹ ਆਲਮ ਸੀਗਾ ਉਦੋਂ ਮੱਧ ਏਸ਼ੀਆ ਦਾ। ਗੁਰੂ ਨਾਨਕ ਸਾਹਿਬ ਨੇ ਐਸੀ ਕੌਮ ਤਿਆਰ ਕੀਤੀ, ਜਿਸ ਕੌਮ ਨੂੰ ਗੁਰੂ ਨਾਨਕ ਸਾਹਿਬ ਨੇ ਸਕਾਲਰਸ਼ਿਪ, ਮੈਜੈਸਟੀ ਐਂਡ ਇੰਟੈਗਰਿਟੀ, ਆਹ ਤਿੰਨ ਚੀਜ਼ਾਂ ਬਖਸ਼ੀਆਂ। ਜਿਹੜੀਆਂ ਤਿੰਨੇ ਚੀਜ਼ਾਂ ਕਿਹਨੂੰ ਸੀਗੀਆਂ ਅਲਾਉਡ? ਜਾਂ ਤੇ ਵਾਈਸਮੈਨ ਨੂੰ, ਜਿਹੜੇ ਪੰਡਤ ਜਾਂ ਮੌਲਵੀ ਹੋ ਜਾਂਦੇ ਆ, ਜਾਂ ਕਿੰਗਸਮੈਨ, ਜਾਂ ਬਿਜ਼ਨਸ ਕਲਾਸ। ਸੋ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਐਸਾ ਰਾਜ ਕਾਇਮ ਕੀਤਾ ਜਿਹਦੇ ਵਿੱਚ ਉਹਨੇ ਆ ਸਾਰੀਆਂ ਵੈਲਿਊਜ਼ ਸਿੱਖਾਂ ਦੇ ਸਿਰ ਤੇ ਲਾ ਕੇ ਰੱਖ ਦਿੱਤੀਆਂ। ਸੋ ਯੂ ਹੈਵ ਟੂ ਅੰਡਰਸਟੈਂਡ ਦਿਸ। ਇਹ ਸੀ ਗੁਰੂ ਨਾਨਕ ਦਾ ਕਮਾਲ। ਐਂਡ ਦੈਨ ਮੂਵਿੰਗ ਔਨ ਟੂ ਦ ਐਸਟੈਬਲਿਸ਼ ਆਫ ਹਲੀਮੀ ਰਾਜ। ਹੁਣ ਜਿਹੜੀ ਡਿਲੂਜਨ ਦੀ ਮੈਂ ਗੱਲ ਕਰ ਰਿਹਾ ਆ, ਇਹ ਉਹੀ ਡਿਲੂਜਨ ਆ। ਅਸੀਂ ਹਮੇਸ਼ਾ ਹਲੀਮੀ ਰਾਜ ਦੀ ਜਿਹੜੀ ਗੱਲ ਕਰਦੇ ਆ, ਅਸੀਂ 10 ਪਾਤਸ਼ਾਹ ਦੇ ਬਾਅਦ ਦੀ ਗੱਲ ਕਰਦੇ ਆ। ਐਂਡ ਦੈਟਸ ਨਾਟ ਟਰੂ ਥੋ। ਗੱਲ ਉਦੋਂ ਬਣਨੀ ਆ ਜਦੋਂ ਅਸੀਂ ਇਹ ਗੱਲ ਆਪਣੇ ਖਾਨੇ ਪਾਲੀ ਕਿ ਸਾਡਾ ਰਾਜ 15ਵੀਂ ਸ਼ਤਾਬਦੀ 'ਚ ਹੀ ਐਸਟੈਬਲਿਸ਼ ਹੋ ਗਿਆ ਸੀਗਾ। ਉਹਦੇ ਚੈਪਟਰਸ ਗਾਂ ਫਾਊਂਡੇਸ਼ਨਸ ਆਫਟਰ ਫਾਊਂਡੇਸ਼ਨਸ ਬਣਦੀਆਂ ਗਈਆਂ।
ਤੇ ਉਹਦਾ ਜਿਹੜਾ ਨਿਚੋੜ ਆ ਉਹ ਇੰਨਾ ਕੁ ਜ਼ਿਆਦਾ ਪ੍ਰਭਾਵਸ਼ਾਲੀ ਹੋ ਗਿਆ ਕਿ ਲੋਕਾਈ ਦੇ ਜ਼ਿਹਨ ਵਿੱਚ ਜੋ ਸਿੱਖ ਪ੍ਰਿੰਸੀਪਲ ਦੀ ਛਾਪ ਇੱਥੋਂ ਤੱਕ ਪਹੁੰਚ ਗਈ ਕਿ ਉਹਨਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਆ ਉਹ ਸਾਇੰਟੀਫਿਕਲੀ ਐਕਸੈਪਟ ਕਰ ਲਈ। This is a factor. ਹੁਣ ਗੁਰੂ ਨਾਨਕ ਸਾਹਿਬ Foundation of Human Rights. So I'm not going to go through this thoroughly. Just examples. ਵੀ ਉਹਨਾਂ ਦੀ ਟੀਚਿੰਗਸ ਕੀ ਸੀ ਆ ਤੇ ਉਹਨਾਂ ਨੂੰ ਕਿਹੜੇ ਚੈਲੰਜ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਰਾਜ ਖਾਲਸਾ ਜੀ ਐਵੇਂ ਨਹੀਂ ਕਾਇਮ ਹੁੰਦਾ। You have to face those challenges. So moving on to ਗੁਰੂ ਅੰਗਦ ਦੇ ਪਾਤਸ਼ਾਹ, ਤੇ ਮੈਂ ਇਤੋਂ ਮਾਫੀ ਮੰਗਦਾ ਸਰਦਾਰ ਜਗਦੀਪ ਸਿੰਘ ਨੇ ਗੱਲ ਕਹੀ ਸੀ ਵੀ ਜਿਹੜਾ ਦੇਵ ਸ਼ਬਦ ਆ, so I do admit my mistake, apologize. So consolidated community, ਹੁਣ ਧੰਨ ਗੁਰੂ ਅੰਗਦ ਦੇ ਪਾਤਸ਼ਾਹ ਨੇ ਜਿਹੜੀ ਕਮਿਊਨਿਟੀ ਕੰਸੋਲੀਡੇਸ਼ਨ ਸੀ ਉਹ ਬਾਖੂਬੀ ਇੱਕ ਚੈਪਟਰ ਦੇ ਤੌਰ ਤੇ ਤੁਹਾਨੂੰ ਪੇਸ਼ ਕੀਤੀ ਕਿ ਅਸੀਂ ਇਹ ਚੀਜ਼ ਲਾਗੂ ਕਰਦੇ ਹਾਂ। ਅਸੀਂ ਗੁਰੂ ਨਾਨਕ ਪਾਤਸ਼ਾਹ ਤੋਂ ਸਿੱਧਾ 10ਵੇਂ ਪਾਤਸ਼ਾਹ ਤੱਕ ਜਾਂ ਕਿਤੇ ਮੇਰੀ ਪੀਰੀ ਦੇ ਮਾਲਕ ਤੱਕ ਯਾਦ ਕਰ ਲੈਂਦੇ ਆ। Do we ever study the 10th gurus in details and chapter by chapter? That's another downfall of our failure, I would say a challenge and obstacle to the Khalistan journey, ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਜਿਹੜੇ ਟੀਚੇ ਸੀਗੇ ਉਹਨਾਂ ਸਿੱਖਿਆਵਾਂ ਨੂੰ ਲਾਗੂ ਹੀ ਨਹੀਂ ਕਰ ਸਕੇ, ਪੜ੍ਹ ਨਹੀਂ ਸਕੇ, ਸਮਝ ਨਹੀਂ ਸਕੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਸੋਸ਼ਲ ਰਿਫਾਰਮ ਐਂਡ ਇਕੁਆਲਿਟੀ, ਤੀਸਰਾ ਚੈਪਟਰ ਸਿੱਖ ਰਾਜ ਦਾ ਸੋਸ਼ਲ ਰਿਫਾਰਮ, ਜਿਹਦੇ ਵਿੱਚ ਜੈਂਡਰ ਇਕੁਆਲਿਟੀ ਨੂੰ ਨਾ ਕੱਲਾ ਪ੍ਰਮੋਟ ਹੀ ਨਹੀਂ ਕੀਤਾ ਗਿਆ, ਉਹਦੇ ਜਿਹੜੇ ਚੈਲੰਜਸ ਸੀਗੇ ਉਹਨੂੰ ਕਿਸ ਤਰ੍ਹਾਂ ਕਾਊਂਟਰ ਕਰਕੇ ਤੇ ਇੱਕ ਐਲਾਈਸ਼ਿਪ ਬਣਾਈ ਗਈ ਉਸ ਸਮੇਂ ਦੇ ਐਲਕਾਰਾਂ ਦੇ ਨਾਲ। ਸੋ ਦੈਟ ਸ਼ੋਜ਼ ਅਸ ਅ ਰਾਜ ਲੀਡਰਸ਼ਿਪ, ਇੱਕ ਰਾਜਾ ਹੀ ਰਾਜਾ ਦੇ ਨਾਲ ਇਹ ਡੀਲ ਕਰ ਸਕਦਾ ਆ, ਆਮ ਵਿਅਕਤੀ ਨਹੀਂ ਕਰ ਸਕਦਾ। ਤੁਸੀਂ ਭਾਰਤ ਜਾ ਕਹਿ ਦਿਓ ਹਾਂ ਵੀ ਸਾਡੀ ਗੱਲ ਮੰਨੋ, ਸਾਡੀ ਪਾਲਿਸੀਜ਼ ਮੰਨੋ, ਕਰਾ ਸਕਦੇ ਹੋ? ਨਹੀਂ ਹੋ ਸਕਦੀ। ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਕਿੱਦਾਂ ਕਰਤੀ? ਜੇ ਤੁਸੀਂ ਆਪਣੇ ਗੁਰੂ ਸਾਹਿਬ ਨੂੰ ਇੱਕ ਉਦਾਸੀ ਤੌਰ ਤੇ ਟ੍ਰੀਟ ਕਰੋਗੇ, ਖਾਲਸਾ ਜੀ ਨਿਸ਼ਾਨੇ ਤੇ ਨਹੀਂ ਪਹੁੰਚ ਸਕਾਂਗੇ। ਮੰਨੋ ਕਿ ਸਾਡਾ ਬਾਪ ਇੱਕ ਰਾਜਾ ਸੀਗਾ ਤਾਂ ਅਸੀਂ ਰਾਜੇ ਦੇ ਪੁੱਤ ਬਣ ਸਕਦੇ ਹਾਂ। ਸਾਡਾ ਰਾਜ ਸੀਗਾ, ਸਾਡਾ ਰਾਜ ਹੈ, ਸਾਡਾ ਰਾਜ ਰਹੇਗਾ। ਇਹ ਜਿਹੜਾ ਪੋਜ਼ਿਟਿਵ ਮਾਈਂਡ ਸੈਟ ਆ, ਇਹੋ ਹੀ ਸਾਨੂੰ ਆਪਣੇ ਨਿਸ਼ਾਨੇ ਤੱਕ ਲੈ ਕੇ ਜਾਊਗਾ। ਮੂਵਿੰਗ ਔਨ ਟੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ, emphasize service and humility and devotion. So ਜਿਹੜੀ ਚੀਜ਼ ਹੈ ਨਾ, it's bringing human values into politics. ਹੁਣ ਗੁਰੂ ਰਾਮਦਾਸ ਮਹਾਰਾਜ ਦੀ ਤੁਸੀਂ ਕਮਾਲ ਦੇਖੋ ਕਿ ਅਸੀਂ ਮੇਰੀ ਪੀਰੀ ਦੀ ਗੱਲ ਕਰਦੇ ਹਾਂ, but we never spoke about his work. ਕਿਸ ਤਰ੍ਹਾਂ ਤੁਸੀਂ devotion, compassion and human values ਨੂੰ ਤੁਸੀਂ ਇੱਕ social reform ਵਿੱਚ ਕੰਪਾਈਲ ਕਰਨਾ, ਉਹਨੂੰ ਇੱਕ ਸਿਆਸਤ ਦਾ ਹਿੱਸਾ ਬਣਾਉਣਾ। ਕਿਉਂਕਿ ਜਿਹੜੀਆਂ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਪਹਿਨੀਆਂ ਖਾਲਸਾ ਜੀ, ਉਹ ਫੌਲਾਦ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਤੋਂ ਬਣਿਆ। ਉਹ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਤੋਂ ਫੌਲਾਦ ਬਣਿਆ। ਉਹਨਾਂ ਨੇ ਉਹ ਕਿਰਪਾਨਾਂ ਧਾਰਨ ਕੀਤੀਆਂ। ਸੋ ਜਦੋਂ ਅਸੀਂ ਕਿਤਾਬ ਵਿੱਚੋਂ ਖੋਲਦੇ ਹਾਂ, ਅਸੀਂ ਕਿਤੇ ਪਹੁੰਚ ਨਹੀਂ ਸਕਦੇ। ਉਸ ਤੋਂ ਬਾਅਦ 5ਵਾਂ ਚੈਪਟਰ ਸਿੱਖ ਰਾਜ ਦਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਿਹੜੇ ਚੈਲੰਜਸ ਉਹਨਾਂ ਨੇ ਫੇਸ ਕੀਤੇ ਤੇ ਆਪਣਾ ਹੈੱਡਕੁਆਟਰ ਜਿਹੜਾ ਆ ਉਹਨਾਂ ਨੇ ਜਿਹੜਾ ਬਣਾਇਆ। ਸੋ ਇਹ ਜਿਹੜਾ ਚੈਲੰਜ ਸੀ ਨਾ, ਇਹ ਮੁਗਲਾਂ ਵਾਸਤੇ ਨਹੀਂ ਸੀਗਾ, ਮਾਫ ਕਰਨਾ, ਯੂ ਹੈਵ ਟੂ ਲੁੱਕ ਡੀਪਰ। ਇਹ ਚੈਲੰਜ ਮੁਗਲਾਂ ਵਾਸਤੇ, ਇਹ ਚੈਲੰਜ ਸੀਗਾ ਮਨੂ ਸਮ੍ਰਿਤੀ ਵਾਸਤੇ। ਮੁਗਲਾਂ ਨੇ ਉਹ ਕੀਤਾ ਜੋ ਮਨੂ ਸਮ੍ਰਿਤੀ ਦੇ ਮੰਤਰੀਆਂ ਨੂੰ ਦੱਸਿਆ, ਐਡਵਾਈਜ਼ਰ ਨੇ ਦੱਸਿਆ, ਬਿਕਾਜ਼ ਮਨੂ ਸਮ੍ਰਿਤੀ ਆਲਵੇਜ਼ ਬੀਨ ਅ ਮਿਨਿਸਟਰ ਆਫ ਦਾ ਰੂਲਰ। ਕਦੀ ਦੇਖਿਆ ਜੇ ਬਾਹਮਣ ਰਾਜਾ ਬਣਿਆ ਹੋਵੇ? ਨਹੀਂ। ਉਹ ਜਿਹੜੇ ਪਾਲਿਸੀ ਮੇਕਰਸ ਨੇ ਨਾ, ਉਹ ਰਾਜੇ ਤੋਂ ਉੱਪਰ ਹੁੰਦੇ ਆ। ਸੋ ਬਾਹਮਣ ਹੈਜ਼ ਆਲਵੇਜ਼ ਬੀਨ ਐਜ਼ ਐਨ ਐਡਵਾਈਜ਼ਰ।
ਉਹਦੇ ਇਹ ਸਭ ਚੀਜ਼ਾਂ ਕਰਕੇ ਕੰਨ ਭਰ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹਾਦਤ ਵੀ ਕਰਾਈ ਗਈ। ਸੋ ਯੂ ਹੈਵ ਟੂ ਅੰਡਰਸਟੈਂਡ ਦਿਸ। ਸਾਨੂੰ ਹਮੇਸ਼ਾ ਇਸ ਲੁਝ ਰੱਖਿਆ ਗਿਆ ਕਿ ਸਾਡੀ ਸਿੱਧੀ ਟੱਕਰ ਮੁਗਲਾਂ ਨਾਲ ਸੀਗੀ ਜਾਂ ਤੁਰਕਾਂ ਨਾਲ ਸੀਗੀ। ਸਾਡੀ ਟੱਕਰ ਸੀ ਮਨੂ ਸਮਰਿੱਧੀ ਦੀ ਸੋਚ ਨਾਲ। ਹੁਣ ਵੀ ਉਹੀ ਟੱਕਰਿਆ। And then moving on to Guru Hargobind Pasha. So I'm going to skip through some of these slides. But I do want to talk about this. ਸਭ ਤੋਂ ਵੱਧ ਅੰਡਰਮਾਈਨ ਧੰਨ ਗੁਰੂ ਹਰਿ ਪਾਤਸ਼ਾਹ ਤੇ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਕੀਤਾ ਗਿਆ। Why is that? Guru Har Pasha was a defender of our faith. ਉਹ ਸਮਾਂ ਸੀ ਖਾਲਸਾ ਜੀ ਜਦੋਂ ਇੰਟਰਨਲ ਕੌਨਫਲਿਕਟ ਇੰਨੇ ਵੱਧ ਚੁੱਕੇ ਸੀਗੇ ਕਿ ਉਹਨਾਂ ਨੇ ਜਿਹੜੀ ਸ਼ੀਲਡ ਬਣ ਕੇ ਸਿੱਖ ਆਇਡੈਂਟੀਟੀ ਨੂੰ, ਬਾਣੀ ਨੂੰ ਕਿਸ ਤਰ੍ਹਾਂ ਡਿਫੈਂਡ ਕੀਤਾ। We never spoke about it. And then ਉਹਨਾਂ ਦੀ ਜਿਹੜੀ ਲੈਗੇਸੀ ਆ ਉਹ ਹਰਕ੍ਰਿਸ਼ਨ ਪਾਤਸ਼ਾਹ ਜਿਹੜੇ ਆ ਬਾਲਾ ਪ੍ਰੀਤਮ ਜੀ 8 ਸਾਲ ਦੀ ਉਮਰ ਦੇ ਵਿੱਚ ਉਹ ਕਿੱਦਾਂ ਕੈਰੀ ਔਨ ਕਰਦੇ ਆ। You have to understand these things. ਜਦੋਂ ਆਪਾਂ ਆਪਣੇ ਗੁਰੂ ਸਾਹਿਬ ਦੇ ਜਿਹੜੇ ਉਹਨਾਂ ਦੇ ਪੂਰਨੇ ਪਾਏ ਆ ਉਹਨਾਂ ਤੇ ਗੱਲ ਨਹੀਂ ਕਰਦੇ, ਉਹਨਾਂ ਨੂੰ ਅੰਡਰਮਾਈਨ ਕਰ ਲੈਂਦੇ ਆ। This is also part of manipulations. And ਧੰਨ ਗੁਰੂ ਤੇਗ ਬਹਾਦਰ ਮਹਾਰਾਜ, A Legacy of Human Rights, ਇਹ ਆਪਣਾ ਨਵਾਂ ਜਿਹੜਾ ਚੈਪਟਰ ਸਿੱਖ ਰਾਜ ਦਾ, ਜਿਸ ਨੇ ਪਹਿਲੇ ਨਾਨਕ ਨੇ ਜਨੇਊ ਪਾਉਣ ਤੋਂ ਮਨਾ ਕੀਤਾ, ਪਰ ਨਵਾਂ ਨਾਨਕ ਕਹਿੰਦਾ ਹੁਣ ਲਾਉਣ ਨਹੀਂ ਦੇਣਾ। ਸਹਿਮਤ ਫਿਰ ਵੀ ਨਹੀਂ ਹੈਗੇ, ਜਨੇਊ ਨਾਲ ਸਾਡੀ ਕੋਈ ਸਹਿਮਤੀ ਨਹੀਂ ਹੈ, ਪਰ ਧੱਕੇ ਨਾਲ ਨਹੀਂ ਲਾਉਣ ਦੇਣਾ। So that is the real picture of the Sikhi. So what is our takeaway from this? ਵੀ ਆਪਾਂ ਇਸ ਪਹਿਲੇ ਚੈਪਟਰ ਚੋਂ what do we learn from this? ਜਿਹੜਾ ਹਲੀਮੀ ਰਾਜ ਸੀਗਾ, ਜਿਹੜਾ 10 ਗੁਰੂ ਸਾਹਿਬਾਨਾਂ ਨੇ ਕੰਪਾਈਲ ਕਰਕੇ ਤੇ ਹਿਊਮਨ ਰਾਈਟਸ ਉੱਤੇ ਫਾਊਂਡੇਸ਼ਨ ਉੱਤੇ ਜਿਹੜਾ ਉਹਨਾਂ ਨੇ ਇੱਕ ਮਹਿਲ ਖੜਾ ਕੀਤਾ, their legacy is going to be carried into this Sikh Confederacy. ਜਿਹੜਾ ਲੰਬਾ ਸੰਘਰਸ਼ ਜਿਹੜਾ ਆ 1716 ਚ ਤੇ 1799 ਤੱਕ ਜਿਹੜਾ ਸਿੱਖਾਂ ਨੇ ਲੰਮੇ ਸਮੇਂ ਤੱਕ ਜਿਹੜਾ ਆ ਉਹ ਕੀਤਾ। So skip all the other ones. Yeah. So stop and visualize right there. ਇੱਥੇ ਮੈਂ ਥੋੜਾ ਤੁਹਾਡਾ ਸਮਾਂ ਚਾਹੂੰਗਾ ਕਿ let's visualize this ਕਿ 10 ਗੁਰੂ ਸਾਹਿਬਾਨ, ਉਸ ਤੋਂ ਬਾਅਦ ਸਿੱਖ ਰਾਜ ਕਾਇਮ ਹੋਣਾ। How was that possible? ਬਹੁਤ ਲੰਮਾ ਸਮਾਂ ਸੰਘਰਸ਼ ਕੀਤਾ। ਉਹ ਰੀਜ਼ਨ ਕੀ ਸੀਗਾ? What was their strategy? Live in accordance with Sikh values. That was their strategies. ਉਹ ਆਪਣੀ ਮਤ ਮੁਤਾਬਕ ਨਹੀਂ ਚੱਲੇ। ਉਹਨਾਂ ਦੀ ਜਿਹੜੀ ਸੈਲਫ ਸਿੱਖੀ ਇੰਟਰਪ੍ਰੀਟੇਸ਼ਨ ਖਾਲਸਾ ਜੀ is the most dangerous thing you can do to your nations. ਜੇ ਤੁਸੀਂ ਸੈਲਫ ਸਿੱਖੀ ਇੰਟਰਪ੍ਰੀਟੇਸ਼ਨ ਨੂੰ ਲਾਗੂ ਕਰੋਗੇ, you can never reach to the goal. ਉਹਨਾਂ ਨੇ ਨਹੀਂ ਕੀਤਾ। They lived according to the Sikh value, unionizing, shared leadership, ਪੰਜ ਪ੍ਰਧਾਨੀ ਸੋਚ ਨੂੰ ਲਾਗੂ ਕਰਕੇ they focused onto democracy, justice and equality, focus in pursuant to Sikh establishment and their faith, meaning ek granth ek panth. So here's the era from 1947 to present. So in the light of UN policies, Geneva Conventions, these were the steps taken by the Indian agencies to eradicate Sikh Raj, manipulations. ਜਦੋਂ ਵੰਡ ਹੁੰਦੀ ਹੈ ਦੇਸ਼ ਦੀ ਸੋ ਕਾਲ ਉਹਨਾਂ ਦੇ ਲਫ਼ਜ਼ਾਂ ਵਿੱਚ, ਤੇ ਉਸ ਸਮੇਂ ਦੇ ਵਿੱਚ ਜਿਹੜੇ ਸਿੱਖ ਪਰਲੇ ਪੰਜਾਬ ਤੋਂ ਆਉਂਦੇ ਆ, they were seeking shelters. ਉਹਨਾਂ ਨੂੰ ਮੈਨੀਪੂਲੇਟ ਕਰਕੇ ਕਿਸ ਤਰ੍ਹਾਂ ਆਪਣੇ ਚ ਉਹਨਾਂ ਨੇ ਬਾਅਦ ਚੋਂ assimilate ਕੀਤਾ। the assimilations converted into genocide, ਇੰਨਾ ਵੀਕ ਕਰ ਦਿੱਤਾ ਗਿਆ converted into genocide, ਤੇ genocide ਵੀ 2 ਹੋਈਆਂ।
ਇੱਕ ਪੰਜਾਬ 'ਚ ਇੱਕ ਦਿੱਲੀ 'ਚ। ਜਿਹੜੇ ਪੰਜਾਬ ਦੇ ਸਿੱਖ ਸੀਗੇ ਉਹ ਸ਼ਸਤਰਧਾਰੀ ਸੀਗੇ, ਮੇਰੀ ਪੀਰ ਨੂੰ ਸਮਰਪਿਤ ਸੀ। ਜਿਹੜੇ ਦਿੱਲੀ ਵਾਲੇ ਸਿੱਖ ਸੀਗੇ they were manipulated and then assimilated ਕਿ ਤੁਸੀਂ ਸਾਡੇ ਚੋਂ ਨਿਕਲੇ ਹੋ, ਸਾਡਾ ਹਿੱਸਾ ਹੋ, ਸਾਰੇ ਧਰਮ ਇੱਕੋ ਜਿਹੇ ਹੁੰਦੇ ਆ। ਇਹ ਬਾਰ-ਬਾਰ ਰੈਪੀਟੀਸ਼ਨ ਆਫਟਰ ਰੈਪੀਟੀਸ਼ਨ ਇਹ ਤੁਹਾਨੂੰ ਇੰਨਾ ਕੁ ਪੱਕਾ ਕਰ ਦਿੱਤਾ ਗਿਆ ਕਿ ਤੁਸੀਂ ਇਸ ਗੱਲ ਤੋਂ ਕਹਿਣ ਤੋਂ ਡਰਨ ਲੱਗੇ ਕਿ ਨਹੀਂ ਅਸੀਂ ਖਾਲਸੇ ਆ, ਸਾਡਾ ਨਿਸ਼ਾਨਾ ਖਾਲਿਸਤਾਨ ਆ। ਸੋ ਇਹ ਇਨਫਲੂਐਂਸ ਜਿਹੜਾ ਆ ਇੰਨਾ ਜ਼ਿਆਦਾ ਤੁਹਾਡੇ ਤੇ ਹਾਵੀ ਉਹ ਸਰਕਾਰ, ਉਹ ਜਿਹੜੀ ਏਜੰਸੀ ਆ ਉਹ ਕਰ ਦਿੰਦੀ ਆ। ਐਂਡ ਦੈਨ ਯet another quest to ਸਿੱਖ ਰਾਜ ਖਾਲਿਸਤਾਨ। ਸੋ 20ਵੀਂ ਸ਼ਤਾਬਦੀ ਤੋਂ ਬਾਅਦ like post 47 ਜਾਂ partition, that's when Sikh realized that ਸਾਡੇ ਕੋਲ ਹੱਲ ਨਹੀਂ ਹੈ ਕੋਈ। So move on to the very last one. Keep skipping that. So signing India signing UN Charter. ਆਹ ਚੀਜ਼ ਸਮਝਣ ਦੀ ਲੋੜ ਆ। ਹੁਣ ਇੰਡੀਆ ਜਿਹੜਾ ਆ ਉਹ UN ਚਾਰਟਰ ਸਾਈਨ ਕਰਦਾ ਆ 1942 ਦੇ ਵਿੱਚ, ਤੇ 1947 ਦੇ ਵਿੱਚ ਜਿਹੜਾ ਸਿੱਖਾਂ ਦੇ ਨਾਲ ਇੱਕ ਮਾਸ ਮਾਈਗ੍ਰੇਸ਼ਨ ਦੇ ਆਧਾਰ ਤੇ ਜਿਹੜੀ ਨਸਲਕੁਸ਼ੀ ਕੀਤੀ ਜਾਂਦੀ ਆ। ਸੋ ਡੋਂਟ ਯੂ ਥਿੰਕ ਦੈਟ ਵੀ ਉਹਨਾਂ ਨੇ ਜਿਹੜਾ 47 ਚ ਸੋ ਕਾਲਡ ਵੰਡ ਹੋਈ ਆ, ਪਰ 2 ਸਾਲ ਪਹਿਲਾਂ ਤੇ ਉਹ UN ਦੇ ਨਾਲ ਆਪਣੀ ਟ੍ਰੀਟੀ ਸਾਈਨ ਕਰਦੇ ਨੇ। What was the reason behind that? You have to think about it. ਇਹ policies ਨੇ, the geopolitics, ਇਹ ਕੀ ਸਾਬਤ ਕਰਦੀ ਆ? Why would India sign a UN treaty prior to the so-called independence? Why would they do that? You ever thought about that? They knew exactly what they were going to do. ਉਹਨਾਂ ਦੀ ਇਹ ਸੋਚ ਸੀਗੀ ਕਿ ਜਿੰਨਾ ਚਿਰ ਤੱਕ ਸਿੱਖ ਸਾਡੇ ਇਸ ਮੁਲਕ 'ਚ ਰਹਿਣਗੇ ਅਸੀਂ ਆਪਣਾ ਜਿਹੜਾ ਰਾਜ ਆ ਉਹ ਗਾਹ ਨਹੀਂ ਕਰ ਸਕਦੇ। ਇਹ ਸਾਡੇ ਵਾਸਤੇ ਰਾਹ ਦੇ ਰੋੜੇ ਬਣੇ ਰਹਿਣਗੇ ਕਿ ਜਿੰਨਾ ਚਿਰ ਇਹ ਰਹਿਣਗੇ ਇਹ ਗੁਰੂ ਨਾਨਕ ਦਾ ਜਿਹੜਾ ਹਿਊਮਨ ਰਾਈਟਸ ਫਿਲਾਸਫੀ ਆ ਉਹ ਪ੍ਰਵੇਲ ਕਰਦੇ ਰਹਿਣਗੇ। ਇਟ ਵਾਸ ਪਲੈਨਡ ਤਾਂ ਕਿ ਜਿਹੜੇ UN ਉਹਨਾਂ ਦੇ ਜਿਹੜੇ ਐਲਾਈਜ਼ ਨੇ ਜਾਂ ਡਿਪਲੋਮੈਟਸ ਨੇ ਦੇ ਵਿਲ ਸਿਟ ਇਨ देयर ਚੈਂਬਰ। So मैं माफी चाहना क्योंकि this chapter is so in detail and condensed, it cannot be explained within the time frame given. पर एक चीज जिहड़ी मैं तुहानू request करदा, and I am more than happy to provide these articles, the documents to you all, ताकि तुसी ये सारे document reference करके जिहड़ी भी कोई report बनदी है, for example if you come across a false information, ਤੁਸੀਂ ਇਸ ਡਾਕੂਮੈਂਟ ਦੇ ਆਧਾਰ ਤੇ ਤੁਸੀਂ ਸਰਕਾਰ ਨੂੰ ਚਿੱਠੀ ਲਿਖ ਸਕਦੇ ਹੋ, and you have the right to do that under these declarations. So after the presentation we will be there to answer any of your questions. ਤੇ ਇੰਨੇ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਵੀਰ ਪ੍ਰਭ ਸਿੰਘ ਜੀ ਜੋ ਸਪੈਸ਼ਲੀ ਟੋਰਾਂਟੋ ਤੋਂ ਆਏ ਆ, ਹਿਊਮਨ ਰਾਈਟ ਕੌਂਸਲ ਦੇ ਜਿਹੜੇ ਕੋਆਰਡੀਨੇਟਰ ਆ ਕੈਨੇਡੀਅਨ ਚੈਪਟਰ ਦੇ ਵਰਲਡ ਸਿੱਖ ਪਾਰਲੀਮੈਂਟ ਤੋਂ। ਸੋ ਵੀਰ ਨੇ ਜੋ ਆਪ ਜੀ ਦੇ ਨਾਲ ਵਿਚਾਰ ਸਾਂਝੇ ਕੀਤੇ ਆ, ਸੋ ਮੈਂ ਸਾਧ ਸੰਗਤ ਨੂੰ ਪੁੱਛਣਾ ਚਾਹਾਂਗਾ ਕਿਵੇਂ ਆਪ ਜੀ ਨੂੰ ਪਸੰਦ ਆ ਰਹੇ ਆ ਬੁਲਾਰੇ ਜਿਹੜੇ ਸਾਡੇ ਨੌਜਵਾਨ ਆ। ਜਕਾਰੇ ਦੇ ਨਾਲ ਸਾਨੂੰ ਇੱਕ ਤੁਹਾਡੇ ਕੋਲੋਂ ਪਤਾ ਲੱਗੇ ਤੁਸੀਂ ਸੁਸਤ ਜੇ ਬੈਠੇ ਆ, ਕਿਉਂਕਿ ਕਾਫੀ ਡਿਟੇਲ ਦੇ ਨਾਲ ਵੀਰ ਜੀ ਸਾਡੇ ਸਾਰੇ ਜਿਹੜੇ ਨੌਜਵਾਨ ਬੁਲਾਰੇ ਆਪ ਜੀ ਨੂੰ ਦੱਸ ਰਹੇ ਆ। ਆਪ ਜੀ ਨੂੰ ਪਸੰਦ ਆ ਰਿਹਾ ਜੀ। ਇੱਕ ਤੁਹਾਡੇ ਨਾਲ ਸਾਂਝ ਬਣਾਉਣੀ ਚਾਹੁੰਦੇ ਆ, ਜਕਾਰੇ ਦੇ ਨਾਲ ਸਾਨੂੰ ਦੱਸਿਓ।
ਸਤਿ ਸ੍ਰੀ ਅਕਾਲ। ਬੋਲੇ ਸੋਨਿਹਾ। ਸੋ ਵਰਲਡ ਸਿੱਖ ਪਾਰਲੀਮੈਂਟ ਦਾ ਇਹ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਪਾਈ ਸੀ ਕਿ ਸਾਡਾ ਜਿਹੜਾ ਏਜੰਡਾ, ਸਾਡਾ ਮਕਸਦ ਨੌਜਵਾਨਾਂ ਨੂੰ ਅੱਗੇ ਲਾ ਕੇ ਪੰਥ ਦੀ ਜਿਹੜੀ ਲੜਾਈ ਆ ਇਹਨਾਂ ਦੇ ਮੋਢਿਆਂ ਤੇ ਲੜੀ ਜਾਣੀ ਆ। ਸੋ ਕਾਫੀ ਲੰਮਾ ਸਮਾਂ ਹੋ ਗਿਆ ਆਪਾਂ ਨੂੰ ਸਾਰਿਆਂ ਨੂੰ ਸਰਵਣ ਕਰ ਰਹੇ ਆ। ਸਾਡੇ ਕੋਲ 1-2 ਬੁਲਾਰੇ ਹੋ ਰਿਹਾ, ਅਸੀਂ 9:15 ਤੱਕ ਸਮਾਪਤੀ ਕਰਾਂਗੇ। ਸਾਰਿਆਂ ਨੂੰ ਬੇਨਤੀ ਆ, ਸੁਣਨਾ ਵੀ ਬਹੁਤ ਔਖਾ ਆ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਬੈਠੇ ਆ। ਇਸੇ ਤਰ੍ਹਾਂ ਸਹਿਯੋਗ ਦਿਓ ਜੀ। ਸੋ ਕੱਲ ਨੂੰ ਜਿਹੜਾ ਪ੍ਰੋਗਰਾਮ ਹੈ ਗੁਰਦੁਆਰਾ ਸਾਹਿਬ ਸਿੰਘ ਸਭਾ ਰੈਂਟਨ, ਉੱਥੇ 11:15 ਵਜੇ ਤੋਂ ਲੈ ਕੇ 1:30 ਵਜੇ ਤੱਕ ਇਹ ਸਾਡੇ ਵੀਰ ਜਿਹਨੇ ਨੌਜਵਾਨ ਆਏ ਆ, ਸੋ ਇਹਨਾਂ ਨੇ ਉੱਥੇ ਵੀ ਆਪ ਜੀ ਨੂੰ ਕੁਛ ਨਵੀਆਂ ਜਿਹੜੀਆਂ ਵਿਚਾਰਾਂ ਤੁਹਾਡੇ ਨਾਲ ਸਾਂਝ ਪਾਉਣਗੇ। ਸੋ 28 ਜਨਵਰੀ ਨੂੰ ਸਨ ਫਰਾਂਸਿਸਕੋ ਦੇ ਵਿੱਚ ਰੈਫਰੈਂਡਮ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ ਆ ਕੈਲੀਫੋਰਨੀਆ ਸਟੇਟ ਦੇ ਵਿੱਚ। ਸੋ ਸੋਸ਼ਲ ਮੀਡੀਆ ਤੇ ਵੀ ਜਾ ਰਿਹਾ ਪ੍ਰੋਗਰਾਮ। ਸੋ ਸਾਰੀ ਸੰਗਤ ਨੂੰ ਬੇਨਤੀ ਆ, ਜਿੱਥੇ ਵੀ ਤੁਹਾਡੇ ਭੈਣ ਭਰਾ ਕੈਲੀਫੋਰਨੀਆ ਸਟੇਟ ਦੇ ਵਿੱਚ ਬੈਠੇ ਆ, ਉਹਨਾਂ ਨੂੰ ਜ਼ਰੂਰ ਬੇਨਤੀਆਂ ਕਰਿਓ। ਨੈਕਸਟ ਈਅਰ 28 ਜਨਵਰੀ ਸੋ ਸਟੇਟ ਕੈਲੀਫੋਰਨੀਆ ਸਨ ਫਰਾਂਸਿਸਕੋ ਦੇ ਵਿੱਚ ਆਪ ਜੀ ਨੇ ਯੋਗਦਾਨ ਪਾਉਣਾ, ਕਿਉਂਕਿ ਆਸਟ੍ਰੇਲੀਆ, ਇਟਲੀ, UK, ਕੈਨੇਡਾ ਤੋਂ ਬਾਅਦ ਹੁਣ ਸਾਡੀ ਜ਼ਿੰਮੇਵਾਰੀ ਆ ਅਮਰੀਕਾ ਵਾਲਿਆਂ ਦੀ ਕਿ ਵੱਧ ਤੋਂ ਵੱਧ ਜਿਹੜੀਆਂ ਰੈਫਰੈਂਡਮ ਦੇ ਲਈ ਜਿਹੜੀਆਂ ਵੋਟਾਂ ਪਾਈਏ। ਕੌਮੀ ਘਰ ਖਾਲਿਸਤਾਨ ਦੀ ਜਿਹੜੀ ਗੱਲ ਆ ਉਹ ਆਪ ਜੀ ਸਾਰੇ ਸਮਝਦੇ ਹੋ। ਸੋ ਇਸ ਵੇਲੇ ਜੋ ਹਾਲਾਤ ਬਣੇ ਹੋਏ ਆ ਉਹ ਵੀ ਤੁਸੀਂ ਜਾਣਦੇ ਹੋ। ਸੋ ਮੈਂ ਬੇਨਤੀ ਕਰਾਂਗਾ ਗੁਰਪ੍ਰੀਤ ਸਿੰਘ ਜੀ, ਜੇ ਲਾਗੇ ਚਾਗੇ ਆ, ਗੁਰਪ੍ਰੀਤ ਸਿੰਘ ਜੀ ਸੇਵਿੰਗ ਪੰਜਾਬ ਤੋਂ ਸਾਡਾ ਨੌਜਵਾਨ ਵੀਰ ਆ, UK ਤੋਂ ਸਾਡਾ ਵਰਲਡ ਸਿੱਖ ਪਾਰਲੀਮੈਂਟ ਦੇ ਕੋਆਰਡੀਨੇਟਰ ਆ। ਸੇਵਿੰਗ ਪੰਜਾਬ ਸੰਸਥਾ ਵੀ ਚਲਾਉਂਦੇ ਹਨ। ਸੋ ਸੇਵਿੰਗ ਪੰਜਾਬ ਜਿਹੜੀ ਆ ਆਨਲਾਈਨ ਤੁਸੀਂ ਗੂਗਲ ਕਰ ਸਕਦੇ ਹੋ, ਇੰਸਟਾਗ੍ਰਾਮ, ਸਾਰੇ ਪਾਸੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਆ ਉੱਥੇ ਸਭ ਕੁਝ ਡਿਟੇਲ ਦੇ ਵਿੱਚ ਆਪ ਜੀ ਦੇਖ ਸਕਦੇ ਹੋ। ਇਹ ਨੌਜਵਾਨ ਪਾਣੀਆਂ ਦੇ ਮਸਲੇ ਤੇ, ਪੰਜਾਬ ਦੇ ਜਿਹੜੇ ਪਾਣੀਆਂ ਦੀ ਗੱਲ ਆ ਔਰ ਕਿਸਾਨੀ ਖੁਦਕੁਸ਼ੀਆਂ ਕਰ ਰਹੇ ਕਿਸਾਨ ਜਿਹੜੇ, ਉਹਨਾਂ ਉੱਤੇ ਰੈਜੀਟੇਸ਼ਨ ਹੈਗੀ ਆ। ਪਿਛਲੇ ਦਿਨੀ ਜਦੋਂ ਯੂਨਾਈਟਿਡ ਨੇਸ਼ਨ ਦੇ ਵਿੱਚ ਪਾਣੀਆਂ ਦੇ ਉੱਤੇ ਕਨਵੈਨਸ਼ਨ ਜਿਹੜੀ ਹੋਈ ਸੀ ਵਾਟਰ, ਸੋ ਉਸ ਵਿੱਚ ਜਿਹੜੀ ਕਿ ਭਾਰਤੀ ਹਕੂਮਤ ਆ ਉਹਨਾਂ ਦਾ ਤਾਂ ਕੀ ਕੋਈ ਨੁਮਾਇੰਦਾ ਆਉਣਾ ਸੀ, ਈਵਨ ਕੋਈ ਪੰਜਾਬ ਦੇ ਜਿਹੜੇ ਚੀਫ ਮਿਨਿਸਟਰ ਬਣਦੇ ਆ ਉਹ ਵੀ ਆਪਣਾ ਕੋਈ ਬੰਦਾ ਨਹੀਂ ਭੇਜਦੇ। ਸੋ ਪਾਣੀ ਦੇ ਜਿਹੜੇ ਹਾਲਾਤ ਜੋ ਪੰਜਾਬ ਦੇ ਵਿੱਚ, ਜੋ ਆਪ ਜੀ ਸਾਰਾ ਜਾਣਦੇ ਹੋ, ਸਾਡੇ ਨਾਲੋਂ ਵੱਧ ਜਾਣਕਾਰੀ ਸਰੋਤੇ ਰੱਖਦੇ ਆ। ਸੋ ਉੱਥੇ ਇਸ ਨੌਜਵਾਨ ਨੇ ਆਪਣੇ ਪੰਜਾਬ ਦੀ ਗੱਲ, ਆਪਣੇ ਪਾਣੀਆਂ ਦੀ ਗੱਲ ਜਿਹੜੀ ਆ ਜਿਹੜਾ ਯੂਨਾਈਟਿਡ ਨੇਸ਼ਨ ਦੇ ਵਿੱਚ ਰੱਖੀ। ਸੋ ਉਹ ਵੀ, ਤੇ ਇਹ ਹੁਣ ਵੀਰ ਜੀ ਹੁਣੀ 40 ਮਿੰਟ ਵਾਸਤੇ ਇਹ ਵੀ ਆਪਣੇ ਵਿਚਾਰਾਂ ਦੀ ਸਾਂਝ ਪਾਣਗੇ। ਸੋ ਅੱਧਾ ਘੰਟਾ ਕਹਿੰਦੇ, ਕਿਉਂਕਿ ਆਪ ਜੀ ਮੇਰੇ ਖਿਆਲ 'ਚ ਚੰਗੀ ਗੱਲ ਹੋਈ ਆ। ਵੈਸੇ ਅਸੀਂ ਚਾਹੁੰਦੇ ਸੀ ਤੁਸੀਂ ਜ਼ਿਆਦਾ ਸਰਵਣ ਕਰਾਓ, ਤੇ ਬਾਕੀ ਦੇ ਬੁਲਾਰੇ ਵੀ ਵੈਸੇ ਜੇ ਤੁਸੀਂ ਲਾਣਾ ਚਾਹੋ ਤਾਂ ਤੁਹਾਡੇ ਲਈ ਕਾਫੀ ਡਿਟੇਲ ਦੇ ਵਿੱਚ ਸਾਰਾ ਇਹਨਾਂ ਨੇ ਤੁਹਾਡੇ ਨਾਲ ਸ਼ੇਅਰ ਕਰਨਾ। ਉਸ ਤੋਂ ਬਾਅਦ ਹਰਮਨ ਕੌਰ ਜਿਹੜੇ ਆ ਸਾਡੀ ਜਨਰਲ ਸੈਕਟਰੀ, ਉਹਨਾਂ ਨੇ ਵਰਲਡ ਸਿੱਖ ਪਾਰਲੀਮੈਂਟ ਬਾਰੇ ਤੇ ਇੱਕ ਰਿਪੋਰਟ ਕਾਰਡ ਅਸੀਂ ਵਰਲਡ ਸਿੱਖ ਪਾਰਲੀਮੈਂਟ ਦਾ ਪਿਛਲੇ ਸਮਿਆਂ ਦੇ ਵਿੱਚ ਕਿਹੜੇ ਕਾਰਜ ਅਮਰੀਕਾ ਦੇ ਵਿੱਚ ਕੀਤੇ, ਬਾਕੀ ਡਿਫਰੈਂਟ ਰੀਜਨ ਦੇ ਵਿੱਚ ਵੀ ਕੰਮ ਹੋਏ ਆ, ਪਰ ਅਸੀਂ ਅਮਰੀਕਾ ਦਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਥੋੜੇ ਸਮੇਂ ਤੱਕ ਆਪਾਂ ਲੰਗਰ ਵੀ ਬੇਨਤੀ ਕਰਾਂਗੇ ਕਿ ਲਾ ਦੇਣ ਤੇ ਤੁਸੀਂ ਸਹਿਯੋਗ ਦਿਓ। ਤੇ ਥੋੜਾ ਜਿਹਾ ਸੁਸਤ ਬੈਠੇ ਆ, ਆਓ ਆਪਾਂ 5 ਨਾਰੇ ਖਾਲਿਸਤਾਨ ਦੇ ਲਾਉਨੇ ਆ, ਫਿਰ ਭਾਈ ਵੀਰ ਗੁਰਪ੍ਰੀਤ ਸਿੰਘ ਹੋਣੀ ਜਿਹੜੇ ਆਪ ਜੀ ਦੇ ਨਾਲ ਸ਼ੇਅਰ ਕਰਨਗੇ ਆਪਣੇ। ਖਾਲਿਸਤਾਨ, ਆਵਾਜ਼ ਥੋੜੀ ਉੱਚੀ ਆਉਣੀ ਚਾਹੀਦੀ ਆ। ਖਾਲਿਸਤਾਨ, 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 ਬੋਲੇ ਸੋਨਿਹਾ। ਸੋ ਵੀਰ ਗੁਰਪ੍ਰੀਤ ਸਿੰਘ ਜੀ।
ਸਤਿਗੁਰੂ ਗਰੀਬ ਨਿਵਾਜ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਦੀ ਬਖਸ਼ੀ ਹੋਈ ਫਤਿਹ ਦਾ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਹਿਲਾਂ ਮਾਫੀ ਮੰਗਣਾ ਚਾਹੁੰਦਾ, ਮੈਂ ਰਾਤੀ ਹੀ ਯੂਕੇ ਤੋਂ ਪਹੁੰਚਿਆ ਤੇ ਮੇਰਾ ਹਜੇ ਯੂਕੇ ਵਾਲਾ ਟਾਈਮ ਚੱਲਦਾ, ਤਾਂ ਉੱਥੇ ਸਵੇਰ ਦੇ ਮੈਨੂੰ ਲੱਗਦਾ ਜੇ 3-4 ਵਜੇ ਹੋਣੇ ਆ, ਤਾਂ ਥੋੜਾ ਮੈਨੂੰ ਵੀ ਸੁਸਤੀ ਜਿਹੀ ਆ, ਤਾਂ ਮੈਂ ਪਹਿਲਾਂ ਹੀ ਮਾਫੀ ਮੰਗਦਾ। ਸੇਵਿੰਗ ਪੰਜਾਬ ਜਿਹੜੀ ਸੰਸਥਾ ਆ, ਇਹਦੇ ਬਾਰੇ ਮੈਂ ਐਂਡ ਚ ਆ ਕੇ ਦੱਸੂਗਾ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜੀ ਅੱਜ ਜਿਹੜੀ ਜ਼ਰੂਰੀ ਆ ਗੱਲ ਕਰਨੀ, ਉਹ ਆਪਣੇ ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਆ, ਉਹ ਸਭ ਤੋਂ ਜ਼ਰੂਰੀ ਆ। ਹਾਂਜੀ, ਮੈਂ ਆਪਣੀ ਕਹਾਣੀ ਕਿੱਥੋਂ ਸ਼ੁਰੂ ਕਰਦਾ? ਪਾਣੀ ਤੋਂ। ਪਾਣੀ, 5 ਦਰਿਆਵਾਂ ਦੀ ਧਰਤੀ, 5 ਆਬ। ਪਾਣੀ, ਪਾਣੀ ਕਿਉਂ ਜ਼ਰੂਰੀ ਆ? ਤੁਸੀਂ ਪਾਣੀ ਨੂੰ ਦੇਖੋ, ਜਿੱਥੇ ਵੀ ਕੋਈ ਆਬਾਦੀ ਵਸੀ ਆ ਪੂਰੀ ਧਰਤੀ ਦੇ ਉੱਤੇ, ਉਹ ਪਾਣੀ ਨੂੰ ਮੁੱਖ ਰੱਖ ਕੇ ਵਸੀ ਆ। ਕਿਉਂ? ਕਿਉਂਕਿ ਜਿੱਥੇ ਪਾਣੀ ਆ ਉੱਥੇ ਜੀ ਆ। ਮਹਾਰਾਜ ਕਹਿੰਦੇ ਆ, ਕੀਤਾ ਪਸਾਓ ਏਖੋ ਕੁਆਓ, ਤਿਸਤੇ ਹੋਏ ਲੱਖ ਦਰਿਆਓ। ਕਿ ਉਹ ਪਸਾਓ ਦੇ ਵਿੱਚੋਂ ਪਹਿਲਾਂ ਲੱਖ ਦਰਿਆ ਹੋਏ, ਕਿਉਂਕਿ ਪਹਿਲਾ ਪਾਣੀ ਜਿਉ ਹੈ, ਜਿਤ ਹਰਿਆ ਸਭ ਕੁਝ। ਇਹ ਪਾਣੀ ਦੇ ਵਿੱਚੋਂ ਹੀ ਜੀ ਨਿਕਲਦਾ ਆ। ਤੇ ਪਾਣੀ ਸਾਡੇ ਵਾਸਤੇ ਕਿਉਂ ਜ਼ਰੂਰੀ ਆ? ਕਿਉਂਕਿ ਪਾਣੀ ਹੀ ਸਾਡੀ ਹੋਂਦ ਆ। ਸਾਡਾ ਜਿਹੜਾ ਸਾਡੀ ਧਰਤੀ ਆ ਪੰਜਾਬ, ਉਹ ਪਾਣੀਆਂ ਦੇ ਮੁੱਖ ਤੇ ਆ। ਪਰ ਤੁਸੀਂ ਪੂਰੀ ਦੁਨੀਆ ਦੇ ਵਿੱਚ ਕਈ ਮਿਸਾਲ ਆ, ਮੈਂ ਤੁਹਾਨੂੰ ਕਈ ਮਿਸਾਲ ਦੱਸਦਾ। ਹੁਣ ਚੀਨ ਦੇ ਵਿੱਚ ਇੱਕ ਯੈਲੋ ਰਿਵਰ ਆ। ਯੈਲੋ ਰਿਵਰ ਜਿੱਥੇ ਚੀਨ ਚ ਆ, ਉੱਥੇ ਤਾਂ ਲੋਕ ਜਾ ਕੇ ਵਸੇ ਕਿਉਂਕਿ ਉੱਥੇ ਪਾਣੀ ਸੀਗਾ। ਇੱਕ ਰਿਵਰ ਨਾਈਲ ਆ ਇਜਿਪਟ ਦੇ ਵਿੱਚ, ਤੇ ਉੱਥੇ ਤਾਂ ਆਬਾਦੀ ਬਸੀ ਸੀ ਕਿਉਂਕਿ ਉੱਥੇ ਪਾਣੀ ਸੀ। ਯੂਨਾਈਟਿਡ ਨੇਸ਼ਨਸ ਵਾਰ ਦੀ ਇੱਕ ਰਿਪੋਰਟ ਆ ਜਿਹਦੇ ਉੱਤੇ ਉਹਦਾ ਨਾਂ ਹੈਗਾ ਵਾਰ ਔਨ ਵਾਟਰ, ਤੇ ਉਸ ਰਿਪੋਰਟ ਦੇ ਵਿੱਚ ਉਹਨਾਂ ਨੇ ਇੱਕ ਗੱਲ ਦੱਸੀ ਆ ਕਿ ਜਿਹੜੀ ਵਰਲਡ ਵਾਰ 3 ਆ, ਇਹ ਗੱਲ ਬਹੁਤ ਧਿਆਨ ਨਾਲ ਸੁਣਨ ਵਾਲੀ ਆ। ਜਿਹੜੀਆਂ ਜੰਗਾਂ ਜੁੱਦਾਂ ਲੜਨੀਆਂ ਇਸ ਧਰਤੀ ਦੇ ਉੱਤੇ ਭਵਿੱਖ ਦੇ ਵਿੱਚ, ਉਹ ਤੇਲ ਕਰਕੇ ਨਹੀਂ ਲੜ ਹੋਣੀਆਂ, ਉਹ ਲੜ ਹੋਣੀਆਂ ਪਾਣੀ ਕਰਕੇ। ਕਿਉਂਕਿ ਪਾਣੀ ਕੱਲੀ ਪੰਜਾਬ ਦੀ ਸਮੱਸਿਆ ਨਹੀਂ ਹੈਗੀ, ਇਹ ਪੂਰੇ ਦੁਨੀਆ ਦੇ ਵਿੱਚ ਇੱਕ ਸਮੱਸਿਆ ਬਣ ਚੁੱਕੀ। ਮਾਇਨ ਲੋਕ ਤੇ ਇਜਿਪਸ਼ੀਅਨ ਲੋਕ, ਆ 2 ਲੋਕ ਇੱਕ ਐਗਜ਼ਾਮਪਲ ਹੈ, ਇੱਕ ਮਿਸਾਲ ਆ ਕਿ ਜਿੱਥੇ ਪਾਣੀ ਮੁੱਕ ਗਿਆ ਉੱਥੇ ਆਬਾਦੀ ਮੁੱਕ ਗਈ। ਇਹਨਾਂ ਨੇ ਇੰਨੀਆਂ ਵੱਡੀਆਂ ਇਮਾਰਤਾਂ ਸਜਾਈਆਂ, ਤੇ ਅੱਜ ਤੱਕ ਸਾਨੂੰ ਨਹੀਂ ਪਤਾ ਲੱਗ ਰਿਹਾ ਕਿ ਉਹਨਾਂ ਨੇ ਇਮਾਰਤਾਂ ਕਿਉਂ ਸਜਾਈਆਂ, ਕਿੱਦਾਂ ਸਜਾਈਆਂ, ਕਾਹਤੇ ਸਜਾਈਆਂ। ਕਿਉਂਕਿ ਜਦੋਂ ਇਹਨਾਂ ਦਾ ਪਾਣੀ ਮੁੱਕਿਆ, ਇਸ ਦੁਨੀਆ ਤੋਂ ਪਾਰ ਹੋ ਗਏ, ਕਿਉਂਕਿ ਪਾਣੀ ਤੋਂ ਹੀ ਜੀ ਸੀਗਾ। ਹਾਂਜੀ, ਤੇ ਜਿਹੜੀ ਆਪਣੇ ਮਨੁੱਖੀ ਅਧਿਕਾਰਾਂ ਦੀ ਗੱਲ ਆ, ਹਿਊਮਨ ਰਾਈਟਸ ਦੀ ਗੱਲ ਆ, ਜਿਹੜਾ ਪਾਣੀ ਆ ਉਹ ਹਰੇਕ ਬੰਦੇ ਦਾ ਮਨੁੱਖੀ ਅਧਿਕਾਰ ਆ। ਇਹ ਆਪਣੀ ਵਾਟਰ ਐਂਡ ਸੈਨੀਟੇਸ਼ਨ ਜਿਹੜੀ ਯੂਨਾਈਟਿਡ ਨੇਸ਼ਨਸ ਦੀ ਜਨਰਲ ਅਸੈਂਬਲੀ ਦੇ ਵਿੱਚ ਇੱਕ ਪਾਸ ਹੋਈ ਸੀਗੀ 28 ਜੁਲਾਈ ਨੂੰ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਇੱਕ ਮੁੱਖ ਦੱਸਿਆ ਆ ਕਿ ਹਰੇਕ ਇਨਸਾਨ ਨੂੰ ਇੱਕ ਹਿਊਮਨ ਰਾਈਟ ਹੈ, ਉਹਦਾ ਖੁਦ ਉਹਦੀ ਆਪਣਾ ਮਨੁੱਖੀ ਅਧਿਕਾਰ ਆ ਪਾਣੀ। ਹਾਂਜੀ, ਤੇ ਪੰਜਾਬ ਦੇ ਪਾਣੀ ਦੀ ਜਿਹੜੀ ਗੱਲ ਆ, ਪੰਜਾਬ ਦੇ ਪਾਣੀ ਦੇ ਉਜਾੜੇ ਦੀ ਗੱਲ ਕਿੱਥੋਂ ਸ਼ੁਰੂ ਹੁੰਦੀ ਆ? ਮੈਂ ਥੋੜਾ ਇਹਦੀ ਹਿਸਟਰੀ ਤੁਹਾਨੂੰ ਦੱਸਣਾ ਚਾਹੂੰਗਾ, ਕਿਉਂਕਿ ਹਿਸਟਰੀ ਦੇ ਵਿੱਚ ਸਮਝਣਾ ਬਹੁਤ ਜ਼ਰੂਰੀ ਆ। ਗੁਲਜ਼ਾਰੀ ਲਾਲ ਨੰਦਾ ਸਿੰਚਾਈ ਦਾ ਮਿਨਿਸਟਰ ਸੀਗਾ, ਤੇ ਇਹਨੇ 2 ਪ੍ਰੋਜੈਕਟ ਲਿਖੇ ਪੰਜਾਬ ਦੇ ਵਿੱਚੋਂ, ਇੱਕ ਭਾਖੜਾ ਤੇ ਇੱਕ ਹਰੀਕੇ। ਹਾਂਜੀ, ਇਹ 2 ਜਗ੍ਹਾ ਦੇ ਉੱਤੇ ਉਹਨਾਂ ਨੇ ਪਹਿਲਾਂ ਡੈਮ ਲਾਏ, ਤੇ ਇਹ ਡੈਮ ਲਾਉਣ ਦੇ ਵਿੱਚ ਉਹਨਾਂ ਨੇ ਪੰਜਾਬ ਦਾ ਪਾਣੀ ਬੰਨਿਆ, ਤੇ ਫਿਰ ਬੰਨ ਕੇ ਉਹਨਾਂ ਨੇ ਬਾਹਰ ਭੇਜਿਆ। ਇਸ ਵੇਲੇ ਜਦੋਂ ਇਹਨਾਂ ਨੇ 2 ਪ੍ਰੋਜੈਕਟ ਸ਼ੁਰੂ ਕੀਤੇ, ਇੱਕੋ ਹੀ ਨਹਿਰ ਜਾਂਦੀ ਸੀਗੀ। ਕਿਸ ਨੂੰ ਪਤਾ ਕਿਹੜੀ ਨਹਿਰ ਜਾਂਦੀ ਸੀ? ਇੱਕੋ ਹੀ ਨਹਿਰ ਜਾਂਦੀ ਸੀਗੀ ਰਾਜਸਥਾਨ ਨੂੰ,
ਬੀਕਾਨੇਰ ਵਾਲੀ। ਉਹ ਬੀਕਾਨੇਰ ਦਾ ਜਿਹੜਾ ਰਾਜਾ ਸੀਗਾ ਮਾਲੀਆ ਦਿੰਦਾ ਸੀਗਾ ਪੰਜਾਬ ਨੂੰ ਕਿ ਮੈਨੂੰ ਪਾਣੀ ਤੁਸੀਂ ਦੇ ਰਹੇ ਆ ਮਾਲੀਆ, ਮੈਂ ਤੁਹਾਨੂੰ ਇਹ ਪੂਰਾ ਕਰਦਾ। ਉਸ ਤੋਂ ਬਾਅਦ ਉਹ ਇੱਕੋ ਨਹਿਰ ਤੋਂ ਇਲਾਵਾ ਹੁਣ ਦੇਖਿਓ ਕਿੰਨੀਆਂ ਨਹਿਰਾਂ ਜਾਂਦੀਆਂ। ਹਾਂਜੀ, ਆ ਤੁਸੀਂ ਦੇਖ ਸਕਦੇ ਆ, ਜਿੱਥੋਂ ਪੰਜਾਬ ਦਾ ਪਾਣੀ ਬੰਨਿਆ ਉੱਥੋਂ ਨਹਿਰ ਕੱਢ ਕੇ ਪੰਜਾਬ ਦਾ ਪਾਣੀ ਬਾਹਰ ਨੂੰ। ਪੰਜਾਬ ਦੀ ਜਿਹੜੀ ਨੈਚੁਰਲ ਐਲੋਕੇਸ਼ਨ ਆਫ ਵਾਟਰ ਆ, ਜਿਹੜਾ ਕੁਦਰਤੀ ਤੌਰ ਤੇ ਪੰਜਾਬ ਨੂੰ ਪਾਣੀ ਆ ਰਿਹਾ ਆ ਬਿਆਸ ਤੋਂ, ਰਾਵੀ ਤੋਂ ਤੇ ਸਤਲੁਜ ਤੋਂ, ਇਹ ਤਿੰਨ ਦਰਿਆਵਾਂ ਤੋਂ 17.17% ਆ ਮਿਲੀਅਨ ਏਕੜ ਫੀਟ। ਮਿਲੀਅਨ ਏਕੜ ਫੀਟ, 1 ਏਕੜ ਫੀਟ ਦਾ ਮਤਲਬ ਕੀ ਆ ਕਿ 1 ਏਕੜ ਦੇ ਵਿੱਚ, ਇੱਕ ਕਿੱਲੇ ਦੇ ਵਿੱਚ 1 ਫੁੱਟ ਪਾਣੀ ਭਰਿਆ ਹੋਵੇ। 17 ਮਿਲੀਅਨ ਐਲੋਕੇਸ਼ਨ ਆ ਪੰਜਾਬ ਦੀ। ਪਰ ਪੰਜਾਬ ਨੂੰ ਜਿਹੜਾ ਪਾਣੀ ਮਿਲ ਰਿਹਾ, 2 ਸਲਾਈਡਾਂ ਮਰ ਜੀ ਇੱਕ ਹੋਰ ਪਿੱਛੇ ਨੂੰ ਜਾਇਓ, ਪਿੱਛੇ ਨੂੰ ਤੁਸੀਂ ਦੇਖ ਸਕਦੇ ਆ 17.17 ਮਿਲੀਅਨ ਏਕੜ ਫੀਟ ਦੇ ਵਿੱਚੋਂ ਅੱਜ ਪੰਜਾਬ ਦਾ ਜਿਹੜਾ 75% ਪਾਣੀ ਹੋਰ ਸਟੇਟਾਂ ਨੂੰ ਜਾ ਰਿਹਾ ਆ। ਤੇ ਅੱਜ ਕੱਲੀ ਇਹ ਪਾਣੀ ਦੀ ਗੱਲ ਇੱਥੇ ਤੱਕ ਨਹੀਂ, ਅੱਗੇ ਜਾਓ ਜੀ। ਇਹ ਗੱਲ ਜਿਹੜੀ ਪੰਜਾਬ ਦੇ ਪਾਣੀਆਂ ਦੀ ਆ, ਇਹ ਅੱਜ ਵੀ ਇੱਕ ਮੁੱਦਾ ਬਣਿਆ ਹੋਇਆ। ਇਹ ਨਹੀਂ ਹੈਗਾ ਕਿ ਉਹਨਾਂ ਨੇ ਪਾਣੀ ਵੰਡ ਦਿੱਤਾ। ਅੱਜ ਵੀ ਜਿਹੜਾ SYL ਦੀ ਕਨਾਲ ਆ, ਤੁਸੀਂ ਅਖਬਾਰਾਂ ਪਾ ਕੇ ਦੇਖ ਲਓ, ਹਫ਼ਤੇ ਬਾਅਦ, ਮਹੀਨੇ ਬਾਅਦ ਕੋਈ ਨਾ ਕੋਈ ਚਰਚਾ ਛਿੜੀ ਜਾਂਦੀ ਹੈ। ਕਿਉਂ? ਉਹ ਕਹਿੰਦੇ ਸੀ ਲੈਣਾ ਆ। ਤੁਸੀਂ ਪਾ ਕੇ ਦੇਖ ਲਿਓ, ਜਿਹੜੇ ਸੱਜਣ ਮਿੱਤਰ ਟਿਕਟੌਕ ਦੇ ਉੱਤੇ ਆ, ਹਰਿਆਣਾ SYL, ਉੱਥੇ ਆਪਣੀਆਂ ਬੀਬੀਆਂ ਉੱਥੇ ਹਰਿਆਣੇ ਦੀਆਂ ਕਰਵਾ ਚੌਥ ਵਾਸਤੇ ਕਹਿ ਰਹੀਆਂ ਕਿ ਮੈਂ ਅਗਲੇ ਸਾਲ ਆਪਣਾ ਵਰਤ SYL ਦੇ ਪਾਣੀ ਨਾਲ ਖੋਲੂੰਗੇ। ਉਹ ਪੂਰੇ ਦਾ ਪੂਰਾ ਤੁਹਾਡੇ ਪਾਣੀ ਦਾ ਹੱਕ ਮੰਗਦੇ ਆ ਤੇ ਕਹਿ ਵੀ ਰਹੇ ਆ ਕਿ ਅਸੀਂ ਹਰ ਹਾਲਤ ਵਿੱਚ ਤੁਹਾਡਾ ਪਾਣੀ ਲੈਣਾ। ਯੂਨਾਈਟਿਡ ਨੇਸ਼ਨਸ ਇਸ ਗੱਲ ਬਾਰੇ ਕੀ ਕਹਿ ਰਿਹਾ ਆ ਕਿ ਪਾਣੀ ਦਾ ਕਿਹਦੇ ਉੱਤੇ ਹੱਕ ਆ। ਜੇ ਕੋਈ ਦਰਿਆ ਤੁਹਾਡੀ ਸਟੇਟ ਦੇ ਵਿੱਚ ਜਾ ਰਿਹਾ ਆ, ਇਹਨੂੰ ਕਹਿੰਦੇ ਆ ਇੰਟਰਨੈਸ਼ਨਲ ਰਿਪੇਰੀਅਨ ਲਾਅ, ਯੂਨਾਈਟਿਡ ਨੇਸ਼ਨਸ ਦੀ ਲਾਅ ਬਣੀ ਹੋਈ ਆ ਕਿ ਜੇ ਇਨਸਾਨ ਕਿਸੇ ਪਾਣੀ ਕਰਕੇ ਉਹਨਾਂ ਨੂੰ ਕੋਈ ਨੁਕਸਾਨ ਮਿਲ ਰਿਹਾ ਆ ਤੇ ਉਹ ਜਿਹੜਾ ਕੁਦਰਤੀ ਪਾਣੀ ਉਹਨਾਂ ਦੇ ਸਟੇਟ ਵੱਲ ਜਾ ਰਿਹਾ ਆ, ਹੱਕਦਾਰ ਉਹ ਪਾਣੀ ਦੇ ਉਹ ਆ। ਤੇ ਪੰਜਾਬ ਨੂੰ ਨੁਕਸਾਨ ਹੈ ਦਰਿਆਵਾਂ ਦਾ, ਉਹ ਤਾਂ ਉਦੋਂ ਹੀ ਨੁਕਸਾਨ ਆ ਜਦੋਂ ਉਹਨਾਂ ਨੂੰ ਨਹੀਂ ਪਾਣੀ ਚਾਹੀਦਾ ਤੇ ਭਾਖੜਾ ਖੋਲ ਕੇ ਪੰਜਾਬ ਨੂੰ ਡੋਬ ਦਿੰਦੇ ਆ। ਪਰ ਇਹਦੇ ਬਾਰੇ ਮੈਂ ਤੁਹਾਨੂੰ ਮਾੜਾ ਜਿਹਾ ਦੱਸਦਾ, ਪਰ ਪੰਜਾਬ ਹੀ ਕਿਉਂ? ਜੇ ਮੈਂ ਤੁਹਾਡੇ ਮੋਹਰੇ ਆ ਜਾ ਕੇ ਤੁਹਾਡੇ ਨਾਲ ਪੰਜਾਬ ਦੀਆਂ ਗੱਲਾਂ ਕਰਨ ਲੱਗ ਪਵਾਂ, ਹਜੇ ਤਾਂ ਮੈਂ ਤੁਹਾਨੂੰ ਬਹੁਤ ਕੁਝ ਦੱਸਣਾ ਚਾਹੂੰਗਾ, ਪਰ ਜੇ ਮੈਂ ਇੱਥੇ ਖੜ ਕੇ ਤੁਹਾਨੂੰ ਕਹਾਂ ਕਿ ਪੰਜਾਬ ਨਾਲ ਇਹ ਕੁਝ ਹੋ ਰਿਹਾ ਆ, ਪੰਜਾਬ ਦੇ ਨਾਲ ਆਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ, ਤੇ ਤੁਹਾਨੂੰ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਤੁਸੀਂ ਤਾਂ ਕਹੋਗੇ ਮੈਂ ਤਾਂ ਦਿੱਲੀ ਦਾ ਜੰਮ ਪਲਿਆ, ਜਾਂ ਮੈਂ ਤਾਂ ਹੁਣ ਬਾਹਰ ਰਹਿ ਰਿਹਾ ਆ, ਜਾਂ ਮੈਂ ਤਾਂ ਉੱਥੇ ਹੁਣ ਜਾਂਦਾ ਨਹੀਂ, ਉੱਥੇ ਤਾਂ ਮੇਰਾ ਕੋਈ ਰਿਹਾ ਨਹੀਂ। ਸਾਨੂੰ ਪੰਜਾਬ ਨਾਲ ਕੀ ਲੈਣਾ ਦੇਣਾ? ਅਸਲ ਦੇ ਵਿੱਚ ਗੁਰਾਂ ਤੇ ਨਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਜਿੱਥੇ ਗੁਰੂ ਨਾਨਕ ਮਹਾਰਾਜ ਪ੍ਰਗਟ ਹੋਏ, ਉਹ ਪੂਰੀ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਪ੍ਰਗਟ ਹੋ ਸਕਦੇ ਸੀਗੇ, ਪਰ ਉਹਨਾਂ ਨੇ ਇੱਕ ਮਹਾਰਾਜ ਕਹਿੰਦੇ ਆ ਕਿ ਜਿੱਥੇ ਉਹ ਧਰਤੀ ਦੇ ਵਿੱਚ ਉਹਨਾਂ ਦੇ ਪੈਰ ਪਏ ਹੈ, ਉਹ ਧਰਤੀ ਕਿੰਨੀ ਸੁਖਾਲੀ ਹੋਊਗੀ, ਕਿੰਨੀ ਵਧੀਆ ਹੋਊਗੀ। ਜਿੱਥੇ ਮੇਰਾ ਸਤਿਗੁਰ, ਹਾਂਜੀ, ਆਪਣਾ ਸੱਭਿਆਚਾਰ, ਆਪਣੀ ਮਾਂ ਬੋਲੀ ਕਿਉਂ ਜ਼ਰੂਰੀ ਆ, ਇਹਦੇ ਉੱਤੇ ਮੈਂ ਤੁਹਾਨੂੰ ਥੋੜਾ ਬਹੁਤਾ ਬਾਅਦ ਵਿੱਚ ਦੱਸੂਗਾ। ਪਰ ਸੱਭਿਆਚਾਰ, ਮਾਂ ਬੋਲੀ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਸੱਭਿਆਚਾਰ ਦੇ ਵਿੱਚ ਬਹੁਤ ਕੁਝ ਚੀਜ਼ਾਂ ਇਦਾਂ ਦੀਆਂ ਮਿਲਦੀਆਂ ਜਿਹਦੇ ਸਾਡੀ ਪੂਰਾ ਭਵਿੱਖ ਹੀ ਬਦਲ ਸਕਦੀਆਂ। ਮਾਂ ਬੋਲੀ, ਯੂਨੈਸਕੋ ਦੀ ਇੱਕ ਰਿਪੋਰਟ ਆ, ਉਹ ਕਹਿੰਦੇ ਆ ਕਿ ਜੇ ਤੁਸੀਂ ਇੱਕ ਆਬਾਦੀ ਨੂੰ ਬਦਲਣਾ ਆ, ਇਹਦੀ ਭਾਸ਼ਾ, ਇਹਦੀ ਮਾਂ ਬੋਲੀ ਨੂੰ ਬਦਲੋ। ਬਹੁਤ ਜ਼ਰੂਰੀ ਗੱਲ ਹੈ ਸਮਝਣੀ। ਮੈਂ ਇੱਥੇ ਜਦੋਂ ਆ ਰਿਹਾ ਸੀਗਾ, ਮੇਰੀ ਵੈਂਕੂਵਰ ਕੱਲ ਰਾਤੀ ਫਲਾਈਟ ਲੈਂਡ ਹੋਈ ਆ, ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਲੰਡਨ ਚੜਿਆ, ਜਦੋਂ ਮੈਂ 에ਅਰਪੋਰਟ ਦੇ ਟਰਮੀਨਲ ਵੱਲ ਜਾ ਰਿਹਾ ਸੀਗਾ ਤੇ ਉੱਥੇ ਸਾਰੇ ਪੱਗ ਵਾਲੇ ਨੌਜਵਾਨ ਦਿਸੇ ਮੈਨੂੰ। ਮੈਂ ਕਿਹਾ, ਮੈਂ ਟਿਕਟ ਵੱਲ ਦੇਖਿਆ, ਗੇਟ ਵੱਲ ਦੇਖਿਆ, ਮੈਂ ਕਿਹਾ ਇਹ ਤਾਂ ਇੰਡੀਆ ਨੂੰ ਜਾਂਦੀ ਲੱਗਦੀ ਆ ਫਲਾਈਟ। ਜਾਣੀ ਸੀਗੀ ਕਨੈਕਟਿੰਗ ਫਲਾਈਟ UK ਰੁਕੀ, ਜਾਣੀ ਸੀਗੀ ਵੈਂਕੂਵਰ। ਮੈਂ ਤੁਹਾਨੂੰ ਦੱਸਦਾ,
75% 80% ਉਸ ਫਲਾਈਟ ਦੇ ਵਿੱਚ 300 ਬੰਦਿਆਂ ਦੇ ਵਿੱਚੋਂ 80% ਪੰਜਾਬ ਦੇ ਨੌਜਵਾਨ ਸੀਗੇ। ਤੇ ਮੇਰੀ ਉੱਥੇ ਜਾ ਕੇ ਮੈਨੂੰ ਵੀ ਉਹਨਾਂ ਨੇ ਇਹੀ ਸਮਝਿਆ ਕਿ ਪੰਜਾਬ ਦਾ ਕੋਈ ਸਟੂਡੈਂਟ ਆਇਆ ਹੋਣਾ, ਮੇਰੇ ਨਾਲ ਇਹਦਾ ਗੱਲਬਾਤ ਕਰਨ ਲੱਗ ਪਏ। ਮੈਂ ਉਹਨਾਂ ਨਾਲ ਗੱਲਬਾਤ ਕਰਨ ਲੱਗ ਪਿਆ ਤੇ ਜਿੱਥੇ ਮੇਰੀ ਸੀਟ ਏਦਾਂ ਜਿੱਥੇ ਬੈਠਾ ਉਹਦੇ 2 ਪੰਜਾਬੀ ਮੁੰਡੇ 2 ਪੰਜਾਬੀ ਪਿੱਛੇ ਮੁੰਡੇ ਬਹਿ ਗਏ ਤੇ ਮੈਂ ਉਹਨਾਂ ਨਾਲ ਪੰਜਾਬੀ 'ਚ ਗੱਲ ਕਰਾਂ। ਮੈਂ ਉਹਨਾਂ ਨੂੰ ਕਹਾਂ ਕਿ ਤੁਹਾਡਾ ਕਿਹੜਾ ਪਿੰਡ? ਕਹਿੰਦਾ ਸਾਡਾ ਫਲਾਨਾ ਪਿੰਡ। ਉਹ ਮੇਰਾ ਪੁੱਛਦੇ, ਮੈਂ ਕਿਹਾ ਸਾਡਾ ਵੀ ਫਲਾਨਾ ਪਿੰਡ। ਤੇ ਉਹ ਕਹਿੰਦੇ ਕਿ ਤੁਸੀਂ ਕਿੱਥੇ ਦੇ ਜੰਮ ਪਾਲਿਆ? ਮੈਂ ਕਿਹਾ ਮੈਂ UK ਦਾ ਜੰਮ ਪਾਲਿਆ, ਪਰ ਮੈਂ ਇਸ ਵੇਲੇ ਹੁਣ ਵੈਂਕੂਵਰ ਜਾ ਰਿਹਾ ਹਾਂ, ਪਰ ਸਾਡਾ ਪੰਜਾਬ 'ਚ ਦਿਲ ਵਸਦਾ। ਉਹਨੇ ਮੈਨੂੰ ਪੁੱਛਿਆ, ਕਹਿੰਦਾ ਤੁਹਾਨੂੰ ਵੈਂਕੂਵਰ ਬਾਰੇ ਕਿੰਨਾ ਕੁਝ ਪਤਾ? ਸੀ BC ਨੂੰ ਚੱਲਿਆ। ਮੈਂ ਕਿਹਾ ਮੈਂ ਇੱਥੇ 2-3 ਚੱਕਰ ਮੇਰੇ ਲੱਗ ਚੁੱਕੇ ਆ। ਮੈਨੂੰ ਉਹਨੇ ਪਹਿਲਾ ਸਵਾਲ ਕੀ ਪੁੱਛਿਆ, ਕਹਿੰਦਾ ਭਾਜੀ ਉੱਥੇ ਭੁੱਖੀ ਮਿਲ ਜਾਂਦੀ ਆ? ਹੱਸਦੇ ਤਾਂ ਜ਼ਰੂਰ ਹੈਗੇ ਆ, ਪਰ ਤੁਸੀਂ ਸੋਚੋ ਕਿ ਕਿੱਥੇ ਉਹਨਾਂ ਦੀ ਸੋਚ ਕਿੱਥੇ ਤੱਕ ਚਲੇ ਗਈ ਆ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਉਹ ਬਾਅਦ ਚ ਜਦੋਂ ਮੱਥੇ ਤੇ ਸਿਰ ਤੇ ਹੱਥ ਇਹਦਾ ਰੱਖ ਰਿਹਾ ਸੀਗਾ ਕਿ ਕਿਹਦੇ ਨਾਲ ਮੈਂ ਆ ਕੇ ਬਹਿ ਗਿਆ, ਕਿਉਂਕਿ ਮੈਂ ਤਾਂ ਫਿਰ ਆਪਣੀ ਕਲਾਸ ਸ਼ੁਰੂ ਕਰਤੀ। 10 ਘੰਟਿਆਂ ਦੀ ਫਲਾਈਟ ਸੀਗੀ। ਉਹਨੇ ਪਹਿਲਾਂ 15 ਮਿੰਟਾਂ 'ਚ ਪੰਗਾ ਪਾਤਾ ਤੇ 10 ਘੰਟੇ ਉਹਨੂੰ ਸਾਰਨਾ ਪਿਆ। ਪਰ ਉਹ 10 ਘੰਟਿਆਂ ਦੇ ਵਿੱਚ ਮੈਂ ਉਹਨਾਂ ਦੀ ਇੰਨੀ ਕਲਾਸ ਲਾਈ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਸਕੂਲ ਨੂੰ ਕੀ ਕਹੀਦਾ ਪੰਜਾਬੀ 'ਚ? ਉਹ ਮੇਰੇ ਮੂੰਹ ਵੱਲ ਦੇਖਣ, ਕਹਿੰਦੇ ਸਕੂਲ ਨੂੰ ਸਕੂਲ ਹੀ ਕਹੀਦਾ, ਤੂੰ ਠੀਕ ਤਾਂ ਹੈਗਾ ਆ। ਮੈਂ ਕਿਹਾ ਪੰਜਾਬੀ 'ਚ ਕੀ ਕਹੀਦਾ? ਸਕੂਲ ਤਾਂ ਅੰਗਰੇਜ਼ੀ ਦਾ ਲਫ਼ਜ਼ ਆ, ਸਕੂਲ ਨੂੰ ਕੀ ਕਹੀਦਾ? ਕਹਿੰਦੇ ਸਕੂਲ, ਅਸੀਂ ਤਾਂ ਸਕੂਲ ਨਹੀਂ ਕਹਿੰਦੇ। ਮੈਂ ਕਿਹਾ ਚਲੋ ਟੀਚਰ ਨੂੰ ਕੀ ਕਹੀਦਾ? ਮਾਸਟਰ। ਮੈਂ ਕਿਹਾ ਮਾਸਟਰ ਵੀ ਅੰਗਰੇਜ਼ੀ ਦਾ ਲਫ਼ਜ਼। ਕਹਿੰਦੇ ਟੀਚਰ। ਜੇ ਤੁਸੀਂ ਕਿਸੇ ਨੂੰ ਬਦਲਣਾ ਹੈ, ਉਹਦੀ ਭਵਿੱਖ ਨੂੰ ਬਦਲਣਾ ਹੈ, ਉਹਦੀ ਮਾਂ ਬੋਲੀ ਬਦਲੋ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਸਕੂਲ ਨੂੰ ਕੀ ਕਹੀਦਾ, ਕਲਮ ਪੈਨ ਨੂੰ ਕਹੀਦਾ। ਤੇ ਇਹ ਪੰਜਾਬ ਤੋਂ ਨੌਜਵਾਨ ਬਾਹਰ ਨੂੰ ਜਾ ਰਹੇ ਆ ਤੇ ਇਹਨਾਂ ਨੇ ਪੜ੍ਹਾਈ ਕਾਹਦੀ ਕੀਤੀ? ਇਹਨਾਂ ਦਾ ਪੜ੍ਹਾਈ ਘਣ ਦਾ ਇੱਕੋ ਹੀ ਕਾਰਨ ਸੀਗਾ, ਆਈਲੈਟਸ ਕਰਕੇ ਅਸੀਂ ਬਾਹਰ ਜਾਣਾ। ਇਹਦੇ ਉੱਤੇ ਮੈਂ ਗੱਲ ਕਰਦਾ। ਹਾਂਜੀ ਅੱਗੇ ਜਾਓ। ਅੱਛੀ ਇੱਕ ਪਿੱਛੇ ਜਾਓ। ਪਰ ਸਭ ਤੋਂ ਜ਼ਰੂਰੀ, ਇਤਿਹਾਸ ਵੀ ਭੁੱਲ ਜਾਓ, ਮਾਂ ਬੋਲੀ ਵੀ ਭੁੱਲ ਜਾਓ, ਸਭ ਕੁਝ ਭੁੱਲ ਜਾਓ। ਮੇਰੇ ਵਾਸਤੇ ਪੰਜਾਬ ਕਿਉਂ ਜ਼ਰੂਰੀ ਹੈ ਇਸ ਵੇਲੇ? ਜੇ ਅਸੀਂ ਕਹਿੰਦੇ ਆ ਪੰਥ ਵਸੈ ਮੈਂ ਉਜੜਾ, ਸਾਡਾ ਜਿਹੜਾ ਪੰਥ ਆ ਅੱਜ ਕਿੱਥੇ ਵਸ ਰਿਹਾ? 75% ਸਾਡਾ ਪੰਥ ਹਜੇ ਵੀ ਅੱਜ ਪੰਜਾਬ 'ਚ ਵਸ ਰਿਹਾ। ਤੇ ਜੇ ਮੈਂ ਪੰਜਾਬ, ਆਪਣੇ ਸਿੱਖਾਂ ਬਾਰੇ, ਸਿੱਖੀ ਬਾਰੇ, ਆਪਣੇ ਪੰਥ ਬਾਰੇ ਚਿੰਤਕ ਆ, ਤਾਂ ਪੰਜਾਬ ਤਾਂ ਮੇਰੇ ਵਾਸਤੇ ਤਾਂ ਪਿਆਰਾ ਹੈ। ਹਾਂਜੀ ਅੱਗੇ ਜਾ। ਮੈਂ ਤੁਹਾਨੂੰ ਮਾੜਾ ਜਿਹਾ 2-3 ਸਲਾਈਡਾਂ ਦੇ ਵਿੱਚ ਪੰਜਾਬ ਦੀ ਹਿਸਟਰੀ ਦਾ ਤੁਸੀਂ ਸਾਰੇ ਜਾਣੂ ਹੋਵੋਗੇ ਤੇ ਇਹ ਇੱਕ ਲੰਬਾ ਵਿਸ਼ਾ ਆ, ਪਰ ਮੈਂ ਤੁਹਾਨੂੰ ਮਾੜਾ ਜਿਹਾ ਇੱਕ ਟ੍ਰੇਲਰ ਹੀ ਦਿਖਾਣਾ ਕਿ ਸਾਡੇ ਨਾਲ ਕੀ ਅਨਿਆਏ ਹੋਇਆ, ਸਾਡੇ ਨਾਲ ਕੀ ਬੇਇਨਸਾਫੀ ਹੋਈ, ਸਾਡੇ ਨਾਲ ਕੀ ਉਹਨਾਂ ਨੇ ਕੀਤਾ, ਜਿੱਥੇ ਤੱਕ ਕੀ ਸਾਡਾ ਰਾਜ ਸੀਗਾ। ਤੁਸੀਂ ਸਾਰੇ ਰਾਜਿਆਂ ਦੇ ਵਾਰਿਸ ਆ ਤੇ ਰਾਜ ਤੋਂ ਲੈ ਕੇ ਅੱਜ ਤੱਕ ਸਾਡੀ ਕੀ ਕਹਾਣੀ ਹੈ। ਹਾਂਜੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਸਿੱਖਾਂ ਦਾ ਰਾਜ ਸੀਗਾ ਪੰਜਾਬ। ਤੁਸੀਂ ਦੇਖ ਸਕਦੇ ਆ ਸਿੱਖਾਂ ਦਾ ਰਾਜ ਕਿੰਨਾ ਵੱਡਾ, ਕਿੱਥੇ ਤੱਕ ਸੀਗਾ। ਇਹ ਕਈ ਤੁਹਾਡੇ ਮੋਰੇ ਤੱਥ ਅਸੀਂ ਲਿਖੇ ਹੋਏ ਆ ਕਿ ਇਹਦੇ ਵਿੱਚ ਤੁਸੀਂ ਪੜ੍ਹ ਸਕਦੇ ਆ, ਪਰ ਮੈਂ ਇਹਨੂੰ ਥੋੜਾ ਸੰਖੇਪ 'ਚ ਦੱਸੂਗਾ। ਹਾਂਜੀ ਅੱਗੇ ਜਾਓ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੁਸੀਂ ਦੇਖੋ ਤੇ ਕਿਸੇ ਮੁਲਕ ਨਾਲ ਹੁਣ ਤੁਸੀਂ ਤਾਲਮੇਲ ਖਾਣਾ ਚਾਹੋਗੇ, ਕਿਹੜੇ ਮੁਲਕ ਨਾਲ ਤਾਲਮੇਲ ਖਾ ਸਕਦਾ ਹੈ? ਜੇ ਤੁਸੀਂ ਇੰਗਲੈਂਡ ਦੀ ਧਰਤੀ, ਹਾਲੈਂਡ ਦੀ ਧਰਤੀ, ਨਿਊਜ਼ੀਲੈਂਡ ਦੀ ਧਰਤੀ, ਇਟਲੀ ਦੀ ਧਰਤੀ, ਸਾਰੀਆਂ ਧਰਤੀਆਂ ਨੂੰ ਇਕੱਠੀਆਂ ਕਰਕੇ ਇਹਦਾ ਜਿਹੜਾ ਭੂਗੋਲਿਕ ਖੇਤਰ ਆ, ਜਿਓਗ੍ਰਾਫੀਕਲ ਏਰੀਆ ਆ, ਫਿਰ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲੋਂ ਛੋਟਾ ਸੀਗਾ। ਕੀ ਹੋਇਆ? ਅੰਗਰੇਜ਼ ਆਏ, ਅੰਗਰੇਜ਼ਾਂ ਨੇ ਆਪਣੇ ਪੰਜਾਬ ਦਾ ਇੱਕ ਹਿੱਸਾ ਤੋੜ ਦਿੱਤਾ। ਹਾਂਜੀ, ਤੇ ਅੰਗਰੇਜ਼ਾਂ ਦੇ ਖਿਲਾਫ ਸੰਘਰਸ਼ ਕਿਹਨੇ ਲੜਿਆ? ਤੁਹਾਡੇ ਦਾਦਿਆਂ ਪੜਦਾਦਿਆਂ ਨੇ, ਗੱਦਰੀ ਬਾਬਰਿਆਂ ਨੇ, ਇਸ ਧਰਤੀ ਤੋਂ ਜਿਹੜੇ ਗਏ, ਬੱਬਰ ਅਕਾਲੀਆਂ ਨੇ, ਕਰਤਾਰ ਸਿੰਘ ਸਰਾਭਿਆਂ ਨੇ, ਜਿਨ੍ਹਾਂ ਨੇ ਜਾ ਕੇ ਉੱਥੇ ਕਿੱਦਾਂ ਗੋਰਿਆਂ ਦੀ ਜੜ ਪੱਟੀ। ਤੁਹਾਨੂੰ ਸਾਰਿਆਂ ਨੂੰ ਪਤਾ। ਇਹ ਮੈਂ ਨਹੀਂ ਆਪਣੇ ਵੱਲੋਂ ਗੱਲ ਕਹਿ ਰਿਹਾ, ਇਹਦੇ ਤੱਥ ਸਾਰੇ ਦੱਸ ਰਹੇ ਆ ਕਿ ਜੋ ਉੱਥੇ ਪੰਜਾਬ ਦੇ ਵਿੱਚ ਜੋ ਕੁਝ ਹੋਇਆ, ਕਿ ਜੋ ਉਹਨਾਂ ਨੇ ਪੰਜਾਬ ਦੇ ਵਿੱਚ ਕਾਲਾ ਪਾਣੀ ਦੇ ਵਿੱਚ
ਜਲਿਆਂਵਾਲੇ ਬਾਗ ਦੇ ਵਿੱਚ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਹ ਸਿੱਖਾਂ ਨੇ ਤੇ ਪੰਜਾਬੀਆਂ ਨੇ ਕੀਤੀਆਂ। ਸਾਡਾ ਮੁਲਕ ਹੀ ਪਿਆ ਇਸ ਕਰਕੇ। ਹਾਂਜੀ, ਮੁਲਕ ਹੀ ਪਿਆ ਜਿਹੜਾ ਸਾਡੀ ਸਟੇਟ ਸੀਗੀ ਪੰਜਾਬ। ਅਸਲ ਦੇ ਵਿੱਚ ਭਾਰਤ ਦੀ ਨਹੀਂ ਵੰਡ ਹੋਈ ਪੰਜਾਬ ਦੀ। ਅੱਜ ਵੀ ਤੁਸੀਂ ਪਾਕਿਸਤਾਨ ਪੰਜਾਬ 'ਚ ਜਾ ਕੇ ਪੁੱਛੋ ਬਜ਼ੁਰਗਾਂ ਨੂੰ, ਉਹ ਤਾਂ ਕਹਿੰਦੇ ਆ ਕਿ ਸਾਨੂੰ ਤਾਂ ਉਹ ਜਲੰਧਰ ਲੁਧਿਆਣਾ ਉਹ ਤਾਂ ਸਾਨੂੰ ਚੰਡੀਗੜ੍ਹ ਉਹ ਅੱਜ ਵੀ ਪਿਆਰਾ ਆ। ਉੱਥੇ ਜਾ ਕੇ ਪੰਜਾਬੀਆਂ ਨੂੰ ਪੁੱਛੋ ਕਿ ਪੰਜਾਬ ਕਿਹਨੂੰ ਪਿਆਰਾ ਹੈ। ਪੰਜਾਬ ਤਾਂ ਪੰਜਾਬੀਆਂ ਨੂੰ ਪਿਆਰਾ ਆ। ਜਿਨ੍ਹਾਂ ਨੇ ਵੰਡੀ ਕੀਤੀ ਉਹਨਾਂ ਨੂੰ ਤਾਂ ਨਹੀਂ ਪੰਜਾਬ ਪਿਆਰਾ ਸੀਗਾ। ਤੇ ਵੰਡੀ ਦੇ ਵਿੱਚ ਹੋਇਆ ਕੀ, 40% ਸਿੱਖਾਂ ਦੀ ਆਬਾਦੀ ਉਸ ਵੇਲੇ ਬੇਘਰ ਹੋਈ ਤੇ 2% ਤੁਹਾਡੀ ਕੌਮ ਮਾਰੀ ਗਈ। ਇਹ ਤੁਸੀਂ ਮੁੱਲ ਪਾਇਆ ਕੁਰਬਾਨੀਆਂ ਦੇਣ ਦਾ। ਹਾਂਜੀ, ਇਸ ਤੋਂ ਬਾਅਦ ਰੀਆਰਗੇਨਾਈਜੇਸ਼ਨ ਹੁੰਦੀ ਆ ਪੂਰੇ ਭਾਰਤ ਦੀ। ਕਾਤੇ ਹੁੰਦੀ ਆ? ਆਪਣੀ ਭਾਸ਼ਾ ਦੇ ਆਧਾਰਕ। ਜਿੱਥੇ ਗੁਜਰਾਤੀ ਬੋਲਦੇ ਸੀਗੇ ਉੱਥੇ ਗੁਜਰਾਤ ਬਣਾਇਆ ਗਿਆ, ਜਿੱਥੇ ਬਿਹਾਰੀ ਬੋਲਦੇ ਸੀਗੇ ਉੱਥੇ ਬਿਹਾਰ ਬਣਾਇਆ ਗਿਆ। ਤੇ ਇੱਕ ਸੂਬਾ ਸੀਗਾ ਜਿੱਥੇ ਉਹਨਾਂ ਨੇ ਨਈ ਭਾਸ਼ਾ ਲਾਗੂ ਕੀਤੀ। ਕਿਹੜਾ ਸੀਗਾ? ਪੰਜਾਬ। ਤੁਹਾਡੇ ਨਾਲ ਫਿਰ ਇਹਨੇ ਆਏ ਜਿਹੜੇ ਕਹਿੰਦੇ ਸੀਗੇ ਕਿ ਸਿੱਖ ਵੀ ਆਪਣੇ ਰਾਜ ਦਾ ਨਿੱਘ ਮਾਣੂਗੇ, ਉਹੀ ਤੁਹਾਡੀ ਮਾਂ ਬੋਲੀ ਦੇ ਉੱਤੇ ਬਾਅਦ ਵਿੱਚ ਹਮਲਾ ਕਰ ਰਹੇ ਆ ਕਿ ਨਹੀਂ ਇਹ ਤਾਂ ਤੁਹਾਡੀ ਭਾਸ਼ਾ, ਇਹ ਤਾਂ ਤੁਹਾਡੀ ਘੱਟ ਗਿਣਤੀ ਹੈ ਜਿਹੜੀ ਤੁਹਾਡੀ ਆ ਭਾਸ਼ਾ ਬੋਲਦੇ ਆ। ਉਸ ਤੋਂ ਬਾਅਦ ਇੱਕ ਲਹਿਰ ਚੱਲਦੀ ਆ ਪੰਜਾਬੀ ਸੁਭਾ ਲਹਿਰ। ਇਸ ਸੁਭਾ ਲਹਿਰ ਦੇ ਵਿੱਚੋਂ ਸਾਡੇ ਕਈ ਸ਼ਹੀਦ ਹੋ ਜਾਂਦੇ ਆ, ਕਈਆਂ ਨੇ ਕਈ ਸਾਲ ਜੇਲਾਂ ਕੱਟੀਆਂ। ਕਿਉਂ? ਕਿਉਂਕਿ ਉਹ ਚਾਹੁੰਦੇ ਆ ਕਿ ਸਾਡੀ ਮਾਂ ਬੋਲੀ ਮੁੱਖ ਹੋਣ, ਪੰਜਾਬੀ ਸੁਭਾ ਲਹਿਰ। ਤੇ ਉਹ ਬਣਾ ਦਿੰਦੇ ਆ ਇੱਕ ਤੁਹਾਡੇ ਨਾਲ ਇੱਕ ਡੀਲ ਬਣਾਉਂਦੇ ਆ ਕਿ ਤੁਹਾਡਾ ਇੱਕ ਸੁਭਾ ਦੇ ਦਿੰਦੇ ਆ ਜਿਹੜਾ ਨਾਂ ਅਸੀਂ ਪੰਜਾਬ ਰੱਖਦੇ ਆ, ਪਰ ਉਹ ਛੋਟਾ ਕਰਕੇ 30% ਕਰਕੇ। ਤੇ ਉਸ ਵੇਲੇ ਦੇ ਲੀਡਰ ਕੀ ਸੋਚਦੇ ਆ? ਸਾਨੂੰ ਆਪਣਾ ਰਾਜ ਪਿਆਰਾ ਜਿਹੜਾ ਹਿਮਾਚਲ ਹਰਿਆਣਾ ਪਿਆਰਾ ਆ ਜਾਂ ਸਾਨੂੰ ਆਪਣੀ ਮਾਂ ਬੋਲੀ ਪਿਆਰੀ ਆ? ਤੇ ਉਹਨਾਂ ਨੇ ਮਾਂ ਬੋਲੀ ਨੂੰ ਚੁਣ ਕੇ ਪੰਜਾਬ ਛੋਟਾ ਸੂਬਾ ਬਣਾ ਕੇ ਉਹ ਕਬੂਲ ਕਰ ਦਿੱਤਾ। ਹਾਂਜੀ, ਪਰ ਇਸ ਤੋਂ ਇਲਾਵਾ ਉਹਨਾਂ ਨੇ ਜਦੋਂ ਆਹ ਵੰਡੀ ਕੀਤੀ ਹਰਿਆਣੇ ਦੀ, ਜਿਹਨੂੰ ਟ੍ਰਾਈਫਿਕੇਸ਼ਨ ਵੀ ਕਹਿੰਦੇ ਆ, ਉਸ ਦੇ ਵਿੱਚ ਜਿਹੜੇ ਹਿਮਾਚਲ ਦੇ ਵਿੱਚ ਪੰਜਾਬ ਦੇ ਡੈਮ ਸੀਗੇ ਉਹ ਪੰਜਾਬ ਤੋਂ ਬਾਹਰ ਰੱਖੇ ਗਏ। ਤੇ 1966 ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਉਹਨਾਂ ਨੇ 3 ਕਲੌਜ਼ ਪਾਏ। ਮੈਂ ਇੰਟਰਨੈਸ਼ਨਲ ਰਿਪੇਰੀਅਨ ਲਾਅ ਦੀ ਗੱਲ ਕੀਤੀ, ਸੰਵਿਧਾਨ ਦੀ ਗੱਲ ਕੀਤੀ, ਪਾਣੀ ਦੀ ਗੱਲ ਕੀਤੀ ਆ। 3 ਲਾਅ ਪਾਏ। ਇਹ 3 ਲਾਅ ਪਾਉਣ ਦਾ ਕਾਰਨ ਕੀ ਸੀਗਾ? ਇਹ ਕਨਸਟੀਟਿਊਸ਼ਨਲੀ ਚੇਂਜ ਕੀਤੀ ਪਹਿਲੀ ਵਾਰੀ ਇੰਡੀਆ ਦੇ ਵਿੱਚ ਕਿ ਜਿਹੜਾ ਇੱਕ ਸਟੇਟ ਦਾ ਸਬਜੈਕਟ ਜਿਹੜਾ ਹੁੰਦਾ ਆ, ਪਾਣੀ ਸਟੇਟ ਦਾ ਸਬਜੈਕਟ ਆ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਸਾਰੀਆਂ ਸਟੇਟਾਂ ਦੇ ਵਿੱਚ ਜੇ ਉਹਨਾਂ ਨੇ ਕੋਈ ਨਹਿਰ ਪਟਣੀ ਆ, ਕੋਈ ਖੂਹ ਪਟਣਾ ਆ, ਉਹ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਆ। ਸਟੇਟ ਦਾ ਫੈਸਲਾ ਹੁੰਦਾ ਹੈ ਕਿ ਆਹ ਕਰਨ ਲੱਗਿਆ। ਪੰਜਾਬ ਤੋਂ ਇਲਾਵਾ ਕਨਸਟੀਟਿਊਸ਼ਨ ਦੇ ਵਿੱਚ ਇੱਕ ਚੇਂਜ ਕੀਤੀ ਗਈ ਕਿ ਪੰਜਾਬ ਦਾ ਦਰਿਆਵੀ ਪਾਣੀ ਪੰਜਾਬ ਦੇ ਅਧਿਕਾਰ ਦਾ ਨਹੀਂ ਹੈਗਾ, ਸੈਂਟਰਲ ਸਰਕਾਰ ਕੰਟਰੋਲ ਕਰਦੀ ਆ। ਪੰਜਾਬ ਦੇ ਜਿਹੜੇ ਹੈਡਵਰਕਸ ਆ, ਭਾਖੜਾ, ਹਰੀਕੇ, ਉਹ ਪੰਜਾਬ ਦਾ ਅਧਿਕਾਰ ਨਹੀਂ ਹੈਗਾ, ਉਹ ਹੈਗਾ ਸੈਂਟਰਲ ਸਰਕਾਰ ਦੇ। ਇਹ ਤੁਹਾਡੇ ਨਾਲ ਪਹਿਲਾ ਬੇਇਨਸਾਫੀ ਹੋਈ, ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਤੇ ਉਹਨੂੰ ਉਸ ਵੇਲੇ ਦੇ ਜਿਹੜੇ ਆਪਣੇ ਮਾਰ ਸੀਗੇ, ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਇਹ ਕਿਹਾ ਕਿ ਇਹ ਅਨਕਨਸਟੀਟਿਊਸ਼ਨਲ ਆ, ਇਲੀਗਲ ਆ ਅਤੇ ਅਗੇਂਸਟ ਇੰਟਰਨੈਸ਼ਨਲ ਰਿਪੇਰੀਅਨ ਲਾਜ਼ ਆ। ਇਹ ਉਸ ਵੇਲੇ ਦੀ ਵਰਲਡ ਬੈਂਕ ਨੇ ਇਹ ਗੱਲ ਕਹੀ ਸੀਗੀ ਕਿ ਇਹ ਬਹੁਤ ਗੈਰ ਕਾਨੂੰਨੀ ਆ। ਹਾਂਜੀ, ਉਸ ਤੋਂ ਬਾਅਦ ਕੀ ਹੁੰਦਾ? ਇੱਥੇ ਆਪਣੇ ਭਾਈ ਸਾਹਿਬ ਨੇ ਸੰਤ ਜੀ ਬਾਰੇ ਕਾਫੀ ਕੁਝ ਕਿਹਾ ਕਿ ਇਹ ਇੱਕ ਮਨੁੱਖੀ ਅਧਿਕਾਰਾਂ ਦੇ ਇੱਕ ਐਕਟਿਵਿਸਟ ਸੀਗੇ, ਸੇਵਕ ਸੀਗੇ। ਗੱਲ ਬਿਲਕੁਲ ਸਹੀ ਆ। ਕਿਉਂ ਸੀਗੇ? ਉਹਨਾਂ ਦੀ ਸਾਰੀ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਆ? ਉਹ ਕਹਿੰਦੇ ਕਿੱਥੋਂ ਸ਼ੁਰੂ ਕਰਦੇ ਆ ਕਿ ਪੰਜਾਬ ਦਾ ਜਿਹੜਾ ਪਾਣੀ ਆ ਪੰਜਾਬ ਵੱਲ ਲਿਆਇਆ ਜਾਵੇ, ਪੰਜਾਬ ਦੀ ਮਾਂ ਬੋਲੀ ਮੁੱਖ ਰੱਖੀ ਜਾਣ। ਆਨੰਦਪੁਰ ਮਤਾ ਇਕੱਲਾ ਸਿੱਖਾਂ ਵਾਸਤੇ ਨਹੀਂ ਸੀਗਾ। ਜੇ ਪੰਜਾਬ ਦਾ ਪਾਣੀ ਪੰਜਾਬ ਨੂੰ ਆਉਂਦਾ ਸੀ, ਮੁੜ ਕੇ ਇਕੱਲੇ ਸਿੱਖਾਂ ਨੇ ਨਹੀਂ ਪੀਣਾ ਸੀਗਾ। ਜੇ ਭਾਸ਼ਾ ਬਚਦੀ ਆ, ਇਕੱਲੇ ਪੰਜਾਬੀ ਸਿੱਖ, ਇਕੱਲੇ ਸਿੱਖ ਨਹੀਂ ਬੋਲਦੇ ਪੰਜਾਬੀ। ਪਰ ਇਹ ਜਿਹੜੀ ਗੱਲ ਉਹ ਕਿੱਥੋਂ ਜਾਂਦੀ? ਧਰਮ ਯੁੱਧ ਮੋਰਚੇ ਤੋਂ ਬਾਅਦ 78 ਦਾ ਸਾਕਾ ਹੁੰਦਾ ਆ, ਉਸ ਤੋਂ ਬਾਅਦ ਧਰਮ ਯੁੱਧ ਮੋਰਚਾ ਮੁੱਖ ਰੱਖਦਾ ਆ। ਤੇ ਧਰਮ ਯੁੱਧ ਮੋਰਚਾ ਕਿੱਥੋਂ ਸ਼ੁਰੂ ਹੁੰਦਾ ਆ? ਕਿਸ ਨੂੰ ਪਤਾ?
ਕਿਹੜੇ ਮੋਰਚੇ ਤੋਂ? ਕਪੂਰੀ ਦੀ ਮੋਰਚੇ ਤੋਂ। ਤੇ ਕਪੂਰੀ ਦਾ ਮੋਰਚਾ ਕੀ ਸੀਗਾ? SYL ਸਤਲੁਜ ਯਮੁਨਾ ਲਿੰਕ ਕਨਾਲ ਦੀ ਜਿਹੜੀ ਉੱਥੋਂ ਸ਼ੁਰੂਆਤ ਹੋਣੀ ਸੀਗੀ ਕਿ ਪੰਜਾਬ ਦਾ ਪਾਣੀ ਹੋਰ ਬਾਹਰ ਲਿਜਾਇਆ ਜਾਵੇ। ਪਰ ਇੱਥੇ ਮੈਂ ਇੱਕ ਸਵਾਲ ਪੁੱਛਦਾ ਮੇਰੀ ਆਪਣੀ ਕੌਮ ਨੂੰ, ਤੁਸੀਂ ਮੇਰੀ ਕੌਮ ਆ, ਤੁਸੀਂ ਮੇਰਾ ਪੰਥ ਆ, ਜੇ ਮੈਨੂੰ ਅੱਜ ਕੋਈ ਆ ਕੇ ਇੱਥੇ ਇੱਕ ਚਪੇੜ ਮਾਰ ਦੇਵੇ ਪਟ ਕੇ, ਤੇ ਮੈਂ ਇੱਥੇ ਖੜ ਕੇ ਕਵਾਂ 40 ਸਾਲ ਕਿ ਮੈਂ ਕਦੀ ਨਾ ਭੁੱਲੂੰਗਾ, ਕਦੀ ਨਾ ਭੁੱਲੂੰਗਾ ਮੇਰੇ ਚਪੇੜ ਪਈ, ਪਰ ਮੈਂ ਪੁੱਛਾਂ ਹੀ ਨਾ ਕਿ ਮੈਨੂੰ ਮਾਰਿਆ ਕਿਉਂ, ਇਹ ਤਾਂ ਹੁਣ ਮੇਰੀ ਗਲਤੀ ਹੋਊਗੀ। ਜਿਹੜਾ ਮੁੱਦਾ ਸੀਗਾ ਪੰਜਾਬ ਦੇ ਪਾਣੀਆਂ ਦਾ, ਆਨੰਦਪੁਰ ਮਤੇ ਦਾ, ਧਰਮ ਯੁੱਧ ਮੋਰਚੇ ਦਾ, ਉਹ ਅੱਗੇ ਗਿਆ? ਉਹ ਤਾਂ ਉੱਥੇ ਦਾ ਉੱਥੇ ਆ, ਮੈਂ ਤਾਂ ਕਿ ਇਹਦੇ ਨਾਲੋਂ ਵੀ ਪਿੱਛੇ ਚਲੇ ਗਿਆ ਹੈ। ਉਹ ਤਾਂ ਅਸੀਂ ਭੁੱਲ ਗਏ। ਪੰਜਾਬ ਦੇ ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਹੋ ਰਹੀ ਸੀਗੀ ਉਸ ਵੇਲੇ, ਉਹ ਤਾਂ ਭੁੱਲ ਗਏ। ਹਾਂ 84 ਨੂੰ ਤਾਂ ਅਸੀਂ ਜ਼ਰੂਰ ਯਾਦ ਕਰਦੇ, ਤਾਂ ਕਰਨਾ ਸਾਡਾ ਹੱਕ ਹੈ, ਸਾਨੂੰ ਕਰਨਾ ਵੀ ਚਾਹੀਦਾ, ਪਰ ਸਾਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਅਸੀਂ 84 ਸਾਡੇ ਨਾਲ ਹੋਈ ਕਿਉਂ ਹੋਈ। ਸਾਡੇ ਨਾਲ ਤਾਂ ਸੀਗੀ ਕਿਉਂਕਿ ਅਸੀਂ ਆਪਣਾ ਪਾਣੀ ਮੰਗਦੇ ਸੀਗੇ, ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਦਬਾ ਦਿਓ, ਇਹਨਾਂ ਦਾ ਧਿਆਨ ਉਧਰਲੇ ਪਾਸੇ ਪਾ ਦਿਓ, ਇਹਨਾਂ ਨੇ ਆਪਣਾ ਪਾਣੀ ਦਾ ਕੀ ਮੰਗਣਾ, ਇਹਨਾਂ ਤੋਂ ਉਦਾਂ ਹੀ ਨਹੀਂ ਇਹ ਇਸ ਪੱਖੋਂ ਨਿਕਲ ਸਕਦੇ। ਹਾਂਜੀ, ਤੇ ਅੱਜ ਜਿਹੜਾ ਪੰਜਾਬ ਆ 6% ਰਹਿ ਗਿਆ, 50,000 ਸਕੁਆਇਰ ਕਿਲੋਮੀਟਰ 6% ਰਹਿ ਗਿਆ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ 6%। ਹਾਂਜੀ, ਅੱਜ ਦਾ ਪੰਜਾਬ ਉਹ ਹੈਗਾ ਇੱਕ, ਤੁਸੀਂ ਕਿ ਇਹਦਾ ਭੂਗੋਲਿਕ ਖੇਤਰ। ਜਦੋਂ ਮੈਂ ਹੁਣ ਤੁਹਾਨੂੰ ਆਹ ਤੱਤ ਦਿਖਾਉਣ ਜਾ ਰਿਹਾ ਪੰਜਾਬ ਦੇ ਅੱਜ ਮੌਜੂਦਾ ਹਾਲਾਤ ਦੇ, ਇਹ ਤੁਸੀਂ ਮੁੱਖ ਰੱਖਣਾ, ਇਹ ਤੁਸੀਂ ਯਾਦ ਰੱਖਣਾ ਕਿ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸਣ ਜਾ ਰਿਹਾ ਆ, ਇਹ ਇੱਕ ਛੋਟੇ ਜਿਹੇ ਸੂਬੇ ਦੀ ਗੱਲ ਹੋ ਰਹੀ ਆ ਜਿੱਥੇ 75% ਤੁਹਾਡੀ ਕੌਮ ਰਹਿੰਦੀ ਆ, ਜਿਹੜੀ ਆਬਾਦੀ ਕੱਲੀ 2% ਆ ਪੂਰੇ ਭਾਰਤ ਵਿੱਚੋਂ, ਕੱਲੀ 2%, ਅਤੇ ਇੱਕ 1.5% ਭੂਗੋਲਿਕ ਖੇਤਰ ਦੀ ਗੱਲ ਹੋ ਰਹੀ ਆ, ਬਹੁਤ ਛੋਟਾ ਜਿਹਾ ਸੂਬਾ। ਹਾਂਜੀ, ਤੇ ਪੰਜਾਬ ਦੇ ਵਿੱਚ ਜਿੰਨੇ ਵੀ ਮੁੱਦੇ ਆ, ਉਹ ਇੱਕ ਇੱਕ ਮੁੱਦਾ ਤੁਸੀਂ ਸੋਚ ਸਕਦੇ ਆ ਉਹ ਇੱਕ ਹੋਰ ਮੁੱਦੇ ਨਾਲ ਜੁੜਦਾ ਆ। ਮੈਂ ਤੁਹਾਨੂੰ ਇੱਕ ਇੱਥੇ ਐਗਜ਼ਾਮਪਲ ਦਿੰਦਾ, ਤੁਸੀਂ ਪਾਣੀ ਦੇ ਮੁੱਦੇ ਨੂੰ ਸੋਚ ਲਓ, ਪਾਣੀ ਨਹੀਂ ਹੈਗਾ ਤੇ ਸਿਹਤ ਦੀਆਂ ਬਿਮਾਰੀਆਂ, ਪਾਣੀ ਨਹੀਂ ਹੈਗਾ ਤਾਂ ਕਰਜ਼ਾ, ਪਾਣੀ ਨਹੀਂ ਹੈਗਾ ਤੇ ਕਿਸਾਨੀ ਖੁਦਕੁਸ਼ੀ, ਪਾਣੀ ਨਹੀਂ ਹੈਗਾ ਤੇ ਮਾਨਸਿਕ ਰੋਗਤਾ, ਇਕੱਲਾ ਇਕੱਲਾ ਮੁੱਦਾ ਹੋਰ ਮੁੱਦਿਆਂ ਨਾਲ ਜੁੜਦਾ ਆ, ਤੇ ਇਹਦਾ ਇੱਕੋ ਇੱਕ ਹੱਲ ਅੱਜ ਨੌਜਵਾਨਾਂ ਨੂੰ ਮਿਲ ਰਿਹਾ ਹੈ, ਅੱਜ ਲੋਕਾਂ ਨੂੰ ਮਿਲ ਰਿਹਾ ਹੈ ਕਿ ਇਹਦਾ ਇੱਕੋ ਇੱਕ ਹੱਲ ਆ ਪ੍ਰਵਾਸ, ਕਿ ਮੈਂ ਪੰਜਾਬ 'ਚ ਰਹਿ ਕੇ ਮੈਂ ਨਹੀਂ ਇੱਥੇ ਜਿਉ ਸਕਦਾ, ਮੈਂ ਬਾਹਰ ਜਾਣਾ, ਉਹੀ ਆ ਕਿ ਅਸੀਂ ਬਾਹਰ ਚੱਲੀਏ। ਹਾਂਜੀ, ਪਰ ਅਸੀਂ ਪੰਜਾਬ ਦੇ ਮੁੱਦਿਆਂ ਨੂੰ 5 ਹਿੱਸਿਆਂ 'ਚ ਵੰਡ ਕੇ ਇਹਦੀ ਗੱਲਬਾਤ ਕਰ ਰਹੇ ਹਾਂ, ਮੈਂ ਇਹਦੇ ਉੱਤੇ ਜ਼ਿਆਦਾ ਧਿਆਨ ਨਹੀਂ ਦੇਣਾ। ਹਾਂਜੀ, ਅੱਗੇ ਜਾਓ। ਪਹਿਲੇ 2 ਮੁੱਦਿਆਂ ਤੇ ਅਸੀਂ ਗੱਲ ਸ਼ੁਰੂਆਤ ਕੀਤੀ ਹੈ, ਇੱਥੋਂ ਅਸੀਂ ਕੰਟੀਨਿਊ ਕਰਦੇ ਹਾਂ। ਪੰਜਾਬ ਦੇ ਪਾਣੀਆਂ ਦੀ ਗੱਲ। ਹਾਂਜੀ, ਪੰਜਾਬ ਦਾ ਪਾਣੀ ਵੰਡਿਆ ਗਿਆ, ਕੀ ਹੋਇਆ ਫਿਰ, ਕੀ ਹੋ ਗਿਆ? ਹੋਰ ਸਟੇਟਾਂ ਨੂੰ ਵੀ ਹੋਰ ਸਟੇਟਾਂ ਨੂੰ ਵੀ ਪਾਣੀ ਦੀ ਲੋੜ ਆ, ਪੰਜਾਬ ਨੂੰ ਇਕੱਲਾ ਅਧਿਕਾਰ ਹੈਗਾ ਆਪਣੇ ਪਾਣੀਆਂ ਦਾ। ਚਲੋ ਮੈਂ ਗੱਲ ਮੰਨਦਾ ਤੁਹਾਡੀ, ਪਰ ਜੇ ਪੰਜਾਬ ਦੀ ਲੋੜ ਪੂਰੀ ਹੁੰਦੀ ਸੀਗੀ ਤਾਂ ਜਾਇਜ਼ ਸੀਗਾ ਪਾਣੀ ਬਾਹਰ ਭੇਜਣਾ। ਪੰਜਾਬ ਦੀ ਲੋੜ ਨਹੀਂ ਪੂਰੀ ਹੁੰਦੀ। ਹਾਂਜੀ, ਕੀ ਹੋਇਆ? ਜਿਹਨੂੰ ਭਾਰਤ ਦਾ ਅੰਨਦਾਤਾ ਤੁਸੀਂ ਆਖਦੇ ਆ, ਉਹਨੂੰ ਲੋੜ ਕਿਉਂ ਸੀਗੀ? ਕਿਉਂਕਿ ਉਹ ਕਿਸਾਨੀ ਕਰ ਰਿਹਾ ਹੈ, ਉਹਨੇ ਆਪਣੇ ਫਸਲਾਂ ਨੂੰ ਪਾਣੀ ਦੇਣਾ ਸੀਗਾ। ਤੇ ਜਿਹੜੀ ਨਹਿਰੀ ਸਿੰਚਾਈ ਹੁੰਦੀ ਸੀਗੀ ਪੰਜਾਬ ਦੇ ਵਿੱਚ, ਤੁਸੀਂ ਦੇਖ ਸਕਦੇ ਆ ਨਹਿਰੀ ਸਿੰਚਾਈ ਘਟਦੀ ਗਈ, ਤੇ ਕੀ ਉਹਨਾਂ ਨੇ ਲਿਆਂਦਾ ਪੰਜਾਬ ਦੇ ਵਿੱਚ? ਟਿਊਬਵੈਲਾਂ ਕੀ ਹੁੰਦੀ ਆ? ਸਬਮਰਸੀਬਲ, ਹੇਠੋਂ ਪਾਣੀ ਖਿੱਚਿਓ ਤੇ ਉਹੀ ਵਰਤੀ ਜਾਓ। ਕਿਉਂ? ਕਿਉਂਕਿ ਨਹਿਰਾਂ ਤਾਂ ਸੁੱਕ ਗਈਆਂ, ਦਰਿਆ ਸੁੱਕ ਗਏ, ਨਹਿਰਾਂ ਸੁੱਕ ਗਈਆਂ, ਖੱਲ ਸੁੱਕ ਗਏ, ਤੇ ਤੁਹਾਡੇ ਪਾਣੀ ਆਣਾ ਕਿੱਥੋਂ ਆ? ਫਿਰ ਪਾਣੀ ਦਾ ਤੁਸੀਂ ਫਿਰ ਹੇਠੋਂ ਕੱਢੋ। ਅੱਜ ਮੈਨੂੰ ਇੱਕ ਗੱਲ ਪਤਾ ਲੱਗੀ, ਕੱਲ ਪਤਾ ਲੱਗੀ ਕਿ ਜਿਹੜੀ ਇੰਦਰਾ ਗਾਂਧੀ ਫੀਡਰ ਕਨਾਲ ਆ, ਜਿਹੜਾ ਇੱਕ ਪੂਰੇ ਭਾਰਤ ਦਾ ਸਭ ਤੋਂ ਲੰਬਾ ਸਿੰਚਾਈ ਦਾ ਪ੍ਰੋਜੈਕਟ ਆ, ਜਿਹੜਾ ਹਰੀਕੇ ਤੋਂ ਲੈ ਕੇ ਜਸਲ ਨਹਿਰ ਤੱਕ ਨਹਿਰ ਜਾਂਦੀ ਆ ਪੰਜਾਬ ਦਾ ਪਾਣੀ ਲੈ ਕੇ, ਜਿੱਥੇ ਇੱਕ ਰੇਗਿਸਤਾਨ ਮਾਰੂਥਲ ਵਰਗੀ ਜਗ੍ਹਾ ਸੀਗੀ, ਅੱਜ ਜੰਗਲ ਲੱਗਾ ਪਿਆ ਉੱਥੇ ਪੰਜਾਬ ਦੇ ਪਾਣੀਆਂ ਦੇ ਨਾਲ। ਤੇ ਉਹ ਕਿੱਦਾਂ ਪਾਣੀ ਲਿਗੇ? ਸਾਧ ਸੰਗਤ ਜੀ,
ਇਹ ਕੱਲਾ ਦਰਿਆਵੀ ਪਾਣੀ ਨਹੀਂ ਲਿਗੇ। ਜੇ ਸ਼ਾਇਦ ਜਿਹੜੇ ਪੰਜਾਬ ਦੇ ਜੰਮੇ ਪਲੇ ਆ, ਜੇ ਉਹਨਾਂ ਨੇ ਦੇਖਿਆ, ਉਹਨਾਂ ਨੂੰ ਇਸ ਗੱਲਬਾਤ ਦਾ ਪਤਾ ਹੋਊਗਾ, ਜਿਹੜਾ ਹਰੀਕੇ ਤੋਂ ਜਿਹੜੀ ਨਹਿਰ ਜਾਂਦੀ ਹੈ ਇੰਦਰਾ ਗਾਂਧੀ ਵਾਲੀ, ਉਹਦੇ ਨਾਲ ਨਾਲ ਉਹਨਾਂ ਨੇ ਟਿਊਬਵੈਲਾਂ ਲਾਈਆਂ ਵੱਡੀਆਂ ਮੋਟੀਆਂ, ਉਹ ਪਾਣੀ ਥੱਲੋਂ ਖਿੱਚ ਕੇ ਉਹ ਨਹਿਰ ਚ ਪਾਉਂਦੇ ਆ, ਤੇ ਉਹ ਜਿਹੜਾ ਜ਼ਮੀਨੋਂ ਪਾਣੀ ਵੀ ਖਿੱਚ ਕੇ ਬਾਹਰ ਜਾ ਰਿਹਾ ਹੈ ਤੁਹਾਡਾ। ਕੱਲਾ ਦਰਿਆਵੀ ਪਾਣੀ ਨਹੀਂ ਤੁਹਾਡਾ ਬਣ ਰਿਹਾ, ਜ਼ਮੀਨੋਂ ਹੇਠੋਂ ਖਿੱਚ ਕੇ ਪਾਣੀ ਉਹ ਵੀ ਦਰਿਆ ਭਰ ਕੇ, ਨਹਿਰ ਭਰ ਕੇ ਉਹ ਵੀ ਰਾਜਸਥਾਨ ਨੂੰ ਭੇਜ ਰਹੇ ਆ। ਇਸ ਤੋਂ ਕੀ ਹੋਇਆ, ਉਹਨਾਂ ਨੇ ਪਹਿਲਾਂ ਇੱਕ ਪਾਲਿਸੀ ਲਾਗੂ ਕੀਤੀ, ਫ੍ਰੀ ਇਲੈਕਟ੍ਰਿਸਿਟੀ ਪਾਲਿਸੀ, ਕਿ ਜਿਹੜਾ ਬਿਜਲੀ ਤੁਹਾਡੀ ਟਿਊਬਵੈਲਾਂ ਦੀ ਮੁਫਤ ਕੀਤੀ ਜਾਣ, ਕਿ ਦਿਨ ਰਾਤ ਕੋਈ ਨਾ ਲਾਈ ਰੱਖੋ, ਖਿੱਚੀ ਜਾਓ ਪਾਣੀ, ਜਿੰਨਾ ਵੀ ਖਿੱਚ ਸਕਦੇ ਆ ਪਾਣੀ ਖਿੱਚੀ ਜਾਓ। ਤੇ ਤੁਸੀਂ ਜੇ ਪਾਣੀ ਖਿੱਚਣਾ ਹੈ ਹੇਠਲਾ, ਤੁਹਾਡੇ ਪਾਣੀ ਦੇ ਟੇਬਲ ਨੂੰ ਕੀ ਹੋਣਾ, ਹਾਂਜੀ ਥੱਲੇ ਗਿਆ ਥੱਲੇ ਗਿਆ ਥੱਲੇ ਗਿਆ। ਤੁਸੀਂ ਸਾਰੇ ਜਾਣੂ ਹੋ 20 ਸਾਲ ਪਿੱਛੇ ਕਿੱਥੇ ਤੱਕ ਪਾਣੀ ਸੀਗਾ, ਕਿੰਨਾ ਹੋਰ ਡੂੰਘਾ ਕਰਨਾ ਪਿਆ ਬੋਰ, ਹੋਰ ਡੂੰਘਾ ਕਰਨਾ ਪਿਆ ਬੋਰ, ਹੋਰ ਡੂੰਘਾ ਕਰਨਾ ਪਿਆ ਬੋਰ। ਇਹ ਤੁਹਾਨੂੰ ਉਹ ਤਾਂ ਤੁਹਾਨੂੰ ਪਤਾ ਹੀ ਆ, ਆਪਣੇ ਪਿੰਡਾਂ ਦੇ ਹਾਲਤ ਤੁਹਾਨੂੰ ਪਤਾ ਹੀ ਆ, ਹਾਂਜੀ। ਤੇ ਪਾਣੀ ਦਾ ਗ੍ਰਾਫ ਡਿੱਗਦਾ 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 ਗਿਆ, ਕਿੱਥੇ ਤੱਕ ਅੱਜ ਪਹੁੰਚ ਗਿਆ, ਹਾਂਜੀ। ਉਹ ਜਾਂਦਾ ਜਾਂਦਾ, ਹਾਂਜੀ ਅੱਗੇ ਜਾਓ। ਇਹ ਜਿਹੜੀ ਟ੍ਰੈਜੈਕਟਰੀ ਆ, ਇਹ ਦਿਖਾਲ ਰਹੀ ਆ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ। 2037 ਦੀ ਇਹਨਾਂ ਨੇ ਰਿਪੋਰਟ ਦੱਸੀ ਹੋਈ ਆ ਕਿ ਪੰਜਾਬ 80% ਤੋਂ ਜ਼ਿਆਦਾ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਪਾਣੀ ਨਹੀਂ ਰਹਿਣਾ। ਅੱਜ ਮੇਰੀ ਗੱਲ ਤੁਸੀਂ ਯਾਦ ਰੱਖ ਲਿਓ, ਇਹ ਅੱਜ ਦਾ ਜਿਹੜਾ ਸਾਨੂੰ ਸ਼ਾਇਦ ਨਲਕਾ ਮਾਰਦੇ ਆ ਤਾਂ ਪਾਣੀ ਆ ਰਿਹਾ, ਟਿਊਬਵੈਲ ਆਨ ਕਰਦੇ ਤਾਂ ਪਾਣੀ ਆ ਰਿਹਾ ਆ, ਪਰ ਕੱਲ ਉਹ ਇੱਕ ਦਮੀ ਬੰਦ ਹੋਣਾ। ਇੱਕ ਪਿੰਡ ਆ ਹੀਰਪੁਰ ਰੋਪੜ, ਪਾ ਕੇ ਦੇਖ ਲਿਓ, 70 ਟਿਊਬਵੈਲਾਂ ਇੱਕੋ ਰਾਤ ਬੰਦ ਹੋਈਆਂ, 70 ਟਿਊਬਾਂ ਇੱਕੋ ਰਾਤ ਦੇ ਵਿੱਚ। ਪੂਰੇ ਦਾ ਪੂਰਾ ਪਿੰਡ ਮੋਰਚੇ ਦੇ ਵਿੱਚ ਆ ਕਿ ਸਾਨੂੰ ਪਾਣੀ ਦਿਓ, ਅਸੀਂ ਫਸਲਾਂ ਨੂੰ ਕਿੱਦਾਂ ਪਾਣੀ ਪਾਉਣਾ, ਪਸ਼ੂਆਂ ਨੂੰ ਕੀ ਪਾਣੀ ਪਾਉਣਾ। ਉਹਨਾਂ ਕੋਲ ਪਾਣੀ ਨਹੀਂ ਹੈਗਾ, ਕੀ ਕਰਨ? ਉੱਥੇ ਤਾਂ ਫਿਰ ਉਹ ਪਿੰਡ ਹੀ ਉੱਜੜ ਜਾਣਾ, ਉਹਨਾਂ ਨੇ ਤਾਂ ਹੋਰ ਕਿਤੇ ਜਾ ਕੇ ਰਹਿਣ, ਆਪਣਾ ਪ੍ਰਵਾਸ ਹੋ ਜਾਣਾ, ਉਸ ਪਿੰਡ ਦਾ ਪਿੰਡ ਹੀ ਖਾਲੀ ਹੋ ਜਾਣਾ। ਏਦਾਂ ਕਈ ਪਿੰਡਾਂ ਨਾਲ ਇਹ ਕੁਝ ਹੋਣਾ, ਹਜੇ ਤਾਂ ਸ਼ੁਰੂਆਤ ਆ, ਹਾਂਜੀ। ਅੱਗੇ ਜਾਓ। ਨਾਸਾ ਦੀ ਰਿਪੋਰਟ, ਮੇਰੀ ਕਹੀ ਹੋਈ ਗੱਲ ਨਾ ਮੰਨਿਓ, ਨਾਸਾ ਦੀ ਰਿਪੋਰਟ ਆ ਇਹ, ਜਿਹੜੀ ਸਾਨੂੰ ਦੱਸ ਰਹੀ ਹੈ ਕਿ ਪੰਜਾਬ ਕਿਸ ਹਾਲਤ ਤੱਕ ਪਹੁੰਚਿਆ ਹੋਇਆ ਆ। ਜੀਓਥਰਮਲ ਇਮੇਜਿੰਗ ਗਰਾਊਂਡ ਦੀ ਦੇਖ ਕੇ ਕਿ ਕਿੰਨਾ ਡੂੰਘਾ ਜਾ ਰਿਹਾ ਪਾਣੀ, ਹਾਂਜੀ। ਇਸ ਤੋਂ ਬਾਅਦ ਆ ਇੱਕ ਤੱਤ ਤੁਹਾਡਾ ਪੜ੍ਹਨ ਵਾਲਾ ਆ, 2002 ਤੋਂ ਲੈ ਕੇ 2006 ਤੱਕ ਇੰਨਾ ਜ਼ਮੀਨ ਹੇਠੋਂ ਪਾਣੀ ਕੱਢਿਆ। ਇਜ਼ਰਾਈਲ ਦੇ ਨਾਲ ਇੱਕ ਡੈਡ ਸੀ ਪੈਂਦਾ, ਉਹ ਪੂਰਾ ਡੈਡ ਸੀ ਤੁਸੀਂ ਭਰ ਸਕਦੇ ਸੀ ਕਿ ਪੰਜਾਬ ਦੇ ਪਾਣੀ ਨਾਲ, ਜ਼ਮੀਨ ਹੇਠੋਂ ਪਾਣੀ ਨਾਲ, ਇੰਨਾ ਪਾਣੀ ਨਿਕਲਿਆ ਅੱਜ 10 ਸਾਲਾਂ ਦੇ ਵਿੱਚ। ਤੇ ਉਹ ਪੰਜਾਬ ਪਹਿਲੇ ਨੰਬਰ ਤੇ ਆ ਪਿਛਲੇ ਸਾਲ ਦੀ ਗਰਾਊਂਡ ਵਾਟਰ ਰਿਪੋਰਟ ਦੇ ਵਿੱਚ, ਆਰਸਨਿਕ ਤੇ ਦੂਜੇ ਨੰਬਰ ਤੇ ਫਲੋਰਾਈਡ ਦੇ ਵਿੱਚ। ਇਹ ਦੋ ਕੈਮੀਕਲ ਦੇ ਉੱਤੇ ਤੁਸੀਂ ਆਪ ਖੋਜ ਕਰਕੇ ਦੇਖਿਓ, ਆਰਸਨਿਕ ਤੇ ਫਲੋਰਾਈਡ, ਇਹਦੇ ਉੱਤੇ ਸਿਹਤ ਦੇ ਉੱਤੇ ਕੀ ਨੁਕਸਾਨ ਹੈ। ਆਰਸਨਿਕ ਏਦਾਂ ਦਾ ਕੈਮੀਕਲ ਆ ਜਿਹੜਾ ਕੈਮੀਕਲ ਵਾਰਫੇਅਰ ਦੇ ਵਿੱਚ ਪਾਇਆ ਜਾਂਦਾ ਜਦੋਂ ਲੋਕਾਂ ਨੂੰ ਮਾਰਨਾ ਹੁੰਦਾ। ਫਲੋਰਾਈਡ ਇੱਕ ਉਹ ਚੀਜ਼ ਆ ਜਿਹੜੀ ਬਲੀਚ ਦੇ ਵਿੱਚ ਜਾਂ ਪਾਣੀ ਸਾਫ਼ ਕਰਨ ਦੇ ਵਿੱਚ ਇੱਕ ਚੀਜ਼ ਪਾਈ ਜਾਂਦੀ ਆ ਜਿਹੜੇ ਜਰਮਸ ਮਾਰਨ ਨੂੰ। ਤੇ ਲੋਕ, ਸਾਨੂੰ ਇੰਗਲੈਂਡ ਦੀ ਗੱਲ ਹੈ, ਉੱਥੇ ਲੋਕ ਟੁੱਟੀ ਦਾ ਪਾਣੀ ਪੀਣੋਂ ਬਿਲਕੁਲ ਹਟ ਗਏ, ਕਹਿੰਦੇ ਕਿਉਂਕਿ ਇਹਦੇ ਵਿੱਚ ਫਲੋਰਾਈਡ ਹੋਣ ਕਰਕੇ ਜਿਹੜੀ ਤੁਹਾਡੀ ਬ੍ਰੇਨ ਡਿਵੈਲਪਮੈਂਟ, ਤੁਹਾਡੀ ਦਿਮਾਗ ਮਾਨਸਿਕ ਜਿਹੜੀ ਉਹਦੇ ਨਾਲ ਬਹੁਤ ਜ਼ਿਆਦਾ ਤੁਸੀਂ ਪਿੱਛੇ ਜਾਂਦੇ ਆ। ਤੇ ਪੰਜਾਬ ਦੂਜੇ ਨੰਬਰ ਤੇ ਆ ਪੂਰੇ ਭਾਰਤ 'ਚ, ਹਾਂਜੀ। ਯੂਰੇਨੀਅਮ ਤੇ ਹਾਈਸਟ, ਮੈਂ ਯੂਰੇਨੀਅਮ ਤੇ ਮੁੜ ਕੇ ਆਉਂਦਾ, ਅਗਲੀ ਸਲਾਈਡ ਯੂਰੇਨੀਅਮ ਵਾਲੀ ਹੈ, ਹਾਂਜੀ ਹਾਂਜੀ। ਆ ਯੂਰੇਨੀਅਮ ਦਾ ਦੇਖੋ ਪੰਜਾਬ 'ਚ ਕਿੱਥੋਂ ਆ ਰਿਹਾ ਯੂਰੇਨੀਅਮ, ਸਮਝ ਨਹੀਂ ਪੈ ਰਹੀ। ਪੰਜਾਬ ਦੇ ਵਿੱਚ ਇੰਨਾ ਯੂਰੇਨੀਅਮ, ਇੰਨਾ, ਤੁਸੀਂ ਪਿਛਲੇ ਸਾਲ ਦੀ ਗਰਾਊਂਡ ਵਾਟਰ ਰਿਪੋਰਟ ਪੜ੍ਹ ਕੇ ਦੇਖੋ ਪੰਜਾਬ ਦਾ ਯੂਰੇਨੀਅਮ ਦਾ ਕਿੱਥੇ ਤੱਕ ਲੈਵਲ ਆ, ਤੁਸੀਂ ਹੈਰਾਨ ਹੋ ਜਾਓਗੇ। ਤੁਸੀਂ ਦੇਖ ਸਕਦੇ ਆ ਆਪੀ ਕਿ ਕਿੱਥੇ ਤੱਕ ਪੰਜਾਬ ਦੇ ਯੂਰੇਨੀਅਮ ਦਾ ਲੈਵਲ ਪਹੁੰਚਿਆ ਹੋਇਆ ਆ। ਇਹ ਹੁਣ ਸਮਝ ਨਹੀਂ ਆ ਰਹੀ ਕਿ ਯੂਰੇਨੀਅਮ ਕਿੱਥੋਂ ਆ ਰਿਹਾ ਆ। ਯੂਰੇਨੀਅਮ ਇੱਕ ਨੈਚੁਰਲ ਚੀਜ਼ ਤਾਂ ਨਹੀਂ ਹੁੰਦੀ ਕਿ ਜਿਹੜੀ ਆਪਣੇ ਪਾਣੀ 'ਚ ਚਲੇ ਜਾਂਦੀ ਆ। ਹੁਣ ਕਈ ਕਹਿੰਦੇ ਕਿ ਕੁਝ ਚੀਜ਼ਾਂ ਹੋ ਸਕਦੀਆਂ, ਇੱਕ ਬੋਰਿੰਗ ਕਰਕੇ ਯੂਰੇਨੀਅਮ ਪਾਇਆ ਗਿਆ ਗਰਾਊਂਡ ਦੇ ਵਿੱਚ, ਇਹ ਵੀ ਹੋ ਸਕਦਾ ਆ। ਕਈ ਕਹਿੰਦੇ ਆ ਬਠਿੰਡੇ ਦੇ ਇਲਾਕੇ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਇੱਕ ਬੇਸ ਆ, ਨਿਊਕਲੀਅਰ ਬੇਸ ਆ, ਜਦੋਂ ਭਾਰਤ ਨਾਲ ਜੰਗ ਲੱਗੂਗੀ ਉੱਥੇ ਸਾਡੇ ਕੋਲ ਨਿਊਕਲੀਅਰ ਵੈਪਨ ਪਏ ਹੋਏ ਆ। ਪਰ ਉਹ ਫਿਰ ਜਿਹੜਾ ਨਿਊਕਲੀਅਰ ਬਠਿੰਡੇ ਦੇ ਵਿੱਚ ਵੈਪਨ ਪਏ ਹੋਏ ਆ,
ਪਾਣੀ 'ਚ ਕਿੱਦਾਂ ਜਾ ਰਹੇ ਆ ਜਿਹੜਾ ਯੂਰੇਨੀਅਮ, ਪਰ ਯੂਰੇਨੀਅਮ ਦੇ ਨਾਲ ਇੱਕ ਸਿੱਧੇ ਤੌਰ ਤੇ ਤਾਲਮੇਲ ਹੈ ਕੈਂਸਰ ਦੇ ਨਾਲ, ਹੋਰ ਬਹੁਤ ਭਿਆਨਕ ਬਿਮਾਰੀਆਂ ਦੇ ਨਾਲ। ਹਾਂਜੀ, ਹੈਵੀ ਮੈਟਲਸ ਦੀ ਵੀ ਰਿਪੋਰਟ ਤੁਹਾਡੀ ਪੜ੍ਹਨ ਵਾਲੀ ਹੈ। ਹੈਵੀ ਮੈਟਲਸ ਤੁਸੀਂ ਪਾ ਕੇ ਦੇਖਿਓ, ਐਲੂਮੀਨੀਅਮ, ਹੋਰ ਜਿਹੜੇ ਮੈਟਲਸ ਆ ਨਾਈਟ੍ਰੇਟਸ ਕਰਕੇ, ਉਹ ਜਿਹੜੇ ਪੰਜਾਬ ਦੇ ਪਾਣੀ 'ਚ ਆ ਸਿਹਤ ਨੂੰ ਕੀ ਕਰ ਰਹੇ ਨਾ, ਇਹ ਹੋ ਕਿਉਂ ਰਿਹਾ, ਕਿਉਂ ਆ? ਪਹਿਲਾਂ ਪੰਜਾਬ ਜਿੱਦਾਂ ਨੌਜਵਾਨਾਂ ਨੂੰ ਨਸ਼ਾ ਲਗਾਇਆ ਗਿਆ, ਇਸ ਤਰ੍ਹਾਂ ਪੰਜਾਬ ਦੀ ਜ਼ਮੀਨ ਨੂੰ ਨਸ਼ਾ ਲਾਇਆ ਗਿਆ। ਹਰੀ ਕ੍ਰਾਂਤੀ ਵੇਲੇ ਪੰਜਾਬ ਨੂੰ ਇੱਕ ਐਕਸਪੈਰੀਮੈਂਟਲ ਸਟੇਟ ਨਾਲ ਵਰਤਿਆ ਗਿਆ। ਕਿਸਾਨਾਂ ਨੂੰ ਆ ਕੇ ਦੱਸਿਆ ਗਿਆ, ਆ ਮਾੜੇ ਜਿਹੇ ਆਪਣੇ ਫਸਲਾਂ ਨੂੰ ਲਾ ਕੇ ਦੇਖ ਲਓ ਕਿ ਸਾਡਾ ਝਾੜ ਵੱਧਦਾ ਆ, ਕੀ ਹੁੰਦਾ ਆ। ਤੇ ਕਿਸਾਨ ਸੋਚਦੇ ਕਿ ਯਾਰ ਇਹ ਤਾਂ ਬਹੁਤ ਵਧੀਆ ਚੀਜ਼ ਆ। ਤੁਸੀਂ ਦੇਖ ਸਕਦੇ ਆ ਕਿੱਦਾਂ ਪੈਸਟੀਸਾਈਡ, ਕੀਟਨਾਸ਼ਕ ਦਵਾਈਆਂ, ਖਾਦਾਂ ਕਿੱਦਾਂ ਪੰਜਾਬ 'ਚ ਲਿਆਈਆਂ ਗਈਆਂ, ਤੇ ਉਹ ਜ਼ਮੀਨ ਨੂੰ ਇੱਕ ਨਸ਼ਾ ਲਾਇਆ ਗਿਆ ਕਿ ਤੁਸੀਂ ਖਿੱਚੀ ਜਾਓ। ਭਾਰਤ ਦਾ ਅੰਨਦਾਤਾ ਬਹੁਤ ਚੰਗੇ ਆ, ਸਾਨੂੰ ਖਿਲਾਉਂਦੇ ਆ ਤੁਸੀਂ। ਕੀ ਹੋਇਆ ਜਦੋਂ ਤੁਸੀਂ, ਹਾਂਜੀ ਅੱਗੇ ਜਾਓ ਜੀ, ਜਦੋਂ ਤੁਸੀਂ ਫਸਲਾਂ ਦੇ ਉੱਤੇ ਸਪਰੇਅ ਮਾਰਨੀ ਆ, ਜਦੋਂ ਪਾਣੀ ਲਾਣਾ ਆ, ਕਿੱਥੇ ਜਾਣਾ ਹੈ? ਉਹ ਤਾਂ ਥੱਲੇ ਉੱਥੇ ਹੀ ਜਾ ਕੇ ਜਾਣਾ ਹੈ ਵਸਣਾ, ਜਿੱਥੇ ਤੁਸੀਂ ਪਾਣੀ ਕੱਢ ਕੇ ਪੀਂਦੇ ਆ। ਇਹਨੂੰ ਕਹਿੰਦੇ ਆ ਲੀਚਿੰਗ, ਤੇ ਸਾਇੰਟਿਫਿਕ ਟਰਮ ਇਹਦਾ ਬਾਇਓ ਅਕਿਊਮੂਲੇਸ਼ਨ ਤੇ ਬਾਇਓ ਮੈਗਨੀਫਿਕੇਸ਼ਨ ਆ, ਕਿ ਜੇ ਤੁਸੀਂ ਸਪਰੇਆਂ ਉੱਤੇ ਮਾਰਦੇ ਆ, ਉਹ ਥੱਲੇ ਹੇਠਲੇ ਪਾਣੀ 'ਚ, ਤੁਹਾਡੇ ਕੋਲ ਤਾਂ ਦਰਿਆਵੀ ਪਾਣੀ ਤਾਂ ਹੈ ਨਹੀਂ ਪੀਣ ਨੂੰ, ਤੁਸੀਂ ਤਾਂ ਥੱਲੇੋਂ ਕੱਢ ਕੇ ਪਾਣੀ ਪੀਣਾ ਹੈ, ਤੇ ਉਹੀ ਜਿਹੜੀ ਕੈਮੀਕਲ ਤੁਸੀਂ, ਤੁਹਾਡਾ ਫਿਰ ਉਹੀ ਪਾਣੀ ਦੂਸ਼ਿਤ ਹੋ ਰਿਹਾ ਜਿਹੜਾ ਤੁਸੀਂ ਪੀ ਰਹੇ ਆ। ਉਹਦੇ ਕਰਕੇ, ਹਾਂਜੀ ਅੱਗੇ ਜਾਓ, ਉਹਦੇ ਕਰਕੇ ਪੰਜਾਬ ਦਾ ਪਾਣੀ ਜਿਹੜਾ ਬਹੁਤ ਜ਼ਿਆਦਾ ਦੂਸ਼ਿਤ ਹੋ ਰਿਹਾ ਹੈ। ਅੱਗੇ ਜਾਓ ਜੀ, ਅੱਗੇ ਜਾਓ। ਇਸ ਕਰਕੇ ਪੰਜਾਬ ਨੂੰ ਇੱਕ ਕੈਂਸਰ ਦਾ ਕੈਪੀਟਲ ਅੱਜ ਆਖਿਆ ਜਾ ਰਿਹਾ ਹੈ। ਅੱਗੇ ਜਾਓ ਜੀ, ਹਾਂਜੀ ਅੱਗੇ ਜਾਓ, ਚਲੋ ਜੀ ਚਲੋ, ਹਾਂਜੀ ਇੱਥੇ ਹੁਣ ਇੱਕ ਸਲਾਈਡ ਪਿੱਛੇ ਜਾਓ, ਇੱਕ ਸਲਾਈਡ ਹੋਰ ਪਿੱਛੇ ਆ, ਤੁਸੀਂ ਆਪ ਪੜ੍ਹ ਲਓ। ਸਿਹਤ ਦੀਆਂ ਬਿਮਾਰੀਆਂ, ਹਾਰਟ ਡਿਜ਼ੀਜ਼ ਪਹਿਲੇ ਨੰਬਰ ਤੇ ਪੰਜਾਬ, ਮੋਟਾਪੇ 'ਚ ਪਹਿਲੇ ਨੰਬਰ 'ਚ ਪੰਜਾਬ, ਹਾਈਪਰਟੈਂਸ਼ਨ ਬਲੱਡ ਪ੍ਰੈਸ਼ਰ ਪਹਿਲੇ ਨੰਬਰ 'ਚ ਪੰਜਾਬ, ਪੀਲੀਏ ਦੀ ਬਿਮਾਰੀ 'ਚ ਪਹਿਲੇ ਨੰਬਰ ਚ ਪੰਜਾਬ। ਇੱਕ ਛੋਟੇ ਜਿਹੇ ਸੂਬੇ ਦੀ ਗੱਲ ਕਰ ਰਹੇ ਹਾਂ, 2% ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਲੋਕ ਪਹਿਲੇ ਨੰਬਰ ਤੇ HIV ਏਡਸ ਪਹਿਲੇ ਨੰਬਰ ਤੇ। ਕੀ ਹੋ ਰਿਹਾ ਆ? ਤੇ ਇੱਕ ਮਨੁੱਖੀ ਅਧਿਕਾਰ ਆ। ਹਾਂਜੀ, ਆ ਯੂਨਾਈਟਿਡ ਨੇਸ਼ਨਸ ਦੇ ਵਿੱਚ ਇੱਕ ਗੱਲ ਆ, ਅੱਗੇ ਜਾਓ ਜੀ, ਜਿਹੜੀ ਇੰਟਰਨੈਸ਼ਨਲ ਕੋਵਨੈਂਟ ਆਫ ਸੋਸ਼ਲ ਕਲਚਰਲ ਰਾਈਟਸ ਦੀ ਜਿਹੜੀ ਗੱਲ ਆ, ਉਹਦੇ ਵਿੱਚ ਆਹ ਗੱਲ ਦੱਸੀ ਹੋਈ ਆ ਕਿ ਜਿਹੜਾ ਤੁਹਾਡਾ ਆਰਟੀਕਲ 7 ਆ ਉਹਦਾ, ਕਿ ਹਰੇਕ ਇਨਸਾਨ ਨੂੰ ਉਹਦਾ ਮਨੁੱਖੀ ਅਧਿਕਾਰ ਆ ਕਿ ਉਹਦੀ ਸਿਹਤ ਦਾ ਖਿਆਲ ਸਰਕਾਰਾਂ ਦਾ, ਉਹਨਾਂ ਦੀ ਜ਼ਿੰਮੇਵਾਰੀ ਆ ਕਿ ਰੱਖਣੀ। ਤੇ ਜਿਹੜਾ ਕੈਮੀਕਲ ਜਾ ਰਿਹਾ ਆ ਪੰਜਾਬ 'ਚ, ਜਾਂ ਫੈਕਟਰੀਆਂ ਸਪਿਲ ਕਰ ਰਹੀਆਂ ਆ, ਜੋ ਹੋਰ ਕੁਝ ਨੁਕਸਾਨ ਕਰ ਰਿਹਾ, ਉਹ ਸਰਕਾਰਾਂ ਦੇ ਅੰਡਰ ਹੀ ਹੋ ਰਿਹਾ ਹੈ ਸਾਰਾ ਕੁਝ। ਸਰਕਾਰਾਂ ਜੇ ਰੋਕਣਾ ਚਾਹਣ ਰੋਕ ਸਕਦੀਆਂ ਆ। ਸਿੱਕਮ ਵੀ ਇੱਕ ਸਟੇਟ ਆ ਇੰਡੀਆ ਦੇ ਵਿੱਚ, ਤੇ ਸਿੱਕਮ ਇੱਕ ਏਦਾਂ ਦੀ ਸਟੇਟ ਆ ਜਿਹੜੀ ਪੂਰੀ 100% ਜੈਵਿਕ ਕਿਸਾਨੀ ਕਰਦੀ ਆ। ਸਿੱਕਮ ਦੇ ਵਿੱਚ ਇੱਕ ਵੀ ਕਿਸਾਨ ਨਹੀਂ ਕੋਈ ਕੈਮੀਕਲ ਲਾਉਂਦਾ, ਕਿਉਂਕਿ ਸਰਕਾਰ ਨੇ ਉਹਨਾਂ ਨੂੰ ਸਪਾਂਸਰ ਕੀਤਾ ਹੈ ਕਿ ਤੁਸੀਂ 100% ਆਪਣਾ ਜੈਵਿਕ ਕਿਸਾਨੀ ਵੱਲ ਜਾਓ। ਪੰਜਾਬ ਦਾ ਉਜਾੜਾ ਹੀ ਕਿਉਂ? ਹਾਂਜੀ ਅੱਗੇ ਜਾਓ ਜੀ। ਆ ਦੋ ਸਰਕਾਰੀ ਤੱਥ ਆ। ਇੱਕ ਹੈਗੀ ਆ ਫਰਟੀਲਿਟੀ ਰੇਟਸ, ਜਿਹੜੀ ਕਿੱਦਾਂ ਆਬਾਦੀ ਵੱਧ ਰਹੀ ਆ ਘਟ ਰਹੀ ਆ, ਤੇ ਇੱਕ ਹੈਗੀ ਭਾਸ਼ਾ ਭਾਰਤ ਵਿੱਚੋਂ, ਜਿੱਥੇ ਭਾਸ਼ਾ ਬੋਲ ਹੁੰਦੀ ਆ ਹਿੰਦੀ ਤੇ ਜਿੱਥੇ ਨਹੀਂ ਹਿੰਦੀ ਬੋਲ ਹੁੰਦੀ। ਤੇ ਤੁਸੀਂ ਦੇਖੋ ਕਿ ਇਹ ਦੋ ਜਿਹੜੇ ਤੱਤਾਂ ਦੇ ਨਾਲ ਕੋਈ ਮੇਲ ਖਾਂਦਾ ਆ, ਪਰ ਇਹਦਾ ਕਿਉਂ? ਜਿੱਥੇ ਹਿੰਦੀ ਬੋਲ ਹੁੰਦੀ ਆ ਉੱਥੇ ਆਬਾਦੀ ਵੱਧ ਕਿਉਂ ਰਹੀ ਆ, ਤੇ ਜਿੱਥੇ ਨਹੀਂ ਹਿੰਦੀ ਬੋਲ ਹੁੰਦੀ ਉੱਥੇ ਆਬਾਦੀ ਘਟ ਕਿਉਂ ਰਹੀ ਆ? ਇਹਦੇ ਬਾਰੇ ਤੁਸੀਂ ਆਪ ਸੋਚਣਾ, ਇਹ ਕਿਉਂ ਹੋ ਰਿਹਾ ਆ। ਮੈਂ ਤਾਂ ਤੁਹਾਡੇ ਮੂਹਰੇ ਤਾਤੀ ਦਿਖਾ ਰਿਹਾ ਹਾਂ। ਹਾਂਜੀ, ਆ ਬਹੁਤ ਜ਼ਰੂਰੀ ਸਮਝਣ ਵਾਲਾ। 10,000 ਸਮੇਤ ਪੂਰੇ ਭਾਰਤ ਦਾ ਜਿਹੜਾ ਐਵਰੇਜ ਆ, 132 ਬੰਦਾ ਬਾਹਰ ਜਾ ਰਿਹਾ ਹੈ ਭਾਰਤ ਵਿੱਚੋਂ। ਭਾਰਤ ਦਾ ਐਵਰੇਜ 10,000 ਦੇ ਵਿੱਚੋਂ 132 ਬੰਦਾ ਬਾਹਰ ਜਾ ਰਿਹਾ ਹੈ। ਪੰਜਾਬ ਪਹਿਲੇ ਨੰਬਰ ਤੇ ਆ। ਤੁਸੀਂ ਦੇਖੋ
ਕਿੰਨਾ ਡਿਫਰੈਂਸ ਆ। ਪੰਜਾਬ 10,000 ਸਮੇਤ 1,060 ਬੰਦਾ ਬਾਹਰ ਜਾ ਰਿਹਾ ਹੈ। ਕਿੱਥੇ ਭਾਰਤ ਦਾ ਜਿਹੜਾ ਐਵਰੇਜ ਆ 132 ਆ ਤੇ ਪੰਜਾਬ ਦਾ 10,000 ਸਮੇਤ 1,060। ਤੇ ਜੇ ਪੰਜਾਬ ਖਾਲੀ ਹੋ ਰਿਹਾ ਆ ਤੇ ਫਿਰ ਪੰਜਾਬ ਦਾ ਤੁਹਾਨੂੰ ਪਤਾ ਕਿ ਭਵਿੱਖ ਕੀ ਆ। ਇਹਦੇ ਉੱਤੇ ਬਾਅਦ ਚ ਥੋੜੀ ਜਿਹੀ ਗੱਲ ਕਰਦੇ ਹਾਂ ਜੀ। ਇਹਦੇ ਤੇ ਵੀ ਅੱਗੇ ਜਾਓ, ਅੱਗੇ ਜਾਓ ਜੀ, ਅੱਗੇ ਜਾਓ। ਡੇਟਾ ਬਹੁਤ ਜ਼ਿਆਦਾ ਆ। ਇੱਕ ਉਹਦਾ 1 ਘੰਟੇ ਦਾ ਵਿਸ਼ਾ ਆ, ਘੰਟੇ ਤੋਂ ਵੀ ਜ਼ਿਆਦਾ। CIA ਦੀ ਡਾਕੂਮੈਂਟ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਇੱਕ ਨਕਸ਼ਾ ਬਣਾ ਕੇ ਦੱਸਿਆ ਆ, ਇਹਨੂੰ ਗੋਲਡਨ ਕ੍ਰੈਸੈਂਟ ਦਾ ਨਾਂ ਦੱਸਿਆ ਗਿਆ ਹੈ। CIA ਦੀ ਯੂਨਾਈਟਿਡ ਨੇਸ਼ਨਸ ਵਾਰ ਔਨ ਡਰੱਗਸ ਦੀ ਰਿਪੋਰਟ ਆ ਇਹ। ਤੇ ਇਹਦੇ ਉੱਤੇ ਮੈਂ, ਤੁਸੀਂ ਜੇ ਕੱਲ ਨੂੰ ਜ਼ਰੂਰ ਆਇਓ ਗੁਰਦੁਆਰਾ ਸਾਹਿਬ, ਇਹਦੇ ਉੱਤੇ ਮੈਂ ਥੋੜਾ ਡਿਟੇਲ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸੂਗਾ। ਪਰ ਇਹ ਜਿਹੜੀਆਂ ਰਿਪੋਰਟਾਂ ਆ, ਅੱਗੇ ਜਾਓ ਜੀ, ਜਿਹੜੀਆਂ ਦੱਸ ਰਹੀਆਂ ਕਿ ਨਸ਼ਾ ਕਿੱਦਾਂ ਆ ਰਿਹਾ ਹੈ, ਕਿੱਦਾਂ ਲਿਜਾਇਆ ਜਾਂਦਾ ਪੰਜਾਬ 'ਚ, ਕਿੱਦਾਂ ਵੇਚਿਆ ਜਾਂਦਾ ਆ। ਅੱਗੇ ਜਾਓ ਜੀ, ਤੇ ਅੱਗੇ ਜਾਓ। ਆਹ ਤੁਸੀਂ ਡੇਟਾ ਦੇਖੋ, ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊ। 2011 ਤੋਂ ਲੈ ਕੇ 2014 ਤੱਕ 13,800 ਟਨ ਪੂਰੇ ਭਾਰਤ ਵਿੱਚੋਂ ਫੜਿਆ ਗਿਆ, ਜਿਹਦੇ ਵਿੱਚੋਂ 50% ਇੱਕ ਛੋਟੇ ਜਿਹੇ ਸੂਬੇ ਤੋਂ ਫੜਿਆ ਗਿਆ। 50%। ਅੱਗੇ ਜਾਓ ਜੀ, ਆਹ ਦੋ ਡੇਟਾ ਦੇਖੋ। ਪੂਰੇ ਭਾਰਤ ਵਿੱਚੋਂ ਪੰਜਾਬ ਦੀ ਕੀ ਆਬਾਦੀ ਆ? 2%। ਪਰ ਜਿੰਨੇ ਲੋਕ ਜੇਲ੍ਹਾਂ 'ਚ ਬੈਠੇ ਆ ਨਸ਼ਿਆਂ ਕਰਕੇ, 40% ਪੰਜਾਬ ਤੋਂ। 2% ਤੋਂ ਸਾਡੀ ਆਬਾਦੀ ਤੋਂ 44.5% ਜਿਹੜੇ ਲੋਕ ਅੱਜ ਜੇਲ੍ਹਾਂ 'ਚ ਬੈਠੇ ਆ ਨਸ਼ਿਆਂ ਕਰਕੇ, ਪੰਜਾਬ ਤੋਂ। ਹਾਂਜੀ ਅੱਗੇ ਜਾਓ, ਅੱਗੇ ਜਾਓ ਜੀ, ਅੱਗੇ। ਪਹਿਲੇ ਨੰਬਰ ਤੇ ਉਹ ਤੁਸੀਂ ਦੇਖ ਸਕਦੇ ਹੋ। ਪਹਿਲੇ ਨੰਬਰ ਤੇ ਸ਼ਰਾਬ, ਬੱਚੇ ਜਿਹੜੇ ਸ਼ਰਾਬ ਪੀਂਦੇ ਆ, ਪਹਿਲੇ ਨੰਬਰ ਤੇ ਪੰਜਾਬ। NDPD ਐਕਟਸ ਰਿਪੋਰਟ ਪਿਛਲੇ ਸਾਲ 222 ਦੀ ਰਿਪੋਰਟ, ਪੰਜਾਬ ਪਹਿਲੇ ਨੰਬਰ ਤੇ। ਤੀਜੇ ਨੰਬਰ ਤੇ ਓਵਰਡੋਸ ਦੇ ਵਿੱਚ, ਤੇ ਦੂਜੇ ਨੰਬਰ ਦੇ ਵਿੱਚ ਸ਼ਰਾਬ ਪੀ ਕੇ ਜਿਹੜੀਆਂ ਮੌਤਾਂ ਹੋ ਰਹੀਆਂ ਸ਼ਰਾਬ ਪੀ ਕੇ, ਪੰਜਾਬ ਪਹਿਲੇ ਨੰਬਰ ਤੇ। ਪੰਜਾਬ ਦੇ ਵਿੱਚ 12,000 ਪ੍ਰਾਇਮਰੀ ਸਕੂਲ ਆ ਤੇ 14,000 ਸ਼ਰਾਬ ਦੇ ਠੇਕੇ ਆ। ਹਾਂਜੀ ਅੱਗੇ ਜਾਓ ਜੀ, ਅੱਗੇ ਜਾਓ ਜੀ, ਅੱਗੇ ਜਾਓ ਜੀ। ਹਾਂਜੀ ਅੱਗੇ ਜਾਓ, ਇੱਥੇ ਪਿੱਛੇ ਜਾਓ। ਇੱਥੇ ਮੈਂ ਤਾਂ ਰੁਕਿਆ, ਅੱਗੇ ਪਿਛਲੀਆਂ ਸਲਾਈਡਾਂ ਵੀ ਬਹੁਤ ਜ਼ਰੂਰੀਆਂ ਸੀਗੀਆਂ, ਪਰ ਇਹ ਇੱਕ ਬਹੁਤ ਜ਼ਿਆਦਾ ਜ਼ਰੂਰੀ ਗੱਲ ਹੈ। ਜਿਹੜੇ ਸਾਡੇ ਨੌਜਵਾਨ ਬਾਹਰ ਜਾ ਰਹੇ ਆ, ਉਹਨਾਂ ਨੂੰ ਉਹ ਜਿਹੜੀਆਂ ਆਸਾਂ ਨਾਲ ਬਾਹਰ ਭੇਜ ਰਿਹਾ ਮਾਪੇ, ਉਹ ਨਹੀਂ ਪੂਰੀਆਂ ਹੁੰਦੀਆਂ। ਸਾਨੂੰ ਆਪ ਇੰਗਲੈਂਡ ਦੇ ਵਿੱਚ ਪਤਾ ਹੈ, ਜਿਹੜੇ ਨੌਜਵਾਨ ਆ ਕੇ ਸੜਕਾਂ ਦੇ ਉੱਤੇ ਸੁੱਤੇ ਪਏ, ਕਈ ਦਰਖਤਾਂ 'ਚ ਜਾ ਕੇ ਉਹਨਾਂ ਨੇ ਤੰਬੂ ਲਾਏ ਹੋਏ ਆ, ਉੱਥੇ ਸੁੱਤੇ ਪਏ ਆ। ਆਹ 5-6 ਰਿਪੋਰਟਾਂ ਆ ਪਿਛਲੇ ਸਾਲ ਦੀਆਂ 70 ਕੁੜੀਆਂ UAE ਦੇ ਵਿੱਚ ਜਿਨ੍ਹਾਂ ਦੇ ਨਾਲ ਧੰਦਾ ਹੋ ਰਿਹਾ ਸੀਗਾ, ਪੰਜਾਬ ਤੋਂ ਗਈਆਂ, ਆਪਣੀਆਂ ਬੱਚੀਆਂ, ਉਹਨਾਂ ਨਾਲ ਧੰਦਾ ਹੋ ਰਿਹਾ ਸੀਗਾ UAE, ਓਮਾਨ, ਸਾਊਦੀ ਦੇ ਵਿੱਚ। 400 ਬੱਚੀ ਸੀਗੀ ਉੱਥੇ, ਅੱਜ ਵੀ ਉੱਥੇ ਬਹੁਤ ਬੱਚੀਆਂ। ਸਾਈਪਰਸ ਦੀ ਇੱਕ ਰਿਪੋਰਟ ਹੈ, ਉੱਥੇ ਬੱਚੀਆਂ ਦੇ ਨਾਲ ਧੰਦਾ ਹੋ ਰਿਹਾ। ਸਮੈਦਿਕ ਬਰਮਿੰਗਮ UK ਦੇ ਵਿੱਚ ਕੁੜੀ ਨੇ ਗਰਭ ਹੋ ਕੇ ਆਤਮ ਹੱਤਿਆ ਕੀਤੀ। ਕਿਉਂ? ਮਾਪਿਆਂ ਤੋਂ ਕਰਜ਼ਾ ਚੱਕ ਲਿਆ, ਜ਼ਮੀਨਾਂ ਵੇਚਤੀਆਂ, ਗਹਿਣੇ ਵੇਚਤੇ, ਬਾਹਰ ਜਾਣਾ, ਬਾਹਰ ਆਏ, ਬਾਹਰ ਨਹੀਂ ਕੰਮ ਮਿਲਿਆ, ਬਾਹਰ ਔਖਾ ਆ। ਤੇ ਕੀ ਜਵਾਬ ਕੀ ਦੇਣਾ ਮਾਪਿਆਂ ਨੂੰ? ਕਿਸ ਤਰ੍ਹਾਂ ਮੈਂ ਫੋਨ ਕਰਕੇ ਕਹਾਂ ਕਿ ਨਹੀਂ ਮੈਂ ਹੁਣ ਮੁੜ ਕੇ ਆਵਾਂ? ਕਿਹੜੇ ਮੂੰਹ ਨਾਲ ਮੈਂ ਮੁੜ ਕੇ ਜਾਊਂਗੀ? ਉੱਥੇ ਫਿਰ ਜੋ ਹਾਲਾਤ ਬਣੇ ਹੋਏ ਅੱਜ ਕੱਲ੍ਹ ਪੰਜਾਬੀਆਂ ਦੇ, ਸਾਨੂੰ ਸਾਰਿਆਂ ਨੂੰ ਪਤਾ। ਹਾਂਜੀ ਅੱਗੇ ਜਾਓ ਜੀ, ਅੱਗੇ ਜਾਓ ਜੀ, ਅੱਗੇ ਜਾਓ ਜੀ। ਹਾਂਜੀ ਹਾਂਜੀ ਪੜ੍ਹਾਈ ਦੇ ਵਿੱਚ ਇਹਦੇ ਉੱਤੇ ਬਹੁਤ ਹੋਰ ਲੰਮਾ ਵਿਸ਼ਾ ਵੀ ਆ, ਪਰ ਮੈਂ ਤੁਹਾਨੂੰ ਇਹੀ ਜਿਹੜੀ ਗੱਲ ਇੱਥੇ ਰੁਕਿਓ ਜੀ। ਜਿਹੜੀ ਭਾਸ਼ਾ ਦੀ ਗੱਲ ਆ ਕਰਤਾਰਪੁਰ ਦੀ ਉਲੰਘਣਾ ਦੀ ਇੱਕ ਫੋਟੋ ਆ, ਜਿੱਥੇ ਪਲੈਕ ਦੇ ਉੱਤੇ ਹਿੰਦੀ ਲਾਈ ਆ ਤੇ ਇੰਗਲਿਸ਼ ਲਾਈ ਆ। ਜਿੱਥੇ ਗੁਰੂ ਨਾਨਕ ਮਹਾਰਾਜ ਕਰਤਾਰਪੁਰ, ਸਿੱਖਾਂ ਦੀ ਜਿਹੜੀ ਗੱਲ ਆ ਪੰਜਾਬ ਦੇ ਵਿੱਚ, ਤੇ ਪੰਜਾਬੀ ਨਹੀਂ ਲਾਗੂ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਪੰਜਾਬੀ ਭਾਸ਼ਾ ਅਸੀਂ ਇੱਕ ਕਿਸਮ ਦੇ ਵਿੱਚ ਇਹਨੂੰ ਰੱਦ ਕਰਨਾ ਚਾਹੁੰਦੇ ਆ। ਤੁਸੀਂ ਸਾਰਿਆਂ ਨੇ ਦੇਖੇ ਹੋਣਾ ਲੱਖੇ ਸਿਧਾਣੀ ਦੀ ਵੀਡੀਓ, ਸਕੂਲ ਦੇ ਵਿੱਚ ਜਿੱਥੇ ਬੱਚਿਆਂ ਨੂੰ ਜੁਰਮਾਨਾ ਆ 500 ਰੁਪਇਆ, ਉੱਥੇ ਪੰਜਾਬੀ ਬੋਲਣ ਦੇ ਵਿੱਚ। ਜਿੱਥੇ ਉਹਦਾ ਹੈੱਡ ਟੀਚਰ, ਉਹਨੂੰ ਆਪ ਨੂੰ ਨਹੀਂ ਪੰਜਾਬੀ ਆਉਂਦੀ ਤੇ ਉਹ ਸਕੂਲ ਦਾ ਹੈੱਡ ਬਣਿਆ ਹੋਇਆ ਹੈ। ਹਾਂਜੀ ਅੱਗੇ ਜਾਓ ਜੀ, ਅੱਗੇ ਜਾਓ ਜੀ। ਆਹ ਇੱਥੇ ਪਿੱਛੇ ਜਾਓ। ਪੰਜਾਬ ਪਹਿਲੇ ਨੰਬਰ ਤੇ ਆ। ਇਹ ਹੁਣ ਕੋਈ ਸਰਕਾਰ ਦੀ ਕੋਈ ਗੱਲਬਾਤ ਨਹੀਂ ਹੈਗੀ, ਇਹ ਆਪ ਸਾਡੇ ਵਿੱਚ ਇਹ ਸੁਧਾਰ ਲਿਆਉਣੀ ਪੈਣੀ ਆ ਕਿ ਜਿਹੜੀ ਫੀਮੇਲ ਫੀਟਸਾਈਡ, ਜਿੱਥੇ ਬੱਚੀ ਹੋਣ ਕਰਕੇ
ਗਰਭ ਦੇ ਵਿੱਚ ਮਾਰ ਦਿੱਤੀ ਜਾਂਦੀ ਆ ਬੱਚੀ, ਕਿਉਂਕਿ ਇਹ ਪਤਾ ਨਹੀਂ ਪੰਜਾਬੀਆਂ ਦੇ ਵਿੱਚ ਕੀ ਦਿਮਾਗ 'ਚ ਪਾ ਦਿੱਤਾ ਆ ਕਿ ਬੱਚੀਆਂ ਕੋਈ ਮਾੜੀ ਚੀਜ਼ ਹੁੰਦੀ ਹੈ। ਮਹਾਰਾਜ ਨੇ ਜਿੱਥੇ ਕਿਹਾ ਸੀਗਾ ਸੋ ਕਿਉ ਮੰਦਾ ਆਖੀ ਹੈ ਜਿੱਤ ਜੰਮੇ ਰਾਜਾਨ, ਤੇ ਉਹ ਪੰਜਾਬ ਦੇ ਵਿੱਚ ਅੱਜ ਉਹੀ ਗੱਲ ਹੋ ਰਹੀ ਆ ਕਿ ਪੰਜਾਬ ਪਹਿਲੇ ਨੰਬਰ ਤੇ ਆ। ਇਹਨੂੰ ਆਪਣਾ ਬਦਲਣਾ ਪੈਣਾ ਹੈ। ਖਾਸ ਕਰਕੇ ਮੈਂ ਆਪਣੇ ਸਿੰਘਾਂ ਨੂੰ ਨਹੀਂ ਇਹ ਗੱਲ ਕਹਿ ਰਿਹਾ, ਇਹ ਜਿਹੜੀ ਗੱਲ ਆ ਮੈਂ ਆਪ ਖੁਦ ਦੇਖੀ ਹੋਈ ਆ। ਬਜ਼ੁਰਗ ਬੀਬੀਆਂ ਜ਼ਿਆਦਾ ਕਰਦੀਆਂ ਆ, ਕਿਸੇ ਦੇ ਕੁੜੀ ਹੋ ਜੂਗੀ ਕਹਿੰਦੇ ਉਹ ਕੋਈ ਨਾ ਠੀਕ ਆ, ਕੋਈ ਨਾ ਕੋਈ ਨਾ ਕੋਈ ਨਾ, ਕਿ ਜਿੱਦਾਂ ਕੋਈ ਅਫਸੋਸ ਦੀ ਗੱਲ ਹੁੰਦੀ ਆ। ਇਹ ਤੁਸੀਂ ਹੀ ਕਹੋ ਕੋਈ ਨਾ, ਕੀ ਹੋਇਆ ਅੱਜ ਕੁੜੀ ਹੋ ਗਈ। ਇਹਦੇ ਵਿੱਚ ਸਾਨੂੰ ਆਪ ਬਦਲਾ ਲਿਆਣਾ ਪੈਣਾ। ਇਹ ਤਾਂ ਹੁਣ ਕੁਦਰਤੀ ਹੁੰਦਾ ਹੈ, ਕੀ ਕਿਸੇ ਦੇ ਹੁੰਦਾ ਕੀ ਨਹੀਂ ਹੁੰਦਾ, ਪਰ ਇਹ ਅਫਸੋਸ ਦੀ ਗੱਲ ਬਣਾਣੀ ਕਿ ਕਿਸੇ ਦੇ ਘਰ ਕੁੜੀ ਹੋਈ, ਇਹ ਸਾਨੂੰ ਬਿਲਕੁਲ ਸਿੱਖੀ ਦੇ ਗਲਤ ਆ। ਤੇ ਇਹ ਸਾਨੂੰ ਹੁਣ ਇਹਦੇ ਉੱਤੇ ਸਾਨੂੰ ਸੋਚਣਾ ਪਵੇਗਾ ਕਿਸ ਤਰ੍ਹਾਂ ਇਹ ਸੋਚ ਨੂੰ ਅਸੀਂ ਬਦਲਣਾ ਹੈ। ਹਾਂਜੀ ਅੱਗੇ ਜਾਓ ਜੀ, ਅੱਗੇ ਜਾਓ। ਇੱਥੇ ਇੱਕ ਮਿੰਟ, ਆ 5 ਕਿਤਾਬਾਂ ਆ 5 ਕਿਤਾਬਾਂ ਤੁਸੀਂ ਫੋਟੋ ਇਹਦੀ ਖਿੱਚ ਲਿਓ, ਜਾ ਕੇ ਆਪ ਤੁਸੀਂ ਇਹਦੇ ਉੱਤੇ ਰਿਸਰਚ ਕਰਿਓ, ਇਹਦੇ ਉੱਤੇ ਖੋਜ ਕਰਿਓ। ਆ 5 ਕਿਤਾਬਾਂ ਦੇ ਵਿੱਚੋਂ ਪੰਜਾਬ ਦੇ ਵਿੱਚ 12ਵੀਂ +2 ਦੀਆਂ ਬੁੱਕਾਂ ਦੇ ਵਿੱਚੋਂ ਆਹ ਕੁਛ ਲਿਖਿਆ ਹੋਇਆ। ਗੁਰੂ ਨਾਨਕ ਇੱਕ ਗਊ ਭਗਤ ਸੀਗੇ, ਗੁਰੂ ਨਾਨਕ ਇੱਕ ਹਿੰਦੂ ਦਾ ਪ੍ਰਚਾਰਕ ਸੀਗਾ। ਗੁਰੂ ਨਾਨਕ ਮਹਾਰਾਜ ਨੇ ਕਦੀ ਜਨੇਊ ਨੂੰ ਇਨਕਾਰ ਨਹੀਂ ਕੀਤਾ ਤੇ ਉਹ ਕਾਸਟ ਸਿਸਟਮ ਨੂੰ ਮੰਨਦੇ ਸੀਗੇ। ਗੁਰੂ ਅਰਜਨ ਦੇਵ ਜੀ ਨੇ ਆਤਮ ਹੱਤਿਆ ਕੀਤੀ। ਉਹਨਾਂ ਲਈ ਲਿਖਿਆ ਹੈ ਕਿ ਗੁਰੂ ਹਰ ਰਾਏ ਸਾਹਿਬ ਦੇ ਪੇਟੋਂ 2 ਬੱਚੇ ਹੋਏ। ਪਹਿਲਾ ਬੇਟਾ 15 ਸਾਲ ਦਾ ਸੀਗਾ, ਉਹ ਇੱਕ ਨੌਕਰਾਣੀ ਪੇਟੋ ਸੀਗਾ, ਛੋਟਾ 6 ਸਾਲਾਂ ਦਾ ਸੀਗਾ, ਉਹਨੂੰ ਤਾਂ ਗੁਰਗੱਦੀ ਦਿੱਤੀ ਕਿਉਂਕਿ ਉਹ ਨੌਕਰਾਣੀ ਪੇਟੋ ਨਹੀਂ ਸੀਗਾ। ਗੁਰੂ ਤੇਗ ਬਹਾਦਰ ਜੀ ਗਵਾਲੀ ਦੇ ਜ਼ਿਲ੍ਹੇ 'ਚ ਕਿਉਂ ਗਏ? ਕਿਉਂਕਿ ਉਹ ਇੱਕ ਲੁੱਟਾਂ ਖੋਹਾਂ ਠਗੇਰੀਆਂ ਕਰਦੇ ਸੀਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਆਤਮ ਹੱਤਿਆ ਕੀਤੀ। ਇਹ ਤੁਹਾਡਾ ਇਤਿਹਾਸ ਤੁਹਾਡੇ ਸਟੇਟ ਦੇ ਵਿੱਚ ਤੁਹਾਨੂੰ ਪੜ੍ਹਾਇਆ ਜਾ ਰਿਹਾ ਹੈ ਇਹ ਕਿਤਾਬਾਂ ਦੇ ਵਿੱਚ। ਬਲਦੇਵ ਸਿੰਘ ਸਿਰਸਾ ਨੇ ਅੱਜ ਤੱਕ ਵੀ ਮੋਰਚਾ ਲਾਇਆ ਹੋਇਆ ਆ ਇਹ ਕਿਤਾਬਾਂ ਰੱਦ ਕਰਨ ਵਾਸਤੇ। ਤੇ ਤੁਸੀਂ ਦੇਖ ਸਕਦੇ ਆ ਸਾਰੀਆਂ ਪੰਜਾਬ ਦੀਆਂ ਕਿਤਾਬਾਂ ਦੀਆਂ ਫੋਟੋਆਂ ਆ ਸਕੂਲਾਂ ਦੇ ਵਿੱਚੋਂ। ਕੋਈ ਮੇਲ ਖਾਂਦਾ ਆ ਇੰਦਰਾ ਗਾਂਧੀ ਦੀ ਫੋਟੋ ਗੁਰੂ ਨਾਨਕ ਮਹਾਰਾਜ ਦੇ ਨਾਲ ਲਾਉਣੀ? ਕੋਈ ਮੇਲ ਖਾਂਦਾ ਆ? ਕਿ ਤੁਸੀਂ ਆਪ ਹੀ ਦੇਖ ਸਕਦੇ ਆ ਕਿ ਕਿੱਥੋਂ ਇਹ ਗੱਲਾਂ ਮੇਲ ਖਾਂਦੀਆਂ। ਤੇ ਜਿੱਥੇ ਸਾਡੀਆਂ ਹੋਰ ਪੱਖੋਂ ਵੀ ਵੰਡੀਆਂ ਆ, ਜਾਤ ਪਾਤ ਦੀ ਕਿੱਦਾਂ ਵੰਡੀ ਲਿਆਈ ਜਾਂਦੀ ਆ ਪੰਜਾਬ ਦੇ ਵਿੱਚੋਂ, ਜਿਹਦੇ ਕਰਕੇ ਜੇ ਤੁਸੀਂ ਕਾਸਟ ਸਿਸਟਮ ਨੂੰ ਪੂਰੀ ਤਰ੍ਹਾਂ ਸਮਝਦੇ ਹੋਵੋਗੇ ਕਿ ਬ੍ਰਾਹਮਣ, ਕੁਸ਼ਤਰੀ, ਰਾਜਪੂਤ, ਤੇ ਤੁਸੀਂ ਸਾਰੇ ਜਾਣੇ ਇੱਕ ਵੈਸ਼ਨੂ ਦੇ ਵਿੱਚ ਪੈ ਜਾਂਦੇ ਆ। ਤੇ ਵੈਸ਼ਨੂ ਦੇ ਵਿੱਚ ਹੀ ਤੁਹਾਡੀ ਤੁਸੀਂ ਵੰਡੀਆਂ ਪਾਈਆਂ ਕਿ ਮੈਂ ਜੱਟ ਆ, ਮੈਂ ਫਲਾਣਾ ਆ, ਤੂੰ ਮੇਰੇ ਤੋਂ ਵੱਡਾ ਆ, ਤੂੰ। ਜੇ ਤੁਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਮੈਂ ਜੱਟ ਆਖਦੇ ਆ, ਉਹਦਾ ਮਤਲਬ ਕਿ ਤੁਹਾਡੇ ਸਿਰ ਦੇ ਉੱਤੇ ਬ੍ਰਾਹਮਣ ਬੈਠਾ ਆ। ਮਹਾਰਾਜ ਨੇ 4 ਵਰਨ 1 ਵਰਨ ਕਰਾਏ ਸੀਗੇ। ਮਹਾਰਾਜ ਨੇ ਤੁਹਾਨੂੰ ਖਾਲਸਾ ਬਖਸ਼ਿਆ ਸੀਗਾ, ਤੇ ਉਹ ਖਾਲਸਾ ਮੁੜ ਕੇ ਲਿਆਣਾ ਬਹੁਤ ਜ਼ਰੂਰੀ ਆ। ਹਾਂਜੀ, ਤੇ ਜਿੰਨੇ ਇਹ ਜਾਲ ਤੋਂ ਨਿਕਲ ਕੇ ਅੱਗੇ ਵੀ ਤੁਰਿਆ, ਤੁਸੀਂ ਦੇਖ ਸਕਦੇ ਕਿ ਥਾਂ ਤੇ ਪੰਜਾਬ ਦੇ ਵਿੱਚ ਡੇਰੇ ਲੱਗੇ ਹੋਏ ਆ। ਜਿਹੜੇ ਲੋਕ ਕੋਈ ਚਾਹੁੰਦੇ ਵੀ ਆ ਕਿ ਅਸੀਂ ਤੁਰੀਏ ਆਪਣੇ ਭਗਤੀ ਵੱਲ, ਜਾਂ ਆਪਣਾ ਕੋਈ ਕੋਸ਼ਿਸ਼ ਕਰੀਏ ਕਿ ਰੱਬ ਤੋਂ ਕੁਝ ਮੰਗਣ ਦੀ ਚੀਜ਼, ਤੇ ਇਦਾਂ ਦੇ ਥਾਂ ਤੇ ਡੇਰੇ ਤਾਂ ਕਿਉਂਕਿ ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ। ਹਾਂਜੀ, ਆ ਮੇਰੀ ਆਖਰੀ ਸਲਾਈਡ ਆ, ਪਿੱਛੇ ਜਾ ਜੀ, ਪਿੱਛੇ। ਅਸੀਂ ਕਹਿੰਦੇ ਜੇ ਜੀਵੇ ਪਥ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੀ ਆਖਦੇ ਆ? ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਰਾਖਾ, ਤੂੰ ਮੇਰਾ ਭਰਾਤਾ, ਸਭਨੀ ਥਾਈਂ। ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਜੇ ਤੁਹਾਡਾ ਮਾਂ ਪਿਓ ਹੁੰਦਾ ਪੜ ਕੇ ਖਿਲਾਰਿਆ ਹੁੰਦਾ ਸੜਕਾਂ ਦੇ ਉੱਤੇ, ਸਾਨੂੰ ਰਾਤ ਨੂੰ ਨੀਂਦ ਆ ਜਾਣੀ ਸੀ? ਇਹ ਗੱਲ ਬਹੁਤ ਜ਼ਰੂਰੀ ਆ। ਇਹ ਕਿਉਂ ਕੀਤਾ ਜਾਂਦਾ ਆ? ਇੰਨੀਆਂ ਮਨੁੱਖੀ ਅਧਿਕਾਰਾਂ ਦੀ ਗੱਲ ਮੈਂ ਤੁਹਾਡੇ ਨਾਲ ਕੀਤੀ, ਪਾਣੀ ਦੀ, ਭਾਸ਼ਾ ਦੀ, ਪੜ੍ਹਾਈ ਦੀ, ਸਿਹਤ ਦੀ, ਉਹ ਸਾਰੀਆਂ ਅਸੀਂ ਜੜ ਸਕਦੇ ਹਾਂ, ਸਾਰੀਆਂ ਜੜ ਲੂੰਗੇ। ਇਹ ਨਹੀਂ ਜੜ ਹੁੰਦੀ। ਕਿਉਂ ਨਹੀਂ? ਕਿਉਂਕਿ ਜਿਸ ਪਿਆਰੇ ਸਿਉਨਿਓ ਤਿਸ ਅੱਗੇ ਮਰ ਚੱਲੀਏ। ਇਹ ਸਾਡਾ ਇਸ਼ਟ ਹੈ। ਗੁਰ ਕੀ ਨਿੰਦਾ ਸੁਣੇ ਨਾ ਕਾਨ। ਪਰ ਇਹ ਕਿਉਂ ਕਰਦੇ ਬੇਅਦਬੀ ਹੁੰਦੀ ਕਿਉਂ ਆ? ਕਿਉਂਕਿ ਉਹਨਾਂ ਨੂੰ ਪਤਾ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਇਹਨਾਂ ਦੇ ਵਿੱਚ ਸਪਿਰਿਟ ਕਿੱਥੋਂ ਆਉਂਦੀ ਆ, ਤਾਕਤ ਕਿੱਥੋਂ ਆਉਂਦੀ ਹੈ, ਇਹਨਾਂ ਨੂੰ ਕਿੱਥੋਂ ਥਾਪੜਾ ਮਿਲਦਾ ਇਹਨਾਂ ਨੂੰ ਕਿ ਦਿੱਲੀ ਵੀ ਢਾਹ ਲੈਂਦੇ ਆ ਜੇ ਢਾਣੀ ਹੋਵੇ ਤਾਂ।
ਕਿੱਥੋਂ ਸਪਿਰਿਟ ਆਉਂਦੀ ਆ? ਗੁਰਬਾਣੀ ਤੋਂ। ਜੇ ਗੁਰਬਾਣੀ ਨਾ ਲਿਆ ਤੇ ਸਿਕੰਦਰ ਵਰਗਿਆਂ ਦੇ ਵੀ ਮੂੰਹ ਤੋੜ ਦਿੰਦੇ ਆ। ਦੁਨੀਆ ਦਾ ਰਾਜ ਮੁਗਲਾਂ ਦਾ 700 ਸਾਲ ਦਾ ਪੱਤੇ ਖਾ ਖਾ ਕੇ ਵੀ ਪਲਟ ਦਿੰਦੇ ਆ। ਇਹ ਹੈਗਾ। ਮੈਂ ਇੱਥੇ ਹੀ ਗੱਲ ਮੁਕਾਣੀ ਆ। ਪੰਜਾਬ ਸੇਵਿੰਗ ਪੰਜਾਬ ਸੰਸਥਾ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਨ ਨੂੰ ਅਸੀਂ ਤਿਆਰ ਆ, ਕਰਨ ਵੀ ਆ ਵਰਲਡ ਸਿੱਖ ਪਾਰਲੀਮੈਂਟ ਦੇ ਅੰਡਰ। ਤੇ ਜੇ ਤੁਸੀਂ ਸਾਡੇ ਨਾਲ ਇੱਕ ਖੋਜਕ ਬਣਨਾ ਚਾਹੁੰਦੇ ਆ, ਸਾਡੇ ਨਾਲ ਇੱਕ ਡੇਟਾ ਕਲੈਕਟ ਕਰਨਾ ਚਾਹੁੰਦੇ, ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਇਹਦੇ ਉੱਤੇ ਅਸੀਂ ਜਿਹੜੀ ਅਗਲੀਆਂ ਸਲਾਈਡਾਂ ਆ, ਜੋ ਸੋਲੂਸ਼ਨਸ ਜੋ ਅਸੀਂ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਆ, ਕਿੱਦਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਅਗਲੇ ਸਾਲ ਇੱਕ ਸਾਡਾ ਪ੍ਰੋਜੈਕਟ ਸ਼ੁਰੂ ਹੋਣ ਲੱਗਾ ਜਿਹਦਾ ਨਾਂ ਹੈਗਾ ਮਾਈ ਪਿੰਡ ਪ੍ਰੋਜੈਕਟ, ਮੇਰਾ ਪਿੰਡ ਪ੍ਰੋਜੈਕਟ, ਕਿ ਅਸੀਂ ਆਪਣੀ ਪਿੰਡਾਂ ਵੱਲ ਕਿੱਦਾਂ ਜਾਣਾ, ਕਿੱਦਾਂ ਪੰਜਾਬ ਨੂੰ ਵਧੀਆ ਬਣਾਉਣਾ। ਪਰ ਇੱਕ ਗੱਲ ਹੈਗੀ ਜਿਹਦੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਪੰਜਾਬ ਨੂੰ ਤੁਸੀਂ ਬਚਾਉਣਾ ਆ ਤੇ ਸਿੱਖੀ ਧਾਰੋ। ਜੇ ਤੁਸੀਂ ਖਾਲਸਾ ਬਣ ਜਾਓਗੇ ਤੇ ਸਿੱਖੀ ਧਾਰ ਲਓਗੇ ਤੇ ਉਹ ਪੰਜਾਬ ਵਿੱਚੋਂ ਸਿੱਖੀ ਲਿਆਓ ਤੇ ਪੰਜਾਬ ਆਪ ਬਚੇਗਾ। ਕਿਉਂਕਿ ਉਹ ਸਿੱਖੀ ਦੇ ਵਿੱਚੋਂ ਜਿਹੜਾ ਉਹ ਜਜ਼ਬਾ ਆ ਲੜਨ ਦਾ, ਮਰਨ ਦਾ, ਜਿੱਥੇ ਪਹਿਲਾ ਮਰਨ ਕਬੂਲ ਜੀਵਨ ਕੀ ਛੜਿਆਸ ਉਹ ਸਭਨਾ ਕੀ ਰਹਿਣ ਕਾ। ਤਾਂ ਆਓ ਹਮਾਰੇ ਪਾਸ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਕਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਖਾਲਿਸਤਾਨ, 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 ਖਾਲਿਸਤਾਨ। ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ। ਇਹ ਜਿੰਨੀਆਂ ਵੀ ਸਮੱਸਿਆਵਾਂ ਜਿਹੜੀਆਂ ਭਾਈ ਗੁਰਪ੍ਰੀਤ ਸਿੰਘ ਉਹਨਾਂ ਨੇ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਦੀ ਪ੍ਰੈਜੈਂਟੇਸ਼ਨ ਦੇ ਵਿੱਚ ਉਹਨਾਂ ਨੇ ਦੱਸੀਆਂ, ਹੱਲ ਜਿਹੜਾ ਆ ਖਾਲਿਸਤਾਨ ਦੇ ਵਿੱਚ ਛੁਪਿਆ ਹੋਇਆ ਆ। ਸੋ ਉਹਦੇ ਉੱਤੇ ਵੀ ਆਪਣੀ ਡੈਡੀਕੇਸ਼ਨ ਜਿਹੜੀ ਕਮਿਟਮੈਂਟ ਕੌਮ ਨੂੰ ਜਿਹੜੀ ਆ ਬੱਚੇ ਨੂੰ ਕਰਨੀ ਚਾਹੀਦੀ ਆ। ਸੋ ਗੁਰਪ੍ਰੀਤ ਸਿੰਘ ਹੋਣੀ ਪੇਸ਼ੇ ਵਜੋਂ ਪ੍ਰੋਫੈਸਰ ਸਨ UK ਦੇ ਵਿੱਚ, ਇਹਨਾਂ ਨੇ ਆਪਣੀ ਜੌਬ ਛੱਡ ਦਿੱਤੀ ਆ। ਸੋ ਸਤਿ ਸ੍ਰੀ ਅਕਾਲ। ਆਪਣੀ ਜੌਬ ਛੱਡ ਦਿੱਤੀ ਆ ਤੇ ਇਹ ਹੁਣ ਪ੍ਰਣ ਕੀਤਾ ਕਿ ਹਰ ਇੱਕ ਕੰਟਰੀ ਦੇ ਵਿੱਚ ਜਾ ਕੇ ਨੌਜਵਾਨੀ ਨੂੰ ਜਗਾਉਣਾ ਆ। ਸੋ ਅਸੀਂ ਜਿੰਨੇ ਵੀ ਵੱਡੀਆਂ ਉਮਰਾਂ ਵਾਲੇ ਹਨ, ਸਾਨੂੰ ਪਤਾ ਆ ਕਿ ਅਸੀਂ ਦੋਸਤੀ ਵੀ ਜਿਹੜੀ ਆਪਣੀ ਹਮ ਉਮਰ ਦੇ ਨਾਲ ਬਣਦੀ ਆ। ਸੋ ਬੱਚਿਆਂ ਨੂੰ ਨੌਜਵਾਨੀ ਨੂੰ ਜਗਾ ਸਕਦੇ ਆ। ਸੋ ਸਾਡੇ ਕੌਮ ਦੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਆ, ਉਹ ਪਾਰਲੀਮੈਂਟ ਦਾ ਜਿਹੜਾ ਸੁਪਨਾ ਆ, ਮੈਂ ਅਗੇਨ ਦੁਬਾਰਾ ਫੇਰ ਇਹ ਗੱਲ ਮੈਂ ਤਾਂ ਕਰਦਾ ਆ ਕਿ ਅਸੀਂ ਬੱਚਿਆਂ ਨੂੰ ਇੱਕ ਪਲੇਟਫਾਰਮ ਦਿੰਦੇ ਆ, ਲਿਆਓ ਹੋਰ ਬੱਚਿਆਂ ਨੂੰ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਤੁਹਾਡੇ ਪਿੱਛੇ ਜਿਹੜੀ ਆ ਹੋ ਕੇ ਸਪੋਰਟ ਕਰਾਂਗੇ। ਹਰ ਸੰਭਵ ਮਦਦ ਜਿਹੜੀ ਆ ਫਾਈਨੈਂਸ਼ੀਅਲੀ ਹੋਵੇ। ਇਸ ਤਰ੍ਹਾਂ ਦੀਆਂ ਕਾਨਫਰੰਸਾਂ ਉਲੀਕਣੀਆਂ ਜਿੱਥੇ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਕੰਟਰੀਆਂ ਦੇ ਵਿੱਚ ਜਾ ਕੇ ਪੰਜਾਬ ਦੀ ਜਿਹੜੀ ਨੌਜਵਾਨੀ ਜਿਹੜੀ ਵਿਦੇਸ਼ਾਂ ਵਿੱਚ ਵੀ ਆ ਉਹਨੂੰ ਜਗਾਉਣ ਦਾ ਉਪਰਾਲਾ ਕਰ ਰਹੇ ਆ। ਸੋ ਮੈਂ ਬੇਨਤੀ ਕਰਾਂਗਾ ਹਰਮਨ ਕੌਰ ਨੂੰ, ਉਹਨਾਂ ਨੇ 15 ਕੁ ਮਿੰਟ ਆਪ ਜੀ ਦੇ ਲੈਣੇ ਆ। ਸੋ ਵਰਲਡ ਸਿੱਖ ਪਾਰਲੀਮੈਂਟ ਬਾਰੇ ਉਹਨਾਂ ਨੇ ਜਾਣਕਾਰੀ ਆਪ ਜੀ ਨੂੰ ਦੇਣੀ ਆ। ਸੋ ਵਰਲਡ ਸਿੱਖ ਪਾਰਲੀਮੈਂਟ ਵਿਸ਼ਵਾਸ ਰੱਖਦੀ ਆ ਉਸ ਹਰ ਜਥੇਬੰਦੀ ਨੂੰ, ਕੌਮ ਦੀ ਸੰਸਥਾ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਜਾਂ ਸਪੋਰਟ ਕਰਨ ਦੇ ਵਿੱਚ ਵਿਸ਼ਵਾਸ ਰੱਖਦੀ ਆ, ਜਿਹੜੀ ਕੌਮ ਵਾਸਤੇ ਕੰਮ ਕਰਦੀ ਆ। ਉਹ ਭਾਵੇਂ ਲੰਗਰਾਂ ਦੀਆਂ ਸੇਵਾਵਾਂ ਕਰਦੇ ਹੋਣ, ਉਹ ਭਾਵੇਂ ਐਜੂਕੇਸ਼ਨ ਦੀਆਂ ਕੋਈ ਸੇਵਾਵਾਂ ਜਿਹੜੀਆਂ ਧਾਰਮਿਕ ਜਿਹੜੀ ਵਿਦਿਆ ਦੀ ਗੱਲ ਹੋਵੇ ਜਾਂ ਕੌਮੀ ਘਰ ਖਾਲਿਸਤਾਨ ਦੀ ਗੱਲ ਹੋਵੇ, ਹਰ ਖੇਤਰ ਦੇ ਵਿੱਚ ਇਹ ਸਾਰੀਆਂ ਜਿੰਨਾ ਹੀ ਹੁਣ ਤੁਹਾਨੂੰ ਦੱਸਿਆ ਗਿਆ ਕਿ ਸਾਡੇ ਪਾਣੀਆਂ ਦੇ ਇਸ਼ੂ ਆ, ਡਰੱਗਸ ਦੇ ਇਸ਼ੂਜ਼ ਆ, ਸਾਡੀਆਂ ਬੱਚੀਆਂ ਨਾਲ ਕੀ ਹੋ ਰਿਹਾ, ਸਾਡੀ ਨੌਜਵਾਨੀ ਜਿਹੜੀ ਵਿਦੇਸ਼ਾਂ ਵੱਲ ਨੂੰ ਰੁੱਖ ਕਰ ਰਹੀ ਆ। ਸੋ ਉਸ ਨੌਜਵਾਨੀ ਨੂੰ ਕਿਵੇਂ, ਪਿੱਛੇ ਆਪਾਂ ਦੇਖਿਆ ਵੀ ਆ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਜਿਹੜਾ ਉਹ ਉੱਥੇ ਨੌਜਵਾਨੀ ਨੂੰ ਜਿਹੜਾ ਜਗਾਉਣ ਦਾ ਉਹਨਾਂ ਨੇ ਖਾਲਸਾ ਵਹੀਰ ਚਲਾਈ, ਗੁਰਭਾਈ ਲਹਿਰ ਚਲਾਈ, ਜਿਹਦੇ ਵਿੱਚ ਨੌਜਵਾਨ ਜੋ ਪੰਜਾਬ ਦੀ ਧਰਤੀ ਤੇ ਡਰੱਗਸ ਦੇ ਵਿੱਚ ਗਲਤਾਨ ਆ ਕਿ ਭਾਈ
इस पासे तो हटो, गुरु पासे, गुरु वाले पासे लगो, गुरु वाले बनो। सो अज दी जिहड़ी सरकार आ, पंजाब दा चीफ मिनिस्टर या आपां कह लईए सेंटर दीयां जिहड़ियां साजिशां आ, उन्हां ने डिब्रूगढ़ जेल दे विच सारे नौजवानां नूं जिहड़ी वो काफला सी वो थोड़े समय दे विच, मैं बेटी नूं करांगा हरमन कौर जी आ जाओ तुसीं उत्ते, सो वो थोड़े समय दे विच उन्हां नूं जेलां दे विच डक दित्ता। किन्ने ही नौजवान पंजाब दीयां जेलां विच डके होए आ, जिहड़े देश कौम दी पंजाब दी धरती नूं जिहड़ा आ भारती कब्जे दे विचों छुड़ाउण लई उपराले कर रहे सन। सो मैं बेनती करांगा बेटा हरमन कौर नूं जी, आप जी दे नाल वर्ल्ड सिख पार्लीमेंट बारे वो जानकारी साझी करनगे, ये की आ, ਇਹਦੇ ਇਹ ਕਿਵੇਂ ਕੰਮ ਕਰਦੀ ਆ ਤੇ ਆਪ ਜੀ ਦੇ ਨਾਲ ਕਿਵੇਂ ਜੁੜ ਸਕਦੇ ਆ। ਸੋ ਹਰਮਨ ਕੌਰ ਜੀ। हम राखत पातशाही दावा, जा इतको जा अगलो पावा, जो सतगुर सिखन कही बात, होग सही नहीं खाली जात। वाहिगुरु जी का खालसा, वाहिगुरु जी की फतेह। So today we gather here to delve into a concept that resonates deeply within our hearts. That's the World Sikh Parliament. So it's just not an organization, but it's a beacon of sovereignty, an embodiment of our collective identity and a testament to the strength of our unity. Established with the blessing of Akal Takht Jathedar, its core principle revolves around the idea of sovereignty, with its Sikh community advocating for self-governance and empowerment. We, the Sikh community, have always governed ourselves. Therefore, the concept of World Sikh Parliament shouldn't be new to us. Self-governance is in our bloodstream. So self-governance in Khalsa looks like Khalsa khud khuda hai, Khalsa apne sare prabandh khud karega, Khalsa nyay aap karega, Khalsa dharti de padarthan di vand vi aap karega, Khalsa hukumat de kam aap karega, Khalsa aap hukumat hai, Khalsa ek sovereign soch hai. The World Sikh Parliament stands as a testament to the idea of sovereignty in its purest form. It's not about control or authority or confined to political boundaries or administrative structures. It's about empowerment. It's about recognizing our own ability to govern ourselves, to assert a belief, and to safeguard our heritage. It's about nurturing a mindset that embodies sovereignty in every action, every thought, and every deed. It's about carrying ourselves with dignity, respecting our traditions, and fostering a sense of unity. The Parliament doesn't just advocate for our rights, it educates us about the importance of our autonomy and self-determination. It teaches us that being sovereign means taking responsibility for our community and our future generations, and for upholding the values that have been passed down to us. खालसा राज घर तो ही शुरू हुंदा, असी ही खालसा या ते असी ही खालसा राज आ। खालसा आजाद हुंदा जिथे मर्जी होवे, ते ये किसी नवाबी दा गुलाम नहीं आ। खालसा नवाबी नूं भी ठोकर मारना जानदा आ। खालसा चंगा राज भी करके दिखा चुकिया। खालसा किसी दा गुलाम नहीं होया ते ना ही कदी होवेगा। So how did World Sikh Parliament come in formation? It was in Sarbat Khalsa of 2015, resolution number 5. This resolution stands as a milestone, as Sarbat Khalsa created the World Sikh Parliament to represent global Sikhs under the reign of Akal Takht Sahib. It directed the formation of draft committee comprising from both homeland and the diaspora. Sarbat Khalsa is a sacred part of the Panth. Panth da ਇਕੱਠ ਨੂੰ ਸਰਬਤ ਖਾਲਸਾ ਕਹਿੰਦੇ ਆ। Historically, ਪੰਥ ਦਾ ਇਕੱਠ ਦੀਵਾਲੀ, ਵਿਸਾਖੀ ਤੇ ਸਰਬਤ ਖਾਲਸਾ ਦੇ ਰੂਪ ਚ ਹੁੰਦਾ ਹੋ ਰਿਹਾ ਹੈ।
ਸਰਬਤ ਖਾਲਸਾ ਹਰ ਸਾਲ ਹੁੰਦਾ ਸੀ, ਪਰ ਜਦ ਅੰਗਰੇਜ਼ਾਂ ਦਾ ਰਾਜ ਆਇਆ ਤਾਂ ਉਹ ਨਹੀਂ ਹੋਇਆ। ਇਹਦੀ ਅਹਿਮੀਅਤ ਸਮਝਣ ਲਈ ਮੈਂ ਇੱਕ ਹਿਸਟੋਰੀਕਲ ਸਟੈਂਸ ਸ਼ੇਅਰ ਕਰਾਂਗੀ। ਜਦੋਂ ਅਬਦਾਲੀ ਨੇ ਲੁਧਿਆਣੇ ਦੇ ਵਿੱਚ 35 ਤੋਂ 40 ਹਜ਼ਾਰ ਸਿੱਖਾਂ ਦੇ ਦੂਜੇ ਘੱਲੂਘਾਰੇ ਦੇ ਵਿੱਚ ਸ਼ਹੀਦ ਕੀਤਾ, ਤਾਂ ਉਸੇ ਸਾਲ ਸਿੱਖਾਂ ਨੇ ਦੀਵਾਲੀ ਤੇ ਸਰਬਤ ਖਾਲਸਾ ਸਾਜਿਆ ਅਕਾਲ ਤਖਤ ਦੇ ਥੱਲੇ। ਉਸ ਵੇਲੇ ਅਬਦਾਲੀ ਲਾਹੌਰ ਦੇ ਵਿੱਚ ਸੀ। ਜਦੋਂ ਉਹਨੂੰ ਪਤਾ ਲੱਗਿਆ ਕਿ ਸਿੱਖਾਂ ਦਾ ਇਕੱਠ ਹੋਇਆ, ਤਾਂ ਸਿੱਖਾਂ ਨੂੰ ਤੋਹਫੇ ਭੇਜੇ ਸਮਝੌਤਾ ਕਰਨ ਲਈ। ਉਸ ਪੇਸ਼ਕਸ਼ ਦੇ ਵਿੱਚ ਇੱਕ ਚਿੱਠੀ ਭੇਜੀ ਸੀ, ਜਿਹਦੇ ਵਿੱਚ ਨਵਾਬ ਬਾਬਾ ਜੱਸਾ ਸਿੰਘ ਵਾਲੀਆ ਦਾ ਜਵਾਬ ਲਿਖਦੇ ਨੇ, मुलाकात हमारी तुम्हारी जंग के मैदान में होवेगी, वहाँ जो तीर तीर तलवार छुटेंगे वहाँ वो बातें होवेंगी। ਇਹ ਉਰਦੂ ਦੇ ਵਿੱਚ ਜਵਾਬ ਕੀਤਾ ਸੀ ਨਵਾਬ ਬਾਬਾ ਸਿੰਘ ਆਲੋਵਾਲੀਆ ਨੇ। ਮਤਲਬ ਹੁਣ ਸਮਝੌਤਾ ਨਹੀਂ ਹੋਏਗਾ ਤੇ ਜੰਗ ਦੇ ਮੈਦਾਨ ਦੇ ਵਿੱਚ ਹੀ ਮਿਲਾਂਗੇ। ਇਸੇ ਤਰ੍ਹਾਂ ਜਦੋਂ 2014 ਤੇ 15 ਗੁਰੂ ਦੀ ਬੇਅਦਬੀ ਕਰਕੇ ਸਰਬਤ ਖਾਲਸਾ ਹੋਇਆ, ਉਸੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਥਾਪੇ ਗਏ ਤੇ ਉਸੇ ਸਰਬਤ ਖਾਲਸਾ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦੀ ਹੋਂਦ ਆਈ। ਤੇ ਇਹ ਜੇ ਤੁਸੀਂ ਵੀਡੀਓ ਪਲੇ ਕਰ ਸਕਦੇ ਹੋ। ਪਰ ਉਹਦੇ ਵਿੱਚ ਸਾਊਂਡ ਉਹਦੇ ਵਿੱਚ ਬੋਲਦੇ ਆ। ਯੂ ਵਾਂਟ ਟੂ ਯੂਜ਼ ਦਿਸ ਵਨ? Okay, so ਉਹਦੀ ਥੋੜੀ ਆਡੀਓ ਕਲੀਅਰ ਨਹੀਂ ਸੀ, ਪਰ ਬੇਸਿਕਲੀ ਉਹ ਚ ਰੈਜ਼ੋਲੂਸ਼ਨ 5 ਦੇ ਵਿੱਚ ਜਿਹੜਾ ਰੈਜ਼ੋਲੂਸ਼ਨ 5 ਸੀ ਮਤਾ ਸੀਗਾ, ਉਹਦੇ ਵਿੱਚ ਪਾਰਲੀਮੈਂਟ ਦੀ ਹੋਂਦ ਆਈ ਹੈ, ਰੈਜ਼ੋਲੂਸ਼ਨ 5. So Sarbat Khalsa validation of the World Sikh Parliament signifies the historical importance of this institution and its alignment with the core principle of Sarbat da Pala, ensuring the welfare of through inclusive decision making. The Parliament is a platform that unites us, not just in a word but in action, a platform that empowers us to stand as a nation with a global community. And we have many organizations that are connected to us, like we have today, Saving Punjab, United Sikh, Basic of Sikhi. They have all collaborated with us and made amazing projects. So as we continue to embrace the ideals of World Sikh Parliament, let us remember that it's not merely an institution. It's a philosophy. It's a way of thinking, a way of life. It's a beacon that illuminates our path, guiding us towards the future where the spirit of sovereignty enriches us, just not our community, but the world at large. Deg teg fateh raj karega khalsa, chulte nishan rahe fateh maharaj ke. Vaheguru ji ka khalsa, Vaheguru ji ki fateh. ਬੋਲੇ ਸੋਨਿਹਾਲ। ਜਿੰਦਾਬਾਦ ਜਿੰਦਾਬਾਦ। ਖਾਲਿਸਤਾਨ ਖਾਲਿਸਤਾਨ। ਸਤਿ ਸ੍ਰੀ ਅਕਾਲ। ਆਪ ਜੀ ਨੇ
ਬੱਚੀ ਹਰਮਨ ਕੌਰ ਜੀ ਜੋ ਸਾਡੀ US ਰੀਜਨ ਦੀ ਜਨਰਲ ਸੈਕਟਰੀ ਆ, ਉਹਨਾਂ ਨੇ ਆਪ ਜੀ ਨੂੰ ਵਰਲਡ ਸਿੱਖ ਪਾਰਲੀਮੈਂਟ ਬਾਰੇ ਬਰੀਫ ਜਿਹੜੀ ਜਾਣਕਾਰੀ ਦਿੱਤੀ ਆ। ਸੋ ਚੱਬੇ ਦੀ ਧਰਤੀ ਤੇ 2015 ਦੇ ਵਿੱਚ ਸਰਬੱਤ ਖਾਲਸਾ ਜੋ ਹੋਇਆ, ਕੌਮ ਨੂੰ ਬੱਚੇ ਨੂੰ ਪਤਾ ਆ। ਸੋ ਵਰਲਡ ਸਿੱਖ ਪਾਰਲੀਮੈਂਟ ਦੇ ਵਿੱਚ ਅੱਜ ਅਸੀਂ ਸ਼ਾਟਲ ਤੋਂ ਜੋ ਹਿਊਮਨ ਰਾਈਟ ਯੂਥ ਕਨਵੈਨਸ਼ਨ ਕਰ ਰਹੇ ਆ ਆਪ ਜੀ ਦੇ ਸਹਿਯੋਗ ਦੇ ਨਾਲ, ਅਸੀਂ ਕੁੱਲ ਦੁਨੀਆ ਦੇ ਵਿੱਚ ਖਾਸ ਤੌਰ ਤੇ ਇਸ ਸਟੇਟ ਦੇ ਸਾਰੇ ਗੁਰਦੁਆਰੇ ਸਾਹਿਬਾਨ, ਪ੍ਰਬੰਧਕ ਕਮੇਟੀਆਂ, ਜਥੇਬੰਦੀਆਂ ਜੁੜੀਆਂ ਹੋਈਆਂ ਹਨ, ਪੰਥਕ ਦਰਦੀ ਵੀਰ। ਸੋ ਅਸੀਂ ਅਪੀਲ ਕਰਦੇ ਹਾਂ ਲੋਕਲ ਜੋ ਨੌਜਵਾਨ ਆ, ਇਹ ਵਰਲਡ ਸਿੱਖ ਪਾਰਲੀਮੈਂਟ ਦੇ, ਕਿ ਇਹ ਪਲੇਟਫਾਰਮ ਆ, ਇਹਦੇ ਵਿੱਚ ਸਾਰਿਆਂ ਨੂੰ ਵੈਲਕਮ ਆ। ਇਹ ਪੰਥ ਨੇ ਇਹ ਸੋਚਿਆ ਕਿਉਂਕਿ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਫਰਜ਼ ਨਹੀਂ ਪਛਾਣੇ, ਅੱਜ ਵੀ ਨਹੀਂ ਪਛਾਣ ਰਹੀ। ਹਜ਼ਾਰਾਂ ਕਰੋੜਾਂ ਦਾ, ਅਰਬਾਂ ਦਾ ਜਿਹੜਾ ਬਜਟ ਆ ਉਹ ਬਣਾਇਆ ਜਾਂਦਾ, ਕੌਮ ਦਾ ਦਸਵੰਧ ਆ। ਸੋ ਲੜਾਈਆਂ ਜਿਹੜੀਆਂ ਉਹ ਤੁਹਾਨੂੰ ਸਿੱਖਾਂ ਨੂੰ ਆਪ ਖੁਦ ਲੜਨੀਆਂ ਪੈਂਦੀਆਂ, ਉਹ ਭਾਵੇਂ ਰਾਜਨੀਤਿਕ ਹੋਣ, ਉਹ ਭਾਵੇਂ ਧਾਰਮਿਕ ਹੋਵੇ। ਸੋ ਉੱਥੇ ਜਿਵੇਂ ਪੰਜਾਬੀ ਭਾਸ਼ਾ ਦੀ ਗੱਲ ਭਾਈ ਗੁਰਪ੍ਰੀਤ ਸਿੰਘ ਉਹਨਾਂ ਨੇ ਕੀਤੀ ਆ ਕਿ ਉੱਥੇ ਕਿਵੇਂ ਦੁਰਵਿਹਾਰ ਜਿਹੜਾ ਆ ਉਹ ਬੱਚਿਆਂ ਦੇ ਨਾਲ ਸਕੂਲਾਂ ਦੇ ਵਿੱਚ ਜੋ ਕੁਛ ਸਾਰਾ ਕੁਝ ਆਪਾਂ ਦੇਖਦੇ ਆ। ਸੋ ਮੈਂ ਆਪ ਜੀ ਦੇ ਨਾਲ ਜੋ ਵਰਲਡ ਸਿੱਖ ਪਾਰਲੀਮੈਂਟ ਨੇ ਜੋ ਕੁਛ ਪਿਛਲੇ ਸਮੇਂ ਦੇ ਵਿੱਚ ਕੀਤਾ, ਮੈਂ ਜ਼ਿਆਦਾ ਕਿਉਂਕਿ ਇਹ ਹਰਮਨ ਕੌਰ ਜੀ ਨੇ ਤਿਆਰ ਕੀਤੀ ਆ ਰਿਪੋਰਟ ਕਰ, ਮੈਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਦੱਸ ਦਿਓ, ਕੁਛ ਕੰਮਾਂ ਦੇ ਵਿੱਚ ਅਸੀਂ ਇਨਵੋਲਵ ਆ। ਇਹਦੀਆਂ 10 ਅਲੱਗ-ਅਲੱਗ ਕੌਂਸਲਸ ਹੈਗੀਆਂ। ਸੋ ਤੁਸੀਂ ਦੇਖ ਸਕਦੇ ਹੋ। ਅੱਗੇ ਥੋੜਾ ਜਿਹਾ ਮੈਂ ਫਾਸਟ ਥੋੜੇ ਜਿਹੇ ਸਮੇਂ ਦੇ ਵਿੱਚ ਕਰ ਦੇਣਾ, ਅੱਗੇ ਕਰੀ ਚੱਲਿਓ ਜੀ ਜਿੱਥੇ ਮੈਨੂੰ ਲੱਗਦਾ ਸਪੈਸ਼ਲ। ਅਸੀਂ ਜੋ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਹਾਲੇ ਜੋ ਕੁਛ ਕੀਤਾ ਆ, ਬੰਦੀ ਸਿੰਘਾਂ ਦੀ ਗੱਲ ਆ, ਚੰਡੀਗੜ੍ਹ ਦੇ ਵਿੱਚ ਮੋਰਚਾ ਚੱਲ ਰਿਹਾ ਆ। ਗੱਲ ਹੈਗੀ ਸਮੇਂ-ਸਮੇਂ ਤੇ ਭਾਈ ਗੁਰਬਖਸ਼ ਸਿੰਘ ਖਾਲਸਾ ਜੀ ਨੂੰ ਆਪਾਂ ਜਾਣਦੇ ਆ, ਬਾਪੂ ਸੂਰ ਸਿੰਘ ਉਹਨਾਂ ਨੇ ਇਹ ਸੰਘਰਸ਼ ਵੰਡਿਆ ਸੀ ਬੰਦੀ ਸਿੰਘਾਂ ਵਾਲਾ। ਸੋ ਹੁਣ ਵੀ ਮੋਰਚਾ ਚੱਲਦਾ, ਪਰ ਕੌਮ ਅਵੇਸਲੀ ਆ। ਉਹ ਜਿਵੇਂ ਕਹਿੰਦੇ ਘੇਸਲ ਵੱਟ ਕੇ ਸੌਂ ਗਈ, ਉਹਨੂੰ ਜਗਾਇਆ ਨਹੀਂ ਜਾ ਸਕਦਾ। ਕਿ ਸਾਡੇ ਜਿਹੜੇ ਬੰਦੀ ਸਿੰਘ ਆ, ਉਹ ਜਿਹੜੇ ਪੁਰਾਤਨ ਆਪਾਂ ਪਿਛਲੇ ਸਮਿਆਂ ਦੇ ਜਿਹੜੇ ਹਥਿਆਰਬੰਦ ਸੰਘਰਸ਼ ਦੇ ਵਿੱਚ ਸਨ, ਉਹਨਾਂ ਦੀ ਗੱਲ ਤਾਂ ਦੂਰ ਦੀ ਆ, ਉਹਨਾਂ ਨੂੰ ਛੱਡਣ ਦੀ। ਹੋਰ ਵੀ ਨਵੇਂ-ਨਵੇਂ ਜਿਹੜੇ ਭਾਈ ਅਮਰਤਪਾਲ ਸਿੰਘ ਹੋਣੀ ਤੇ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੀਆਂ ਉਹ ਬੰਦੀ ਬਣਾਏ ਜਾ ਰਹੇ ਆ। ਸੋ ਅੱਗੇ ਚੱਲਿਓ। ਇਸ ਕੰਪੇਨ ਨੂੰ ਅਸੀਂ ਜਿੱਥੇ ਵਾਈਟ ਹਾਊਸ ਦੇ ਅੱਗੇ ਖੜ ਕੇ ਸਟੇਟ ਅਸੈਂਬਲੀਆਂ, ਉਹ ਭਾਵੇਂ ਸਾਲਟ ਲੇਕ ਸਿਟੀ ਯੂਟਾ ਦੀਆਂ ਹੋਣ, ਭਾਵੇਂ ਟਾਈਮ ਸਕੁਏਅਰ ਦੇ ਉੱਤੇ, ਅਸੀਂ ਦੂਜੇ ਲੋਕਾਂ ਨੂੰ ਦੱਸਦੇ ਆ ਵੀ ਭਾਈ ਸਾਡੇ ਨੌਜਵਾਨ ਜਿਹੜੇ ਭਾਰਤੀ ਕਾਨੂੰਨ ਦੇ ਤਹਿਤ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹ ਅੱਜ ਵੀ ਨਹੀਂ ਛੱਡੇ ਜਾ ਰਹੇ। ਸੋ ਅੱਗੇ ਚੱਲਿਓ ਜੀ ਥੋੜਾ ਫਾਸਟ। ਇਹ ਸਾਰੀ ਉਸ ਕੰਪੇਨ ਦਾ ਹੀ ਹਿੱਸਾ ਆ। ਸੋ ਆ ਜਿਹੜੀ ਆ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਫਰਾਈਡੇ ਵੀ ਕੱਲ ਦਾ ਜਿਹੜਾ ਦਿਨ ਸੀ, ਅਸੀਂ ਸਟੇਟ ਡਿਪਾਰਟਮੈਂਟ ਦੇ ਵਿੱਚ ਇੰਟਰਨੈਸ਼ਨਲ ਰਿਲੀਜੀਅਸ ਫਰੀडम ਦੇ ਇਵੈਂਟ ਹੁੰਦੇ ਆ। ਦੁਨੀਆ ਦੇ ਜਿਹੜੇ ਅਲੱਗ-ਅਲੱਗ ਕੰਟਰੀਆਂ ਤੋਂ ਸਾਰੇ ਧਰਮਾਂ ਦੇ ਲੋਕ ਆਉਂਦੇ ਆ। ਤੁਹਾਡੀ ਧਾਰਮਿਕ ਆਜ਼ਾਦੀ ਜਿਹੜੀ ਆ ਉਹ ਜਿਵੇਂ ਤੁਹਾਨੂੰ ਇੰਡੀਆ ਦੇ ਵਿੱਚ ਉਹ ਹੈ ਨਹੀਂ ਆ, ਪੰਜਾਬ ਦੇ ਵਿੱਚ ਤੁਹਾਨੂੰ ਜੇ ਆਪਾਂ ਦੇਖਿਆ ਜਾਵੇ। ਸੋ ਉਸ ਗੱਲ ਨੂੰ ਲੈ ਕੇ ਆਪਾਂ ਉਸ ਇੰਟਰਨੈਸ਼ਨਲ ਰਿਲੀਜੀਅਸ ਫਰੀडम ਦੇ ਵਿੱਚ ਜਾਂਦੇ ਆ। ਜਿਹੜਾ ਸਟੇਟ ਡਿਪਾਰਟਮੈਂਟ ਉੱਤੇ ਅੰਬੈਸਡਰ ਜਿਹੜੇ ਮੌਜੂਦਾ ਆ ਮਿਸਟਰ ਹੁਸੈਨ, ਥੱਲੇ ਬ੍ਰੌਮਬੈਕ ਜਿਹੜੇ ਸਾਬਕਾ ਅੰਬੈਸਡਰ ਆ, ਅਸੀਂ ਇੱਕ ਮੈਮੋਰੰਡਮ ਲੈ ਜਾਂਦੇ ਆ। ਜਦੋਂ ਅਮਰਤਪਾਲ ਸਿੰਘ ਉਹਨਾਂ ਨੂੰ ਫੜਿਆ ਉਦੋਂ ਵੀ ਜਾ ਕੇ ਗੱਲ ਕਰੀਏ, ਹਰ ਉਸ ਵੇਲੇ ਜਾ ਕੇ ਤੁਹਾਡਾ ਸਬਮਿਟ ਕਰੀਦਾ ਜਾ ਕੇ ਕਿ ਭਾਈ ਸਾਡੇ ਨਾਲ ਹੋ ਕੀ ਰਿਹਾ, ਤੁਸੀਂ ਸਾਡੇ ਨਾਲ ਸਟੈਂਡ ਕਰੋ। ਅੱਗੇ ਚੱਲਿਓ ਜੀ। ਇਹ ਕਨੈਕਟੀਕਟ ਸਟੇਟ ਦੀਆਂ ਐਕਟੀਵਿਟੀਜ਼ ਹੈਗੀਆਂ। ਅਸੀਂ ਉੱਥੇ ਜੈਨੋਸਾਈਡ ਬਿੱਲ ਪਾਸ ਕਰਾਇਆ। ਭਾਈ ਸਵਰਨਜੀਤ ਸਿੰਘ ਖਾਲਸਾ ਉਹ ਹੁਣ ਦੂਸਰੀ ਵਾਰ ਡੈਮੋਕ੍ਰੇਟ ਪਾਰਟੀ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਸਿਟੀ ਕੌਂਸਲ ਬਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉੱਤੇ ਜਾਣਗੇ।
ਉਹਨਾਂ ਦੇ ਸਹਿਯੋਗ ਦੇ ਨਾਲ ਕਨੈਕਟੀਕਟ ਸਟੇਟ ਦੇ ਵਿੱਚ ਜੈਨੋਸਾਈਡ ਦੇ ਜਿਹੜੇ ਸਿੱਖ ਜੈਨੋਸਾਈਡ ਜਿਹੜੀ ਆ ਉਹ ਬਿੱਲ ਪਾਸ ਕਰਵਾਏ ਆ। ਇਹ ਫੋਟੋ ਹੈਗੀ ਆ ਓਕਲਾਹੋਮਾ ਸਟੇਟ ਦੀ। ਉੱਥੇ ਵੀ ਅਸੀਂ ਸਾਡਾ ਜਿਹੜਾ ਮਕਸਦ ਆ ਵਰਲਡ ਸਿੱਖ ਪਾਰਲੀਮੈਂਟ ਦਾ ਜਿਹੜਾ ਢੰਗ ਤਰੀਕਾ ਕੰਮ ਕਰਨ ਦਾ ਉਹ ਹੈਗਾ ਦੂਜੀਆਂ ਕੰਟਰੀਆਂ ਦੇ ਨਾਲ ਰਾਬਤਾ ਕਾਇਮ ਕਰਨਾ। ਤੁਹਾਡੀਆਂ ਜਿਹੜੀਆਂ ਤੁਹਾਡਾ ਲੈਵਲ ਵਰਲਡ ਸਿੱਖ ਪਾਰਲੀਮੈਂਟ ਦਾ ਉਸ ਲੈਵਲ ਦਾ ਹੋਵੇ ਕਿ ਤੁਸੀਂ ਪਾਵਰਫੁਲ ਕੰਟਰੀਆਂ ਦੇ ਨਾਲ ਵੱਡੇ ਜਿਹੜੇ ਅਹੁਦੇਦਾਰ ਜਿਹੜੇ ਇਲੈਕਟਡ ਅਫੀਸ਼ੀਅਲ ਆ ਉਹਨਾਂ ਨੂੰ ਜਾ ਕੇ ਆਪਣੀ ਗੱਲ ਸਮਝਾਉਣੀ ਕਿ ਭਾਈ ਸਾਡੇ ਨਾਲ ਹੋ ਕੀ ਰਿਹਾ, ਮੈਮੋਰੈਂਡਮ ਲਿਜਾਣੇ। ਓਕਲਾਹੋਮਾ ਸਟੇਟ ਦੇ ਵਿੱਚ ਵੀ ਜਿਹੜਾ ਨੈਸ਼ਨਲ ਸਿੱਖ ਡੇ ਤੇ ਸਿੱਖ ਅਵੇਅਰਨੈਸ ਮੰਥ ਇਹ ਜਿਹੜੇ ਆ ਅਪ੍ਰੈਲ ਦੇ ਮਹੀਨੇ ਇਹ ਜਾ ਕੇ ਉੱਥੇ ਬਿੱਲ ਪਾਸ ਕਰਾਇਆ ਸੀ। ਇਹ ਵੀ ਕਨੈਕਟੀਕਟ ਸਟੇਟ ਦਾ ਹੈ ਜੀ। ਅੱਗੇ ਚੱਲਿਓ ਜੀ। ਜਦੋਂ ਉੱਥੇ ਬਿੱਲ ਪਾਸ ਹੋ ਗਿਆ ਤਾਂ ਅਸੀਂ ਨਵੰਬਰ ਦੇ ਮਹੀਨੇ ਜਾ ਕੇ ਅਸੈਂਬਲੀ ਦੇ ਵਿੱਚ ਸਾਨੂੰ ਜਗ੍ਹਾ ਮਿਲਦੀ ਆ, ਅਸੀਂ ਇਵੈਂਟ ਕਰਦੇ ਆ ਤਾਂ ਇਲੈਕਟਡ ਅਫੀਸ਼ੀਅਲ ਆ ਕੇ ਉਹ ਬੋਲ ਕੇ ਜਾਂਦੇ ਆ, ਉਹ ਤੁਹਾਡੀ ਗੱਲ ਕਰਦੇ ਆ, ਉਹ ਗੱਲ ਤੁਹਾਡੇ ਮੁੱਦੇ ਨੂੰ ਉਠਾਉਂਦੇ ਆ ਵੀ ਤੁਹਾਡੀ ਸਿੱਖਾਂ ਦੀ ਜੈਨੋਸਾਈਡ ਹੋਈ ਆ, ਤੁਹਾਨੂੰ ਇਨਸਾਫ ਨਹੀਂ ਮਿਲਿਆ ਤੇ ਅੱਗੇ ਤੁਹਾਡੇ ਕਦਮ ਜਿਹੜੇ ਉਹ ਕੌਮੀ ਘਰ ਵੱਲ ਨੂੰ ਇਹ ਵੱਧਦੇ ਆ ਕੁੱਲ ਮਿਲਾ ਕੇ। ਇਹ ਵੀ ਸਟੇਟ ਡਿਪਾਰਟਮੈਂਟ ਦੇ ਵਿੱਚ ਇਹ ਉਸ ਵੇਲੇ ਦੀ ਪਿਕਚਰ ਜਦੋਂ ਅਸੀਂ ਅਮਰਤਪਾਲ ਸਿੰਘ ਉਹਨਾਂ ਦਾ ਜਾ ਕੇ ਜਿਹੜਾ ਮੈਮੋਰੈਂਡਮ ਬਣਾ ਕੇ ਲੈ ਕੇ ਗਏ, ਸਾਰਾ ਐਕਸਪਲੇਨ ਕੀਤਾ ਬੰਦੀ ਸਿੰਘਾਂ ਦਾ ਤੇ ਨਵੇਂ ਜਿਹੜੇ ਨੌਜਵਾਨਾਂ ਨੂੰ ਅੱਗੇ। ਇਹ ਸਵਰਨਜੀਤ ਸਿੰਘ ਹੋਣੀ ਜਿਹੜੀਆਂ ਐਕਟੀਵਿਟੀਜ਼ ਕਰਦੇ ਆ। ਅੱਗੇ ਚੱਲਿਓ ਜੀ। ਇਹ ਐਜੂਕੇਸ਼ਨ ਕਾਉਂਸਲ, ਜਿਵੇਂ ਹੁਣ ਮੈਂ 10 ਕਾਉਂਸਲਾਂ ਦੀ ਗੱਲ ਕੀਤੀ ਸੀ, ਮੈਂ ਇੱਕ ਬੇਨਤੀ ਕਰ ਦਵਾਂ ਪਿੱਛੇ ਜੇ ਕੋਈ ਵੀਰ ਜਾ ਕੇ ਨਾ ਲੰਗਰ ਵਾਲੇ ਬੇਨਤੀ ਕਰ ਦੇਵੇ ਉਹ ਲਾ ਦੇਵੇ ਤੇ ਫਿਰ ਆਪਾਂ ਛਕਣਾ ਵੀ ਸ਼ੁਰੂ ਕਰ ਦਿਆਂਗੇ ਜਲਦੀ। ਤੇ ਇਹ ਜੀ ਪਿਕਚਰ ਐਜੂਕੇਸ਼ਨ ਕਾਉਂਸਲ ਜਿਹੜੀ ਆ, ਅਸੀਂ ਈਸਟ ਕੋਸਟ ਦੇ ਵਿੱਚ ਜਿੰਨੀਆਂ ਵੀ ਸਟੇਟਾਂ ਆਉਂਦੀਆਂ ਅਸੀਂ ਅਲੱਗ-ਅਲੱਗ ਸਟੇਟਾਂ ਵਿੱਚ ਐਵਰੀ ਈਅਰ ਜਾਂਦੇ ਆ। ਸਾਡੀ ਜਿਹੜੀ ਪਨੀਰੀ ਆ ਬੱਚੇ ਆ, ਹੁਣ ਵੀ ਅੱਜ 2 ਸਟੇਟਾਂ ਦੇ ਵਿੱਚ ਕਨੈਕਟੀਕਟ ਔਰ ਪੈਂਸਲਵੇਨੀਆ ਦੇ ਵਿੱਚ ਅਸੀਂ ਅਲੱਗ-ਅਲੱਗ ਗੁਰਦੁਆਰੇ ਸੈਂਟਰ ਬਣਾ ਦਈਦੇ ਆ, ਬੱਚੇ ਰਜਿਸਟਰ ਕਰਦੇ ਆ। ਇਸ ਵਾਰੀ ਪੌਣੇ 700 ਬੱਚੇ ਨੇ ਰਜਿਸਟਰਡ ਕੀਤਾ ਤਾਂ ਉਹਦੇ ਵਿੱਚ ਕੁਇਜ਼ ਅਸੀਂ ਡੈਡੀਕੇਟ ਜਿਹੜਾ ਆ ਉਹ ਸਾਹਿਬਜ਼ਾਦਿਆਂ ਨੂੰ ਕਰਦੇ ਆ ਇਵੈਂਟ ਤੇ ਇਹਦੇ ਵਿੱਚ ਸਪੀਚਾਂ ਕਰਵਾਉਂਦੇ ਆ ਬੱਚਿਆਂ ਤੋਂ ਤੇ ਉਹਨਾਂ ਨੂੰ ਚੰਗੇ ਜਿਹੜੇ ਇਨਾਮ ਲੈਪਟਾਪ ਐਪਲ ਦੇ ਹੁਣ ਇਸ ਵਾਰੀ ਵੀ ਅਸੀਂ ਹੋਰ ਉਹਨੂੰ ਹਾਈ ਕਰੀ ਜਾਂਦੇ ਆ ਐਵਰੀ ਈਅਰ। ਉਹ ਵਨਸ ਈਅਰ ਜਿਹੜਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਤੇ ਡੈਡੀਕੇਟ ਸਾਹਿਬਜ਼ਾਦਿਆਂ ਨੂੰ ਇਤਿਹਾਸ ਪਹਿਲੀ ਵਾਰੀ ਸਟਾਰਟ ਜਦੋਂ ਕੀਤਾ, ਜਦੋਂ 400 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਨੇ ਮਨਾਇਆ, ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦੇ ਰੱਖਿਆ। ਇਸ ਵਾਰੀ 5ਵੇਂ ਪਾਤਸ਼ਾਹ ਜੀ ਦੇ ਇਤਿਹਾਸ ਦੇ ਆਧਾਰਿਤ ਉਹ ਜਿਹੜਾ ਕੰਪੀਟੀਸ਼ਨ ਕਰਾਇਆ ਜਾ ਰਿਹਾ। ਅੱਗੇ ਚੱਲਿਓ ਜੀ। ਇਹ ਰੈਜੂਲੇਸ਼ਨ ਜਿਹੜੇ ਆ ਅਲੱਗ-ਅਲੱਗ ਸਟੇਟਾਂ 'ਚ ਪਾਏ ਆ ਉਹ ਹੈਗੇ ਆ ਜੀ ਤੇ ਬਹੁਤ ਕੁਝ ਹੈਗਾ ਜਿਹੜਾ ਦਿਖਾਇਆ ਜਾ ਸਕਦਾ। ਇਹ ਕੈਪੀਟਲ ਹਿੱਲ ਬਿਲਡਿੰਗ ਦੇ ਵਿੱਚ ਜਾ ਕੇ ਉੱਥੇ 189 ਜਿਹੜਾ ਇੰਟਰੋਡਿਊਸ ਕਰਾਇਆ ਸੀ, ਇਹ ਵੀ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਬਿੱਲ ਜਿਹੜੇ ਹੈਗੇ ਜੀ। ਅੱਗੇ ਚੱਲਿਓ ਜੀ। ਸੋ ਇਹ ਜਿਹੜੀ ਪਿਕਚਰ ਆ ਆਪਾਂ ਨੇ ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਦੇ ਬਹੁਤ ਜ਼ਿਆਦਾ ਦੇਖੀ ਨਿਊਜ਼। ਅਰਦਾਸ ਜਿਹੜੀ ਆ ਉਹਦੇ ਨਾਲ ਜਿਹੜਾ ਸੈਸ਼ਨ ਸ਼ੁਰੂ ਹੋਇਆ ਕੈਪੀਟਲ ਹਿੱਲ ਤੇ, ਇਹ ਉਦੋਂ ਦੀਆਂ ਗੱਲਾਂ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਜੀ ਉਹਨਾਂ ਦਾ ਜਿਹੜਾ ਕਤਲ ਭਾਰਤੀ ਹਕੂਮਤ ਨੇ ਕਰਵਾਇਆ ਤਾਂ ਉਸ ਦਿਨ ਜਾ ਕੇ ਸ਼ਹੀਦਾਂ ਦੇ ਪਰਥਾਏ ਜਿਹੜੀ ਆ ਸ਼ਹੀਦਾਂ ਨੂੰ ਜਿਹੜੀ ਉਹ ਡੈਡੀਕੇਟ ਕਰਕੇ ਅਰਦਾਸ ਜਿਹੜੀ ਉੱਥੇ ਕੀਤੀ ਗਈ। ਤੇ ਸਾਨੂੰ ਅੱਜ ਜਿਹੜੀ ਭਾਰਤੀ ਹਕੂਮਤ ਉਹ ਭੰਡਦੀ ਆ, ਭਾਵੇਂ ਉਹ ਕੈਨੇਡਾ 'ਚ ਹੋਵੇ, ਅਮਰੀਕਾ, ਕਿਸੇ ਕੰਟਰੀ 'ਚ, ਕਿ ਇਹ ਖਾਲਿਸਤਾਨੀ ਆ। ਤੇ ਅਸੀਂ ਉੱਥੇ ਜਾ ਕੇ ਸਾਡੇ ਨਾਲ ਕਾਂਗਰਸਮੈਨ ਵੀ ਆ, ਸਾਰਾ ਆ, ਅਸੀਂ ਉੱਥੇ ਕਹਿੰਦੇ ਆ ਵੀ ਆਹ ਜਿਹੜੇ ਖਾਲਿਸਤਾਨੀ ਆ ਨਾ, ਇਹ ਅਮਰੀਕਾ ਦੀ ਕੈਪੀਟਲ ਬਿਲਡਿੰਗ ਦੇ ਵਿੱਚ ਜਿੱਥੇ ਪੂਰੀ ਅਮਰੀਕਾ ਤੋਂ ਚੁਣੇ ਹੋਏ ਕਾਂਗਰਸਮੈਨ ਸੈਨੇਟਰ ਬੈਠਦੇ ਆ, ਲਾਅ ਮੇਕਰ, ਤੇ ਉੱਥੇ ਖਾਲਿਸਤਾਨੀ ਖੜ ਕੇ ਖਾਲਿਸਤਾਨ ਦੇ ਨਾਅਰੇ ਵੀ ਮਾਰ ਦਈਦੇ ਅਸੀਂ, ਕਿਉਂਕਿ ਇਹ ਕਾਨੂੰਨ ਇਸ ਕੰਟਰੀ ਦਾ ਇਜਾਜ਼ਤ ਦਿੰਦਾ ਆ। ਤੇ ਅਸੀਂ ਚੈਲੰਜ ਕਰਦੇ ਆ ਭਾਰਤੀਆਂ ਨੂੰ ਕਿ ਭਾਈ ਤੁਸੀਂ ਸਾਨੂੰ ਰੋਕੋ ਕੈਪੀਟਲ ਹਿੱਲ ਦੇ ਵਿੱਚ ਜਾਣ ਤੋਂ। ਅਸੀਂ ਉੱਥੇ ਵੀ ਨਾਅਰੇ ਮਾਰਦੇ ਆ, ਉੱਥੇ ਖਾਲਿਸਤਾਨ ਦੀ ਗੱਲ ਹੁੰਦੀ ਆ। ਸੋ ਅਰਦਾਸ ਉਸ ਵੇਲੇ ਡੈਡੀਕੇਟ ਜਿਹੜੀ ਆ ਕੈਪੀਟਲ ਹਿੱਲ। ਅੱਗੇ ਚਲਿਓ ਜੀ, ਚਲੋ ਜੀ ਅੱਗੇ ਚਲੋ ਜੀ। ਹਾਂਜੀ ਅੱਗੇ ਜਾਣ ਦਿਓ।
ਹਾਂਜੀ, ਇਹ ਪਿਕਚਰ ਇਹ ਕਨੈਕਟੀਕਟ ਸਟੇਟ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਪਿਕਚਰ ਜਿਹੜੀ ਆ ਲਾਇਬ੍ਰੇਰੀ ਦੇ ਵਿੱਚ ਲਵਾਈ। ਸੋ ਭਾਰਤੀਆਂ ਨੇ ਕੀ ਕੀਤਾ, ਉਹ ਲਾਇਬ੍ਰੇਰੀ ਵਾਲਿਆਂ ਨੂੰ ਲੈਟਰ ਲਿਖਿਆ ਵੀ ਇਹ ਤਾਂ ਟੈਰਰਿਸਟ ਆ, ਅੱਤਵਾਦੀ, ਇਹਨਾਂ ਦੀ ਫੋਟੋ ਤੁਸੀਂ ਲਾਤੀ। ਤੇ ਉਹ ਵੀ ਕੁਝ ਸਮੇਂ ਲਈ ਘਬਰਾ ਗਏ। ਫੋਟੋ ਉਹਨਾਂ ਨੇ ਉਤਰਵਾਈ। ਅਸੀਂ ਫਿਰ ਉਸ ਸਟੇਟ ਦਾ ਜਿਹੜਾ ਅਟਾਰਨੀ ਜਨਰਲ ਆ ਉਹ ਚਾਈਨੀਜ਼ ਸੀਗਾ, ਅਸੀਂ ਉਹਦੇ ਨਾਲ ਮੀਟਿੰਗ ਬਣਾਈ ਵੀ ਭਾਈ ਸਾਡੇ ਵਾਸਤੇ ਤਾਂ ਫਰੀडम ਫਾਈਟਰ ਆ ਤੇ ਤੁਸੀਂ ਫੋਟੋ ਇਹ ਲਵਾਈ ਆ, ਇਹਦਾ ਮਤਲਬ ਇਹ ਭਾਰਤੀਆਂ ਨੇ ਸਾਡੇ ਉੱਥੇ। ਅਸੀਂ ਹੋਰ ਕਾਫੀ ਉਹਨਾਂ ਵੀ ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਕੁਝ ਦੱਸੋ ਇਹਦੇ ਬਾਬਤ। ਉਸ ਚਾਈਨੀਜ਼ ਜਿਹੜਾ ਅਟਾਰਨੀ ਜਨਰਲ ਸੀ ਉਹਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਆਪਣਾ ਟਾਈਮ ਵੇਸਟ ਨਾ ਕਰੋ ਇਸ ਗੱਲ ਦੇ ਉੱਤੇ ਵੀ ਦੁਬਾਰਾ ਲੱਗੇ ਜਾਂ ਨਾ ਲੱਗੇ। ਤੁਸੀਂ ਜਿਹੜੀਆਂ ਸਟੇਟ ਦੀਆਂ ਯੂਨੀਵਰਸਿਟੀਆਂ ਜਾਂ ਜਿਹੜੇ ਮਿਊਜ਼ੀਅਮ ਆ ਉੱਥੇ ਜਾ ਕੇ ਤੁਸੀਂ ਇਸ ਜਿਹੜਾ ਪਿਕਚਰ ਨੂੰ ਜਿਹੜਾ ਮੈਮੋਰੀਅਲ ਬਣਾਇਆ, ਥੱਲੇ ਪਲੇਟ ਵੀ ਲੱਗੀ ਆ, ਵੀ ਉੱਥੇ ਜਾ ਕੇ ਬੱਚਿਆਂ ਨੂੰ ਐਜੂਕੇਟ ਕਰੋ। ਸੋ ਉਹਦੇ ਵਿੱਚ ਹਰਮਨ ਕੌਰ ਵੀ ਆਈ ਸੀ, ਸਵਰਨਜੀਤ ਸਿੰਘ ਹੋਣੀ, ਹੋਰ ਬੱਚਿਆਂ ਨੂੰ ਵੀ ਅਸੀਂ ਲੈ ਕੇ ਗਏ। ਅਲੱਗ-ਅਲੱਗ ਅਸੀਂ ਯੂਨੀਵਰਸਿਟੀਆਂ, ਸਕੂਲਾਂ, ਕਾਲਜਾਂ ਦੇ ਵਿੱਚ ਜਾ ਕੇ ਇੱਕ ਮਹੀਨੇ ਵਾਸਤੇ ਰੱਖ ਕੇ ਪਿਕਚਰ, ਉਹ ਪੂਰੀ ਪਲਾਈਵੁੱਡ ਤੇ ਬੋਰਡ ਬਣਾ ਕੇ ਸੀ। ਤਾਂ ਬੱਚੇ ਬਹੁਤ ਧਿਆਨ ਨਾਲ, ਅਮਰੀਕਨ ਜਿਹੜੇ ਬੱਚੇ ਆ ਸਕੂਲਾਂ ਕਾਲਜਾਂ ਦੇ ਵਿੱਚ, ਉਹ ਸਪੈਨਿਸ਼, ਚਾਈਨੀਜ਼, ਈਵਨ ਸਾਊਥ ਦੇ ਬੱਚੇ, ਉਹ ਬੜੇ ਇੰਪ੍ਰੈਸ ਹੋਏ, ਕਹਿੰਦੇ ਸਾਨੂੰ ਪਤਾ ਆ ਇਹ ਹੀਰੋ ਆ। ਹਾਂਜੀ, ਸੋ ਉੱਥੇ ਜਾ ਕੇ ਅਸੀਂ ਉਹਨੂੰ ਗੱਲ ਨੂੰ ਹੋਰ ਜਿਹੜਾ ਪ੍ਰਚਾਰਿਆ, ਮਤਲਬ ਤੁਸੀਂ ਚੈਲੰਜ ਕਿਵੇਂ ਕਬੂਲਦੇ ਹੋ, ਉਹਨਾਂ ਨਾਲ ਫਾਈਟ ਬੈਕ ਕਿਵੇਂ ਕਰਨੀ ਆ। ਅੱਗੇ ਚਲਿਓ ਜੀ, ਅੱਗੇ ਚੱਲ। ਹਾਂਜੀ, ਇੱਥੇ ਰੁਕਿਓ ਜੀ। ਇਹ ਜੀ ਪਿਕਚਰ ਜਿਹੜੀ ਹੈ ਨਾ ਪਿੱਛੇ, ਜਿਹੜੀ ਅੱਗੇ ਪਿੱਛੇ ਜਾਣ। ਹਾਂਜੀ, ਇਹ ਜਦੋਂ ਆਪਣੇ 2020 ਦੇ ਵਿੱਚ ਕੋਵਿਡ ਦੀ ਫਸਟ ਵੇਵ ਆਈ, ਸੋ ਯੂਨਾਈਟਿਡ ਸਿੱਖ ਸਾਡੀ ਅਮਰੀਕਨ ਵੇਸ, ਸਾਨੂੰ ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਲੰਗਰਾਂ ਦੀਆਂ ਸੇਵਾਵਾਂ ਕਰਦੇ ਆ। ਸੋ ਹਰਦਿਆਲ ਸਿੰਘ ਹੋਣੀ ਸਾਡੇ ਵਰਲਡ ਸਿੱਖ ਪਾਰਲੀਮੈਂਟ ਦੇ ਜਨਰਲ ਸੈਕਟਰੀ ਵੀ ਆ, ਮਨਪ੍ਰੀਤ ਸਿੰਘ ਜੀ ਵੀ ਉਹਨੇ ਵੀ ਜਨਰਲ ਸੈਕਟਰੀ, ਕਿਉਂਕਿ ਦਾਇਰਾਕਾਰ ਵੱਡਾ ਆ। ਸੋ ਇਸ ਖਿੱਤੇ ਦੇ ਵਿੱਚ ਉਹ ਸੇਵਾ ਨਿਭਾਉਂਦੇ ਆ ਹਰਦਿਆਲ ਸਿੰਘ ਹੋਣੀ। ਉਹਨਾਂ ਨੂੰ ਨਿਊਯਾਰਕ ਮੇਅਰ ਦੀ ਜਿਹੜੀ ਆ ਉਸ ਵੇਲੇ ਕਾਲ ਆਈ ਕਿ ਲੋਕੀ ਆਪਣਾ ਗਰੋਸਰੀ ਜਮ੍ਹਾਂ ਕਰਨ ਲੱਗ ਗਏ, ਫੂਡ ਦੀਆਂ ਮਤਲਬ ਜਿਹੜੀਆਂ ਕਿੱਲਤਾਂ ਆਈਆਂ, ਜਿਹੜੀਆਂ ਬਿਲਡਿੰਗਾਂ ਦੇ ਵਿੱਚ। ਇੱਥੇ ਅਸੀਂ ਤਾਂ ਪੰਜਾਬ ਦੇ ਜਿਹੜੇ ਜੰਮੇ ਜਾਏ ਆ, ਉੱਥੇ ਜਿਹੜਾ ਸਟੋਰੇਜ ਕਰਕੇ ਰੱਖਦੇ ਹੁੰਦੇ ਸੀ ਦਾਣੇ, ਸੋ ਆਪਣੇ ਕੋਲ ਇੰਤਜ਼ਾਮ ਹੁੰਦੇ ਸੀ, ਕਿਉਂਕਿ ਇੱਥੇ ਲੋਕਾਂ ਨੂੰ ਉਸ ਵੇਲੇ ਲੰਗਰਾਂ ਦੀ ਜਿਹੜੀ ਜ਼ਰੂਰਤ ਪਈ। ਸੋ ਅਸੀਂ ਇੱਕ ਵੀਕ ਦੇ ਵਿੱਚ ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵੀ ਜ਼ਿਆਦਾਤਰ ਲੰਗਰ ਜਿਹੜੇ ਆ ਕਿਚਨਾਂ ਬੰਦ ਕਰ ਦਿੱਤੀਆਂ ਗਈਆਂ। ਸੋ ਮੇਰਾ ਜਿਹੜਾ ਰਾਬਤਾ ਆ ਉਹ ਗੁਰਦੁਆਰਾ ਸਾਹਿਬ ਸਿੱਖ ਸੈਂਟਰ ਆਫ ਨਿਊਯਾਰਕ ਇੰਕ, ਫਲਸ਼ਿੰਗ ਔਰ ਕੁਈਨ ਵਿਲੇਜ, ਅਸੀਂ ਕੁਈਨ ਵਿਲੇਜ ਦੇ ਲੰਗਰ ਹਾਲ ਨੂੰ ਓਪਨ ਰੱਖਿਆ, ਬੰਦ ਨਹੀਂ ਕੀਤਾ, ਉੱਥੇ ਲੰਗਰ ਬਣਾਉਣਾ ਸ਼ੁਰੂ ਕੀਤਾ। ਸੋ ਲੰਗਰ ਬਣਾਉਣ ਦਾ ਜਿਹੜਾ ਅਲੱਗ-ਅਲੱਗ ਮੀਡੀਆ ਨੇ ਲਿਆ ਕੇ, ਤੇ ਨਿਊਯਾਰਕ ਟਾਈਮ ਦੇ ਵਿੱਚ ਅਸੀਂ ਇੱਕ ਮਹੀਨੇ ਦੇ ਵਿੱਚ 1,40,45,000 ਤੁਸੀਂ ਦੇਖਦੇ ਹੋ ਹੌਟ ਮੀਲ ਜਿਹੜੇ ਪੈਕ ਕਰਕੇ ਨਾ, ਅਸੀਂ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ, ਚਰਚਾਂ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਦੀਆਂ ਵੱਡੀਆਂ ਵੱਡੀਆਂ ਲੰਮੀਆਂ। ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ, YouTube ਚੈਨਲ ਤੇ ਜਾ ਕੇ ਵੀ ਦੇਖ ਸਕਦੇ ਹੋ, ਵਰਲਡ ਸਿੱਖ ਪਾਰਲੀਮੈਂਟ ਦੇ। ਉਹ ਅਸੀਂ ਵਰਤਾਉਣਾ ਸ਼ੁਰੂ ਕੀਤਾ। ਤੇ ਨਿਊਯਾਰਕ ਟਾਈਮਜ਼ ਜਿਹੜਾ ਅਖਬਾਰ ਆ, ਉਹਨਾਂ ਨੇ 1.5 ਪੇਜ ਦਾ ਆਰਟੀਕਲ ਸਿੱਖਾਂ ਬਾਰੇ ਲਿਖਿਆ ਵੀ ਜੇ ਦੁਨੀਆ ਦੇ ਵਿੱਚ ਕੋਈ ਆਫਤ ਆਉਂਦੀ ਆ ਤੇ ਮਦਦ ਕਰਨੀ ਆ ਲੋੜਵੰਦਾਂ ਦੀ, ਤਾਂ ਤੁਸੀਂ ਸਿੱਖਾਂ ਨੂੰ ਜਾ ਕੇ ਪੁੱਛੋ ਇਹ ਕਿਵੇਂ ਕਰਨੀ ਆ, ਇਹਨਾਂ ਨੂੰ ਪਤਾ ਆ। ਸੋ ਉਸ ਗੱਲ ਦੇ ਨਾਲ ਸਾਡਾ ਸਿੱਖਾਂ ਦਾ ਕੱਦ ਵਧਿਆ। ਅੱਗੇ ਚਲਿਓ ਜੀ। ਇਹ ਜੈਨੋਸਾਈਡ ਦੇ ਵੇਲੇ ਆ, ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਪੈਂਸਲਵੇਨੀਆ ਸਟੇਟ ਦੇ ਵਿੱਚ, ਨਿਊ ਜਰਸੀ ਸਟੇਟ ਦੇ ਵਿੱਚ, ਕਨੈਕਟੀਕਟ ਸਟੇਟ ਦੇ ਵਿੱਚ, ਪਿੱਛੇ ਜੇ ਤੁਸੀਂ ਸੁਣਿਆ ਹੋਊਗਾ ਕੈਲੀਫੋਰਨੀਆ ਸਟੇਟ ਦੇ ਵਿੱਚ ਵੀ। ਸੋ ਇਹ ਜਦੋਂ ਬਿੱਲ ਪਾਸ ਕਰਾਉਂਦੇ ਆ, ਸਾਡੇ ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ ਆ, ਉਹ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਔਰ ਜਿਹੜੀ ਸਿੱਖ ਕਾਕਸ ਡਾਕਟਰ ਪ੍ਰਿਤਪਾਲ ਸਿੰਘ ਹੋਣੀ,
ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਸਾਰੇ ਹੀ ਰਲ ਕੇ ਕੰਮ ਕਰਦੇ ਹਾਂ। ਸੋ ਵਰਲਡ ਸਿੱਖ ਪਾਰਲੀਮੈਂਟ 'ਚ ਸਾਰੇ ਵਿਸ਼ਵਾਸ ਰੱਖਦੇ, ਸਾਡਾ ਵੀ ਇਹ ਵਿਸ਼ਵਾਸ ਆ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ। ਸੋ ਇਹ ਬਹੁਤ ਸਾਰੇ ਜਿਹੜੇ ਅਲੱਗ-ਅਲੱਗ ਸਟੇਟਾਂ, ਇਹ ਛੋਟੇ ਛੋਟੇ ਬੇਬੀ ਸਟੈਪ ਕਹਿ ਲਓ, ਕਿਉਂਕਿ ਡਾਕੂਮੈਂਟਡ ਪ੍ਰੂਫ ਆ, ਬਿੱਲ ਪਾਸ ਹੁੰਦੇ ਆ। ਤੁਹਾਡੀ ਗੱਲ ਜਿਹੜੀ ਆ ਉਹ ਡਾਕੂਮੈਂਟਡ, ਜਿਹੜੀਆਂ ਤੁਹਾਡੀ ਕੌਮ ਦਾ ਜਿਹੜਾ ਇਤਿਹਾਸ ਹਿਸਟਰੀ ਆ ਉਹ ਕੈਪੀਟਲ ਬਿਲਡਿੰਗਾਂ ਜਿਹੜੀਆਂ ਸਟੇਟ ਦੀਆਂ ਬਿਲਡਿੰਗਾਂ ਹੋਵੇ ਚਾਹੇ DC ਦੀ ਗੱਲ ਹੋਵੇ, ਉੱਥੇ ਦਰਜ ਹੁੰਦਾ ਜੀ। ਅੱਗੇ ਚਲੋ ਜੀ। ਇਹ ਪਿੱਛੇ ਜਿਹੜੀ ਪਹਿਲਾਂ ਫੋਟੋ ਸੀਗੀ ਯੂਟਾ ਸਟੇਟ ਦੇ ਵਿੱਚ, ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਸਾਡੇ ਸਿੱਖਾਂ ਵਾਸਤੇ ਕੁਝ ਕਰੋ। ਸਾਡੇ ਉੱਥੇ ਕਾਫੀ ਕਨੈਕਸ਼ਨ, ਜਿਹੜੀ ਕੈਪੀਟਲ ਬਿਲਡਿੰਗ, ਉਹਨਾਂ ਨੇ ਇੱਕ ਬਿੱਲ ਲਿਆਂਦਾ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਸਿੱਖਾਂ ਵਾਸਤੇ ਤਾਂ ਜਾਗਦੀ ਜੋਤ ਅਸੀਂ ਮੰਨਦੇ ਹਾਂ, ਪਰ ਇਸ ਕੰਟਰੀ ਦੇ ਵਿੱਚ ਉਸ ਕੈਪੀਟਲ ਬਿਲਡਿੰਗ ਦੇ ਵਿੱਚ ਉਹਨਾਂ ਨੇ ਲਿਵਿੰਗ ਗੁਰੂ ਦਾ, ਜਿਹੜਾ ਜਾਗਦੀ ਜੋਤ ਦਾ, ਉਹ ਵੀ ਇੱਕ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਉਹਨਾਂ ਨੇ ਮਾਨਤਾ ਦਿੱਤੀ। ਔਰ ਉਹਨਾਂ ਨੇ ਗੱਲ ਲਿਖੀ ਵੀ ਸਿੱਖਾਂ ਦਾ ਕੰਟਰੀਬਿਊਸ਼ਨ ਜਿਹੜੀ ਆ ਉਹ ਦੁਨੀਆ ਦੇ ਇਤਿਹਾਸ ਵਿੱਚ ਬਹੁਤ ਵੱਡੀ ਆ, ਪਰ ਇਹਨਾਂ ਨਾਲ ਧੱਕਾ ਵੀ ਬਹੁਤ ਹੋਇਆ ਸਿੱਖਾਂ ਨਾਲ। ਸੋ ਕੁਝ ਗੱਲਾਂ ਇੱਦਾਂ ਦੀਆਂ ਉਹਨਾਂ ਨੇ ਉਸ ਵੇਲੇ ਬਿੱਲ ਪਾਸ ਹੋਇਆ ਸੀਗਾ ਜੀ। ਅੱਗੇ ਚੱਲਿਓ ਜੀ। ਇਹ ਜਦੋਂ ਸਾਹਿਬਜ਼ਾਦਿਆਂ ਦਾ ਅਸੀਂ ਟਾਈਮ ਸਕੁਏਅਰ ਦੇ ਉੱਤੇ ਕੰਪੇਨ ਚਲਾਉਂਦੇ ਆ ਤਾਂ ਥੱਲੇ ਜੈਸਿਕਾ ਗੰਜੋਲਸ ਆ, ਸਟੇਟ ਅਸੈਂਬਲੀ ਮੈਂਬਰ ਆ ਨਿਊਯਾਰਕ ਸਟੇਟ ਤੋਂ। ਸੋ ਇਹਨਾਂ ਨੇ ਉਦੋਂ ਬਿੱਲ ਪਾਸ ਕਰਵਾਇਆ ਨਿਊਯਾਰਕ ਸਟੇਟ ਦੇ ਵਿੱਚ ਸਾਹਿਬਜ਼ਾਦਿਆਂ ਦੇ ਪ੍ਰਤੀ। ਸੋ ਇਹ ਆਪ ਬੀਬੀ ਆਪਣੀ ਮਿਹਨਤ ਨਾਲ ਆਨਲਾਈਨ ਜਾ ਕੇ ਪੜ੍ਹ ਕੇ ਆਈ ਸਾਹਿਬਜ਼ਾਦਿਆਂ ਦਾ ਇਤਿਹਾਸ, ਤੇ ਇਹਨੇ ਅੱਖਾਂ ਭਰ ਲੀਆਂ ਜਦੋਂ ਇਹ ਪੜ੍ਹਿਆ ਵੀ ਸਾਹਿਬਜ਼ਾਦਿਆਂ ਦਾ ਜਿਹੜਾ ਇਤਿਹਾਸ ਸੀ। ਅੱਗੇ ਚੱਲਿਓ ਜੀ। ਇਹ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ 400 ਸਾਲਾ, ਉਸ ਵੇਲੇ ਜਿਹੜੇ ਸਾਰੇ ਨਾਲ ਖੜੇ ਆ ਸਟੇਟ, ਇਹਨਾਂ ਨੇ ਕੋਵਿਡ ਦੇ ਵਿੱਚ ਲੰਗਰਾਂ ਦੀਆਂ ਸੇਵਾਵਾਂ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਬਾਰੇ ਉਹ ਬਿੱਲ ਲਿਆਂਦਾ। ਇਹ ਉਸ ਵੇਲੇ ਦੀਆਂ ਪਿਕਚਰਾਂ ਜੀ। ਅੱਗੇ ਚਲੇ ਜੀ। ਅੱਗੇ ਚਲੇ ਜੀ। ਇਹ ਅਸੀਂ ਨਾ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਕਨੈਕਟੀਕਟ ਸਟੇਟ ਦੇ ਵਿੱਚ ਵੀ ਤੇ ਮੈਸਾਚੂਸਟਸ ਸਟੇਟ ਦੀਆਂ ਕੁਝ ਸ਼ਹਿਰਾਂ ਦੇ ਵਿੱਚ ਅਪ੍ਰੈਲ ਦੇ ਮਹੀਨੇ ਉਹ ਸਾਨੂੰ ਆਪ ਸੱਦ ਲੈਂਦੇ ਆ। ਕੋਵਿਡ ਦੇ ਵਿੱਚ ਲੰਗਰਾਂ ਉੱਥੇ ਵੀ ਵਰਤਾਏ ਗਏ ਵਰਲਡ ਸਿੱਖ ਪਾਰਲੀਮੈਂਟ ਵੱਲੋਂ। ਉਹ ਕਹਿੰਦੇ ਤੁਹਾਡੇ ਵਾਸਤੇ ਕੀ ਕਰੀਏ? ਅਸੀਂ ਕਿਹਾ ਤੁਸੀਂ ਨਿਸ਼ਾਨ, ਸਾਡਾ ਝੰਡਾ ਜਿਹੜਾ ਝੂਲਣਾ ਚਾਹੀਦਾ। ਸੋ ਉਹਨਾਂ ਸ਼ਹਿਰਾਂ ਦੇ ਵਿੱਚ ਇੱਕ ਮਹੀਨਾ ਲਗਾਤਾਰ ਉਹ ਕੇਸਰੀ ਪਰਚਮ ਜਿਹੜਾ ਅਮਰੀਕਨ ਫਲੈਗ ਦੇ ਨਾਲ ਝੂਲਦਾ ਜੀ। ਅੱਗੇ ਚੱਲਿਓ ਜੀ। ਇਹ ਜੀ ਪ੍ਰਾਈਮ ਮਿਨਿਸਟਰ ਆ ਅਲਵਿਨ ਕੁਰਤੀ, ਇਹ ਕਸੋਵੋ ਕੰਟਰੀ ਦਾ ਪ੍ਰਾਈਮ ਮਿਨਿਸਟਰ ਆ। ਸੋ ਅਸੀਂ ਸਵਰਨਜੀਤ ਸਿੰਘ ਹੋਣੀ ਤੇ ਅਸੀਂ ਗਏ, ਇਹਨੂੰ ਕੰਟਰੀ ਨੂੰ ਇੰਡੀਆ ਨੇ ਮਾਨਤਾ ਨਹੀਂ ਦਿੱਤੀ ਜਦੋਂ ਨਵੀਆਂ ਕੰਟਰੀਆਂ ਬਣਦੀਆਂ, ਤੇ ਅਸੀਂ ਜਾ ਕੇ ਭਾਵੇਂ ਅਸੀਂ ਸਿੱਖ ਨੇਸ਼ਨ ਵੱਲੋਂ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਜਿਹੜਾ ਰੈਕੋਗਨਾਈਜ਼ ਕਰਦੇ ਤੁਹਾਡੀ ਕੰਟਰੀ ਨੂੰ, ਬੜੇ ਖੁਸ਼ ਹੋਏ। ਸੋ ਅਸੀਂ ਸਟਿਲ ਕੀਪ ਇਨ ਟੱਚ ਦੇ ਵਿੱਚ, ਸਾਡੇ ਬੰਦੇ ਕੁਝ ਜਿਹੜੇ ਉਹ ਰਾਬਤਾ ਕਾਇਮ ਕਰਦੇ ਆ। ਸਾਡਾ ਇਹ ਮੰਨਣਾ ਆ ਬਹੁਤ ਸਾਰੀਆਂ ਛੋਟੀਆਂ ਕੰਟਰੀਆਂ ਭਾਵੇਂ, ਪਰ ਇੱਕ ਦਿਨ ਆਣ ਕੇ ਤੁਹਾਡੇ ਸਿੱਖਾਂ ਦੇ ਹੱਕ ਦੇ ਵਿੱਚ ਯੂਨਾਈਟਿਡ ਨੇਸ਼ਨ ਦੇ ਵਿੱਚ ਤੁਹਾਡੇ ਹੱਕ 'ਚ ਬੋਲੇ, ਤੁਹਾਡੇ ਹੱਕ 'ਚ ਵੋਟ ਪਾਵੇ। ਇਹ ਵਰਲਡ ਸਿੱਖ ਪਾਰਲੀਮੈਂਟ ਦਾ ਵਿਜ਼ਨ ਆ ਕਿ ਅਸੀਂ ਉਹਨਾਂ ਛੋਟੀਆਂ ਕੰਟਰੀਆਂ ਨਾਲ ਰਾਬਤਾ ਕਾਇਮ ਕਰੀਏ ਜਿਹੜੇ ਤੁਹਾਡੀ ਗੱਲ ਨੂੰ ਸਮਝ ਸਕਣ, ਤੁਸੀਂ ਸਮਝਾ ਸਕੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰ ਸਕਣ। ਸੋ ਇਹ ਸਾਡਾ ਨਿਸ਼ਾਨਾ ਆ। ਇੱਕ ਕਿਸੇ ਕੰਟਰੀ ਦਾ ਅਮਰੀਕਾ ਦੇ ਵਿੱਚ ਹੀ ਬੰਦਾ ਰਹਿੰਦਾ ਆ, ਮੈਂ ਨਾਮ ਮੈਂਸ਼ਨ ਨਹੀਂ ਹਲੇ ਕਰਨਾ, ਉਹ ਕਹਿੰਦਾ ਵੀ ਮੈਨੂੰ ਤੁਸੀਂ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਤੁਸੀਂ ਮੇਰਾ ਫੰਡ ਮੇਰੇ ਵਾਸਤੇ ਮੁਹੱਈਆ ਕਰੋ, ਮੈਂ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲੜਨੀ ਆਪਣੀ ਕੰਟਰੀ ਦੇ ਵਿੱਚ, ਸਾਡੇ ਨਾਲ ਤੁਸੀਂ ਭਾਵੇਂ ਕੰਟਰੈਕਟ ਕਰ ਲਓ ਲਿਖ ਕੇ ਵੀ ਮੈਂ ਜਦੋਂ ਬਣ ਗਿਆ ਫਿਰ ਮੈਂ ਤੁਹਾਨੂੰ ਦੇ ਦਾਂਗਾ, ਮੈਨੂੰ ਮੇਰੀ ਮਦਦ ਕਰੋ। ਸੋ ਅਸੀਂ ਚਾਹੁੰਦੇ ਆ ਵੀ ਜੇ ਜਿੱਥੇ ਵੀ ਤੁਹਾਡਾ ਕੋਈ ਕਨੈਕਸ਼ਨ ਬਣਦਾ ਆ, ਜਿੱਥੇ ਅਸੀਂ ਜਿਹੜਾ ਗੁੱਡ ਫੇਥ 'ਚ ਰੱਖ ਕੇ ਆਪਣੀ ਕੌਮ ਵਾਸਤੇ ਕੀ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਦਾ ਵਿਜ਼ਨ ਲੈ ਕੇ ਅੱਗੇ ਚੱਲਿਆ ਜੀ। ਅੱਗੇ ਚੱਲਿਓ ਜੀ। ਇਹ ਜੀ ਜਦੋਂ ਮੋਦੀ ਆਇਆ ਵਾਈਟ ਹਾਊਸ ਵਿੱਚ ਰੀਸੈਂਟ ਪਿੱਛੇ, ਜਦੋਂ ਉਹਨੂੰ ਸਵਾਲ ਵੀ ਕੀਤਾ ਸੀ, ਇੱਕ ਸਵਾਲ ਹੋਇਆ ਉਹਨੂੰ, ਉਹਦੇ ਚਿਹਰੇ ਤੇ ਪਸੀਨਾ ਆ ਗਿਆ।
ਉਹਦਾ ਆਨਸਰ ਨਹੀਂ ਕਰ ਸਕਿਆ ਵਾਈਟ ਹਾਊਸ ਦੇ ਵਿੱਚ। ਉਦੋਂ ਅਸੀਂ ਜਿਹੜੀ ਡਾਕੂਮੈਂਟਰੀ BBC ਨੇ ਤਿਆਰ ਕੀਤੀ ਆ ਗੁਜਰਾਤ ਦੇ ਬਾਰੇ, ਅਸੀਂ ਟਰੱਕ ਹਾਇਰ ਕਰੇ। ਇਹ 2 ਟਰੱਕ ਖੜੇ ਸੀ, ਮਤਲਬ 5 ਟਰੱਕ ਸੀਗੇ ਜਿਹੜੇ ਵਾਸ਼ਿੰਗਟਨ DC ਦੇ ਵਿੱਚ ਵਾਈਟ ਹਾਊਸ ਦੇ ਰਾਉਂਡ ਗੇੜਾ ਕੱਢੀ ਜਾਣਾ, ਕਿਤੇ ਖੜਾ ਲੈਣਾ। ਤੇ ਲੋਕੀ ਜਿਹੜੇ ਅਮਰੀਕਨ ਆ ਉਹ ਸਾਰੀ ਉਸ ਚੀਜ਼ ਨੂੰ ਦੇਖਦੇ। ਤੁਹਾਨੂੰ ਪਤਾ ਹੋਏਗਾ ਜਦੋਂ BBC ਨੇ ਡਾਕੂਮੈਂਟਰੀ ਕੱਢੀ ਤਾਂ ਹੁਣ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਦੇ ਚੈਲੰਜ ਬਾਰੇ ਸਿੰਘ ਨੇ ਗੱਲ ਕੀਤੀ, ਜਸਵੀਰ ਸਿੰਘ ਉਹਨਾਂ ਨੇ, ਤਾਂ ਉਹਨਾਂ ਨੇ ਇਸ ਡਾਕੂਮੈਂਟਰੀ ਨੂੰ ਭਾਰਤੀਆਂ ਨੇ YouTube ਤੇ ਨਹੀਂ ਜਾਣ, ਸੋਸ਼ਲ ਮੀਡੀਆ ਤੇ ਕਿਤੇ ਪਾਸੇ ਨਹੀਂ ਆਣ ਦਿੱਤਾ। ਤੁਸੀਂ ਇਸ ਡਾਕੂਮੈਂਟਰੀ ਨੂੰ ਜ਼ਰੂਰ ਦੇਖੋ। ਕਈ ਵਾਰੀ ਸਾਡੇ ਕੋਲ ਹੈਗੀ ਆ, ਉਹ ਅਸੀਂ WhatsApp ਤੇ ਜਿੱਥੇ ਕਿਤੇ ਸਾਨੂੰ ਲੱਗਦਾ ਵੀ ਨਹੀਂ ਉਹ ਡਿਲੀਟ ਕਰ ਸਕਦੇ, ਅਸੀਂ ਸ਼ੇਅਰ ਕਰੀ ਦੀ ਆ ਵੀ ਗੁਜਰਾਤ ਦੇ ਵਿੱਚ ਜਿਹੜੀ ਆ ਕਿਵੇਂ ਇਹਨਾਂ ਨੇ ਮੁਸਲਮਾਨਾਂ ਦੀ ਜੈਨੋਸਾਈਡ ਕੀਤੀ, ਤੇ ਉਹ ਡਾਕੂਮੈਂਟਰੀ ਉੱਥੇ ਅਸੀਂ ਦਿਖਾ ਲਈ। ਅੱਗੇ ਚਲੇ। ਇਹ ਵਰਲਡ ਸਿੱਖ ਪਾਰਲੀਮੈਂਟ ਦੇ ਅਸੀਂ ਅਲੱਗ-ਅਲੱਗ ਸਟੇਟਾਂ 'ਚ ਜਾ ਕੇ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕੀ ਆ ਭਾਈ ਇਹ ਤੁਹਾਡੀ ਆ, ਪੰਥ ਦੀ ਆ, ਪੰਥ ਨੇ ਇਹਨੂੰ ਅੱਗੇ ਤੋਰਨਾ, ਇਹਨੂੰ ਆਪਾਂ ਲੈ ਕੇ ਕਿਵੇਂ ਅੱਗੇ ਚੱਲਣਾ, ਉਹ ਸਾਰਾ ਅੱਗੇ ਦੱਸੀਦਾ ਜੀ। ਅੱਗੇ ਚੱਲਦੇ ਐ ਨਹੀਂ। ਇੱਕ ਮੈਂ ਕੁਝ ਚੀਜ਼ਾਂ ਵਿੱਚ ਨਹੀਂ ਆ, ਮੈਂ ਅਖੀਰ ਦੇ ਵਿੱਚ ਇਹ ਗੱਲ ਕਹਿਣੀ ਚਾਹੁੰਦਾ, ਅਸੀਂ ਸਾਰੇ ਜਾਣਦੇ, ਖਾਸ ਕਰਕੇ ਜਿਹੜੇ ਸਾਡੇ ਜਥੇਬੰਦੀਆਂ ਦੇ ਵਿੱਚ ਇਨਵੋਲਵ ਵੀਰ ਆ, 29 ਅਪ੍ਰੈਲ 1986 ਦਾ ਖਾਲਿਸਤਾਨ ਐਲਾਨਨਾਮਾ, ਬਹੁਤ ਚੀਜ਼ਾਂ ਇਹਦੇ 'ਚ ਨਹੀਂ ਹੈਗੀਆਂ ਰਿਪੋਰਟ ਕਾਰਡ ਦੇ ਵਿੱਚ। ਤਾਂ ਅਸੀਂ ਪਿੱਛੇ ਤੁਸੀਂ ਕਾਫੀ ਨਿਊਜ਼ਾਂ ਦੇਖੀਆਂ ਵੀ ਹੋਣੀਆਂ, ਅਸੀਂ ਉਹ ਕਨੈਕਟੀਕਟ ਸਟੇਟ ਦੀ ਜਿਹੜੀ ਸਟੇਟ ਅਸੈਂਬਲੀ ਨੇ 29 ਅਪ੍ਰੈਲ 1986 ਦੇ ਖਾਲਿਸਤਾਨ ਐਲਾਨਨਾਮੇ ਨੂੰ ਉਹਨਾਂ ਨੇ ਰੈਕੋਗਨਾਈਜੇਸ਼ਨ ਦੇ ਦਿੱਤੀ। ਸੋ ਉਹਨਾਂ ਨੇ ਇੱਕ ਸਾਈਟੇਸ਼ਨ ਪ੍ਰੋਕਲਾਮੇਸ਼ਨ ਸਾਈਟੇਸ਼ਨ ਜਿਹੜੀਆਂ ਉਹ ਜਾਰੀ ਕੀਤੀਆਂ ਸਟੇਟ ਅਸੈਂਬਲੀ ਵੱਲੋਂ, ਤੇ ਕਾਫੀ ਸ਼ਹਿਰਾਂ ਨੇ ਜਿਹੜੀਆਂ ਉਸ ਵੇਲੇ ਸਾਨੂੰ ਉਹ ਦਿੱਤੀਆਂ ਪ੍ਰੋਕਲਾਮੇਸ਼ਨ ਸਾਈਟੇਸ਼ਨ ਜਿਹੜੀਆਂ ਹੁੰਦੀਆਂ। ਤਾਂ ਜਿਹੜੇ ਭਾਰਤੀਏ ਆ, ਜਿਹੜਾ ਨਿਊਯਾਰਕ ਕੌਂਸਲੇਟ ਆ, ਉਹ ਬਹੁਤ ਜ਼ਿਆਦਾ ਪਿੱਛੇ ਵੀ ਡਿਬੇਟਾਂ ਸ਼ੁਰੂ ਹੋ ਗਈਆਂ ਵੀ ਇਹ ਕੀ ਕੀਤਾ, ਇਹ ਇੰਡੀਆ ਨੂੰ ਤੋੜਨ ਲੱਗੇ ਆ। ਸੋ 29 ਅਪ੍ਰੈਲ 1986 ਦਾ ਖਾਲਿਸਤਾਨ ਐਲਾਨਨਾਮਾ ਉਹ ਆਪਾਂ ਸਾਰੇ ਜਾਣਦੇ ਹਾਂ। ਅਸੀਂ ਉਸ ਦਿਨ ਦੇ ਉੱਤੇ ਅਲੱਗ-ਅਲੱਗ ਗੁਰਦੁਆਰਿਆਂ ਦੇ ਵਿੱਚ ਨਿਸ਼ਾਨ ਸਾਹਿਬ ਨੂੰ ਜਿਹੜੀ ਆ ਸਲਾਮੀ ਦਿੰਦੇ ਆ, ਪੰਜ ਸਿੰਘ ਤਿਆਰ ਪਰ ਤਿਆਰ, ਔਰ ਸਤਿਗੁਰਾਂ ਦੇ ਅੱਗੇ ਪ੍ਰਣ ਦੁਹਰਾਉਂਦੇ ਆ। ਅਮਰੀਕਾ ਦੇ ਵਿੱਚ ਵੀ ਜਿਹੜਾ ਉਹ ਐਲਾਨ ਜਿਹੜਾ ਆ ਇਹਦੇ ਇਸ ਕੰਟਰੀ ਦਾ 4 ਜੁਲਾਈ ਦਾ, ਉਹ ਫਿਲਾਡੈਲਫੀਆ ਕਿਸੇ ਵੇਲੇ ਰਾਜਧਾਨੀ ਹੁੰਦਾ ਸੀ, ਉੱਥੇ ਹੋ ਚੁੱਕਿਆ ਸੀ, ਪਰ ਇਹ ਆਜ਼ਾਦ ਬਾਅਦ ਵਿੱਚ ਹੁੰਦਾ ਆ। ਸੋ ਸਾਡੇ ਸਿੰਘਾਂ ਨੇ 29 ਅਪ੍ਰੈਲ 1986 ਖਾਲਿਸਤਾਨ ਐਲਾਨਨਾਮਾ ਜਿਹੜਾ ਡੈਕਲੇਰੇਸ਼ਨ ਉਹ ਕਰ ਦਿੱਤੀ ਆ। ਹੁਣ ਕੌਮ ਨੂੰ ਚਾਹੀਦਾ ਵੀ ਅਸੀਂ ਕਿਵੇਂ ਆਪਣੇ ਪੰਜਾਬ ਨੂੰ ਆਜ਼ਾਦ ਕਰਾਉਣਾ, ਕਿੰਨੀ ਛੇਤੀ ਇਹ ਹੋਂਦ ਵਿੱਚ ਆਵੇ। ਸੋ ਉਸ ਗੱਲ ਦੇ ਉੱਤੇ ਜਦੋਂ ਮਾਨਤਾ ਮਿਲੀ ਤੇ ਬਹੁਤ ਜਿਹੜੇ ਨਿਊਯਾਰਕ ਤੋਂ ਕੌਂਸਲੇਟ ਅੰਬੈਸਡਰ ਉਹ ਜਾ ਕੇ ਸਪੀਕਰ ਜਿਹੜਾ ਕਨੈਕਟੀਕਟ ਸਟੇਟ ਦਾ ਉਹਨਾਂ ਕੋਲ ਜਾ ਕੇ ਮੀਟਿੰਗਾਂ ਕਰਨ, ਤੇ ਅਸੀਂ ਵੀ ਜਾਂਦੇ ਸੀ, ਅਸੀਂ ਵੀ ਨਾਲ ਬਰਾਬਰ ਜਾ ਕੇ ਖੜ ਜਾਣਾ, ਸਾਡੇ ਵੀ ਬਰਾਬਰ ਸਵਾਲ ਹੁੰਦੇ ਸੀ। ਤਾਂ ਇਹ ਢੰਗ ਤਰੀਕਾ ਜਿਹੜਾ ਆ ਵਰਲਡ ਸਿੱਖ ਪਾਰਲੀਮੈਂਟ ਦਾ ਹੈਗਾ। ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਨੈਸ਼ਨਲ ਸਿੱਖ ਡੇ ਜਿਹੜੇ ਆ ਵਿਸਾਖੀ ਦੇ ਦਿਹਾੜੇ ਨੂੰ ਮੇਨ ਰੱਖ ਕੇ, ਕਿ ਇਸ ਕੰਟਰੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਵੀ ਅਸੀਂ 25 ਦੀ ਤਰੀਕ ਜਿਹੜੀ ਆਉਣੀ ਆ, ਹੁਣ ਕ੍ਰਿਸਮਸ ਆ, ਸਾਡੇ ਬੱਚਿਆਂ ਨੂੰ ਪਤਾ ਆ। ਸੋ ਮੁਸਲਮਾਨ ਈਦ ਮਨਾਉਂਦੇ ਆ, ਉਹ ਵੀ ਆਪਣੀ ਕਮਿਊਨਿਟੀ 'ਚ ਸਾਨੂੰ ਭੈਣ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਅੱਜ ਭਾਈ ਜਿਹੜੇ ਮੁਸਲਮਾਨ ਭੈਣ ਭਰਾ ਆ ਉਹ ਮਸਜਿਦਾਂ ਦੇ ਵਿੱਚ ਜਾਂਦੇ ਆ ਤਿਆਰ ਤਿਉਰ ਹੋ ਕੇ। ਤੇ ਸਾਡਾ ਜਿਹੜਾ ਦੁਨੀਆ ਭਰ ਦੇ ਵਿੱਚ ਵੱਡੇ ਰੂਪ ਦੇ ਵਿੱਚ ਨਗਰ ਕੀਰਤਨ ਨਿਕਲਦੇ ਆ, ਉਹ ਖਾਲਸਾ ਸਾਜਨਾ ਦਿਵਸ ਆ। ਕਮ ਸੇ ਕਮ ਉਹਨੂੰ ਅਸੀਂ ਇਸ ਲੈਵਲ ਤੇ ਲੈ ਕੇ ਜਾਈਏ, ਇਹਨਾਂ ਕੰਟਰੀਆਂ ਦੇ ਵਿੱਚ ਦੂਜੇ ਧਰਮਾਂ ਨੂੰ ਵੀ ਪਤਾ ਲੱਗੇ ਵੀ ਇਹ ਕੀ ਆ ਦਿਨ, ਇਹ ਕਿਉਂ ਮਨਾ ਰਹੇ ਆ, ਕਿਉਂ ਸੜਕਾਂ ਤੇ ਨਿਕਲੇ ਆ, ਕਿਉਂ ਨਗਰ ਕੀਰਤਨ ਕੱਢ ਰਹੇ ਆ। ਤਾਂ ਅਸੀਂ ਸਟੇਟ ਅਸੈਂਬਲੀਆਂ ਦੇ ਵਿੱਚ ਜਾ ਕੇ DC ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਦੇ ਅਗੇਨ ਐਂਡ ਅਗੇਨ ਉਹਨੂੰ ਇੰਟਰੋਡਿਊਸ ਕਰਾਉਂਦੇ ਵੀ ਛੇਤੀ ਜਿਹੜਾ ਕੈਪੀਟਲ ਹਿੱਲ ਬਿਲਡਿੰਗ ਦੇ ਵਿੱਚ ਵੀ ਉਹ ਬਿੱਲ ਪਾਸ ਹੋਵੇ। ਉਹ ਹੈਗਾ ਨੈਸ਼ਨਲ ਸਿੱਖ ਡੇ।
ਸਿੱਖਾਂ ਦਾ ਅਸੀਂ ਇਸ ਕੰਟਰੀ ਦੇ ਵਾਸਨੀਕ ਸਿਟੀਜ਼ਨ ਵੀ ਹੋ ਰਹੇ ਹਾਂ, ਸਾਡੀਆਂ ਪੀੜ੍ਹੀਆਂ ਜਿਹੜੀਆਂ ਬੱਚੇ ਵੱਧ ਫੁੱਲ ਰਹੇ ਅੱਗੇ। ਸੋ ਇਹ ਕੰਮਕਾਰ ਜਿਹੜੇ ਅਮਰੀਕਾ ਦੇ ਵਿੱਚ ਕੀਤੇ ਆ, ਯੂਨਾਈਟਿਡ ਨੇਸ਼ਨ ਦੇ ਵਿੱਚ ਵੀ ਜਾਂਦੇ ਆ, ਸਟੇਟ ਡਿਪਾਰਟਮੈਂਟ ਤੇ ਜਨੇਵਾ ਦੇ ਵਿੱਚ ਗੁਰਪ੍ਰੀਤ ਸਿੰਘ ਹੋਣੀ ਸਾਰੇ ਜਿਹੜਾ ਹੈੱਡਕੁਆਰਟਰ ਹੈਗਾ। ਸੋ ਅਸੀਂ ਦੁਨੀਆ ਦੀਆਂ ਦੂਜੀਆਂ ਕੰਟਰੀਆਂ ਨਾਲ ਵੀ ਰਾਬਤਾ ਬਣਾਉਣ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਸਾਡੇ ਕੋਲ ਜਿਹੜੇ ਅਟਾਰਨੀ ਆ ਜਿਹੜੇ ਵਰਲਡ ਸਿੱਖ ਪਾਰਲੀਮੈਂਟ ਦੇ ਉਹ ਕੋਸ਼ਿਸ਼ਾਂ ਕਰ ਰਹੇ ਆ ਤੇ ਅਸੀਂ ਉਸ ਹਰ ਜਥੇਬੰਦੀ ਦਾ ਸਹਿਯੋਗ ਕਰਦੇ ਆ ਤੇ ਜਿਹੜੀ ਕੌਮੀ ਕਰ ਖਾਲਿਸਤਾਨ ਵਾਸਤੇ ਜੂਝਦੀ ਆ, ਕੰਮ ਕਰਦੀ ਆ। ਸੋ ਇਹ ਵਰਲਡ ਸਿੱਖ ਪਾਰਲੀਮੈਂਟ ਦੀ ਆਪ ਜੀ ਦੇ ਨਾਲ ਸਾਂਝ ਪਾਉਣੀ ਸੀ। ਅੱਜ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਕਨਵੈਨਸ਼ਨ ਅਸੀਂ ਕੀਤੀ ਆ। ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਆ, ਤੁਹਾਡੇ ਟੇਬਲਾਂ ਦੇ ਉੱਤੇ ਇਹ ਪੈਂਪਲੇਟ ਪਿਆ ਹੈ, QR ਕੋਡ ਤੇ ਹੈਗੇ ਆ, ਸਾਡੀ ਵੈਬਸਾਈਟ ਤੇ ਜਾ ਕੇ ਹੋਰ ਜ਼ਿਆਦਾ ਡਿਟੇਲ ਦੇ ਵਿੱਚ ਜਾਣਕਾਰੀ ਲੈ ਸਕਦੇ ਹੋ। ਇਹ ਪੰਥ ਦੀ ਆ, ਪੰਥ ਨੇ ਇਹਨੂੰ ਬਿਲਡ ਕਰਨਾ ਤੇ ਜਿੱਥੇ ਜਿੱਥੇ ਵੀ ਕੌਮ ਦੀ ਕੋਈ ਗੱਲ ਹੁੰਦੀ ਆ ਉੱਥੇ ਸਹਿਯੋਗ ਕਰਿਆ ਕਰੋ। 29 ਅਪ੍ਰੈਲ ਨੂੰ 28 ਜਨਵਰੀ ਨੂੰ ਜਿਹੜੀ ਆ ਉਹ ਸਨ ਫਰਾਂਸਿਸਕੋ ਦੇ ਵਿੱਚ ਵੋਟਾਂ ਜਿਹੜੀਆਂ ਰੈਫਰੈਂਡਮ ਦੀਆਂ ਪੈ ਰਹੀਆਂ, ਉਹਦੇ ਵਿੱਚ ਸਾਰੇ ਜਣੇ ਆਪ ਜੀ ਯੋਗਦਾਨ ਦਿਓ ਆਪਣਾ। ਸਾਰੇ ਜਣੇ ਵੱਧ ਤੋਂ ਵੱਧ ਪਰਿਵਾਰਾਂ ਨੂੰ ਬੇਨਤੀਆਂ ਕਰੋ ਵੀ ਉਹਦੇ ਵਿੱਚ ਜਾਓ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਅਨਾਉਂਸ ਹੋਣੀਆਂ ਹੋਰ ਵੀ ਡੇਟਾਂ, ਉੱਥੇ ਅਸੀਂ ਵੱਧ ਚੜ ਕੇ ਆਪਣਾ ਯੋਗਦਾਨ ਪਾਈਏ। ਸੋ ਖਾਲਿਸਤਾਨ ਜਿਹੜਾ ਆ ਉਹ ਜੇ ਬਣੇਗਾ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਮਹਿਫੂਜ਼ ਰਹਿਣਗੀਆਂ। ਸੋ ਉਹਦੇ ਵਾਸਤੇ ਤੁਸੀਂ ਸਾਰੇ ਜਣੇ ਆਪ ਸਾਡੇ ਨਾਲੋਂ ਵੱਧ ਜਾਣਦੇ ਹੋ। ਸੋ ਮੈਂ ਇੱਥੇ ਹੀ ਆਪਣੇ ਵਿਚਾਰਾਂ ਨੂੰ ਸੀਮਿਤ ਰੱਖਦਾ ਜੀ। ਸੋ ਕਿਸੇ ਵੀ ਸਾਡੀ ਕੋਈ ਭੁੱਲ ਚੁੱਕ ਲਈ ਜੇ ਕੋਈ ਹੋਈ ਹੋਵੇ ਅਸੀਂ ਮਾਫੀ ਚਾਹੁੰਦੇ ਹਾਂ। ਤੁਸੀਂ ਜਿੰਨੇ ਵੀ ਵੀਰ ਆਏ ਹੋ, ਗੁਰਦੁਆਰਿਆਂ ਦੇ ਪ੍ਰਬੰਧਕ ਸਹਿਯੋਗ ਦਿੱਤਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਇੱਥੇ ਹੀ ਮੈਂ ਆਪਣੇ ਵਿਚਾਰਾਂ ਦੀ ਸਹਿਮਤੀ ਕਰਦਾ। ਸੋ ਹਰਪਾਲ ਸਿੰਘ ਜੀ ਉਹ ਨਹੀਂ ਦੇਖਦੇ ਆ, ਮੇਰੇ ਪੁਰਾਣੇ ਮਿੱਤਰ ਆ ਨਿਊਯਾਰਕ ਤੋਂ, ਕਹਿਣਾ ਚਾਹੁੰਦੇ ਜੀ ਕੁਛ? ਆ ਜਾਓ। ਹਾਂਜੀ, ਸੋ ਧੰਨਵਾਦ ਜੀ। ਤੁਸੀਂ 1 ਮਿੰਟ ਆ ਜਾਓ। ਜਰਨੈਲ ਸਿੰਘ ਜੀ ਧੰਨਵਾਦ ਕਰਦੇ ਹੋ ਮੇਰੇ ਸਾਡੇ ਗੁਰਦੁਆਰਾ ਸਾਹਿਬ ਦੇ ਸੈਕਟਰੀ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ 1 ਮਿੰਟ ਆ ਜਾਓ ਤੁਸੀਂ ਵੀ। ਸੋ ਤੁਸੀਂ ਕੱਲ੍ਹ ਨੂੰ ਜ਼ਰੂਰ ਗੁਰਦੁਆਰਾ ਸਾਹਿਬ ਵਿਖੇ ਰੈਂਟਨ ਸਿੰਘ ਸਭਾ ਵਿਖੇ 11:45 ਵਜੇ ਤੋਂ ਲੈ ਕੇ 1:30 ਵਜੇ ਤੱਕ ਜਿਹੜੀ ਆ ਉਹ ਉੱਥੇ ਸਾਡੇ ਬੁਲਾਰੇ ਕੁਛ ਹੋਰ ਨਵੀਆਂ ਗੱਲਾਂ ਦੀ ਸਾਂਝ ਆਪ ਜੀ ਦੇ ਨਾਲ ਪਾਉਣਗੇ। ਸੋ ਉੱਥੇ ਆਪ ਜੀ ਨੇ ਸਾਰਿਆਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जिंदाबाद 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 जिंदाबाद। गुरु प्रसाद संगत जीओ, वाहिगुरू जी का खालसा, वाहिगुरू जी की फतेह। मैं सिर्फ 2 मिनट ही लाने, टाइम बहुत हो गया है। सब तो पहला तो मैं वर्ल्ड सिख पार्लीमेंट का जिन्होंने प्रोग्राम लिखिया, बहुत बहुत साड़ी समुची साध संगत वालों, ਸਮੁੱਚੇ ਗੁਰੂ ਘਰਾਂ ਦੇ ਪ੍ਰਬੰਧਕ ਕਮੇਟੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਦੂਜੀ ਜੋ ਸਿੱਖ ਯੂਥ ਹਿਊਮਨ ਰਾਈਟਸ ਵਾਲੇ ਜੋ ਨੌਜਵਾਨ, ਇਹਨਾਂ ਨੇ ਇੰਨੇ ਸੋਹਣੇ, ਇੱਕ ਮੈਂ ਆਪਣੇ ਮਨ 'ਚ ਸੋਚਦਾ ਸੀ ਇੱਕ ਸੁਨਿਆਰੇ ਨੂੰ ਇੱਕ ਸੋਨੇ ਦੀ ਇੱਕ ਬੱਟੀ ਫੜਾ ਦਿਓ, ਉਹਨੂੰ ਕੋਈ ਦਾ ਗਹਿਣਾ ਬਣਾ ਕੇ ਸਾਨੂੰ ਵਾਪਸ ਕਰ ਸਾਨੂੰ ਚਾਹੀਦਾ। ਜਿਵੇਂ ਇਹਨਾਂ ਮੁੰਡਿਆਂ ਨੇ ਆਪਣੇ ਵਿਚਾਰਾਂ ਨੂੰ ਉਹ ਸੁਨਿਆਰੇ ਵਾਂਗੂ ਇੱਕ ਗਹਿਣਾ ਬਣਾ ਕੇ ਸਾਡੇ ਸਾਹਮਣੇ ਪੇਸ਼ ਕੀਤਾ ਹੈ। ਸਾਰੇ ਵਿਚਾਰ ਬਹੁਤ ਹੀ ਉੱਚੇ ਇਹਨਾਂ ਦੇ ਸੀਗੇ। ਜਿਵੇਂ ਸਿੰਘ ਆਪਣੇ UK ਤੋਂ ਆਏ ਨੇ, ਸਾਡੇ ਵਾਸਤੇ ਕੰਨੀ ਕੌਮ ਵਾਸਤੇ ਕੱਢੀ ਬੜੀ ਕੁਰਬਾਨੀ ਇਹਨਾਂ ਦੀ। ਇਹਨਾਂ ਨੇ over $100,000 ਪਾਉਂਡ ਦੀ ਜੌਬ ਛੱਡ ਕੇ ਕੌਮ ਦੇ ਵਾਸਤੇ ਭੱਜੇ ਫਿਰਦੇ ਨੇ ਵੀ ਸਾਡੀ ਕੌਮ ਜਿਹੜੀ ਹੈ ਉਹ ਆਜ਼ਾਦ ਹੋ ਜਾਵੇ ਕਿਸੇ ਨਾ ਕਿਸੇ ਤਰ੍ਹਾਂ। ਅਸੀਂ ਇਹਨਾਂ ਨੌਜਵਾਨਾਂ ਦੇ ਟੋਰਾਂਟੋ ਤੋਂ ਆਏ ਨੇ, ਸਰੀ ਤੋਂ ਆਏ ਨੇ, ਸ਼ਾਇਦ ਕੁਝ ਨਿਊਯਾਰਕ ਤੋਂ ਆਏ ਨੇ, ਅਸੀਂ ਇਹਨਾਂ ਦਾ ਬਹੁਤ ਆਪਣੇ ਦਿਲਾਂ ਦੇ ਵਿੱਚੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਨੂੰ ਚਾਂਸ ਮਿਲਿਆ ਮੇਰੀ ਬੱਚੀ, ਮੇਰੀ ਧੀ ਹਰਮਨ ਕੌਰ ਨੂੰ ਚੱਕਣ ਦਾ 에ਅਰਪੋਰਟ ਤੋਂ 10-15 ਮਿੰਟ ਦੀ ਜੋ ਮੇਰੀ ਡਰਾਈਵ ਸੀ, ਮੈਨੂੰ ਇਹਨਾਂ ਦੇ ਨਾਲ ਗੱਲ ਵਿਚਾਰ ਕਰਨ ਦੀ ਥੋੜ੍ਹਾ ਟਾਈਮ ਮਿਲਿਆ। ਇੰਨੇ ਉੱਚੇ ਵਿਚਾਰ, 20-21 ਸਾਲ ਦੀ ਬੇਟੀ ਸਾਡੀ, ਇੱਕੋ ਇੱਕ ਬੁਲਾਰੀ ਸਾਰੇ ਬੁਲਾਰਿਆਂ ਦੇ ਵਿੱਚ, ਔਰਤ ਨੂੰ ਅਸੀਂ ਕਿੱਥੇ ਤੱਕ, ਸਾਡੀ ਜਿਹੜੀ ਔਰਤ
ਸਮਾਜ ਹੈ ਸਾਡਾ ਕਿੰਨੇ ਤੱਕ ਉੱਚਾ ਜਾ ਸਕਦਾ ਹੈ ਆਪਾਂ ਸੋਚ ਵੀ ਨਹੀਂ ਸਕਦੇ। ਅਸੀਂ ਇਹਨਾਂ ਨੂੰ ਨੀਵਾਂ ਸੋਚਣ ਦੀ ਕੋਸ਼ਿਸ਼ ਕਰਦੀ ਸਾਡੀ ਕੌਮ ਦਾ ਸਮਾਜ, ਲੇਕਿਨ ਇਹਨਾਂ ਵਰਗਾ ਉੱਚਾ ਕੋਈ ਨਹੀਂ। ਇਹ ਸਾਡੇ ਸੰਸਾਰ ਦੀ ਜਨਮਦਾਤੀਆਂ, ਸਾਡੇ ਸੰਸਾਰ ਨੂੰ ਸਿਰਜਣਹਾਰੀਆਂ, ਇਹਨਾਂ ਦੇ ਵਿੱਚ ਇੰਨਾ ਟੈਲੈਂਟ ਹੈ। ਇਸ ਬੱਚੀ ਦੇ ਮਨ ਦੇ ਵਿੱਚ ਇੰਨਾ ਦਰਦ ਕੌਮ ਦੀ ਆਜ਼ਾਦੀ ਦੇ ਵਾਸਤੇ, ਮੈਂ ਸੁਣ ਕੇ ਹੈਰਾਨ ਹੋਇਆ। ਉਹ ਪੰਨੂ ਕੁਝ ਸ਼ਰਮ ਕਰ ਦੂ, ਮੈਂ ਆਪਣੇ ਆਪ ਨੂੰ ਕਹਿ ਰਿਹਾ ਸੀ, ਇਸ ਛੋਟੀ ਜਿਹੀ ਬੱਚੀ ਦੇ ਮਨ ਦੇ ਵਿੱਚ ਕੌਮ ਦੀ ਆਜ਼ਾਦੀ ਦੇ ਵਾਸਤੇ ਇੰਨਾ ਪਿਆਰ, ਆਪਣੇ ਕੌਮ ਦੀ ਕਿਸੇ ਨਾ ਕਿਸੇ ਤਰ੍ਹਾਂ ਸਾਡੀ ਕੌਮ ਆਜ਼ਾਦ ਹੋ ਜਾਵੇ ਸੇ ਵੀ ਮੈਂ ਹਰ ਇੱਕ ਪੱਖ ਦੇ ਵਿੱਚ ਅੱਗੇ ਜਾਣ ਵਾਸਤੇ ਤਿਆਰ ਹਾਂ। ਸੋ ਮੈਂ ਆਪਣੀ ਧੀ ਦਾ, ਆਪਣੀ ਬੱਚੀ ਦਾ ਆਪਣੇ ਦਿਲੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਆਪਣੇ ਸਾਰੇ ਵੀਰਾਂ ਦਾ, ਜਿਹੜੇ ਸਾਰੇ ਮੇਰੇ ਵੀਰ ਭਰਾ ਇੱਥੇ ਪਹੁੰਚੇ ਨੇ, ਸਾਰਿਆਂ ਦਾ ਆਪਣੇ ਦਿਲੋਂ ਧੰਨਵਾਦ ਕਰਦਾ ਹੋਇਆ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਕਨਵੈਨਸ਼ਨ ਦੇ ਵਿੱਚ ਹਾਜ਼ਰੀ ਭਰੀ ਆ। ਬਾਕੀ ਬਾਹਰੋਂ ਆਏ ਸਾਰੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ, ਖਾਲਿਸਤਾਨ ਸਿੰਘੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਨਜ਼ਰਾ ਤੇਰੇ ਕਾਤਲ ਕੌਣ? ਹਿੰਦੁਸਤਾਨ, ਹਿੰਦੁਸਤਾਨ। ਨਜ਼ਰਾ ਤੇਰੇ ਕਾਤਲ ਕੌਣ? ਨਜ਼ਰਾ ਤੇਰੇ ਕਾਤਲ ਕੌਣ? ਰਾਜ ਕਰੇਗਾ, ਰਾਜ ਕਰੇਗਾ। ਦੇਖ ਦੇਖ, देख देख, पंत की झूल ते निशान रहे, झूल ते निशान रहे, सज दे दीवान रहे, बले सोनिया। सो समाप्ति है जी। धन्यवाद तुहाडा सारिआं दा। वाहिगुरू जी का खालसा, वाहिगुरू जी की फतेह। हाँ जी, बेनती है जी सारिआं नूं, प्रशादा लग चुकिया, सारे जने छक के जाण दी किरपालता करनी जी। सो आप जी ने